कि मैं MP ਦੀ ਚੋਣ ਲੜੂੰਗਾ, MLA ਦੀ ਚੋਣ ਲੜੂੰਗਾ। ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ ਹੈ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਉਹਨੂੰ ਜੇਲ੍ਹ 'ਚ ਭੇਜਦਾ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ ਹੈ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਆ। ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਕਿਹੜਾ ਰਿਹਾ। ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਗਿਆ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ, ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ, ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ, ਬਾਹਾਂ ਮੇਰੇ ਗਲੇ 'ਚ ਐਂ ਤੱਕਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ ਬਿਠਾ ਕੇ CI ਸਟਾਫ ਲੈ ਗਏ। CI ਸਟਾਫ 'ਚ ਬੈਠ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ ਤੇ ਮੈਨੂੰ ਕੱਪੜੇ ਜਦੋਂ ਕੱਪੜੇ ਨਾਲ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ, ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ, ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੀ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਬਾਹਰ ਜਾਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਈ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਜ਼ TV ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ TV ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ, ਸ਼ੁਰੂਆਤ ਹੀ ਉੱਥੋਂ ਕਰ ਲਈ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ ਹੈ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, MLA ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਨੇ ਸਾਰਿਆਂ ਦੀ ਹੁੰਦੀ ਹੈ ਤੇ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ, ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ
ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ ਬੀਜੇਪੀ ਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਦੋਂ ਆਏ ਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਗਏ। ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ ਤੇ ਵੱਜੀਆਂ ਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਹਿੰਦੇ ਮੂਰਖ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਈਲ ਪਾਏ, ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ, ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ, ਜਦੋਂ ਗਿਆ ਤੇ ਅਗਲੇ ਦਿਨ ਆਉਣਾ ਸੀ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰ ਮੂਰੀਆਂ ਤੇ ਭਜਾ ਦਿੱਤਾ। ਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਤੇ ਚਲੋ ਜੀ, ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ ਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ ਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ, ਬੜੇ ਵਾਰੀ ਕੁੱਟ ਖਾਧੀ ਮੇਰੇ ਬਾਪ ਨੂੰ, ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਇਹਨੂੰ ਜੇਲ੍ਹ 'ਚ ਭੇਜ ਦਿੰਦੇ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ, ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ। ਕਹਿ ਸੰਤਾਂ ਦੀ ਸੋਚ ਤੇ ਅੱਜ ਵੀ ਉਸੇ ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ ਇੰਨਾ ਸਮਾਂ ਤੁਸੀਂ ਨਾਰ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਤਾਂ ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ। ਸਾਰੀ ਵਾਰੀ ਕਹੀ ਜਾਵੇ ਤਾਨੇ ਮੇਣੇ ਵਾਲੀ ਥੋੜ੍ਹੀ ਆ ਮੈਂ। ਹਾਂ, ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ। ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ, ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਕਿਹੜਾ ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ। ਅਕਾਲੀ ਦਲ ਤਾਂ ਕੋਈ ਹੈ ਹੀ ਨਹੀਂ, ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ। ਇਹ ਤਾਂ ਦਲ ਤਾਂ ਅਕਾਲੀ। ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ, ਮੈਂ ਕਿਹਾ ਮੇਰੇ ਕਾਹਨ ਸਾਹਿਬ ਨੇ ਮੈਂ ਤਾਂ ਫਤਿਹ ਬਣਾਇਆ ਜੀ।
ਸ਼੍ਰੋਮਣੀ ਅਕਾਲੀ ਦਲ ਅਮਰ ਫਤਿਹ ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ। ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ। ਮੈਨੂੰ ਜਲਾਲਤ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ। ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ, ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂਦਾ ਪੜਿਆ ਨਹੀਂਗਾ, ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ, ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ, ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ। ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ SP ਰਿਟਾਇਰ ਹੋਇਆ, ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ, ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਦੇ ਉੱਥੇ ਫੜ ਲਏ ਬਾਈਕਾਟ 'ਚ। ਤੇ ਜੇ ਵੋਟਾਂ ਪੈਣੀਆਂ ਸੀਗੀਆਂ ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ, ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ, ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ ਕਿਰਪਾਨ ਦਾ ਇਸ਼ੂ ਕਰਕੇ। ਉੱਥੇ ਅਸੀਂ ਜੇਲ੍ਹ ਚਲੇ ਗਏ, ਸਾਰੇ ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬਿਆਨ ਚੀਫ ਮਿਨਿਸਟਰ ਬਣ ਗਿਆ। ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ। ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ, ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ 'ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ ਭਗੌੜ ਸਿੰਘ ਹੋ ਗਿਆ। ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ। ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ। ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਦਿੱਤਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨੈਟ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ CI ਸਟਾਫ ਲੈ ਗਏ। CI ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ। ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ। ਭੁੰਜੇ ਬੈਠੋ, ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ? ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦਾ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ। ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੀ ਕੱਪੜੇ ਨਾ ਲਾਏ, ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਦੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਛ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਉਹ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ 'ਤੇ ਘੋਟਾ ਮੇਰਾ, ਮੈਂ ਅੱਗੇ ਵੀ ਮੇਰੇ 'ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ, ਫੇਰੀ ਡਾਂਗ ਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ, ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ। ਤੇ ਜਦੋਂ ਮੇਰੇ ਫੇਰੀ 'ਤੇ ਕੀਮਾ ਬਣ ਗਿਆ, ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ, ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ? ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡਿੰਗ ਹੋਈ, ਕੀ ਗੱਲ? ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਐਰਾ ਗੈਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ ਇਹ, ਕੋਈ ਥੋੜ੍ਹਾ। ਚਲੋ ਜੀ,
ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਕਿਹਾ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ ਉਹਨੇ ਫਿਰ ਮੇਰੇ ਕਟਾਪਾ ਚਾੜਤਾ ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ ਤੇ ਉਹ ਮੈਨੂੰ ਜਦੋਂ ਕੁੱਟਿਆ ਤੇ ਬੁਰਾ ਹਾਲ ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਤੇ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ ਉਹਨੇ ਉਹਦਾ ਬੀਬੀ ਦਾ ਕਸ਼ਹਿਰਾ ਤਾਂ ਹੈਗਾ ਸੀਗਾ ਉਹ ਵੀ ਲੁਹਾਤੀ ਉਹਦੇ ਘੋਟਾ ਲਾਈ ਜਾਂਦੇ। ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਵੇਖਿਆ ਤੇ ਫਟਾਫਟ ਨਟ ਖੋਲ੍ਹੇ ਤੇ ਨਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ ਤੇ ਮੇਰੇ ਤੇ ਚਪੇੜਾ ਮਾਰ ਕੇ ਧੂ ਕਹਿ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ। CI ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਵੀ ਪੁਲਿਸ DSP ਸਾਬਕਾ ਨੇ ਪੇਸ਼ ਕੀਤਾ। ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀ ਮਾਲਸ਼ ਮੂਲਸ਼ ਕਰਦੇ ਹੁੰਦੇ ਸੀਗੇ। ਉਦੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐ ਹਬਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ ਨੂੰ ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਣ ਕਹਿੰਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ। ਤੇ ਉਦੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ ਉਦੋਂ ਬਾਅਦ ਫਿਰ ਮੈਨੂੰ ਕੱਢਿਆ। ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ ਤੇ ਉਹਦੀ ਨਾ ਬਾਂਹ ਕੰਮ ਕਰਦੀ ਬਸ ਉਹ ਕੀ ਕਰਦੇ ਸੀ। ਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ। ਉਦੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ ਤੇ ਉਦੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ ਤੇ ਮੈਨੂੰ ਨਾ ਪਿਸ਼ਾਬ ਦੀ ਹਾਜਤ ਸੀਗੀ। ਜਦੋਂ ਚੱਕ ਕੇ ਲਗਾਏ ਲੈਟਰਾਂ ਨਾਲ ਬਣੀਆਂ ਸੀਗੀਆਂ ਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ ਕੁਝ ਹਮਦਰਦ ਵੀ ਹੁੰਦੇ ਵਿੱਚ ਵੀ ਕੌਣ ਹੈ? ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕੌਂਕੇ ਨੂੰ ਨਿੱਜੀ ਤੌਰ 'ਤੇ ਜਾਣਦੇ ਤੁਸੀਂ। ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ ਤੇ ਉਦੋਂ ਤੋਂ ਮੈਂ ਹਾਜ਼ਰ ਸੀ। ਉਸ ਸਰਬੱਤ ਖਾਲਸੇ ਦੇ ਵਿੱਚ ਵੀ ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ ਤਾਂ ਫਿਰ ਜਦੋਂ ਜਥੇਦਾਰ ਕਰਦਾ ਸੀ ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ ਤੇ ਜਦ ਬਹੁਤ ਗੁੱਡੇ ਬਸ ਜਥੇਦਾਰ ਹੋ ਲਮਕਦੇ ਹੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ ਜਿਹੜਾ ਜਿੱਥੇ ਉਹ ਕਮਰੇ 'ਚ ਉਸ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ। ਸਾਰੀ ਰਾਤ ਕਊ ਕਰਲਾਟ ਪਈ ਜਾਂਦਾ ਹੁੰਦਾ ਸੀ। ਤੇ ਫਿਰ ਇੱਕ ਦੂਜੇ ਦਿਨ ਸਵਰਨ ਘੋਟਣਾ ਆਇਆ। ਸਵਰਨ ਘੋਟ ਨੇ ਸਾਰੇ ਬਾਹਰ ਕੱਢ ਲਏ ਟ੍ਰੇਨ ਲੰਮੇ। ਸਵਰਨ ਘੋਟ ਨੇ ਜਦੋਂ ਬਾਹਰ ਕੱਢ ਲਏ ਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜ੍ਹੇ ਸੀਗੇ। ਸਵਰਨ ਘੋਟਣਾ ਨਾਲ ਕਮਲਜੀਤ ਸੀ, ਸੋਢੀ ਸੀਗੇ। ਇਹ ਸਾਰਾ ਹਮਲਾ ਸੀਗਾ ਤੇ ਇਹ ਤਾਂ ਜਿਹੜੇ ਗੁੰਨਮੈਨ ਸੀ ਤਾਂ ਕਿੱਲੜੀਆਂ ਪਾਉਂਦੇ ਸ਼ਰਾਬ ਪੀ ਕੇ ਨੱਚ ਦਿੰਦੇ। ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨ ਘੋਟਣਾ ਠੋਕ ਦਿਓ, ਜਿਹਨੂੰ ਕਹਿੰਦਾ ਠੋਕ ਦਿਓ ਪਾਰ ਕੱਢੀ ਜਾਂਦਾ ਠੋਕ ਦਿਓ, ਇਨਕੁਆਰੀ ਕਰ ਲਓ, ਠੋਕ ਦਿਓ, ਮੇਰੇ 'ਤੇ ਗੱਲ ਆਈ ਇਨਕੁਆਰੀ ਕਰ ਲਓ ਹੈਂ, ਠੋਕ ਦਿਓ। ਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ। ਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ ਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ। ਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ। ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਝ ਕੀਤਾ। ਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ ਮੈਂ ਇੱਕ ਬੰਦੇ ਨੂੰ ਗੱਲ ਦੱਸ ਦਿੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਅਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ 'ਤੇ ਆਏ ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ
ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73, ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੇ ਵਾਲੇ ਫੋਨ ਹੁੰਦਾ ਸੀ ਇੱਕ ਸਾਡੇ, ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ ਆਪਣੇ ਸੱਦਿਆ ਘਰੇ, ਉਹ ਸਕੂਟਰ ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰ ਆਲੇ ਦੁਆਲੇ ਕੁਝ ਮੁਖਬਰ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਉਹ ਸਕੂਟਰ ਲੈ ਕੇ ਗਿਆ, ਜਦੋਂ ਸਕੂਟਰ ਲੈ ਕੇ ਗਿਆ ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ, ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ ਉਹ ਫਿਰ ਕਿਉਂਕਿ ਸਾਡੇ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਵੀ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ, ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਚੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ, ਇਹ ਤਾਂ ਨਾ ਹੀ ਸੋਚੀਏ ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ ਤਾਂ ਜਦੋਂ ਗਏ ਤੇ ਉਹਦੇ ਕੋਲੇ ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ ਵੀ ਸਾਡਾ ਮੁੰਡਾ, ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ, ਤੇ ਜਦੋਂ CI ਸਟਾਫ 'ਚ ਮਿਲੇ, ਤੇ CI ਸਟਾਫ 'ਚ ਮਿਲੇ ਤੇ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ, ਤੇ ਉਹਨੂੰ ਕਹਿੰਦਾ ਲੈ ਵਿਖਾ ਥਵਾ, ਮੈਂ ਵੇਖਿਆ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ ਛੱਡ, ਕੁੱਟਿਆ ਬਹੁਤ ਜ਼ਿਆਦਾ ਆ, ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ, ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ ਤਾਂ ਫਿਰ 3 ਦਿਨ CI ਸਟਾਫ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ ਤੇ ਮੈਨੂੰ ਅਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ JFC ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤੇ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CI ਸਟਾਫ ਜੀ ਵੇਖ ਕੇ ਆਏ ਤੇ ਮੇਰੇ ਭਰਾ, ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ 'ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ, ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ, ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ। ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ, ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕਮਰੇ ਕਰਾਓ, ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਆਲੀ ਤੋਂ, ਸਾਡੇ ਰਿਸ਼ਤੇਦਾਰ ਆ, ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ, ਉਹ ਸਾਰੇ ਮੈਨੂੰ ਜਦੋਂ ਲੈ ਗਏ। ਤੇ ਫਿਰ ਜਦੋਂ ਮੈਂ ਨਹਾਤਾ ਤੁਰਿਆ ਤਾਂ ਜਾਂਦੇ ਨਹਾਤਾ, ਤੇ ਮੇਰਾ ਸਾਰੇ ਕੇਸ ਵਾਏ, ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਉੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ, ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੀ ਚਲੋ ਜਰਾ 20 ਕੁ ਦਿਨ ਬੀਤੇ ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ ਮੇਰੇ, ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ, ਮੇਰੇ ਕੋਲ ਕਾਲਾ ਕੋਟ ਪੈ ਮੈਂ ਜਦੋਂ ਸਾਈਡ ਦੀ ਭੱਜ ਕੇ ਨਿਕਲਿਆ ਹੈ, ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ, ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ ਜਦੋਂ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜਬਰ ਹੋਇਆ, ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ, ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ। ਸਿਰਫ
ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ ਰਾਗੀ ਬਣ ਗਏ। ਠੀਕ ਹੈ, ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੇ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ, ਉਹਦੇ 'ਚ ਕੈਪਟਨ ਵੀ ਰਲਿਆ, ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ, ਉਹਦੇ ਕਰਨ ਜਸਪੇਰ ਵਾਲਾ ਵੀ ਰਲਿਆ, ਭਾਈ ਅਮਰੀਕ ਸਿੰਘ ਵੀ ਰਲਿਆ, ਮਾਨ ਸਾਹਿਬ ਵੀ ਰਲੇ ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ, ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਹਦੀ ਜਾਰੀ ਕਰਿਆ, ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ, ਨਹੀਂ ਭਾਈ ਰਣਜੀਤ ਸਿੰਘ ਆਏ, ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ, ਸਾਡੇ ਜਥੇਦਾਰਾਂ ਵੀ ਨਹੀਂ ਗੱਲ ਕੀਤੀ। ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਇੱਕ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹ ਤੇ ਪੰਥ ਦਾ ਜਿਹੜਾ ਰਤਨ ਜੀ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ, ਉਹ ਵੀ ਨਹੀਂ ਬੋਲਿਆ, ਉਹ ਵੀ ਮੂਕ ਦਰਖਤ 'ਚ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤਾਂ ਦੀਆਂ ਉਦੋਂ ਇਕੱਠ ਕਰਕੇ, ਇਹ ਬੋਲੇ ਨਹੀਂ। ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ, ਮੇਰੀ ਮੈਂ ਰੌਲਾ ਪਾ ਕੇ ਮਰ ਗਿਆ। ਫਿਰ ਕਿਸੇ ਤਰੀਕੇ ਦੀ ਰਿਪੋਰਟ ਕਢਾਈ, ਅੱਜ ਤਾਂ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ, ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ, ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ, ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ, ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ। ਤੇ ਫਿਰ ਉਹਨੇ ਭਾਈ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ। ਤੇ ਫਿਰ ਉਲਟਾ ਕੀ ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ? ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ ਬਾਦਲ ਦੇ ਹਲਕੇ ਜਲੰਬੀ 'ਚ। ਤੇ ਫਿਰ ਇਹਦਾ ਡੈਡੀ ਸੀ, ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕੌਂਕੇ ਇਹਦਾ ਜਦੋਂ ਮੈਨੂੰ ਛੱਡਿਆ ਤੇ ਤੜਕੇ ਹੀ ਕਹਿ ਦਿੱਤਾ ਤੇ ਜਥੇਦਾਰ ਕੌਂਕੇ ਭਾਈ ਭਗੌੜਾ ਹੋ ਗਿਆ, ਕਹਿੰਦੇ ਕੰਨੀਆਂ ਜਾ ਗਿਆ। ਜਦੋਂ ਭਗੌੜਾ ਸੁਆਹਣਾ ਸੀ ਉਹ ਤਾਂ ਉੱਥੇ ਤਾਂ ਸ਼ਹੀਦ ਕਰਤਾ ਸੀ, ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਤੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ, ਮੇਰੀ ਬੀਪੀ ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ, ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ, ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ, ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਕੇਸ ਲੈ ਕੇ ਚੱਕ ਕੇ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਇਹ ਪੁਰਾਣਾ ਹੋ ਗਿਆ। ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ, ਇਹ ਰੰਜਨ ਲਖਣਪਾਲ ਨੇ ਦੱਸਿਆ। ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ, ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ। ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ, ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ, ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੀ, ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਹੁਣ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ, ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ? ਜਿਹੜੇ ਬੇਅੰਤ ਚੀਫ ਮਿਨਿਸਟਰ ਹੈ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ MLA ਜਿੱਤਿਆ ਸੀ। ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ, ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ
ਜਿਹੜਾ ਬਾਈਕਾਟ 'ਚ ਬਣਿਆ ਕੋਈ ਬੋਲਿਆ ਇੱਕ ਵੀ ਐਮਐਲਏ ਦੱਸੋ, ਕੋਈ ਐਮਐਲਏ ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, ਬੀਜੇਪੀ, ਆਰਸੀ ਇਕੱਠੇ ਆ ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਿਤੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ ਐਸਜੀਪੀਸੀ ਮੈਂਬਰਾਂ ਦਾ ਥੋੜੀ ਕੀਤਾ, ਇਹਨਾਂ ਨੇ ਨੁਕਸਾਨ ਐਸਜੀਪੀਸੀ ਪ੍ਰਧਾਨ ਦਾ ਥੋੜੀ ਕੀਤਾ। ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ। ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਨੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਅਕਾਲ ਤਖਤ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਣ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਹੈ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ ਕਰ ਦਿਓ। ਉਹ ਮਾਫੀ ਦਾ ਪਤਾ ਕੁਰਸੀ ਬਚਾਓ ਮਾਫੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ। ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਅਕਾਲ ਤਖਤ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ। ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ? ਨਹੀਂ ਤੋੜਿਆ। ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ ਆਏ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਹੈ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਅਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਅਖੰਡ ਪਾਠ ਰੱਖਣਾ ਸ਼ਹੀਦਾਂ ਦਾ, ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ, ਉਦੋਂ ਹੈ ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ ਸੀ ਜਾਣ ਲੱਗੇ ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ ਪੰਥ ਨੂੰ ਵੇਖੋ, ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਇਕੱਲੇ ਦਾ ਹਿਸਾਬ ਕਰਾਂਗੇ। ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ ਹੈ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਇਨਸਾਫ ਮਿਲ ਜੂ। ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ ਪ੍ਰਕਾਸ਼ ਸਿੰਘ ਬਾਦਲ ਨੂੰ, ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਏ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕਿਹਨੇ? ਸਰਸੇ ਵਾਲਿਆਂ ਨੇ। ਚੁਕਾਏ ਕਿਹਨੇ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ, ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਦੱਸੋ ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਤੇ, ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕੀਤੀ ਹੈ, ਪ੍ਰਤੱਖ ਨੂੰ ਮਾਰਨ ਦੀ ਮੋੜ ਹੈ। ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ, ਭੀੜ ਦੇ ਵਿੱਚੋਂ ਇੱਕ ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47, ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ, ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ। ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕੁਛ ਖਾਏ। ਉਹ ਤਾਂ ਕਹਿੰਦਾ ਆਦ ਸੱਚ ਜਗਾਤ ਸੱਚ ਹੈ ਵੀ ਸੱਚ, ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਹੈ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋਰਿਆਂ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ, ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ,
ਸਵਾਮੀਨਾਥਨ ਮਿਲਿਆ ਨਹੀਂ, ਉਹ ਤੇ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆ, ਜਦੋਂ ਖੈਰ ਦੇ ਵਿੱਚ ਮੋਰਚਾ ਸੀਗਾ ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ, ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ ਉਹਦੀ ਸੈੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਕਹਿੰਦੇ ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਆ। ਜਿਹੜਾ ਕੰਵਰ ਵਿਜੇ ਪ੍ਰਤਾਪ ਉੱਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ ਉਹਨੂੰ ਸਜ਼ਾ ਹੁੰਦੀ ਸੀ, ਜੇ ਉਹਦੇ ਕੋਲ ਜ਼ਮੀਨ ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਮਨਤਾਰ ਸਿੰਘ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ, ਉਹਦੇ ਬਾਰੇ ਉਸ ਮੋਰਚੇ ਨੇ ਕਿਹਾ। ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤੱਕ ਕਹਿੰਦੇ ਦੋਸ਼ੀ ਫੜੇ ਨਹੀਂ। ਤੁਸੀਂ ਦੱਸੋ, ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ। ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ 'ਚ ਪਵਾਇਆ ਤੇ ਭਾਵੇਂ ਉਹ ਸਰਕਾਰ ਨੇ ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ। ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ। ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ A ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ AC ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ A ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ? ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ। ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਸ ਤੋਂ ਬਾਅਦ ਉਹਨੇ ਸਾਡਾ, ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ। ਗੁਰੂ ਕੱਢ ਕੇ ਫਿਰ ਉਹਦੇ ਅੰਗ ਪੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ। ਫੜਨ ਤੋਂ ਬਾਅਦ ਇਹਨਾਂ ਨੇ, ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ। ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ? ਗਲੀਆਂ ਦੇ ਉੱਤੇ ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ। ਫਿਰ ਸਾਡੇ ਗੁਰੂ ਨੂੰ ਲਾਈ ਅੱਗ। ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ। ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਆ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ। ਅਜਿਹਾ ਕੁਛ ਅਨੇਕਾਂ ਵਾਰ ਹੋਇਆ, ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ, ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ। ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ। ਅਸੀਂ ਲੜਾਈ ਬਾਦਲ ਕਹਿਣੇ ਵੀ ਬੋਲਦਾ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, 2 ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ, ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ, ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ, ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ। SGPC ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ ਬਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ, ਜਦੋਂ ਗੁਰੂ ਗ੍ਰੰਥ ਦੇ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ, ਜਥੇਦਾਰ ਉੱਥੋਂ ਦਾ SGPC ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ? ਦੱਸੋ। ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ। ਇਹਦਾ ਮਤਲਬ ਵੇਖੀ, ਜੋ ਮਰਜ਼ੀ ਕਰੀ ਚਲੋ ਤੇ ਬਾਅਦ ਚ ਕਹਿ ਦਿਓ ਅਸੀਂ ਕੀਤਾ।
ਐ ਨਹੀਂ ਹੁੰਦਾ ਜੇ ਉਹਦੀ ਪ੍ਰੈਸ ਸਾਥ ਦਿੰਦੀ ਆ ਵੀ ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀ ਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਆ, ਜਿੰਨਾ ਕਾਂਗਰਸ ਹੋਤੀ ਉਹਨਾਂ ਬਾਦਲ ਵੀ ਦੋਸ਼ੀ ਹੈ ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਹੈ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕਿਹਨੇ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ ਨਾ ਕਾਂਗਰਸ ਨੇ ਕੀਤਾ, ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉਸ ਮੋਰਚੇ ਦਾ ਕੀ ਬਣਿਆ? ਹਾਂ, ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ? ਤੁਸੀਂ ਕਿਹੜਾ ਖੜਾ ਛੱਡਤਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸੇ ਹੋਏ? ਇਹੀ ਸਵਾਲ ਖੜੇ ਹੁੰਦੇ ਨੇ ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਅਸੀਂ ਗੁਲਾਮ ਆ। ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ ਕਿ ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ। ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ। ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ। ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ ਤੁਹਾਡਾ ਵਾਹਗਾ ਬਾਰਡਰ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ। ਨੇਪਾਲ ਦਾ ਬਾਰਡਰ ਕਿਉਂ ਖੁੱਲ੍ਹਾ? ਬੰਗਲਾਦੇਸ਼ ਦਾ ਖੁੱਲ੍ਹਾ। ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲ੍ਹੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ? ਇਹੀ ਭੱਜੇ ਸਾਰੇ। ਕੌਣ ਭੱਜੇ ਆ? ਹਾਂ, ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਤੁਸੀਂ ਗੱਲ ਕਰਦੇ ਸੀ ਉਹਨੇ ਆਹ ਕੀਤਾ ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ, ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਤਾਂ ਇਕੱਠ ਜੀ ਚੱਲਦਿਆ ਸੀ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ ਅੱਜ ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦੇਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ ਹੈ। ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ, ਨਾ ਸਾਨੂੰ ਦਿੱਤਾ। ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ। ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ। ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ ਜੀ। ਚੱਲ ਦੱਬੀ ਚਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਜਿਹੀ ਮਹਾਰਾਜ ਦੀ ਮਾਰ ਕੇ ਲੈ ਗਿਆ। ਮੇਰੀ ਕੀ ਹੈ? ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ। ਇਹਨਾਂ ਕੋਲ ਕੱਖ ਨਹੀਂ ਸੀਗਾ। ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ, ਐਂ ਤਾਂ ਨਹੀਂ ਮਰਦੇ। ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੇ ਘਰ ਇੱਕ ਵੀ ਜ਼ਮੀਨ ਕੁੱਲੀ ਜੁੱਲੀ ਰੱਬ ਜੀ ਨੇ ਦਿੱਤਾ ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ। ਇਹਨਾਂ ਐਂ ਤਾਂ ਨਹੀਂ ਮਰੇ। ਐਂ ਤਾਂ ਹੈਗੀ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨੇ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਮੈਨੂੰ ਕਦੇ ਨਹੀਂ ਆਇਆ। ਮੈਨੂੰ ਘਰ ਵੀ ਨਹੀਂ ਯਾਦ ਆਉਂਦਾ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ। ਚੱਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ। ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ। 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ ਮੇਬੀ। ਚੰਡੀਗੜ੍ਹ ਦੇ ਵਿੱਚ ਸੀ। ਉਦੋਂ ਇੱਕਦਮ ਧੱਕਾ ਵੱਜਿਆ? ਵੱਜਦਾ ਜੀ। ਦੇਖੋ ਜਿਹੜੇ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ, ਉਹ ਵੱਜਦਾ ਜ਼ਰੂਰ ਹੈ। ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ, ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ। ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ? ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦਿਖੇ? ਵੇਲਾ ਲੰਘ ਗਿਆ ਜੀ। ਮੈਂ ਨਾ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ ਤੇ ਮੈਂ ਮਨ ਲੋਭੀ ਮਨ ਲਾਲਚੀ ਮਨ ਚੰਚਲ ਮਨ ਚੋਰ ਮਨ ਕੇ ਮਗਰ ਨੂੰ ਲੱਗੀ ਹੈ ਪਲਕ ਮਨ ਹੋ। ਮੈਂ ਮਨ ਦੇ ਨਾਲ ਨਹੀਂ ਸੀ ਗਿਆ। ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ, ਹੋ ਸਕਦਾ ਮੈਨੂੰ MP ਮਿਲ ਜੇ, ਸ਼ਾਇਦ ਗ੍ਰਾਂਟ ਮਿਲ ਜੇ, ਸ਼ਾਇਦ ਮੈਨੂੰ ਕੁਛ ਮਿਲ ਜੇ। ਇਹ ਮਨ ਕਹਿ ਦਿੰਦਾ
ਆ ਜਿਹੜੇ ਲੀਡਰ ਆ ਨਾ ਜਿਹੜੇ ਭੜਕਦੇ ਫਿਰਦੇ ਕਦੇ ਉਧਰ ਜਾਂਦੇ ਮਨ ਕਰਕੇ ਜਾਂਦੇ ਆ ਦੇਖੀ ਇਹ ਐਂ ਵੇਲੇ ਅੱਜ ਇਕੱਠ ਹੋ ਗਿਆ ਭਾਨੇ ਦੇ ਇੱਥੇ ਚਲੀ ਸ਼ਾਇਦ ਮਿਲ ਜੇ ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ ਸ਼ਾਇਦ ਇੱਥੇ ਲੱਭ ਜੇ ਇਹ ਅੱਜ ਲਤੀਫਪੁਰੇ ਇਕੱਠ ਹੋ ਗਿਆ ਸ਼ਾਇਦ ਉੱਥੇ ਚਲੀਏ ਕੰਮ ਨਹੀਂ ਕਰਦੇ ਫੀਲਡ ਦਾ ਇਹ ਪਤਾ ਕੀ ਹੈ ਹੁਣ ਲਤੀਫਪੁਰੇ ਇਕੱਠ ਘੱਟ ਹੈ ਹੁਣ ਕੋਈ ਲੀਡਰ ਨਹੀਂ ਜਾਂਦਾ ਅਸੀਂ ਬੈਠੇ ਇਕੱਲੇ ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ 1947 ਸਿਆਲਕੋਟ ਤੋਂ ਲਤੀਫਪੁਰ ਦੇ ਵਸੇ ਆ ਲੋਕ ਆ ਕੇ ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਹੈ ਉਹ ਜਗ੍ਹਾ ਸਿੱਖ ਰਾਜ ਦੀ ਫਿਰ ਰਹੀ ਅੰਗਰੇਜ਼ ਰਾਜ ਦੀ ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ ਉਦੋਂ ਤਾਂ ਜਲੰਧਰ ਦਾ ਡੀਸੀ ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਹੈ ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ ਉਹਨਾਂ ਦੇ ਘਰ ਢਾਹ ਤੇ ਰਾਸ਼ਨ ਕਾਰਡ ਉਹਨਾਂ ਦੇ ਆਧਾਰ ਕਾਰਡ ਉਹਨਾਂ ਦੇ ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ ਉਹਦਾ ਮਾਲਕ ਬਣ ਜਾਂਦਾ ਤੇ ਫਿਰ ਮੈਨੂੰ ਇਹ ਦੱਸੋ ਉਹ ਘਰ ਢਾਹ ਤੇ ਹੈ ਮੈਨੂੰ ਦੱਸੋ ਫਿਰ ਚੱਲੋ 47 ਤੋਂ ਉੱਜੜ ਕੇ ਆ ਗਏ ਸਾਰੇ ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ ਵਿਆਹ ਲੋੜ ਸੀ ਉਦੋਂ ਦਿੱਤੀ ਗਏ ਨਹੀਂ ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ ਅਸੀਂ ਪਹਿਲਾਂ ਕਹਿੰਦੇ ਬਾਜੋ ਨਹੀਂ ਬਚੇ ਸਾਨੂੰ ਗਾਲਾਂ ਕੱਢਦੇ ਰਹੇ ਬਾਜੋ ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀਏ ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ ਜਿਹੜਾ ਕੋਟਕਪੂਰਾ ਸੀ ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਇਆ ਮੋਹਕਮ ਸਿੰਘ ਦੇ ਪਾਇਆ ਗੁਰਦੀਪ ਸਿੰਘ ਬਠਿੰਡੇ ਤੇ ਪਾਇਆ ਉਹ ਸਾਰਿਆਂ ਦੇ ਪਰਚਾ ਪਾਤਾ ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ ਇਹਨੂੰ ਹਵਾਲਾ ਦਿਓ ਠੀਕ ਹੈ ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ ਮੈਨੂੰ ਰੋਪੜ ਭੇਜਤਾ ਖਿਲਾਰਤਾ ਮੇਰੇ ਘਰ ਦੇ ਨੂੰ ਮੇਰੀ ਨਾ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ ਨਾ ਮੇਰੀ ਮਾਤਾ ਨਾ ਬਾਪ ਕੋਈ ਪਾਰਟੀ ਦਾ ਮੁਲਾਕਾਤ ਬੰਦ ਸਾਡੀ ਬੰਦ ਹੀ ਨਹੀਂ ਹੋਈ ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ ਫਿਰ ਇਹ ਮੁਲਾਕਾਤਾਂ ਬੰਦ ਫਿਰ ਦਬਾਅ ਪਾਇਆ ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ ਉਦੋਂ ਤਾਂ ਬਰਗਾੜੀ ਮੋਰਚਾ ਲੱਗਿਆ ਹੀ ਨਹੀਂ ਸੀਗਾ ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣ ਆ ਗਿਆ ਮਾਨਸਾ ਦੀ ਮੈਂ ਮਾਨਸਾ ਤੋਂ ਖੜ ਗਿਆ 17 'ਚ ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ ਤੇ ਜਿਤਾਇਆ ਕਿਹਨੂੰ ਜਿਤਾਇਆ ਉਹ ਜਿਹੜਾ ਕਾਂਗਰਸ ਚੋਂ ਬਦਲ ਕੇ ਆਇਆ ਫਿਰ ਕਾਂਗਰਸ ਚਲਾ ਗਿਆ ਮਾਨਸ਼ਈਆ ਫਿਰ ਦਰਅਸਲ ਉਹ ਕੀ ਸੀ ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ ਕਚਰੇ ਹੀ ਚੋਰੀ ਖਾ ਗਿਆ ਸੀ ਫਿਰ ਤੁਸੀਂ ਦੱਸੋ ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਲੇ ਜਿਹੜੇ ਪੰਥ ਦੇ ਵਫਾਦਾਰ ਸੀ ਉਹ ਸ਼ਾਮ ਨੂੰ ਮੇਰੇ ਕੋਲ ਆਉਂਦੇ ਤੜਕੇ ਵੇਖੀ ਐਡੇ ਗਾਤਰੇ ਪਾਏ ਹੁੰਦੇ ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ ਤੁਸੀਂ ਨਾਜਰ ਸਿੰਘ ਮਾਨਸਾਈਆ ਦੀ ਗੱਲ ਕਰੀ ਆ ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ ਜਦੋਂ ਕਹੋ ਮੈਂ ਖਾ ਦੂੰ ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ ਹੁਣ ਮਨਤਾਰ ਤੁਹਾਨੂੰ ਨਹੀਂ ਪਤਾ ਕਲਤਾਰ ਸੰਧਵਾ ਸੀ ਹੁਣ ਚੋਣ 'ਚ ਆਇਆ ਚੋਣਾਂ ਹੋਈਆਂ ਕੋਟਕਪੂਰੇ 'ਚ ਸਾਰਾ ਕੁਝ ਹੋਇਆ ਤੇ ਫਿਰ ਸੰਧਵਾ ਖੜ ਗਿਆ ਗਿਆਨੀ ਜੈਲ ਸਿੰਘ ਦਾ ਕੀ ਹੈ ਦੋਤਾ ਤੇ ਫਿਰ ਦੱਸੋ ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕਿੱਧਰ ਆ ਗਿਆ ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਆ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਉਹ ਤਾਂ ਕਹੀ ਜਾਂਦੇ ਪੁੱਛ ਲਓ ਫਿਰ ਉਹਨੂੰ ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਨੇ ਹੁਣ ਚੱਪੀ ਕਰ ਗਿਆ ਦਿੱਤਾ ਇਨਸਾਫ ਫਿਰ ਮੋਰਚਾ ਕਿਉਂ ਚੱਕ ਲਿਆ ਫਿਰ ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ ਮੈਂ ਚੱਕਿਆ ਅਸੀਂ ਤਾਂ ਸਾਥ ਦਿੱਤਾ ਅੱਜ ਵੀ ਸਾਥ ਦਿੱਤਾ ਕੱਲ ਨੂੰ ਦਿੱਤਾ ਹੈ ਕੱਲ ਨੂੰ ਵੀ ਤਿਆਰ ਚੱਕਿਆ ਤਾਂ ਯਾਰ ਜਿੱਥੇ ਸਿੱਖ ਕਹਿਣਗੇ ਜਿੱਥੇ ਕੌਮ ਦੀ ਗੱਲ ਹੋਊਗੀ ਜ਼ਬਰ ਮੁਲਜ਼ਮ ਮਜ਼ਦੂਰ ਤੇ ਹੋਵੇ ਕਿਸਾਨ ਤੇ ਹੋਵੇ ਕਿਸੇ ਤੇ ਹੋਵੇ ਜ਼ਬਰ ਸਿੱਖ ਕੌਮ ਤੇ ਹੋਵੇ ਉਹਦੀ ਤੇ ਲੜਾਈ ਲੜ ਰਹੇ ਆ ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ ਤੁਸੀਂ ਦੱਸੋ ਫਿਰ ਆ ਚੋਣਾਂ ਆਈਆਂ ਲੋਕਾਂ ਨੇ ਮਨਤਾਰ ਬਰਾੜ ਖੜਾ ਉੱਥੇ ਮੈਂ ਵੀ ਖੜਾ ਮੇਰੀ ਤੇ ਜ਼ਬਾਨ ਤੇ ਜ਼ਬਤ ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000 ਜਿਹਨੇ ਗੁਰੂ ਦੀ ਬੇਅਦਬੀ ਕੀਤੀ ਕਰਾਈਆਂ ਨਾਲ ਖੜਿਆ ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ ਮੇਰੇ ਹੱਕ 'ਚ ਨਾ ਢਾਡੀ ਬੋਲਿਆ ਨਾ ਰਾਗੀ ਬੋਲਿਆ ਨਾ ਕਥਾਵਾਚਕ ਬੋਲਿਆ ਨਾ ਇੰਟਰਨੈਸ਼ਨਲ ਬਾਬਾ ਬੋਲਿਆ ਨਾ ਇਲਾਕੇ ਦਾ ਬਾਬਾ ਬੋਲਿਆ ਨਾ ਕੋਈ ਵਜ਼ੀਰ ਬੋਲਿਆ ਕੋਈ ਮੇਰੇ ਹੱਕ 'ਚ ਬੋਲਿਆ ਨਹੀਂ ਇਹਦਾ ਮਤਲਬ ਮੰਨ ਕੇ ਚੱਲੋ ਬਾਕੀ ਤਾਂ ਬੰਦੇ ਨਾੜੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਗੁਰੂ ਦੇ ਰਾਖੇ ਹੈ
ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਇਹ ਕੀ ਗੱਲ ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ ਆ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ। ਫਿਰ ਤੁਸੀਂ ਖੜੇ ਕਿਉਂ ਹੋ ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ? ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ, ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ, ਹੋ ਗਿਆ ਨਾ, ਤੇ ਆਪਾਂ ਕੀ ਲੈਣਾ? ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਆਂ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ। ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ 1 ਹੋਈਏ 2 ਹੋਈਏ 3 ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਦੇ ਕਿਉਂ ਖੜੇ ਸੀ? ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਦੇ ਸਤਵੰਤ ਸਿੰਘ ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ? ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ। ਤੁਸੀਂ ਜ਼ਮਾਨਤਾਂ ਜ਼ਬਤ ਕਰਾ ਲੈਂਦੇ ਹੋ। ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ। ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ ਦੁਬਾਰਾ ਚਲਾ 29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ, ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ। ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ, ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ, ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ। ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ। ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ। ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ, ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ? ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ। ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ। ਹਾਂ ਜੀ। ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਝ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ। ਆਸ ਆ ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ, ਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ, ਪੰਥ ਦੀਆਂ, ਕੌਮ ਦੀਆਂ ਤੇ ਲੋਕਾਂ ਦੀਆਂ। ਜੀ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਹਿਬ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ, ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਬਹੁਤ ਭੈੜੀ ਚੀਜ਼ ਹੈ। ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਉਹਨੂੰ ਜੇਲ੍ਹ 'ਚ ਭੇਜਦਾ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ ਹੈ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਆ। ਮੈਂ ਜਿਆਦਾ ਇਕੱਠੇ ਰਹੇ, ਜਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਕਿਹੜਾ ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ, ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਤੱਕਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ ਹੈ। ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬੈਠ ਕੇ ਬਾਹਾਂ ਉੱਥੇ ਮੂੰਹ ਬੰਨ੍ਹੀ ਰੱਖੀਆਂ, ਤੇ ਮੈਨੂੰ ਕੱਪੜੇ ਜਦੋਂ ਕੱਪੜੇ ਨਾਲ ਲਾਏ। ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ, ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ, ਤੇ ਬਾਕੀ ਖਿੱਚਤਾ। ਤੇ ਮੇਰਾ
ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਨਾਲ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਈ ਰੱਸੀ ਸੀ ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ, ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ ਹੈ। ਗੱਲ ਤਾਂ ਲੜਾਈ ਹੁੰਦੀ ਹੈ ਅਣਖ ਤੇ ਗੈਰਤ ਦੀ, ਜਲਾਲਤ ਨਹੀਂ ਝੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਨੇ ਸਾਰਿਆਂ ਦੀ ਹੁੰਦੀ ਹੈ ਕਿ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ, ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ BJP ਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ, ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਦੋਂ ਆਏ ਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਗਏ। ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ ਤੇ ਵੱਜੀਆਂ ਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਹਿੰਦੇ ਮੂਰਖ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਈਲ ਪਾਏ, ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ, ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ, ਜਦੋਂ ਗਿਆ ਤੇ ਅਗਲੇ ਦਿਨ ਆਉਣਾ ਸੀ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ, ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰ ਮੂਰੀਆਂ ਤੇ ਭਜਾ ਦਿੱਤਾ। ਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਤੇ ਚਲੋ ਜੀ, ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ,
ਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਉਦੋਂ ਯੂਨਾਈਟਿਡ ਹੁੰਦਾ ਸੀ ਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ, ਬੜੇ ਵਾਰੀ ਕੁੱਟ ਖਾਧੀ, ਮੇਰੇ ਬਾਪ ਨੂੰ ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਸੀ ਜੇਲ੍ਹ 'ਚ ਭੇਜ ਦਿੰਦੇ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ, 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ, ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ, ਅਣਖ ਸੰਤਾਂ ਦੀ ਸੋਚ ਤੇ ਅੱਜ ਵੀ ਉਸੇ ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪਰ ਦੀ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ, ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਤਾਂ ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ। ਸਾਰੀ ਵਾਰੀ ਕਹੀ ਜਾਵੇ ਤਾਨੇ ਮੇਣੇ ਵਾਲੀ ਥੋੜ੍ਹੀ ਆ ਮੈਂ। ਹਾਂ, ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ, ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ, ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਕਿਹੜਾ ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਕਾਲੀ ਦਲ ਤਾਂ ਕੋਈ ਹੈ ਹੀ ਨਹੀਂ, ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ। ਇਹ ਤਾਂ ਦਲ ਤਾਂ ਅਕਾਲੀ। ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ, ਮੈਂ ਕਿਹਾ ਮੇਰੇ ਕਾਹਨ ਸਾਹਿਬ ਨੇ ਮੈਂ ਤਾਂ ਫਤਿਹ ਬਣਾਇਆ ਜੀ, ਸ਼੍ਰੋਮਣੀ ਅਕਾਲੀ ਦਲ ਅਮਰ ਫਤਿਹ। ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ, ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ? ਮੈਨੂੰ ਜਲਾਲਤ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ। ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ, ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂਦਾ ਪੜਿਆ ਨਹੀਂਗਾ, ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ, ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ, ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ। ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ SP ਰਿਟਾਇਰ ਹੋਇਆ, ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ, ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਜਿਹੜੇ ਉੱਥੇ ਫੜ ਲਏ ਬਾਈਕਾਟ 'ਚ, ਤੇ ਜੇ ਵੋਟਾਂ ਪੈਣੀਆਂ ਸੀਗੀਆਂ, ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ, ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ ਕਿਰਪਾਨ ਦਾ ਇਸ਼ੂ ਕਰਕੇ, ਉੱਥੇ ਅਸੀਂ ਰਹੇ, ਜੇਲ੍ਹ ਚਲੇ ਗਏ ਸਾਰੇ, ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬਿਆਨ ਚੀਫ ਮਿਨਿਸਟਰ ਬਣ ਗਿਆ, ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ। ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ, ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ 'ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ
ਭਗੌੜ ਸਿੰਘ ਹੋ ਗਿਆ। ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ। ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ। ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਦਿੱਤਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨੈਟ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ। ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ। ਭੁੰਜੇ ਬੈਠੋ। ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ। ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦਾ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ। ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਹਾਂ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੀ ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਛ ਪਾੜਤਾ, ਇਕੱਲਾ ਮੇਰੇ ਕਛਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਉਹ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ 'ਤੇ ਘੋਟਾ ਮੇਰਾ, ਮੈਂ ਅੱਗੇ ਵੀ ਮੇਰੇ 'ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ, ਫੇਰੀ ਡਾਂਗ ਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ, ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ। ਤੇ ਜਦੋਂ ਮੇਰੇ ਫੇਰੀ 'ਤੇ ਕੀਮਾ ਬਣ ਗਿਆ, ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ। ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ? ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡਿੰਗ ਹੋਈ, ਕੀ ਗੱਲ? ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਹੈਰਾ ਗੇਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ ਇਹ, ਕੋਈ ਥੋੜ੍ਹਾ। ਚਲੋ ਜੀ, ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ, ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ, ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਆ, ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਹਾ ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ, ਉਹਨੇ ਫਿਰ ਮੇਰੇ ਕਟਾਪਾ ਚਾੜ੍ਹਤਾ ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ, ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ, ਤੇ ਉਹ ਮੈਨੂੰ ਜਦੋਂ ਕੁੱਟਿਆ ਤੇ ਬੁਰਾ ਹਾਲ, ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ, ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਤੇ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ, ਉਹਨੇ ਉਹਦਾ ਬੀਬੀ ਦਾ ਕਛਹਿਰਾ ਤਾਂ ਹੈਗਾ ਸੀਗਾ, ਉਹ ਵੀ ਲੁਹਾਤੀ ਉਹਦੇ ਘੋਟਾ ਲਾਈ ਜਾਂਦੇ, ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ, ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਵੇਖਿਆ ਤੇ ਫਟਾਫਟ ਨੱਟ ਖੋਲ੍ਹੇ, ਤੇ ਨੱਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ ਤੇ ਮੇਰੇ 'ਤੇ ਚਪੇੜਾ ਮਾਰ ਕੇ ਧੂ ਕਹਿਣ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ। ਸੀ ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਕਿ ਪੁਲਿਸ DSP ਸਾਬਕਾ ਨੇ ਪੇਸ਼ ਕੀਤਾ, ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀ ਮਾਲਸ਼ ਕਰਦੇ ਹੁੰਦੇ ਸੀਗੇ। ਉਦੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ, ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐਂ ਹਬਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ ਨੂੰ, ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਕਹਿੰਦੇ ਕੌਣ ਕਹਿੰਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ। ਤੇ ਉਦੋਂ ਬਾਅਦ ਜਦੋਂ ਕੁੱਟ ਪੈ ਕੇ ਹੋਟੀ, ਉਦੋਂ ਬਾਅਦ ਫਿਰ ਮੈਨੂੰ ਕੱਢਿਆ। ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ, ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ। ਤੇ ਉਹਦੀ ਨਾ ਬਾਂਹ ਕੰਮ ਕਰਦੀ, ਬਸ ਉਹ ਕੀ ਕਰਦੇ ਸੀ। ਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ। ਉਦੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ, ਤੇ ਉਦੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ, ਤੇ ਮੈਨੂੰ ਨਾ ਪਿਸ਼ਾਬ ਦੀ ਹਾਜਤ ਸੀਗੀ। ਜਦੋਂ ਚੱਕ ਕੇ ਲਗਾਏ, ਲੈਟਰਾਂ ਨਾਲ ਬਣੀਆਂ ਸੀਗੀਆਂ, ਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਤੇ ਮਗਰੋਂ 6 ਜਣੇ
ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ, ਕੁਝ ਹਮਦਰਦ ਵੀ ਹੁੰਦੇ ਵਿੱਚ ਹੂੰ ਵੀ ਕੌਣ ਹੈ, ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕਿਉਂਕਿ ਉਹਨੂੰ ਨਿੱਜੀ ਤੌਰ 'ਤੇ ਜਾਣਦੇ ਤੁਸੀਂ, ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ, ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ, ਤੇ ਉਦੋਂ ਤੋਂ ਮੈਂ ਹਾਜ਼ਰ ਸੀ ਉਸ ਸਰਬੱਤ ਖਾਲਸੇ ਦੇ ਵਿੱਚ ਵੀ, ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ, ਤਾਂ ਫਿਰ ਜਦੋਂ ਜਥੇਦਾਰ ਕਰਦਾ ਸੀ, ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ, ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ, ਤੇ ਜਦ ਬਹੁਤ ਗੁੱਡੇ ਬਸ ਜਥੇਦਾਰ ਹਾਂ ਲਮਕਦੇ ਹੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ, ਜਿਹੜਾ ਜਿੱਥੇ ਉਹ ਕਮਰੇ 'ਚ ਉਸ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ, ਸਾਰੀ ਰਾਤ ਕਊ ਕਰਲਾਟ ਪਈ ਜਾਂਦਾ ਹੁੰਦਾ ਸੀ। ਤੇ ਫਿਰ ਇੱਕ ਦੂਜੇ ਦਿਨ ਸਵਰਨ ਘੋਟਣਾ ਆਇਆ, ਸਵਰਨ ਘੋਟ ਨੇ ਸਾਰੇ ਬਾਹਰ ਕੱਢ ਲਏ, ਐਂ ਲੰਮੇ ਸਵਰਨ ਘੋਟ ਨੇ ਜਦੋਂ ਬਾਹਰ ਕੱਢ ਲਏ, ਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ, ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜ੍ਹੇ ਸੀਗੇ। ਸਵਰਨ ਘੋਟਣਾ ਨਾਲ ਕਮਲਜੀਤ ਸੀ, ਸੋਢੀ ਸੀਗੇ, ਇਹ ਸਾਰਾ ਅਮਲਾ ਸੀਗਾ। ਤੇ ਇਹ ਤਾਂ ਜਿਹੜੇ ਗਨ ਮੈਨ ਸੀ ਤਾਂ ਕਿੱਲੜੀਆਂ ਪਾਉਂਦੇ, ਸ਼ਰਾਬ ਪੀ ਕੇ ਨੱਚ ਦਿੰਦੇ ਸੀ। ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨ ਘੋਟਣਾ ਠੋਕ ਦਿਓ, ਜਿਹਨੂੰ ਕਹਿੰਦਾ ਠੋਕ ਦਿਓ ਬਾਹਰ ਕੱਢੀ ਜਾਂਦਾ, ਠੋਕ ਦਿਓ, ਇਨਕੁਆਰੀ ਕਰ ਲਓ, ਠੋਕ ਦਿਓ, ਮੇਰੇ 'ਤੇ ਗੱਲ ਆਈ, ਇਨਕੁਆਰੀ ਕਰ ਲਓ, ਹੈਂ ਠੋਕ ਦਿਓ। ਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ। ਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ, ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ, ਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ, ਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ। ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਝ ਕੀਤਾ। ਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ, ਮੈਂ ਇੱਕ ਬੰਦੇ ਨੂੰ ਗੱਲ ਦੱਸ ਦਿੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ, ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ 'ਤੇ ਆਏ, ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ, ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ, ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73, ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ, ਆਪਣੇ ਸੱਦਿਆ ਘਰੇ। ਉਹ ਸਕੂਟਰ 'ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰ ਆਲੇ ਦੁਆਲੇ ਕੁਝ ਮੁਖਬਰ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਜੋ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ 'ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ, ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ ਉਹ ਫਿਰ ਕਿਉਂਕਿ ਸਾਡੀ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਵੀ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ, ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਚੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ। ਇਹ ਤਾਂ ਨਾ ਹੀ ਸੋਚੀਏ, ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ, ਤਾਂ ਜਦੋਂ ਗਏ ਤੇ ਉਹਦੇ ਕੋਲੇ, ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ, ਵੀ ਸਾਡਾ ਮੁੰਡਾ, ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ, ਤੇ ਜਦੋਂ CI ਸਟਾਫ 'ਚ ਮਿਲੇ, ਤੇ CI ਸਟਾਫ 'ਚ ਮਿਲੇ, ਤੇ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ। ਤੇ ਉਹਨੂੰ ਕਹਿੰਦਾ ਲੈ ਵਿਖਾ ਹੱਥ ਵਾਏ, ਮੈਂ ਵੇਖਿਆ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ, ਛੱਡ, ਕੁੱਟਿਆ ਬਹੁਤ ਜ਼ਿਆਦਾ ਆ, ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ, ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ, ਤਾਂ ਫਿਰ 3 ਦਿਨ CI ਸਟਾਫ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ,
ਤੇ ਮੈਨੂੰ ਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ ਜਿਪਸੀ ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤਾਂ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CSW ਜੀ ਵੇਖ ਕੇ ਆਏ ਤੇ ਮੇਰੇ ਭਰਾ, ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ 'ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ, ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ, ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ। ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ, ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕਮਰੇ ਕਰਾਓ, ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਆਲੀ ਤੋਂ, ਸਾਡੇ ਰਿਸ਼ਤੇਦਾਰ ਆ, ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ। ਉਹ ਸਾਰੇ ਮੈਨੂੰ ਜਦੋਂ ਲੈ ਗਏ ਤੇ ਫਿਰ ਜਦੋਂ ਮੈਂ ਨਹਾਤਾ ਤੁਰਿਆ ਤਾਂ ਜਾਂਦੇ ਨਹਾਤਾ, ਤੇ ਮੇਰਾ ਸਾਰੇ ਕੇਸ ਵਾਏ, ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਉੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ, ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੇ ਚਲੋ ਜਰਾ 20 ਕੁ ਦਿਨ ਬੀਤੇ ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ ਮੇਰੇ, ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ, ਮੇਰੇ ਕੋਲ ਕਾਲਾ ਕੋਟ ਪਾ ਜੀ, ਮੈਂ ਜੋ ਸਾਈਡ ਦੀ ਭੱਜ ਕੇ ਨਿਕਲਿਆ ਹੈ, ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ, ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ 'ਚ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜਬਰ ਹੋਇਆ, ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ, ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ, ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਹ ਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ ਰਾਗੀ ਬਣ ਗਏ। ਠੀਕ ਹੈ, ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ, ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੇ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ, ਉਹਦੇ 'ਚ ਕੈਪਟਨ ਵੀ ਰਲਿਆ, ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ, ਉਹਦੇ ਕਰਨ ਜਸਪੇਰ ਵਾਲਾ ਵੀ ਰਲਿਆ, ਭਾਈ ਅਮਰੀਕ ਸਿੰਘ ਵੀ ਰਲਿਆ, ਮਾਨ ਸਾਹਿਬ ਵੀ ਰਲੇ, ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ, ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਹਦੀ ਜਾਰੀ ਕਰਿਆ, ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ, ਨਹੀਂ ਭਾਈ ਰਣਜੀਤ ਸਿੰਘ ਆਏ, ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ, ਸਾਡੇ ਜਥੇਦਾਰਾਂ ਵੀ ਨਹੀਂ ਗੱਲ ਕੀਤੀ, ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਇੱਕ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹਦੇ ਪੰਥ ਦਾ ਜਿਹੜਾ ਰਤਨ ਜੀ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ, ਉਹ ਵੀ ਨਹੀਂ ਬੋਲਿਆ, ਉਹ ਵੀ ਮੂਕ ਦਰਖਤ 'ਤੇ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤ ਦੀਆਂ ਉਦੋਂ ਇਕੱਠ ਕਰਕੇ, ਇਹ ਬੋਲੇ ਨਹੀਂ, ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ। ਮੇਰੀ ਮੈਂ ਰੌਲਾ ਪਾ ਕੇ ਮਰ ਗਿਆ। ਫਿਰ ਕਿਸੇ ਤਰੀਕੇ ਅਸੀਂ ਰਿਪੋਰਟ ਕਢਾਈ, ਅੱਜ ਤਾਂ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ, ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ, ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ, ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ, ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ। ਤੇ ਫਿਰ ਉਹਨੇ ਭਾਈ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ। ਤੇ ਫਿਰ ਉਲਟਾ ਕੀ, ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ, ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ? ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ ਬਾਦਲ ਦੇ ਹਲਕੇ ਜਲੰਬੀ 'ਚ। ਤੇ ਫਿਰ ਇਹਦਾ ਡੈਡੀ ਸੀ, ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕੌਂਕੇ ਦਾ
ਜਦੋਂ ਮੈਨੂੰ ਛੱਡਿਆ ਤੇ ਤੜਕੇ ਹੀ ਕਹਿ ਦਿੱਤਾ ਤੇ ਜਥੇਦਾਰ ਕੌਂਕੇ ਭਾਈ ਭਗੌੜਾ ਹੋ ਗਿਆ। ਕਹਿੰਦੇ ਕੰਨੀਆਂ ਜਾ ਕੇ ਜਦੋਂ ਭਗੌੜਾ ਸਵਾਹ ਹੋਣਾ ਸੀ ਉਹਦਾ ਉੱਥੇ ਤਾਂ ਸ਼ਹੀਦ ਕਰਤਾ ਸੀ। ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਤੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ? ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ, ਮੇਰੀ ਬੀਪੀ ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ, ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ, ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ, ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ? ਇਹ ਕੇਸ ਲੈ ਕੇ ਚੱਕ ਕੇ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਇਹ ਪੁਰਾਣਾ ਹੋ ਗਿਆ। ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ। ਇਹ ਰੰਜਨ ਲਖਣਪਾਲ ਨੇ ਦੱਸਿਆ, ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ, ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ। ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ। ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ, ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੈਕਟਰੀ, ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਹੁਣ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਨੇ, ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ, ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ? ਜਿਹੜੇ ਬੇਅੰਤ ਸਿੰਘ ਚੀਫ ਮਿਨਿਸਟਰ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ ਐਮਐਲਏ ਜਿੱਤਿਆ ਸੀ। ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ, ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ, ਜਿਹੜਾ ਬਾਈਕਾਟ 'ਚ ਬਣਿਆ, ਕੋਈ ਬੋਲਿਆ? ਇੱਕ ਵੀ ਐਮਐਲਏ ਦੱਸੋ, ਕੋਈ ਐਮਐਲਏ ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, ਬੀਜੇਪੀ, ਆਰਸੀਸੀ ਇਕੱਠੇ ਆ, ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਦੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ, ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜ੍ਹੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ ਐਸਜੀਪੀਸੀ ਮੈਂਬਰਾਂ ਦਾ ਥੋੜ੍ਹੀ ਕੀਤਾ, ਇਹਨਾਂ ਨੇ ਨੁਕਸਾਨ ਐਸਜੀਪੀਸੀ ਪ੍ਰਧਾਨ ਦਾ ਥੋੜ੍ਹੀ ਕੀਤਾ। ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ, ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਣੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ਼ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਅਕਾਲ ਤਖਤ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਨ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਹੈ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ਼ ਕਰ ਦਿਓ। ਉਹ ਮਾਫ਼ੀ ਦਾ ਪਤਾ ਕੁਰਸੀ ਬਚਾਓ ਮਾਫ਼ੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫ਼ੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ। ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਅਕਾਲ ਤਖਤ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ। ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ? ਨਹੀਂ ਤੋੜਿਆ। ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਅਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਅਖੰਡ ਪਾਠ ਰੱਖਣਾ ਸ਼ਹੀਦਾਂ ਦਾ, ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ, ਉਦੋਂ ਹੈ ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਉਦੋਂ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ ਸੀ ਜਾਣ ਲੱਗੇ, ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ ਪੰਥ ਨੂੰ ਵੇਖੋ,
ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਇਕੱਲੇ ਦਾ ਹਿਸਾਬ ਕਰਾਂਗੇ। ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ ਹੈ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਸਾਹ ਮਿਲ ਜੂ। ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ। ਪ੍ਰਕਾਸ਼ ਸਿੰਘ ਬਾਦਲ ਨੂੰ ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਏ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕੀ ਨਹੀਂ? ਸਰਸੇ ਵਾਲਿਆਂ ਨੇ ਚੁਕਾਏ ਕੀ ਨਹੀਂ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ, ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਦੱਸੋ ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਤੇ, ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕਿੱਦੀ ਹੈ? ਪ੍ਰਤੱਖ ਨੂੰ ਮਾਰਨ ਦੀ ਮੋੜ ਹੈ। ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ, ਭੀੜ ਦੇ ਵਿੱਚੋਂ ਇੱਕ ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47, ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ। ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ। ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕੁਛ ਖਾਏ। ਉਹ ਤਾਂ ਕਹਿੰਦੇ ਆਦ ਸੱਚ ਜਗਾਤ ਸੱਚ ਹੈ ਵੀ ਸੱਚ ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਹੈ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋਰਿਆਂ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ, ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ, ਸਵਾਮੀਨਾਥਨ ਮਿਲਿਆ ਨਹੀਂ, ਉਹ ਤਾਂ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆਇਆ, ਜਦੋਂ ਖੈਰ ਦੇ ਵਿੱਚ ਮੋਰਚਾ ਸੀਗਾ, ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ, ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ, ਉਹਦੀ ਸੈੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ ਕਿ ਅਸੀਂ ਕਹਿੰਦੇ। ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਆ। ਜਿਹੜਾ ਕੰਵਰ ਵਿਜੇ ਪ੍ਰਤਾਪ ਉੱਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ, ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ, ਉਹਨੂੰ ਸਜ਼ਾ ਹੁੰਦੀ ਸੀ ਜੇ ਉਹਦੇ ਕੋਲ ਜ਼ਮੀਨ, ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਜਿਹੜਾ ਮਨਤਾਰ ਸਿੰਘ ਜਿਹੜਾ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ, ਉਹਦੇ ਬਾਰੇ ਉਸ ਮੋਰਚੇ ਨੇ ਕਿਹਾ। ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤੱਕ ਕਹਿੰਦੇ ਦੋਸ਼ੀ ਫੜੇ ਨਹੀਂ। ਹਾਂ, ਤੁਸੀਂ ਦੱਸੋ, ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ। ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ 'ਚ ਪਵਾਇਆ ਤੇ ਭਾਵੇਂ ਉਹ ਸਰਕਾਰ ਨੇ, ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ। ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ।
ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ ਏ ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ ਏਸੀ ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ ਏ ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ, ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਸ ਤੋਂ ਬਾਅਦ ਉਹਨੇ ਸਾਡਾ ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ, ਗੁਰੂ ਕੱਢ ਕੇ ਫਿਰ ਉਹਦੇ ਅੰਗ ਪੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ, ਫੜਨ ਤੋਂ ਬਾਅਦ ਇਹਨਾਂ ਨੇ ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ। ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ, ਗਲੀਆਂ ਦੇ ਉੱਤੇ ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ। ਫਿਰ ਸਾਡੇ ਗੁਰੂ ਨੂੰ ਲਾਈ ਅੱਗ, ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ, ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਆ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ, ਅਜਿਹਾ ਕੁਝ ਅਨੇਕਾਂ ਵਾਰ ਹੋਇਆ। ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ। ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ। ਅਸੀਂ ਲੜਾਈ ਬਾਦਲ ਕਹਿੰਦੇ ਵੀ ਬੋਲਿਆ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, 2 ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ, ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ, ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ, ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ ਬਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ, ਜਦੋਂ ਗੁਰੂ ਗ੍ਰੰਥ ਦੇ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ, ਜਥੇਦਾਰ ਉੱਥੋਂ ਦਾ ਐਸਜੀਪੀਸੀ ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ? ਦੱਸੋ। ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ, ਇਹਦਾ ਮਤਲਬ ਵੇਖੀ ਜੋ ਮਰਜ਼ੀ ਕਰੀ ਚਲੋ ਤੇ ਬਾਅਦ ਚ ਕਹਿੰਦੇ ਅਸੀਂ ਕੀਤਾ। ਐ ਨਹੀਂ ਹੁੰਦਾ। ਜੇ ਉਹਦੀ ਪ੍ਰੈਸ ਸਾਥ ਦਿੰਦੀ ਆਈਬੀ ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਆ, ਜਿੰਨਾ ਕਾਂਗਰਸ ਦੋਸ਼ੀ ਉਹਨਾਂ ਬਾਦਲ ਵੀ ਦੋਸ਼ੀ ਹੈ, ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਹੈ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ, 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕਿਹਨੇ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ। ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ। ਉਸ ਮੋਰਚੇ ਦਾ ਕੀ ਬਣਿਆ? ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ? ਤੁਸੀਂ ਕਿਹੜਾ ਖੜਾ ਛੱਡਦਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸੇ ਹੋਏ? ਇਹੀ ਸਵਾਲ ਖੜੇ ਹੁੰਦੇ ਨੇ ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਅਸੀਂ ਗੁਲਾਮ ਆ। ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ ਕਿ ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ। ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ। ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ। ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ, ਤੁਹਾਡਾ ਵਾਹਗਾ ਬਾਰਡਰ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ। ਨੇਪਾਲ ਦਾ ਬਾਰਡਰ ਕਿਉਂ ਖੁੱਲ੍ਹਾ? ਬੰਗਲਾਦੇਸ਼ ਕਿਉਂ ਖੁੱਲ੍ਹਾ? ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲ੍ਹੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ? ਇਹੀ ਭੱਜੇ ਸਾਰੇ। ਕੌਣ ਭੱਜੇ ਆ? ਹਾਂ, ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਤੁਸੀਂ ਗੱਲ ਕਰਦੇ ਸੀ, ਉਹਨੇ ਆਹ ਕੀਤਾ, ਆਹ ਕੀਤਾ, ਆਹ ਕੀਤਾ, ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ, ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਤਾਂ ਇਕੱਠ ਜੀ ਚੱਲਦਿਆ ਸੀ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ, ਅੱਜ ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦੇਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ।
ਹੈ ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ ਨਾ ਸਾਨੂੰ ਦਿੱਤਾ, ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ, ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ, ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ। ਸੋਦਾ ਜੀ ਚੱਲ ਦੱਬੀ ਚਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਜਿਹੀ ਮਹਾਰਾਜ ਦੀ ਸਮਾਰ ਕੇ ਲੈ ਗਿਆ, ਮੇਰੀ ਕੀ ਹੈ। ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ, ਇਹਨਾਂ ਕੋਲ ਕੱਖ ਨਹੀਂ ਸੀਗਾ। ਹਾਂ ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ ਐਂ ਤਾਂ ਨਹੀਂ ਮਰਦੇ, ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲਦੀ ਜਿਨ੍ਹਾਂ ਦੇ ਘਰ ਇੱਕ ਵੀ ਜ਼ਮੀਨ ਕੁੱਲੀ ਜੁੱਲੀ ਰੱਬ ਜੀ ਨੇ ਦਿੱਤਾ ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ ਇਹਨਾਂ ਕੋਲ। ਐਂ ਤਾਂ ਨਹੀਂ ਮਰੇ, ਐਂ ਤਾਂ ਹੈਗੀ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨੇ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਬਾਈ ਗੋਡ ਮੈਨੂੰ ਕਦੇ ਨਹੀਂ ਆਇਆ, ਮੈਨੂੰ ਘਰ ਵੀ ਨਹੀਂ ਯਾਦ ਆਉਂਦਾ ਹੁਣ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ, ਚਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ, ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ, 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ ਮੇਬੀ। ਹਾਂਜੀ ਹਾਂਜੀ ਚੰਡੀਗੜ੍ਹ ਦੇ ਵਿੱਚ ਸੀ ਉਦੋਂ, ਇੱਕਦਮ ਧੱਕਾ ਵੱਜਿਆ? ਵੱਜਦਾ ਜੀ, ਦੇਖੋ ਜਿਹੜੇ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ, ਉਹ ਵੱਜਦਾ ਜ਼ਰੂਰ ਹੈ। ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ, ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ। ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ, ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦਿਖੇ? ਵੇਲਾ ਲੰਘ ਗਿਆ ਜੀ। ਮੈਂ ਨਾ ਜਿਹੜੀ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ ਤੇ ਮੈਂ ਮਨ ਲੋਭੀ ਮਨ ਲਾਲਚੀ ਮਨ ਚੰਚਲ ਮਨ ਚੋਰ ਮਨ ਕੇ ਮਗਰ ਨੂੰ ਲੱਗੀ ਹੈ ਪਲਕ ਮਨ ਹੋ। ਮੈਂ ਮਨ ਦੇ ਨਾਲ ਨਹੀਂ ਸੀ ਗਿਆ। ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ, ਹੋ ਸਕਦਾ ਮੈਨੂੰ MP ਮਿਲ ਜੇ, ਸ਼ਾਇਦ ਗ੍ਰਾਂਟ ਮਿਲ ਜੇ, ਸ਼ਾਇਦ ਮੈਨੂੰ ਕੁਛ ਮਿਲ ਜੇ, ਇਹ ਮਨ ਕਹਿ ਦਿੰਦਾ। ਆਹ ਜਿਹੜੇ ਲੀਡਰ ਆ ਨਾ ਜਿਹੜੇ ਭੜਕਦੇ ਫਿਰਦੇ, ਕਦੇ ਉਧਰ ਜਾਂਦੇ ਮਨ ਕਰਕੇ ਜਾਂਦੇ ਆ। ਦੇਖੀ ਇਹ ਐਂ ਵੇਂਦੇ ਅੱਜ ਇਕੱਠ ਹੋ ਗਿਆ ਭਾਨੇ ਦੇ, ਇੱਥੇ ਚਲੀ ਸ਼ਾਇਦ ਮਿਲ ਜੇ, ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ, ਸ਼ਾਇਦ ਇੱਥੇ ਲੱਭ ਜੇ, ਤੇ ਅੱਜ ਲਤੀਫਪੁਰੇ ਇਕੱਠ ਹੋ ਗਿਆ, ਸ਼ਾਇਦ ਉੱਥੇ ਚਲੀਏ, ਕੰਮ ਨਹੀਂ ਕਰਦੇ ਫੀਲਡ ਦਾ। ਇਹ ਪਤਾ ਕੀ ਹੈ, ਹੁਣ ਲਤੀਫਪੁਰੇ ਇਕੱਠ ਘੱਟ ਹੈ, ਹੁਣ ਕੋਈ ਲੀਡਰ ਨਹੀਂ ਜਾਂਦਾ। ਅਸੀਂ ਬੈਠੇ ਇਕੱਲੇ, ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ। ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ 1947 ਸਿਆਲਕੋਟ ਤੋਂ ਲਤੀਫਪੁਰ ਦੇ ਵਸੇ ਆ ਲੋਕ ਆ ਕੇ। ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਆ, ਉਹ ਜਗ੍ਹਾ ਸਿੱਖ ਰਾਜ ਦੀ, ਫਿਰ ਰਹੀ ਅੰਗਰੇਜ਼ ਰਾਜ ਦੀ। ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ। ਉਦੋਂ ਤਾਂ ਜਲੰਧਰ ਦਾ DC ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਹੈ। ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ। ਉਹਨਾਂ ਦੇ ਘਰ ਢਾਹ ਤੇ, ਰਾਸ਼ਨ ਕਾਰਡ ਉਹਨਾਂ ਦੇ, ਆਧਾਰ ਕਾਰਡ ਉਹਨਾਂ ਦੇ, ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ। ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ, ਉਹਦਾ ਮਾਲਕ ਬਣ ਜਾਂਦਾ ਤੇ ਫਿਰ ਮੈਨੂੰ ਇਹ ਦੱਸੋ ਉਹ ਘਰ ਢਾਹ ਤੇ ਹੈ, ਮੈਨੂੰ ਦੱਸੋ ਫਿਰ ਚੱਲੋ 47 ਤੋਂ ਉੱਜੜ ਕੇ ਆ ਗਏ ਸਾਰੇ, ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ। ਵਿਆਹ ਲੋੜ ਸੀ ਉਦੋਂ ਦਿੱਤੀ, ਗਏ ਨਹੀਂ। ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ। ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ, ਨਹੀਂ ਹੈਗੇ, ਨਹੀਂ ਹੈਗੇ। ਅਸੀਂ ਪਹਿਲਾਂ ਕਹਿੰਦੇ ਬਾਜੋ ਨਹੀਂ ਬਚੇ, ਸਾਨੂੰ ਗਾਲਾਂ ਕੱਢਦੇ ਰਹੇ ਬਾਜੋ ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀਏ। ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ। ਜਿਹੜਾ ਕੋਟਕਪੂਰਾ ਸੀ, ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ, ਮੇਰੇ ਤੇ ਲੱਕੜਾਂ ਚੋਰੀ ਦਾ ਪਾਇਆ, ਮੋਹਕਮ ਸਿੰਘ ਦੇ ਪਾਇਆ, ਗੁਰਦੀਪ ਸਿੰਘ ਬਠਿੰਡੇ ਤੇ ਪਾਇਆ, ਉਹ ਸਾਰਿਆਂ ਦੇ ਪਰਚਾ ਪਾਤਾ। ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ। ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ। ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ। ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ, ਇਹਨੂੰ ਹਵਾਲਾ ਦਿਓ, ਠੀਕ ਹੈ। ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ, ਮੈਨੂੰ ਰੋਪੜ ਭੇਜਤਾ, ਖਿਲਾਰਤਾ। ਮੇਰੇ ਘਰ ਦੇ ਨੂੰ ਮੇਰੀ ਨਾ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ, ਨਾ ਮੇਰੀ ਮਾਤਾ, ਨਾ ਬਾਪ, ਕੋਈ ਪਾਰਟੀ ਦਾ ਮੁਲਾਕਾਤ ਬੰਦ, ਸਾਡੀ ਬੰਦ ਹੀ ਨਹੀਂ ਹੋਈ। ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ, ਫਿਰ ਇਹ ਮੁਲਾਕਾਤਾਂ ਬੰਦ। ਫਿਰ ਦਬਾਅ ਪਾਇਆ, ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ,
ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ, ਉਦੋਂ ਤਾਂ ਬਰਗਾੜੀ ਮੋਰਚਾ ਲੱਗਿਆ ਹੀ ਨਹੀਂ ਸੀਗਾ। ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣ ਆ ਗਿਆ ਮਾਨਸਾ ਦੀ, ਮੈਂ ਮਾਨਸਾ ਤੋਂ ਖੜ ਗਿਆ 17 'ਚ, ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ। ਤੇ ਜਿਤਾਇਆ ਕਿਹਨੂੰ? ਜਿਤਾਇਆ ਉਹ ਜਿਹੜਾ ਕਾਂਗਰਸ ਚੋਂ ਬਦਲ ਕੇ ਆਇਆ, ਫਿਰ ਕਾਂਗਰਸ ਚਲਾ ਗਿਆ ਮਾਨਸ਼ਈਆ। ਫਿਰ ਦੱਸੋ ਉਹ ਕੀ ਸੀ? ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ, ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ, ਕਚਰੇ ਹੀ ਚੋਰੀ ਖਾ ਗਿਆ ਸੀ। ਫਿਰ ਤੁਸੀਂ ਦੱਸੋ, ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਵੇ ਜਿਹੜੇ ਪੰਥ ਦੇ ਵਫਾਦਾਰ ਸੀ, ਉਹ ਸ਼ਾਮ ਨੂੰ ਮੇਰੇ ਕੋਲ ਆਉਂਦੇ, ਤੜਕੇ ਵੇਖੀ ਐਡੇ ਐਡੇ ਗਾਤਰੇ ਪਾਏ ਹੁੰਦੇ, ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ। ਤੁਸੀਂ ਨਾਜਰ ਸਿੰਘ ਮਾਨਸਾਈਆ ਦੀ ਗੱਲ ਕਰੀ ਆ, ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਸੀ? ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ, ਜਦੋਂ ਕਹੋ ਮੈਂ ਵਿਖਾ ਦੂੰ। ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ। ਹੁਣ ਮਨਤਾਰ ਤੁਹਾਨੂੰ ਨਹੀਂ ਪਤਾ, ਕਲਤਾਰ ਸੰਧਵਾ ਸੀ ਹੁਣ ਚੋਣ 'ਚ ਆਇਆ। ਹਾਂ, ਚੋਣਾਂ ਹੋਈਆਂ, ਹਾਂ, ਕੋਟਕਪੂਰੇ 'ਚ ਸਾਰਾ ਕੁਝ ਹੋਇਆ। ਹਾਂ, ਤੇ ਫਿਰ ਸੰਧਵਾ ਖੜ ਗਿਆ। ਗਿਆਨੀ ਜੈਲ ਸਿੰਘ ਦਾ ਕੀ ਹੈ? ਦੋਤਾ। ਤੇ ਫਿਰ ਦੱਸੋ, ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕਿੱਧਰ ਆ ਗਿਆ? ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ? ਬਾਅਦ ਤੋਂ ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਆ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ। ਉਹ ਤਾਂ ਕਹੀ ਜਾਂਦੇ, ਪੁੱਛ ਲਓ ਫਿਰ ਉਹਨੂੰ, ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਦੇ? ਹੁਣ ਚੱਪੀ ਕਰ ਗਿਆ, ਦਿੱਤਾ ਇਨਸਾਫ। ਫਿਰ ਮੋਰਚਾ ਕਿਉਂ ਚੱਕ ਲਿਆ? ਹਾਂ, ਫਿਰ ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ, ਮੈਂ ਚੱਕਿਆ। ਅਸੀਂ ਤਾਂ ਸਾਥ ਦਿੱਤਾ, ਅੱਜ ਵੀ ਸਾਥ ਦਿੱਤਾ, ਕੱਲ ਨੂੰ ਦਿੱਤਾ ਹੈ, ਕੱਲ ਨੂੰ ਵੀ ਤਿਆਰ ਹੋ। ਚੱਕਿਆ ਤਾਂ ਯਾਰ ਜਿੱਥੇ ਸਿੱਖ ਕਹਿਣਗੇ, ਜਿੱਥੇ ਕੌਮ ਦੀ ਗੱਲ ਹੋਊਗੀ, ਜਬਰ ਮੁਲਜ਼ਮ ਮਜ਼ਦੂਰ ਤੇ ਹੋਵੇ, ਕਿਸਾਨ ਤੇ ਹੋਵੇ, ਕਿਸੇ ਤੇ ਹੋਵੇ, ਜਬਰ ਸਿੱਖ ਕੌਮ ਤੇ ਹੋਵੇ, ਉਹਦੀ ਤੇ ਲੜਾਈ ਲੜ ਰਹੇ ਆ ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ। ਤੁਸੀਂ ਦੱਸੋ, ਫਿਰ ਆ ਚੋਣਾਂ ਆਈਆਂ, ਲੋਕਾਂ ਨੇ ਮਨਤਾਰ ਬਰਾੜ ਖੜਾ, ਉੱਥੇ ਮੈਂ ਵੀ ਖੜਾ, ਮੇਰੀ ਤੇ ਜ਼ਮਾਨਤ ਜ਼ਬਤ। ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000, ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈਆਂ ਨਾਲ ਖੜਿਆ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ, ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ। ਮੇਰੇ ਹੱਕ 'ਚ ਨਾ ਢਾਡੀ ਬੋਲਿਆ, ਨਾ ਰਾਗੀ ਬੋਲਿਆ, ਨਾ ਕਥਾਵਾਚਕ ਬੋਲਿਆ, ਨਾ ਇੰਟਰਨੈਸ਼ਨਲ ਬਾਬਾ ਬੋਲਿਆ, ਨਾ ਇਲਾਕੇ ਦਾ ਬਾਬਾ ਬੋਲਿਆ, ਨਾ ਕੋਈ ਵਜ਼ੀਰ ਬੋਲਿਆ, ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਇਹਦਾ ਮਤਲਬ ਮੰਨ ਕੇ ਚੱਲੋ, ਬਾਕੀ ਤਾਂ ਬੰਦੇ ਨਾੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਗੁਰੂ ਦੇ ਰਾਖੇ ਹੈ, ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਇਹ ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ? ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ। ਫਿਰ ਤੁਸੀਂ ਖੜੇ ਕਿਉਂ? ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ, ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ ਨਾ, ਤੇ ਆਪਾਂ ਕੀ ਲੈਣਾ ਹੈ? ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਆ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ, ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ ਇੱਕ ਹੋਈਏ, ਦੋ ਹੋਈਏ, ਤਿੰਨ ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਦੇ ਕਿਉਂ ਖੜੇ ਸੀ? ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਦੇ ਸਤਵੰਤ ਸਿੰਘ, ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ? ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ, ਤੁਸੀਂ ਜ਼ਮਾਨਤਾਂ ਜ਼ਬਤ ਕਰਾ ਲੈਂਦੇ ਹੋ। ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ ਦੁਬਾਰਾ ਚਲਾ 29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ, ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ, ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ, ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ, ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ। ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ, ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ। ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ, ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ, ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ, ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ। ਹਾਂ ਜੀ। ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ, ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਝ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ।
ਆਸ ਆ ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ ਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ ਪੰਥ ਦੀਆਂ, ਕੌਮ ਦੀਆਂ ਤੇ ਲੋਕਾਂ ਦੀਆਂ। ਜੀ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਹਿਬ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਉਹਨੂੰ ਜੇਲ੍ਹ 'ਚ ਭੇਜਦਾ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ ਹੈ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਆ। ਮੈਂ ਜਿਆਦਾ ਇਕੱਠੇ ਰਹੇ, ਜਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਰਿਹਾ। ਅਕਾਲੀ ਦਲ ਹੈ ਜੀ, ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਤੱਕਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬੈਠ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ ਤੇ ਮੈਨੂੰ ਕੱਪੜੇ ਜਦੋਂ ਕੱਪੜੇ ਨਾਲ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਨਾਲ ਫੜ ਕੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਈ ਰੱਸੀ ਸੀ ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਊਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ, ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ ਹੈ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, MLA ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਨੇ ਸਾਰਿਆਂ ਦੀ ਹੁੰਦੀ ਹੈ ਤੇ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ। ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ
ਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ ਬੀਜੇਪੀ ਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਆਏ ਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਗਏ। ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ ਤੇ ਵੱਜੀਆਂ ਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਮੂਰਖ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਈਲ ਪਾਏ, ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ, ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ, ਜਦੋਂ ਗਿਆ ਤੇ ਅਗਲੇ ਦਿਨ ਆਉਣਾ ਸੀ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ, ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰ ਮੂਰੀਆਂ ਤੇ ਭਜਾ ਦਿੱਤਾ। ਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਤੇ ਚਲੋ ਜੀ, ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ ਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ ਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ, ਬੜੇ ਵਾਰੀ ਕੁੱਟ ਖਾਧੀ ਮੇਰੇ ਬਾਪ ਨੂੰ, ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਸੀ ਜੇਲ੍ਹ 'ਚ ਭੇਜ ਦਿੰਦੇ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ, ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ। ਕਹਿ ਸੰਤਾਂ ਦੀ ਸੋਚ ਤੇ ਅੱਜ ਵੀ ਉਸੇ ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ, ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਆ, ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ। ਸਾਰੀ ਵਾਰੀ ਕਹੀ ਜਾਵੇ, ਤਾਨੇ ਮੇਣੇ ਵਾਲੀ ਥੋੜ੍ਹੀ ਆ ਮੈਂ। ਹਾਂ, ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ। ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ, ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ
ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਕਿਹੜਾ ਰਿਹਾ? ਅਕਾਲੀ ਦਲ ਹੈ ਜੀ? ਮੈਨੂੰ ਤਾਂ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਕਾਲੀ ਦਲ ਤਾਂ ਕੋਈ ਹੈ ਹੀ ਨਹੀਂ, ਬਾਦਲ ਦਲ ਹੈ ਹੈ ਜਾਂ ਢੀਂਡਸੇ ਦਾ ਦਲ ਹੈ। ਇਹ ਤਾਂ ਦਲ ਤਾਂ ਅਕਾਲੀ ਤੇ ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ, ਮੈਂ ਕਿਹਾ ਮੇਰੇ ਕਾਹਨ ਸਾਹਿਬ ਨੇ ਮੈਂ ਤਾਂ ਫਤਿਹ ਬਣਾਇਆ ਜੀ, ਸ਼੍ਰੋਮਣੀ ਅਕਾਲੀ ਦਲ ਅਮਰ ਫਤਿਹ। ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ, ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ? ਮੈਨੂੰ ਜਲਾਲ ਤਾਂ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ। ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ, ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂ ਤਾਂ ਪੜ੍ਹਿਆ ਨਹੀਂਗਾ ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ, ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ। ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ ਐਸਪੀ ਰਿਟਾਇਰ ਹੋਇਆ ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ, ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਜਿਹੜੇ ਉੱਥੇ ਫੜ ਲਏ ਬਾਈਕਾਟ 'ਚ, ਤੇ ਜੇ ਵੋਟਾਂ ਪੈਣੀਆਂ ਸੀਗੀਆਂ ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ, ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ ਕਿਰਪਾਨ ਦਾ ਇਸ਼ੂ ਕਰਕੇ, ਉੱਥੇ ਅਸੀਂ ਰਹੇ, ਜੇਲ੍ਹ ਚਲੇ ਗਏ ਸਾਰੇ, ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬਿਆਨ ਚੀਫ ਮਿਨਿਸਟਰ ਬਣ ਗਿਆ। ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ। ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ 'ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ ਭਗੌੜ ਸਿੰਘ ਹੋ ਗਿਆ। ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ। ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ। ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ, ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ, ਬਾਹਾਂ ਮੇਰੇ ਗਲੇ 'ਚ ਐਂ ਦਿੱਤਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨੈਟ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ। ਭੁੰਜੇ ਬੈਠੋ, ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ? ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦਾ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ। ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਹਾਂ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੀ ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ, ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ, ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਜਣੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ, ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ 'ਤੇ ਘੋਟਾ ਵੀ ਰਿਹਾ, ਮੈਂ ਅੱਗੇ ਵੀ ਮੇਰੇ 'ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ, ਫੇਰੀ ਡਾਂਗ ਦੀ ਪਤਲੀ,
ਜਿਹੜੀ ਪਤਲੀ ਹੁੰਦੀ ਆ ਪੂਰੀ ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਦਾਣ ਦੇ ਤੇ ਜਦੋਂ ਮੇਰੇ ਫੇਰੀ ਤੇ ਕੀਮਾ ਬਣ ਗਿਆ ਇਹ ਫਿਰ ਛੋਟੇ ਨਾਲ ਬਣਾਇਆ ਫਿਰ ਫੇਰਿਆ ਮੇਰੀ ਜਾਨ ਨਿਕਲੀ ਬਸ ਮੈਂ ਆ ਕਰਦਾ ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ ਕਹਿੰਦਾ ਕਿੱਥੋਂ ਆਉਣਾ ਕਿੱਥੋਂ ਫੰਡ ਹੋਣੀ ਕੀ ਗੱਲ ਮੈਂ ਸਾਡੇ ਕੋਲ ਨਹੀਂ ਪੋਲੀਟੀਕਲ ਬੰਦਾ 65 ਕਿੱਲਿਆਂ ਦਾ ਮਾਲਕਾਂ ਸੀ ਕੋਈ ਐਰਾ ਗੈਰਾ ਥੋੜ੍ਹੀ ਬਾਦਸ਼ਾਹੀ ਕਿ ਸਾਡਾ ਘਰ ਹੈ ਇਹ ਕੋਈ ਥੋੜ੍ਹਾ ਚਲੋ ਜੀ ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ ਅਤੇ ਉਹਦਾ ਸਾਰਾ ਗਨਮੈਨ ਸੀ ਸਾਰੇ ਅਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ ਸਾਡੇ ਲਾਲਚੀਆਂ ਦਾ ਸੀ ਜਦੋਂ ਮੈਨੂੰ ਕੁੱਟ ਕੇ ਕਿਹਾ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ ਮੈਂ ਕਿਹਾ ਮੈਂ ਕਿਉਂ ਮਿਲਾਂ ਜੀ ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ ਅਤੇ ਚਲੋ ਜੀ ਉਹਨੇ ਫਿਰ ਮੇਰੇ ਕਟਾਪਾ ਚਾੜ੍ਹਤਾ ਅਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟ ਕੇ ਜੀ ਮੈਂ ਕਿਤੇ ਬੇਹੋਸ਼ ਮੈਨੂੰ ਨਹੀਂ ਪਤਾ ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ ਹਾਂ ਜੀ ਉਹੀ ਜੀ ਉਹ ਜਦੋਂ ਫਿਰ ਕੀ ਕੀਤਾ ਅਤੇ ਉਹ ਮੈਨੂੰ ਜਦੋਂ ਕੁੱਟਿਆ ਤਾਂ ਬੁਰਾ ਹਾਲ ਅਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ ਅਤੇ ਜਦੋਂ ਮੈਨੂੰ ਸੁਰਤ ਆਈ ਅਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ ਆ ਕਰੀ ਜਾਂਦਾ ਜਦੋਂ ਮੈਂ ਵੇਖਿਆ ਅਤੇ ਇੱਕ ਬੀਬੀ ਸੀ ਅਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ ਉਹਨੇ ਉਹਦਾ ਬੀਬੀ ਦਾ ਕਸ਼ਹਿਰਾ ਤਾਂ ਹੈਗਾ ਸੀਗਾ ਉਹ ਵੀ ਲੁਹਾਤੀ ਉਹਦੇ ਘੋਟਾ ਲਾਈ ਜਾਂਦੇ ਉਹ ਬਸ ਐ ਕਰੀ ਜਾਂਦੀ ਸੀ ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ ਜਦੋਂ ਮੈਂ ਵੇਖਿਆ ਅਤੇ ਫਟਾਫਟ ਨਟ ਖੋਲ੍ਹੇ ਅਤੇ ਨਟ ਖੋਲ੍ਹ ਕੇ ਅਤੇ ਫਟਾਫਟ ਮੈਨੂੰ ਕੱਢਿਆ ਅਤੇ ਮੇਰੇ 'ਤੇ ਚਪੇੜਾ ਮਾਰ ਕੇ ਧੂ ਕਹਿ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ CI ਸਟਾਫ ਦੇ ਅੰਦਰ ਕਮਰ ਸੀ ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਕਿ ਪੁਲਿਸ DSP ਸਾਬਕਾ ਨੇ ਪੇਸ਼ ਕੀਤਾ ਉਹਨੂੰ ਕੁੱਟਿਆ ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ ਇੰਨਾ ਤਸ਼ੱਦਦ ਕੀਤਾ ਸੀ ਉਹਦੀ ਮਾਲਸ਼ ਮੂਲਸ਼ ਕਰਦੇ ਹੁੰਦੇ ਸੀਗੇ ਉਦੋਂ ਬਾਅਦ ਜਦੋਂ ਵੇਖਿਆ ਤਾਂ ਇੱਕ ਬੰਦਾ ਟੰਗਿਆ ਪਿਆ ਤਾਂ ਟੰਗਿਆ ਪਿਆ ਅਤੇ ਪੁੱਠਾ ਲਟਕਾਇਆ ਸੀ ਜਦੋਂ ਐਂ ਹਬਕਾ ਮਾਰਿਆ ਅਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ ਮੈਂ ਕੌਣ ਪੁੱਛਿਆ ਉੱਥੇ ਨੂੰ ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਣ ਕਹਿੰਦਾ ਸਰਪੰਚ ਆ ਮੈਨੂੰ ਨਹੀਂ ਪਤਾ ਸੀ ਅਤੇ ਉਦੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ ਉਦੋਂ ਬਾਅਦ ਫਿਰ ਮੈਨੂੰ ਕੱਢਿਆ ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ ਅਤੇ ਉਹਦੀ ਨਾ ਬਾਂਹ ਕੰਮ ਕਰਦੀ ਬਸ ਉਹ ਕੀ ਕਰਦੇ ਸੀ ਅਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ ਉਦੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ ਅਤੇ ਉਦੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ ਅਤੇ ਮੈਨੂੰ ਨਾ ਪਿਸ਼ਾਬ ਦੀ ਹਾਜ ਸੀਗੀ ਜਦੋਂ ਚੱਕ ਕੇ ਲਗਾਏ ਲੈਟਰਾਂ ਨਾਲ ਬਣੀਆਂ ਸੀਗੀਆਂ ਅਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ ਜਦੋਂ ਮੈਨੂੰ ਲੈ ਕੇ ਗਏ ਅਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ ਕੁਝ ਹਮਦਰਦ ਵੀ ਹੁੰਦੇ ਵਿੱਚ ਵੀ ਕੌਣ ਹੈ ਕਹਿੰਦੇ ਜਥੇਦਾਰ ਮੈਂ ਕਿਹੜੇ ਕਿਉਂਕਿ ਜਥੇਦਾਰ ਕੌਂਕੇ ਨੂੰ ਨਿੱਜੀ ਤੌਰ 'ਤੇ ਜਾਣਦੇ ਤੁਸੀਂ ਉਹ ਪੰਚਾਇਤਾਂ ਲਾਉਂਦੇ ਸੀਗੇ ਜਦੋਂ ਸਰਬੱਤ ਖਾਲਸਾ ਹੋਇਆ 86 ਦਾ ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ ਅਤੇ ਉਦੋਂ ਤੋਂ ਮੈਂ ਹਾਜ਼ਰ ਸੀ ਉਸ ਸਰਬੱਤ ਖਾਲਸੇ ਦੇ ਵਿੱਚ ਵੀ ਮੈਂ ਤਾਂ ਹਾਜ਼ਰ ਸੀਗਾ ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ ਤਾਂ ਫਿਰ ਜਦੋਂ ਜਥੇਦਾਰ ਕਰਦਾ ਸੀ ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ ਫਿਰ ਕੁਰਸੀ 'ਤੇ ਬਿਠਾਇਆ ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਅਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ ਅਤੇ ਜਦ ਬਹੁਤ ਗੁੱਡੇ ਬਸ ਜਥੇਦਾਰ ਹੋ ਲਮਕਦੇ ਹੀ ਸਾਰਾ ਕੁਛ ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ ਜਿਹੜਾ ਜਿੱਥੇ ਉਹ ਕਮਰੇ 'ਚ ਉਸ 'ਚ ਰੱਖਿਆ ਹੋਇਆ ਸੀ ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ ਸਾਰੀ ਰਾਤ ਕਊ ਕਰਲਾਟ ਪਈ ਜਾਂਦਾ ਹੁੰਦਾ ਸੀ ਅਤੇ ਫਿਰ ਇੱਕ ਦੂਜੇ ਦਿਨ ਸਵਰਨ ਘੋਟਣਾ ਆਇਆ ਸਵਰਨ ਘੋਟ ਨੇ ਸਾਰੇ ਬਾਹਰ ਕੱਢ ਲਏ ਟ੍ਰੇਨ ਲੰਮੇ ਸਵਰਨ ਘੋਟ ਨੇ ਜਦੋਂ ਬਾਹਰ ਕੱਢ ਲਏ ਅਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ ਉਹ ਐਂ ਲਾਈਨ ਚਲਾ ਲਏ 2 ਬੰਦੇ ਸੀ ਇੱਕ ਮੈਂ ਸੀ ਇੱਕ ਹੋਰ ਸੀ ਜਿਹਨੂੰ ਫੜਕ ਸੀ ਬਾਕੀ ਖੜ੍ਹੇ ਸੀਗੇ ਸਵਰਨ ਘੋਟਣਾ ਨਾਲ ਕਮਲਜੀਤ ਸੀ ਸੋਢੀ ਸੀਗੇ ਇਹ ਸਾਰਾ ਅਮਲਾ ਸੀਗਾ ਅਤੇ ਇਹ ਤਾਂ ਜਿਹੜੇ ਗਨਮੈਨ ਸੀ ਤਾਂ ਕਿੱਲੜੀਆਂ ਪਾਉਂਦੇ ਸ਼ਰਾਬ ਪੀ ਕੇ ਨੱਚ ਦਿੰਦੇ ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ ਤਾਂ ਉਹ ਤਾਂ ਘੱਟ ਕਹਿੰਦੇ ਸੀ ਜ਼ਿਆਦਾ ਬੁੜਕਦੇ ਸੀਗੇ ਉਸ ਤੋਂ ਬਾਅਦ ਕਹਿੰਦਾ ਠੋਕ ਦਿਓ ਐਂ ਕਹਿੰਦਾ ਸਵਰਨ ਘੋਟਣਾ ਠੋਕ ਦਿਓ ਜਿਹਨੂੰ ਕਹਿੰਦਾ ਠੋਕ ਦਿਓ ਪਾਰ ਕੱਢੀ ਜਾਂਦਾ ਠੋਕ ਦਿਓ ਇਨਕੁਆਇਰੀ ਕਰ ਲਓ ਠੋਕ ਦਿਓ ਮੇਰੇ 'ਤੇ ਗੱਲ ਆਈ ਇਨਕੁਆਇਰੀ ਕਰ ਲਓ ਹੈਂ ਠੋਕ ਦਿਓ ਅਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ ਅਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ ਅਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ ਪੁਲਿਸ ਬਚ ਗਈ ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ ਅਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ DSP ਬਣ ਜਾਂਦਾ ਸੀ ਅਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਛ ਕੀਤਾ ਅਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ ਮੈਂ ਇੱਕ ਬੰਦੇ ਨੂੰ ਗੱਲ ਦੱਸ ਦਿੰਦਾ ਸੀ ਰੋਜ਼ ਕਿਉਂਕਿ ਮੈਂ ਬੜੇ ਗਰੀਲਾ ਅਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ ਅਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ ਮੇਰਾ ਦੋਸਤ ਸੀ ਝੰਡੂ ਵਾਲੇ ਤੋਂ
ਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ ਤੇ ਆਏ ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73। ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ ਆਪਣੇ ਸੱਦਿਆ ਘਰੇ। ਉਹ ਸਕੂਟਰ ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰ ਆਲੇ ਦੁਆਲੇ ਕੁਝ ਮੁਖਬਰ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਉਹ ਜੋ ਸਕੂਟਰ ਲੈ ਕੇ ਗਿਆ, ਜਦੋਂ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ, ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ ਉਹ ਫਿਰ ਕਿਉਂਕਿ ਸਾਡੇ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਵੀ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ, ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਚੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ। ਇਹ ਤਾਂ ਨਾ ਹੀ ਸੋਚੀਏ ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ ਤਾਂ ਜਦੋਂ ਗਏ ਤੇ ਉਹਦੇ ਕੋਲੇ ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ, ਵੀ ਸਾਡਾ ਮੁੰਡਾ, ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ, ਤੇ ਜਦੋਂ CI ਸਟਾਫ 'ਚ ਮਿਲੇ, ਤੇ CI ਸਟਾਫ 'ਚ ਮਿਲੇ ਤੇ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ। ਤੇ ਉਹਨੂੰ ਕਹਿੰਦਾ ਲੈ ਵਿਖਾ ਥਵਾ, ਐਂ ਵੇਖ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ ਛੱਡ, ਕੁੱਟਿਆ ਬਹੁਤ ਜ਼ਿਆਦਾ ਆ, ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ। ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ ਤਾਂ ਫਿਰ 3 ਦਿਨ CI ਸਟਾਫ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ ਤੇ ਮੈਨੂੰ ਅਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ, ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ JFC ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤਾਂ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CI ਸਟਾਫ ਜੀ ਵੇਖ ਕੇ ਆਏ, ਤੇ ਮੇਰੇ ਭਰਾ ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ 'ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ। ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜੇ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ, ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ। ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ, ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕਮਰੇ ਕਰਾਓ। ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ, ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਆਲੀ ਤੋਂ, ਸਾਡੇ ਰਿਸ਼ਤੇਦਾਰ ਆ, ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ। ਉਹ ਸਾਰੇ ਮੈਨੂੰ ਜਦੋਂ ਲੈ ਗਏ, ਤੇ ਫਿਰ ਜਦੋਂ ਮੈਂ ਨਹਾਤਾ ਤੁਰਿਆ ਤਾਂ ਜਾਂਦੇ ਨਹਾਤਾ, ਤੇ ਮੇਰਾ ਸਾਰੇ ਕੇਸ ਵਾਏ, ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ, ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਉੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ। ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੇ ਚੱਲੋ ਜਰਾ 20 ਕੁ ਦਿਨ ਬੀਤੇ ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ ਮੇਰੇ। ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ। ਮੇਰੇ ਕੋਲ ਕਾਲਾ ਕੋਟ ਪਾ ਜਿਵੇਂ, ਜੋ ਸਾਈਡ ਦੀ ਭੱਜ ਕੇ ਨਿਕਲਿਆ ਹੈ, ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ। ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ 'ਚ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜ਼ਬਰ ਹੋਇਆ, ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ, ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਜ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ।
ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ। ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ ਰਾਗੀ ਬਣ ਗਏ। ਠੀਕ ਹੈ, ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੇ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ, ਉਹਦੇ 'ਚ ਕੈਪਟਨ ਵੀ ਰਲਿਆ, ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ, ਉਹਦੇ ਕਰਨ ਜਸਪੇਰ ਵਾਲਾ ਵੀ ਮਿਲਿਆ, ਭਾਈ ਅਮਰੀਕ ਸਿੰਘ ਵੀ ਰਲਿਆ, ਮਾਨ ਸਾਹਿਬ ਵੀ ਰਲੇ ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ, ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਹਦੀ ਜਾਰੀ ਕਰਿਆ, ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ, ਨਹੀਂ ਭਾਈ ਰਣਜੀਤ ਸਿੰਘ ਆਏ, ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ, ਸਾਡੇ ਜਥੇਦਾਰਾਂ ਵੀ ਨਹੀਂ ਗੱਲ ਕੀਤੀ। ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਇੱਕ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹ ਤੇ ਪੰਥ ਦਾ ਜਿਹੜਾ ਰਤਨ ਜੀ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ, ਉਹ ਵੀ ਨਹੀਂ ਬੋਲਿਆ, ਉਹ ਵੀ ਮੂਕ ਦਰਖੇ 'ਤੇ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤ ਦੀਆਂ ਉਦੋਂ ਇਕੱਠ ਕਰਕੇ, ਇਹ ਬੋਲੇ ਨਹੀਂ। ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ, ਮੇਰੀ ਮੈਂ ਰੌਲਾ ਪਾ ਕੇ ਮਰ ਗਿਆ। ਫਿਰ ਕਿਸੇ ਤਰੀਕੇ ਸੀ ਰਿਪੋਰਟ ਕਢਾਈ, ਅੱਜ ਤਾਂ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ, ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ। ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ, ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ, ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ। ਤੇ ਫਿਰ ਉਹਨੇ ਭਾਈ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ। ਤੇ ਫਿਰ ਉਲਟਾ ਕੀ ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ? ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ ਬਾਦਲ ਦੇ ਹਲਕੇ ਜਲੰਬੀ 'ਚ। ਤੇ ਫਿਰ ਇਹਦਾ ਡੈਡੀ ਸੀ, ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕੌਂਕੇ ਇਹਦਾ ਜਦੋਂ ਮੈਨੂੰ ਛੱਡਿਆ ਤੇ ਤੜਕੀ ਕਹਿ ਦਿੱਤਾ ਤੇ ਜਥੇਦਾਰ ਕੌਂਕੇ ਭਾਈ ਭਗੌੜਾ ਹੋ ਗਿਆ, ਕਹਿੰਦੇ ਕੰਨੀਆਂ ਜਾ ਗਿਆ। ਜਦੋਂ ਭਗੌੜਾ ਸੁਆਹਣਾ ਸੀ ਉਹ ਤਾਂ ਉੱਥੇ ਤਾਂ ਸ਼ਹੀਦ ਕਰਤਾ ਸੀ, ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਤੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ, ਮੇਰੀ ਬੀਪੀ ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ, ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ, ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ, ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਕੇਸ ਲੈ ਕੇ ਚੱਕ ਕੇ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਇਹ ਪੁਰਾਣਾ ਹੋ ਗਿਆ। ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ, ਇਹ ਰੰਜਨ ਲਖਣਪਾਲ ਨੇ ਦੱਸਿਆ। ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ, ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ। ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ, ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ, ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੈਕਟਰੀ,
ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਉਹਨੂੰ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ, ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ? ਜਿਹੜੇ ਬੇਅੰਤ ਸਿੰਘ ਚੀਫ ਮਿਨਿਸਟਰ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ ਐਮਐਲਏ ਜਿੱਤਿਆ ਸੀ, ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ, ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ, ਜਿਹੜਾ ਬਾਈਕਾਟ 'ਚ ਬਣਿਆ, ਕੋਈ ਬੋਲਿਆ? ਇੱਕ ਵੀ ਐਮਐਲਏ ਦੱਸੋ, ਕੋਈ ਐਮਐਲਏ ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, ਬੀਜੇਪੀ, ਆਰਸੀ ਇਕੱਠੇ ਆ, ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਦੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ, ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ ਐਸਜੀਪੀਸੀ ਮੈਂਬਰਾਂ ਦਾ ਥੋੜੀ ਕੀਤਾ, ਇਹਨਾਂ ਨੇ ਨੁਕਸਾਨ ਐਸਜੀਪੀਸੀ ਪ੍ਰਧਾਨ ਦਾ ਥੋੜੀ ਕੀਤਾ। ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ। ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਨੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਅਕਾਲ ਤਖਤ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਣ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਹੈ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ ਕਰ ਦਿਓ। ਉਹ ਮਾਫੀ ਦਾ ਪਤਾ ਕੁਰਸੀ ਬਚਾਓ ਮਾਫੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ। ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਅਕਾਲ ਤਖਤ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ। ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ? ਨਹੀਂ ਤੋੜਿਆ। ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ ਆ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਅਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਅਖੰਡ ਪਾਠ ਰੱਖਣਾ ਸ਼ਹੀਦਾਂ ਦਾ, ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ, ਉਦੋਂ ਹੈ ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ, ਅਸੀਂ ਜਾਣ ਲੱਗੇ ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ, ਪੰਥ ਨੂੰ ਵੇਖੋ, ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਇਕੱਲੇ ਦਾ ਹਿਸਾਬ ਕਰਾਂਗੇ, ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ ਹੈ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਸਾਹ ਮਿਲ ਜੂ। ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ। ਪ੍ਰਕਾਸ਼ ਸਿੰਘ ਬਾਦਲ ਨੂੰ ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਏ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕੀ ਨਹੀਂ? ਸਰਸੇ ਵਾਲਿਆਂ ਨੇ ਚੁਕਾਏ ਕੀ ਨਹੀਂ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ, ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ, ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਦੱਸੋ ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਦੇ, ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕੀਤੀ ਹੈ, ਪ੍ਰਤੱਖ ਨੂੰ ਮਾਰਨ ਦੀ ਮੋੜਾ ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ। ਭੀੜ ਦੇ ਵਿੱਚੋਂ ਇੱਕ ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47, ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ, ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ,
ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕੁਛ ਖਾਏ। ਉਹ ਤਾਂ ਕਹਿੰਦਾ ਆਦ ਸੱਚ ਜਗਾਤ ਸੱਚ ਹੈਪੀ ਸੱਚ ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਆ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋ ਰਿਆ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ, ਸਵਾਮੀਨਾਥਨ ਮਿਲਿਆ ਨਹੀਂ, ਉਹ ਤਾਂ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆਇਆ, ਜਦੋਂ ਖੈਰ ਦੇ ਵਿੱਚ ਮੋਰਚਾ ਸੀਗਾ ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ, ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ ਉਹਦੀ ਸਿੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਕਹਿੰਦੇ। ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਆ। ਜਿਹੜਾ ਕੰਵਰ ਵਿਜੇ ਪ੍ਰਤਾਪ ਉੱਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ ਉਹਨੂੰ ਸਜ਼ਾ ਹੁੰਦੀ ਸੀ ਜੇ ਉਹਦੇ ਕੋਲ ਜ਼ਮੀਨ ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਮਨਤਾਰ ਸਿੰਘ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ, ਉਹਦੇ ਬਾਰੇ ਉਸ ਮੋਰਚੇ ਨੇ ਕਿਹਾ। ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤੱਕ ਕਹਿੰਦੇ ਦੋਸ਼ੀ ਫੜੇ ਨਹੀਂ। ਹਾਂ ਤੁਸੀਂ ਦੱਸੋ, ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ। ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ 'ਚ ਪਵਾਇਆ ਤੇ ਭਾਵੇਂ ਉਹ ਸਰਕਾਰ ਨੇ ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ। ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ। ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ A ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ AC ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ A ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ? ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ। ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਸ ਤੋਂ ਬਾਅਦ ਉਹਨੇ ਸਾਡਾ, ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ। ਗੁਰੂ ਕੱਢ ਕੇ ਫਿਰ ਉਹਦੇ ਅੰਗ ਪੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ, ਫੜਨ ਤੋਂ ਬਾਅਦ ਇਹਨਾਂ ਨੇ ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ। ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ? ਗਲੀਆਂ ਦੇ ਉੱਤੇ ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ। ਫਿਰ ਸਾਡੇ ਗੁਰੂ ਨੂੰ ਲਾਈ ਅੱਗ। ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ। ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਆ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ। ਅਜਿਹਾ ਕੁਛ ਅਨੇਕਾਂ ਵਾਰ ਹੋਇਆ। ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ। ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ। ਅਸੀਂ ਲੜਾਈ ਬਾਦਲ ਕਹਿਣੇ ਵੀ ਬੋਲਦਾ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, 2 ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ, ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ,
ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ ਬਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ ਜਦੋਂ ਗੁਰੂ ਗ੍ਰੰਥ ਦੇ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ ਜਥੇਦਾਰ ਉੱਥੋਂ ਦਾ ਐਸਜੀਪੀਸੀ ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ ਦੱਸੋ ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ ਇਹਦਾ ਮਤਲਬ ਵੇਖੀ ਜੋ ਮਰਜ਼ੀ ਕਰੀ ਚਲੋ ਤੇ ਬਾਅਦ ਚ ਕਹਿੰਦੇ ਅਸੀਂ ਕੀਤਾ। ਐ ਨਹੀਂ ਹੁੰਦਾ ਜੇ ਉਹਦੀ ਪ੍ਰੈਸ ਸਾਥ ਦਿੰਦੀ ਆਈਬੀ ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਹੈ, ਜਿੰਨਾ ਕਾਂਗਰਸ ਦੋਸ਼ੀ ਉਹਨਾਂ ਬਾਦਲ ਵੀ ਦੋਸ਼ੀ ਹੈ ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਹੈ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕਿਹਨੇ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ ਨਾ ਕਾਂਗਰਸ ਨੇ ਕੀਤਾ, ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉਸ ਮੋਰਚੇ ਦਾ ਕੀ ਬਣਿਆ? ਆ ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ? ਤੁਸੀਂ ਕਿਹੜਾ ਖੜਾ ਛੱਡਦਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸੇ ਹੋਏ? ਇਹੀ ਸਵਾਲ ਖੜੇ ਹੁੰਦੇ ਨੇ ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਅਸੀਂ ਗੁਲਾਮ ਆ। ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ ਕਿ ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ। ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ। ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ। ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ ਤੁਹਾਡਾ ਵਾਹਗਾ ਬਾਰਡਰ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ। ਨੇਪਾਲ ਦਾ ਬਾਰਡਰ ਕਿਉਂ ਖੁੱਲ੍ਹਾ? ਬੰਗਲਾਦੇਸ਼ ਤੋਂ ਖੁੱਲ੍ਹਾ। ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲ੍ਹੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ? ਇਹੀ ਭੱਜੇ ਸਾਰੇ। ਕੌਣ ਭੱਜੇ ਆ? ਹਾਂ ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਦੀ ਤੁਸੀਂ ਗੱਲ ਕਰਦੇ ਸੀ ਉਹਨੇ ਆਹ ਕੀਤਾ, ਆਹ ਕੀਤਾ, ਆਹ ਕੀਤਾ, ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਤਾਂ ਇਕੱਠ ਜੀ ਚੱਲਦਿਆ ਸੀ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ ਅੱਜ ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦੇਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ ਹੈ। ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ, ਨਾ ਸਾਨੂੰ ਦਿੱਤਾ। ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ। ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ। ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ। ਅਫਸੋਸ ਆ ਜੀ, ਚੱਲ ਦੱਬੀ ਚਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਹੁਣ ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਜਿਹੀ ਮਹਾਰਾਜ ਦੀ ਸਮਾਰ ਕੇ ਲੈ ਗਿਆ। ਮੇਰੀ ਕੀ ਹੈ? ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ। ਇਹਨਾਂ ਕੋਲ ਕੱਖ ਨਹੀਂ ਸੀਗਾ। ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ ਐਂ ਤਾਂ ਨਹੀਂ ਮਰਦੇ, ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲ ਰਹੀ ਜਿਨ੍ਹਾਂ ਦੇ ਘਰ ਇੱਕ ਵੀ ਜ਼ਮੀਨ ਕੁੱਲੀ ਜੁੱਲੀ ਰੱਬ ਜੀ ਨੇ ਦਿੱਤਾ ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ। ਇਹਨਾਂ ਐਂ ਤਾਂ ਨਹੀਂ ਮਰੇ। ਐਂ ਤਾਂ ਹੈਗੀ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨਾਂ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਬਾਈ ਹੁਣ ਮੈਨੂੰ ਕਦੇ ਨਹੀਂ ਆਇਆ। ਮੈਨੂੰ ਘਰ ਵੀ ਨਹੀਂ ਯਾਦ ਆਉਂਦਾ ਹੁਣ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ, ਚੱਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ। ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ। 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ ਮੇਬੀ। ਚੰਡੀਗੜ੍ਹ ਦੇ ਵਿੱਚ ਸੀ। ਉਦੋਂ ਇੱਕਦਮ ਧੱਕਾ ਵੱਜਿਆ? ਵੱਜਦਾ ਜੀ। ਦੇਖੋ ਜਿਹੜੀ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ, ਉਹ ਵੱਜਦਾ ਜ਼ਰੂਰ ਹੈ। ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ, ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ। ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ, ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ
ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦੇਖੇ? ਵੇਲਾ ਲੰਘ ਗਿਆ ਜੀ। ਮੈਂ ਨਾ ਜਿਹੜੀ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ ਤੇ ਮੈਂ ਮਨ ਲੋਭੀ ਮਨ ਲਾਲਚੀ ਮਨ ਚੰਚਲ ਮਨ ਚੋਰ ਮਨ ਕੇ ਮਗਰ ਨਹੀਂ ਲੱਗੀ ਹੈ ਪਲਕ ਮਨ ਹੋ। ਮੈਂ ਮਨ ਦੇ ਨਾਲ ਨਹੀਂ ਸੀ ਗਿਆ। ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ, ਹੋ ਸਕਦਾ ਮੈਨੂੰ MP ਮਿਲ ਜੇ, ਸ਼ਾਇਦ ਗ੍ਰਾਂਟ ਮਿਲ ਜੇ, ਸ਼ਾਇਦ ਮੈਨੂੰ ਕੁਛ ਮਿਲ ਜੇ। ਇਹ ਮਨ ਕਹਿ ਦਿੰਦਾ ਹੈ। ਆ ਜਿਹੜੇ ਲੀਡਰ ਆ ਨਾ ਜਿਹੜੇ ਭੜਕਦੇ ਫਿਰਦੇ ਕਦੇ ਉੱਧਰ ਜਾਂਦੇ ਮਨ ਕਰਕੇ ਜਾਂਦੇ ਆ। ਦੇਖੀ ਇਹ ਐਂ ਵੇਲੇ ਅੱਜ ਇਕੱਠ ਹੋ ਗਿਆ ਭਾਨੇ ਦੇ, ਇੱਥੇ ਚਲੀ ਸ਼ਾਇਦ ਮਿਲ ਜੇ। ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ, ਸ਼ਾਇਦ ਇੱਥੇ ਲੱਭ ਜੇ। ਇਹ ਅੱਜ ਲਤੀਫਪੁਰੇ ਇਕੱਠ ਹੋ ਗਿਆ, ਸ਼ਾਇਦ ਉੱਥੇ ਚਲੀਏ। ਕੰਮ ਨਹੀਂ ਕਰਦੇ ਫੀਲਡ ਦਾ। ਇਹ ਪਤਾ ਕੀ ਹੈ, ਹੁਣ ਲਤੀਫਪੁਰੇ ਇਕੱਠ ਘੱਟ ਹੈ, ਹੁਣ ਕੋਈ ਲੀਡਰ ਨਹੀਂ ਜਾਂਦਾ। ਅਸੀਂ ਬੈਠੇ ਇਕੱਲੇ ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ। ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ 1947 ਸਿਆਲਕੋਟ ਤੋਂ ਲਤੀਫਪੁਰ ਦੇ ਵਸੇ ਆ ਲੋਕ ਆ ਕੇ। ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਹੈ ਉਹ ਜਗ੍ਹਾ ਸਿੱਖ ਰਾਜ ਦੀ, ਫਿਰ ਰਹੀ ਅੰਗਰੇਜ਼ ਰਾਜ ਦੀ। ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ। ਉਦੋਂ ਤਾਂ ਜਲੰਧਰ ਦਾ DC ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਹੈ। ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ। ਉਹਨਾਂ ਦੇ ਘਰ ਢਾਹ ਤੇ ਰਾਸ਼ਨ ਕਾਰਡ ਉਹਨਾਂ ਦੇ, ਆਧਾਰ ਕਾਰਡ ਉਹਨਾਂ ਦੇ, ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ। ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ ਉਹਦਾ ਮਾਲਕ ਬਣ ਜਾਂਦਾ ਤੇ ਫਿਰ ਮੈਨੂੰ ਇਹ ਦੱਸੋ ਉਹ ਘਰ ਢਾਹ ਤੇ ਹੈ, ਮੈਨੂੰ ਦੱਸੋ ਫਿਰ ਚੱਲੋ 47 ਤੋਂ ਉੱਜੜ ਕੇ ਆ ਗਏ ਸਾਰੇ। ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ। ਵਿਆਹ ਲੋੜ ਸੀ ਉਦੋਂ ਦਿੱਤੀ, ਗਏ ਨਹੀਂ। ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ। ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ, ਨਹੀਂ ਹੈਗੇ, ਨਹੀਂ ਹੈਗੇ। ਅਸੀਂ ਪਹਿਲਾਂ ਕਹਿੰਦੇ ਬਾਜੋ ਨਹੀਂ ਬਚੇ, ਸਾਨੂੰ ਗਾਲਾਂ ਕੱਢਦੇ ਰਹੇ ਬਾਜੋ ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀਏ। ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ। ਜਿਹੜਾ ਕੋਟਕਪੂਰਾ ਸੀ, ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ, ਮੇਰੇ ਤੇ ਲੱਕੜਾਂ ਚੋਰੀ ਦਾ ਪਾਇਆ, ਮੋਹਕਮ ਸਿੰਘ ਦੇ ਪਾਇਆ, ਗੁਰਦੀਪ ਸਿੰਘ ਬਠਿੰਡੇ ਤੇ ਪਾਇਆ। ਉਹ ਸਾਰਿਆਂ ਦੇ ਪਰਚਾ ਪਾਤਾ। ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ। ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ। ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ। ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ, ਇਹਨੂੰ ਹਵਾਲਾ ਦਿਓ, ਠੀਕ ਹੈ। ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ ਮੈਨੂੰ ਰੋਪੜ ਭੇਜਤਾ, ਖਿਲਾਰਤਾ। ਮੇਰੇ ਘਰ ਦੇ ਨੂੰ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ ਨਹੀਂ, ਨਾ ਮੇਰੀ ਮਾਤਾ ਨਾ ਬਾਪ, ਕੋਈ ਪਾਰਟੀ ਦਾ ਮੁਲਾਕਾਤ ਬੰਦ, ਸਾਡੀ ਬੰਦ ਹੀ ਨਹੀਂ ਹੋਈ। ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ। ਫਿਰ ਇਹ ਮੁਲਾਕਾਤਾਂ ਬੰਦ। ਫਿਰ ਦਬਾਅ ਪਾਇਆ, ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ। ਉਦੋਂ ਤਾਂ ਮੋਰਚਾ ਲੱਗਿਆ ਹੀ ਨਹੀਂ ਸੀਗਾ। ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣਾਂ ਆ ਗਿਆ ਮਾਨਸਾ ਦੀ, ਮੈਂ ਮਾਨਸਾ ਤੋਂ ਖੜ ਗਿਆ 17 'ਚ ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ। ਤੇ ਜਿਤਾਇਆ ਕਿਹਨੂੰ? ਜਿਤਾਇਆ ਉਹ ਜਿਹੜਾ ਕਾਂਗਰਸ 'ਚੋਂ ਬਦਲ ਕੇ ਆਇਆ, ਫਿਰ ਕਾਂਗਰਸ ਚਲਾ ਗਿਆ ਮਾਨਸ਼ੀਆ। ਫਿਰ ਦੱਸੋ ਉਹ ਕੀ ਸੀ? ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ, ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ, ਕਚਰੇ ਹੀ ਚੋਰੀ ਖਾ ਗਿਆ ਸੀ। ਫਿਰ ਤੁਸੀਂ ਦੱਸੋ, ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਵੇ ਜਿਹੜੇ ਪੰਥ ਦੇ ਵਫਾਦਾਰ ਸੀ, ਉਹ ਸ਼ਾਮ ਨੂੰ ਮੇਰੇ ਕੋਲੇ ਆਉਂਦੇ, ਤੜਕੇ ਵੇਖੀ ਐਡੇ ਐਡੇ ਗਾਤਰੇ ਪਾਏ ਹੁੰਦੇ, ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ। ਤੁਸੀਂ ਨਾਜਰ ਸਿੰਘ ਮਾਨਸਾਹੀਆ ਦੀ ਗੱਲ ਕਰੀ ਆ, ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਸੀ? ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ, ਜਦੋਂ ਕਹੋ ਮੈਂ ਵਿਖਾ ਦੂੰ। ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ। ਹੁਣ ਮਨਤਾਰ ਤੁਹਾਨੂੰ ਨਹੀਂ ਪਤਾ ਕਲਤਾਰ ਸੰਧਵਾ ਸੀ, ਹੁਣ ਚੋਣ 'ਚ ਆਇਆ। ਹਾਂ, ਚੋਣਾਂ ਹੋਈਆਂ, ਹਾਂ, ਕੋਟਕਪੂਰੇ 'ਚ ਸਾਰਾ ਕੁਝ ਹੋਇਆ। ਹਾਂ, ਤੇ ਫਿਰ ਸੰਧਵਾ ਖੜ ਗਿਆ। ਗਿਆਨੀ ਜੈਲ ਸਿੰਘ ਦਾ ਕੀ ਹੈ ਦੋਤਾ। ਤੇ ਫਿਰ ਦੱਸੋ ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕਿੱਧਰ ਆ ਗਿਆ? ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ? ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਆ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਤਾਂ ਕਹੀ ਜਾਂਦੇ, ਪੁੱਛ ਲਓ ਫਿਰ ਉਹਨੂੰ। ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਨੇ, ਹੁਣ ਚੱਪੀ ਕਰ ਗਿਆ, ਦਿੱਤਾ ਇਨਸਾਫ। ਫਿਰ ਮੋਰਚਾ ਕਿਉਂ ਚੱਕ ਲਿਆ? ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ, ਮੈਂ ਚੱਕਿਆ। ਅਸੀਂ ਤਾਂ ਸਾਥ ਦਿੱਤਾ, ਅੱਜ ਵੀ ਸਾਥ ਦਿੱਤਾ, ਕੱਲ੍ਹ ਨੂੰ ਦਿੱਤਾ ਹੈ, ਕੱਲ੍ਹ ਨੂੰ ਵੀ ਤਿਆਰ ਹੋ। ਚੱਕਿਆ ਤਾਂ ਯਾਰ ਜਿੱਥੇ ਸਿੱਖ ਕਹਿਣਗੇ, ਜਿੱਥੇ ਕੌਮ ਦੀ ਗੱਲ ਹੋਊਗੀ, ਜ਼ਬਰ ਮੁਲਜ਼ਮ ਮਜ਼ਦੂਰ ਤੇ ਹੋਵੇ, ਕਿਸਾਨ ਤੇ ਹੋਵੇ, ਕਿਸੇ ਤੇ ਹੋਵੇ, ਜ਼ਬਰ ਸਿੱਖ ਕੌਮ ਤੇ ਹੋਵੇ, ਉਹਦੀ ਤੇ ਲੜਾਈ ਲੜ ਰਹੇ ਹਾਂ ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ। ਤੁਸੀਂ ਦੱਸੋ ਫਿਰ ਆ ਚੋਣਾਂ ਆਈਆਂ, ਲੋਕਾਂ ਨੇ ਮਨਤਾਰ ਬਰਾੜ ਖੜਾ, ਉੱਥੇ ਮੈਂ ਵੀ ਖੜਾ, ਮੇਰੀ ਤੇ ਜ਼ਮਾਨਤ ਜ਼ਬਤ। ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000, ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਆ ਖੜਿਆ।
ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ। ਮੇਰੇ ਹੱਕ 'ਚ ਨਾ ਢਾਡੀ ਬੋਲਿਆ, ਨਾ ਰਾਗੀ ਬੋਲਿਆ, ਨਾ ਕਥਾਵਾਚਕ ਬੋਲਿਆ, ਨਾ ਇੰਟਰਨੈਸ਼ਨਲ ਬਾਬਾ ਬੋਲਿਆ, ਨਾ ਇਲਾਕੇ ਦਾ ਬਾਬਾ ਬੋਲਿਆ, ਨਾ ਕੋਈ ਵਜ਼ੀਰ ਬੋਲਿਆ, ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਇਹਦਾ ਮਤਲਬ ਮੰਨ ਕੇ ਚੱਲੋ ਬਾਕੀ ਤਾਂ ਬੰਦੇ ਨਾੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਸੀ ਗੁਰੂ ਦੇ ਰਾਖੇ ਹੈ ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਕੀ ਗੱਲ ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ। ਤਾਂ ਫਿਰ ਤੁਸੀਂ ਖੜੇ ਕਿਉਂ ਹੋ ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ? ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ ਨਾ ਤੇ ਆਪਾਂ ਕੀ ਲੈਣਾ, ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਆਂ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ। ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ ਇੱਕ ਹੋਈਏ, ਦੋ ਹੋਈਏ, ਤਿੰਨ ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਿ ਦਿਓ ਕਿਉਂ ਖੜੇ ਸੀ, ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਿ ਦਿਓ ਸਤਵੰਤ ਸਿੰਘ ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ, ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ। ਤੁਸੀਂ ਜ਼ਮਾਨਤਾਂ ਜ਼ਬਤ ਕਰਾ ਲੈਂਦੇ ਹੋ। ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ। ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ ਦੁਬਾਰਾ ਚਲਾ 29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ, ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ। ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ, ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ, ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ। ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ, ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ। ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ, ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ। ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ। ਹਾਂ ਜੀ। ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਝ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ। ਆਸ ਆ ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ ਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ, ਪੰਥ ਦੀਆਂ, ਕੌਮ ਦੀਆਂ ਤੇ ਲੋਕਾਂ ਦੀਆਂ। ਜੀ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਹਿਬ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ। ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਨੇ ਜੇਲ੍ਹ 'ਚ ਭੇਜਦੇ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਰ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਆ। ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ, ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ, ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਤੱਕ ਤੇ ਮੇਰੇ ਮੂੰਹ 'ਚ ਉਂਗਲਾਂ ਮਾਰ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ।
ਹੈ ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਐਵੇਂ ਬੰਨੀ ਰੱਖੀਆਂ ਅਤੇ ਮੈਨੂੰ ਕੱਪੜੇ ਜਦੋਂ ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਛ ਪਾੜਤਾ, ਇਕੱਲਾ ਮੇਰੇ ਕਛਹਿਰਾ ਹੀ ਰਹਿਣ ਦਿੱਤਾ ਅਤੇ ਬਾਕੀ ਖਿੱਚਤਾ। ਅਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਅਤੇ ਉਸ ਤੋਂ ਬਾਅਦ ਮੇਰਾ ਲੱਤ ਪਾੜੀ ਮੇਰੇ ਦੋਨਾਂ ਦੇ ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਅਤੇ ਕੇਸ ਮੇਰੇ ਨਾਲ ਫੜ ਕੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਬਾਅਦ ਨੇ ਦੋਨੇ ਇਹਨੂੰ ਲਿਆ ਕੇ ਕੋਨਾ ਕੋਈ ਰੱਸੀ ਸੀ ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ। ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ ਹੈ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, MLA ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਨੇ ਸਾਰਿਆਂ ਦੀ ਹੁੰਦੀ ਹੈ ਕਿ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ। ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਅਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ BJP ਅਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਆਏ ਅਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਲੱਗ ਗਏ। ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ 'ਤੇ ਵੱਜੀਆਂ ਅਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਅਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਮੂਰਖ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਜ਼ਿਲਕਾ ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ, ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਅਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਅਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਅਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ, ਜਦੋਂ ਗਿਆ ਅਤੇ ਅਗਲੇ ਦਿਨ ਆਉਣਾ ਸੀ ਦਰਬਾਰ ਸਾਹਿਬ 'ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ, ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਅਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰਵੀਆਂ ਮੂਰੀਆਂ ਅਤੇ ਭਜਾ ਦਿੱਤਾ। ਅਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਅਤੇ ਚਲੋ ਜੀ, ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਅਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਅਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ
ਤੇ ਇਹ ਸੋਚਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਨਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ, ਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ, ਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ। ਬੜੇ ਵਾਰੀ ਕੁੱਟ ਖਾਧੀ, ਮੇਰੇ ਬਾਪ ਨੂੰ ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੂੰ। ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਇਹਨੂੰ ਜੇਲ੍ਹ 'ਚ ਭੇਜ ਦਿੰਦੇ ਸੀ। ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਾਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ, ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ, ਅਣਖ ਸੰਤਾਂ ਦੀ ਸੋਚ ਤੇ ਅੱਜ ਵੀ ਉਸੇ ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ, ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਤਾਂ ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ। ਸਾਰੀ ਵਾਰੀ ਕਹੀ ਜਾਵੇ, ਤਾਨੇ ਮੇਣੇ ਵਾਲੀ ਥੋੜ੍ਹੀ ਆ ਮੈਂ। ਹਾਂ, ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ। ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ, ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ, ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਕਾਲੀ ਦਲ ਤਾਂ ਕੋਈ ਹੈ ਨਹੀਂ, ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ ਹੈ। ਇਹ ਤਾਂ ਦਲ ਤਾਂ ਅਕਾਲੀ। ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ, ਮੈਂ ਕਿਹਾ ਮੇਰੇ ਕਾਹਨ ਸਾਲ ਮੈਂ ਤਾਂ ਫਤਿਹ ਬਣਾਇਆ ਜੀ, ਸ਼੍ਰੋਮਣੀ ਅਕਾਲੀ ਦਲ ਮਰੋ ਫਤਿਹ। ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ। ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ? ਮੈਨੂੰ ਜਲਾਲਤ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ। ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ, ਇੰਨੇ ਲੰਮੇ ਸਮੇਂ ਬਾਅਦ ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂ ਤਾਂ ਪੜ੍ਹਿਆ ਨਹੀਂਗਾ ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ, ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ। ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ SP ਰਿਟਾਇਰ ਹੋਇਆ, ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ। ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਵੀ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਦੇ ਉੱਥੇ ਫੜ ਲਏ ਬਾਈਕਾਟ 'ਚ। ਤੇ ਜੇ ਵੋਟਾਂ ਪੈਣੀਆਂ ਸੀਗੀਆਂ ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ, ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ, ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ, ਕਿਰਪਾਨ ਦਾ ਇਸ਼ੂ ਕਰਕੇ। ਉੱਥੇ ਅਸੀਂ ਰਹੇ, ਜੇਲ੍ਹ ਚਲੇ ਗਏ, ਸਾਰੇ ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬਿਆਨ ਚੀਫ ਮਿਨਿਸਟਰ ਬਣ ਗਿਆ। ਚੀਫ ਮਿਨਿਸਟਰ ਬਣ ਗਿਆ ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ।
ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ ਭਗੌੜ ਸਿਉਂ ਗਿਆ। ਭਗੌੜ ਸਿਉਂ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ। ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ, ਪੱਕਾ ਗੱਲ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ। ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਤੇ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ। ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ। ਭੁੰਜੇ ਬੈਠੋ, ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ। ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦੇ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ। ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਹਾਂ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੋਈ, ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ 'ਤੇ ਘੋਟਾ ਮੇਰਾ, ਮੈਂ ਅੱਗੇ ਵੀ ਮੇਰੇ 'ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ, ਫੇਰੀ ਡਾਂਗ ਹੁੰਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ, ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ। ਤੇ ਜਦੋਂ ਮੇਰੇ ਫੇਰੀ 'ਤੇ ਕੀਮਾ ਬਣ ਗਿਆ, ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ, ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ, ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡਿੰਗ ਹੋਈ, ਕੀ ਗੱਲ। ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਹੈਰਾ ਗੇਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ ਇਹ, ਕੋਈ ਹੈ ਥੋੜ੍ਹਾ। ਚਲੋ ਜੀ, ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ, ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ, ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਹਾ ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ, ਉਹਨੇ ਫਿਰ ਮੇਰੇ ਕਟਾਪਾ ਚਾੜ੍ਹਤਾ। ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟਿਆ, ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ, ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ, ਤੇ ਉਹ ਮੈਨੂੰ ਜਦੋਂ ਕੁੱਟਿਆ ਤੇ ਬੁਰਾ ਹਾਲ, ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ, ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ, ਉਹਦਾ ਬੀਬੀ ਦਾ ਕਸ਼ਹਿਰਾ ਤਾਂ ਹੈਗਾ ਸੀਗਾ, ਉਹ ਵੀ ਲੁਹਾਤੀ, ਉਹਦੇ ਘੋਟਾ ਲਾਈ ਜਾਂਦੇ, ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ, ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਐਂ ਵੇਖਿਆ ਤੇ ਫਟਾਫਟ ਨੱਟ ਖੋਲ੍ਹੇ, ਤੇ ਨੱਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ, ਤੇ ਮੇਰੇ 'ਤੇ ਚਪੇੜਾ ਮਾਰ ਕੇ ਧੂ ਕੇ ਜਾਂਦੇ ਮੈਨੂੰ ਅੰਦਰ ਲੈ ਗਏ। CI ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਕਿ ਪੁਲਿਸ DSP ਸਾਹਿਬ ਨੇ ਪੇਸ਼ ਕੀਤਾ, ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀਆਂ ਮਾਲਸ਼ ਮੁਲਸ਼ ਕਰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ, ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐਂ ਹਬਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ ਨੂੰ, ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਣ ਕਹਿੰਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ। ਤੇ ਉਸ ਤੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ, ਉਸ ਤੋਂ ਬਾਅਦ ਫਿਰ ਮੈਨੂੰ ਕੱਢਿਆ। ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ, ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ। ਤੇ ਉਹਦੀ ਨਾ ਬਾਂਹ ਕੰਮ ਕਰਦੀ, ਬਸ ਉਹ ਕੀ
ਉਹ ਕਰਦੇ ਸੀ। ਤੇ ਜਦੋਂ ਉਹ ਫਿਰ ਸਾਡੇ ਕੋਲੇ ਨਹੀਂ ਸੀ ਰੱਖਦੇ ਉਹਨਾਂ ਨੂੰ। ਉਦੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ, ਤੇ ਉਦੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ ਤੇ ਮੈਨੂੰ ਨਾ ਪਿਸ਼ਾਬ ਦੀ ਹਾਲਤ ਸੀਗੀ। ਜਦੋਂ ਚੱਕ ਕੇ ਲਗਾਏ ਲੈਟਰਾਂ ਨਾਲ ਬਣੀਆਂ ਸੀਗੀਆਂ ਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ, ਕੁਝ ਹਮਦਰਦ ਵੀ ਹੁੰਦੇ ਵਿੱਚ, ਵੀ ਕੌਣ ਹੈ? ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕਿਉਂਕਿ ਨਿੱਜੀ ਤੌਰ 'ਤੇ ਜਾਣਦੇ ਤੁਸੀਂ। ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ, ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ, ਤੇ ਉਦੋਂ ਤੋਂ ਮੈਂ ਹਾਜ਼ਰ ਸੀ ਉਸ ਸਰਬੱਤ ਖਾਲਸੇ ਦੇ ਵਿੱਚ ਵੀ ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ ਤਾਂ ਫਿਰ ਜਦੋਂ ਜਥੇਦਾਰ ਆ ਕਰਦਾ ਸੀ, ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ, ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ। ਤੇ ਜਦ ਬਹੁਤ ਗੁੱਡੇ ਬਸ ਜਥੇਦਾਰ ਹੋ ਲਮਕਦੇ ਸੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ, ਜਿਹੜਾ ਜਿੱਥੇ ਉਹ ਕਮਰੇ 'ਚ ਉਹ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੋਈ ਸ਼ਾਂਤੀ ਆਉਂਦੀ ਸੀ, ਸਾਰੀ ਰਾਤ ਕੋ ਕਰਲਾਟ ਪਈ ਜਾਂਦਾ ਹੁੰਦਾ ਸੀ। ਤੇ ਫਿਰ ਇੱਕ ਦੂਜੇ ਦਿਨ ਸਵਰਨ ਘੋਟਣਾ ਆਇਆ। ਸਵਰਨ ਘੋਟ ਨੇ ਸਾਰੇ ਬਾਹਰ ਕੱਢ ਲਏ, ਟ੍ਰੇਨ ਲੰਮੇ। ਸਵਰਨ ਘੋਟ ਨੇ ਜਦੋਂ ਬਾਹਰ ਕੱਢ ਲਏ ਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ, ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜੇ ਸੀਗੇ। ਸਵਰਨ ਘੋਟ ਨਾਲ ਕਮਲਜੀਤ ਸੀ, ਸੋਢੀ ਸੀਗੇ। ਇਹ ਸਾਰਾ ਹਮਲਾ ਸੀਗਾ। ਤੇ ਇਹ ਤਾਂ ਜਿਹੜੇ ਗਨ ਗੁੰਨਮੈਨ ਸੀ ਤਾਂ ਕਿੱਲੜੀਆਂ ਪਾਉਂਦੇ, ਸ਼ਰਾਬ ਪੀ ਕੇ ਨੱਚਦੇ ਹੁੰਦੇ ਸੀ। ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨ ਘੋਟ ਠੋਕ ਦਿਓ। ਜਿਹਨੂੰ ਕਹਿੰਦਾ ਠੋਕ ਦਿਓ ਪਾਰ ਕੱਢੀ ਜਾਂਦਾ, ਠੋਕ ਦਿਓ, ਇਨਕੁਆਇਰੀ ਕਰ ਲਓ, ਠੋਕ ਦਿਓ, ਮੇਰੇ 'ਤੇ ਗੱਲ ਆਈ, ਇਨਕੁਆਇਰੀ ਕਰ ਲਓ, ਹੈਂ ਠੋਕ ਦਿਓ। ਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ। ਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ, ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ ਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ। ਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ। ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਝ ਕੀਤਾ। ਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ, ਮੈਂ ਇੱਕ ਬੰਦੇ ਨੂੰ ਗੱਲ ਦੱਸ ਦਿੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ, ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਤੇ ਇੱਕ ਹਰਜੀਤ ਸਿੰਘ ਝੋਕ ਹਰੀਆ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ 'ਤੇ ਆਏ ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73। ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ, ਆਪਣੇ ਸੱਦਿਆ ਘਰੇ। ਉਹ ਸਕੂਟਰ 'ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰਾ ਆਲੇ ਦੁਆਲੇ ਕੁਝ ਮੁਖਬਰ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਜੋ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ 'ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ। ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ। ਉਹ ਫਿਰ ਕਿਉਂਕਿ ਸਾਡੇ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ। ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਚੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚਾ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ। ਇਹ ਤਾਂ ਨਾ ਹੀ ਸੋਚੀਏ, ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ ਤਾਂ ਜਦੋਂ ਗਏ ਤੇ ਉਹਦੇ ਕੋਲੇ ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ, ਵੀ ਸਾਡਾ ਮੁੰਡਾ। ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ। ਤੇ ਜਦੋਂ CI ਸਟਾਫ 'ਚ ਮਿਲੇ ਤੇ ਉਹ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ। ਤੇ ਉਹਨੂੰ ਕਹਿੰਦਾ ਲੈ ਵਿਖਾ ਹੱਥ ਵਾਏ, ਮੈਂ ਵੇਖਿਆ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ
ਵੀ ਕੋਈ ਨਹੀਂ ਛੱਡ, ਕੁੱਟਿਆ ਬਹੁਤ ਜ਼ਿਆਦਾ ਆ ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ। ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ ਤਾਂ ਫਿਰ 3 ਦਿਨ ਸੀ ਇਸ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ ਤੇ ਮੈਨੂੰ ਅਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ ਜਿਪਸੀ ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤਾਂ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CSW ਜੀ ਵੇਖ ਕੇ ਆਏ ਤੇ ਮੇਰੇ ਭਰਾ, ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ, ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ। ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ, ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ। ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕੰਮ ਨੇ ਕਰਾਓ, ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਜਾਲੀ ਤੋਂ, ਸਾਡੇ ਰਿਸ਼ਤੇਦਾਰ ਆ, ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ। ਉਹ ਸਾਰੇ ਮੈਨੂੰ ਜਦੋਂ ਲੈ ਗਏ ਤੇ ਫਿਰ ਜਦੋਂ ਮੈਂ ਨਾਤਾ ਤੁਰਿਆ ਤਾਂ ਜਾਂਦੇ ਨਾਤਾ, ਤੇ ਮੇਰੇ ਸਾਰੇ ਕੇਸ ਹੋਏ, ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਇੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ, ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੀ ਚਲੋ ਜਰਾ 20 ਦਿਨ ਬੀਤੇ ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ ਮੇਰੇ, ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ, ਮੇਰੇ ਕੋਲ ਕਾਲਾ ਕੋਟ ਪਾ ਜੀ, ਮੈਂ ਜਦੋਂ ਸਾਈਡ ਦੀ ਭੱਜ ਕੇ ਨਿਕਲਿਆ ਹੈ, ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ, ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ ਤੇ ਮੈਂ ਸਾਰਾ ਲੱਥ-ਫੱਥ ਹੋ ਗਿਆ। ਉਦੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜ਼ਬਰ ਹੋਇਆ, ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ, ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ, ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਹ ਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ ਰਾਗੀ ਬਣ ਗਏ। ਠੀਕ ਹੈ, ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ, ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੇ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ, ਉਹਦੇ 'ਚ ਕੈਪਟਨ ਵੀ ਰਲਿਆ, ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ, ਉਹਦੇ ਕਰਨ ਜਸਪੇਰ ਵਾਲਾ ਵੀ ਮਿਲਿਆ, ਭਾਈ ਅਮਰੀਕ ਸਿੰਘ ਵੀ ਰਲਿਆ, ਮਾਨ ਸਾਹਿਬ ਵੀ ਰਲੇ, ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ, ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਹਦੀ ਜਾਰੀ ਕਰਿਆ, ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ, ਨਹੀਂ ਭਾਈ ਰਣਜੀਤ ਸਿੰਘ ਆਏ, ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ, ਸਾਡੇ ਜਥੇਦਾਰਾਂ ਨੇ ਨਹੀਂ ਗੱਲ ਕੀਤੀ, ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਇੱਕ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹਦੇ ਪੰਥ ਦਾ ਜਿਹੜਾ ਰਤਨ ਜੀ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ, ਉਹ ਵੀ ਨਹੀਂ ਬੋਲਿਆ, ਉਹ ਵੀ ਮੂਕ ਦਰਖਤ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤ ਦੀਆਂ ਉਦੋਂ ਇਕੱਠ ਕਰਕੇ, ਇਹ ਬੋਲੇ ਨਹੀਂ, ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ। ਮੇਰੀ ਮੈਂ ਰੌਲਾ ਪਾ ਕੇ ਮਰ ਗਿਆ। ਫਿਰ ਕਿਸੇ ਤਰੀਕੇ ਸੀ ਰਿਪੋਰਟ ਕਢਾਈ, ਅੱਜ ਤਾਂ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ, ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ, ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ, ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ, ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ। ਤੇ ਫਿਰ ਉਹਨੇ ਭਾਈ BP ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ। ਤੇ ਫਿਰ ਉਲਟਾ ਕੀ ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ? ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ
ਬਾਦਲ ਦੇ ਹਲਕੇ ਜਲੰਬੀ 'ਚ ਤੇ ਫਿਰ ਇਹਦਾ ਡੈਡੀ ਸੀ ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕੌਂਕੇ ਦਾ ਜਦੋਂ ਮੈਨੂੰ ਛੱਡਿਆ ਤੇ ਤੜਕੇ ਹੀ ਕਹਿ ਦਿੱਤਾ ਤੇ ਜਥੇਦਾਰ ਕੌਂਕੇ ਭਾਈ ਭਗੌੜਾ ਹੋ ਗਿਆ। ਕਹਿੰਦੇ ਕੰਨੀਆਂ ਜਾ ਕੇ ਜਦੋਂ ਭਗੌੜਾ ਸਵਾਹ ਹੋਣਾ ਸੀ ਉਹ ਤਾਂ ਉੱਥੇ ਤਾਂ ਸ਼ਹੀਦ ਕਰਤਾ ਸੀ। ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਤੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ ਮੇਰੀ ਬੀਪੀ ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਕੇਸ ਲੈ ਕੇ ਚੱਕ ਕੇ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਪੁਰਾਣਾ ਹੋ ਗਿਆ। ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ। ਇਹ ਰੰਜਨ ਲਖਣਪਾਲ ਨੇ ਦੱਸਿਆ ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ, ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ। ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ। ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੀ, ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਹੁਣ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਨੇ, ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ? ਜਿਹੜੇ ਬੈਂਸ ਚੀਫ ਮਿਨਿਸਟਰ ਹੈ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ ਐਮਐਲਏ ਜਿੱਤਿਆ ਸੀ। ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ, ਜਿਹੜਾ ਬਾਈਕਾਟ 'ਚ ਬਣਿਆ, ਕੋਈ ਬੋਲਿਆ? ਇੱਕ ਵੀ ਐਮਐਲਏ ਦੱਸੋ, ਕੋਈ ਐਮਐਲਏ ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, ਬੀਜੇਪੀ, ਆਰਸੀ ਇਕੱਠੇ ਆ ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਦੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜ੍ਹੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ ਐਸਜੀਪੀਸੀ ਮੈਂਬਰਾਂ ਦਾ ਥੋੜ੍ਹੀ ਕੀਤਾ, ਇਹਨਾਂ ਨੇ ਨੁਕਸਾਨ ਐਸਜੀਪੀਸੀ ਦੇ ਪ੍ਰਧਾਨ ਦਾ ਥੋੜ੍ਹੀ ਕੀਤਾ, ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ, ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਣੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਅਕਾਲ ਤਖਤ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਣ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ ਕਰ ਦਿਓ। ਉਹ ਮਾਫੀ ਦਾ ਪਤਾ ਕੁਰਸੀ ਬਚਾਓ ਮਾਫੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ। ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਅਕਾਲ ਤਖਤ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ। ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ? ਨਹੀਂ ਤੋੜਿਆ। ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਖੰਡ ਪਾਠ ਰੱਖਣਾ ਸ਼ਹੀਦਾਂ ਦਾ।
ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ ਉਦੋਂ ਹੈ, ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ ਸੀ ਜਾਣ ਲੱਗੇ ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ, ਪੰਥ ਨੂੰ ਵੇਖੋ, ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਕੱਲੇ ਦਾ ਹਿਸਾਬ ਕਰਾਂਗੇ। ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਇਨਸਾਫ ਮਿਲ ਜੂ। ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ। ਪ੍ਰਕਾਸ਼ ਸਿੰਘ ਬਾਦਲ ਨੂੰ ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਈ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕੀ ਨਹੀਂ? ਸਰਸੇ ਵਾਲਿਆਂ ਨੇ ਚੁਕਾਏ ਕੀ ਨਹੀਂ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ। ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ, ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਇਹ ਦੱਸੋ, ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਤੇ। ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕਿੱਦੀ ਹੈ? ਪ੍ਰਤੱਖ ਨੂੰ ਮਾਰਨ ਦੀ ਮੋੜਾ ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ। ਭੀੜ ਦੇ ਵਿੱਚੋਂ ਇੱਕ ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47। ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ। ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ। ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕੁਛ ਖਾਏ। ਉਹ ਤਾਂ ਕਹਿੰਦਾ ਆਦ ਸੱਚ ਜਗਾਤ ਸੱਚ ਹੈ ਵੀ ਸੱਚ ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਹੈ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋ ਰਿਆ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ, ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ, ਸਵਾਮੀਨਾਥਨ ਮਿਲਿਆ ਨਹੀਂ, ਉਹ ਤਾਂ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆਇਆ, ਜਦੋਂ ਖੈਰ ਦੇ ਵਿੱਚ ਮੋਰਚਾ ਸੀਗਾ, ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ, ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ, ਉਹਦੀ ਸੈੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਕਹਿੰਦੇ। ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਆ। ਜਿਹੜਾ ਕੰਵਰ ਵਿਜੇ ਪ੍ਰਤਾਪ ਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ, ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ, ਉਹਨੂੰ ਸਜ਼ਾ ਹੁੰਦੀ ਸੀ ਜੇ ਉਹਦੇ ਕੋਲ ਜ਼ਮੀਨ ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਮਨਤਾਰ ਸਿੰਘ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ, ਉਹਦੇ ਬਾਰੇ ਉਸ ਮੋਰਚੇ ਨੇ ਕਿਹਾ। ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤੱਕ ਕਹਿੰਦੇ ਦੋਸ਼ੀ ਫੜੇ ਨਹੀਂ।
ਹਾਂ ਤੁਸੀਂ ਦੱਸੋ ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ, ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ ਚ ਪਵਾਇਆ ਤੇ ਭਾਵੇਂ ਉਹ ਸਰਕਾਰ ਨੇ ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ, ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ, ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ ਏ ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ ਏਸੀ ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ ਏ ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ? ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ, ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਦੋਂ ਬਾਅਦ ਉਹਨੇ ਸਾਡਾ, ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ, ਗੁਰੂ ਕੱਢ ਕੇ ਫਿਰ ਉਹਦੇ ਅੰਗ ਪਾੜੇ, ਅੰਗ ਪਾੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ, ਫੜਨ ਤੋਂ ਬਾਅਦ ਇਹਨਾਂ ਨੇ ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ, ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ? ਗਲੀਆਂ ਦੇ ਉੱਤੇ ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ, ਫਿਰ ਸਾਡੇ ਗੁਰੂ ਨੂੰ ਲਾਈ ਅੱਗ। ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ, ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਹੈ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ। ਅਜਿਹਾ ਕੁਝ ਅਨੇਕਾਂ ਵਾਰ ਹੋਇਆ, ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ। ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ, ਅਸੀਂ ਲੜਾਈ ਬਾਦਲ ਕਹਿਣੇ ਵੀ ਬੋਲਿਆ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, ਦੋ ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ, ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ, ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ, ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ? ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ ਬਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ, ਜਦੋਂ ਗੁਰੂ ਗ੍ਰੰਥ ਦੇ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ, ਜਥੇਦਾਰ ਉੱਥੋਂ ਦਾ ਐਸਜੀਪੀਸੀ ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ? ਦੱਸੋ। ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ, ਇਹਦਾ ਮਤਲਬ ਵੇਖੀ ਜੋ ਮਰਜ਼ੀ ਕਰੀ ਚੱਲੋ ਤੇ ਬਾਅਦ ਚ ਕਹਿੰਦੇ ਅਸੀਂ ਕੀਤਾ। ਐ ਨਹੀਂ ਹੁੰਦਾ। ਜੇ ਉਹਦੀ ਪ੍ਰੈਸ ਸਾਥ ਦਿੰਦੀ, ਆਈਬੀ ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਆ, ਜਿੰਨਾ ਕਾਂਗਰਸ ਦੋਸ਼ੀ ਉਹਨਾਂ ਬਾਦਲ ਵੀ ਦੋਸ਼ੀ ਆ, ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਆ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ, 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕਿਹਨੇ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉਸ ਮੋਰਚੇ ਦਾ ਕੀ ਬਣਿਆ? ਹਾਂ, ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ? ਤੁਸੀਂ ਕਿਹੜਾ ਖੜਾ ਛੱਡਤਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸਿਓਂ? ਇਹੀ ਸਵਾਲ ਖੜੇ ਹੁੰਦੇ ਨੇ, ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ, ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ, ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ, ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ, ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ, ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ, ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ, ਤੁਹਾਡਾ ਵਾਘਾ ਬਾਰਡਰ ਬੰਦ ਹੋ ਜਾਂਦਾ, ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ, ਤੁਹਾਡਾ ਰਾਜ ਹੁੰਦਾ ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ। ਨੇਪਾਲ ਦਾ ਬਾਰਡਰ ਕਿਉਂ ਖੁੱਲ੍ਹਾ? ਬੰਗਲਾਦੇਸ਼ ਕਿਉਂ ਖੁੱਲ੍ਹਾ? ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲ੍ਹੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ ਵੀ ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ? ਇਹੀ ਭੱਜੇ ਸਾਰੇ।
ਕੌਣ ਭੱਜਿਆ? ਹਾਂ ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਦੀ ਤੁਸੀਂ ਗੱਲ ਕਰਦੇ ਸੀ ਉਹਨੇ ਆਹ ਕੀਤਾ ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਤਾਂ ਇਕੱਠ ਜੀ ਚੱਲਦਿਆ ਸੀ, ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ ਅੱਜ, ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦੇਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ ਹੈ। ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ, ਨਾ ਸਾਨੂੰ ਦਿੱਤਾ। ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ। ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ। ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ। ਅਫਸੋਸ ਜੀ, ਚੱਲ ਦੱਬੀ ਚਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਸੀ, ਮਹਾਰਾਜ ਦੀ ਸਮਾਰ ਕੇ ਲੈ ਗਿਆ। ਮੇਰੀ ਕੀ ਹੈ? ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ। ਇਹਨਾਂ ਕੋਲ ਕੱਖ ਨਹੀਂ ਸੀਗਾ। ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ ਐਂ ਤਾਂ ਨਹੀਂ ਮਰਦੇ, ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲ ਰਹੀ ਜਿਨ੍ਹਾਂ ਦੇ ਘਰ ਇੱਕ ਵੀ ਜ਼ਮੀਨ ਕੁੱਲੀ ਗੁੱਲੀ ਰੱਬ ਜੀ ਨੇ ਦਿੱਤਾ ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ ਇਹਨਾਂ ਕੋਲ। ਐਂ ਤਾਂ ਨਹੀਂ ਮਰੇ, ਐਂ ਤਾਂ ਹੈਗੀ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨਾਂ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਵਾਹਿਗੁਰੂ ਮੈਨੂੰ ਕਦੇ ਨਹੀਂ ਆਇਆ, ਮੈਨੂੰ ਘਰ ਵੀ ਨਹੀਂ ਯਾਦ ਆਉਂਦਾ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ, ਚੱਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ, ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ। 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ, ਮੇਬੀ ਚੰਡੀਗੜ੍ਹ ਦੇ ਵਿੱਚ ਸੀ। ਉਦੋਂ ਇੱਕਦਮ ਧੱਕਾ ਵੱਜਿਆ? ਵੱਜਦਾ ਜੀ। ਦੇਖੋ ਜਿਹੜੇ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ, ਉਹ ਵੱਜਦਾ ਜ਼ਰੂਰ ਹੈ। ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ, ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ। ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ, ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦਿਖੇ? ਵੇਲਾ ਲੰਘ ਗਿਆ ਜੀ। ਮੈਂ ਨਾ ਜਿਹੜੀ ਸਿਮਰਨਜੀਤ ਸਿੰਘ ਮਾਨ ਤੇ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ ਤੇ ਮੈਂ ਮਨ ਲੋਭੀ ਮਨ ਲਾਲਚੀ ਮਨ ਚੰਚਲ ਮਨ ਚੋਰ ਮਨ ਕੇ ਮਗਰ ਨਹੀਂ ਲੱਗੀ ਹੈ ਪਲਕ ਪਲਕ ਮਨ ਕੋ। ਮੈਂ ਮਨ ਦੇ ਨਾਲ ਨਹੀਂ ਸੀ ਗਿਆ। ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ, ਹੋ ਸਕਦਾ ਮੈਨੂੰ MP ਮਿਲ ਜੇ, ਸ਼ਾਇਦ ਗ੍ਰਾਂਟ ਮਿਲ ਜੇ, ਸ਼ਾਇਦ ਮੈਨੂੰ ਕੁਛ ਮਿਲ ਜੇ। ਇਹ ਮਨ ਕਹਿ ਦਿੰਦਾ ਹੈ। ਆਹ ਜਿਹੜੇ ਲੀਡਰ ਆ ਨਾ ਜਿਹੜੇ ਭੜਕਦੇ ਫਿਰਦੇ, ਕਦੇ ਉੱਧਰ ਜਾਂਦੇ ਮਨ ਕਰਕੇ ਜਾਂਦੇ ਆ। ਦੇਖੀ ਇਹ ਐਂ ਰਹਿੰਦੇ ਆ। ਅੱਜ ਇਕੱਠ ਹੋ ਗਿਆ ਭਾਨੇ ਦੇ, ਇੱਥੇ ਚਲੀ ਸ਼ਾਇਦ ਮਿਲ ਜੇ। ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ, ਸ਼ਾਇਦ ਇੱਥੇ ਲੱਭ ਜੇ। ਇਹ ਅੱਜ ਲਤੀਫਪੁਰੇ ਇਕੱਠ ਹੋ ਗਿਆ, ਸ਼ਾਇਦ ਉੱਥੇ ਚਲੀਏ। ਕੰਮ ਨਹੀਂ ਕਰਦੇ ਫੀਲਡ ਦਾ। ਇਹ ਪਤਾ ਕੀ ਹੈ, ਹੁਣ ਲਤੀਫਪੁਰੇ ਇਕੱਠ ਘੱਟ ਹੈ, ਹੁਣ ਕੋਈ ਲੀਡਰ ਨਹੀਂ ਜਾਂਦਾ। ਅਸੀਂ ਬੈਠੇ ਇਕੱਲੇ, ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ। ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ 1947 ਸਿਆਲਕੋਟ ਤੋਂ ਲਤੀਫਪੁਰ ਦੇ ਵਸੇ ਆ ਲੋਕ ਆ ਕੇ। ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਹੈ ਉਹ ਜਗ੍ਹਾ ਸਿੱਖ ਰਾਜ ਦੀ, ਫਿਰ ਰਹੀ ਅੰਗਰੇਜ਼ ਰਾਜ ਦੀ। ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ। ਉਦੋਂ ਤਾਂ ਜਲੰਧਰ ਦਾ DC ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਹੈ। ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ। ਉਹਨਾਂ ਦੇ ਘਰ ਢਾਹ ਤੇ ਰਾਸ਼ਨ ਕਾਰਡ ਉਹਨਾਂ ਦੇ, ਆਧਾਰ ਕਾਰਡ ਉਹਨਾਂ ਦੇ, ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ। ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ ਉਹਦਾ ਮਾਲਕ ਬਣ ਜਾਂਦਾ ਤੇ ਫਿਰ ਮੈਨੂੰ ਇਹ ਦੱਸੋ ਉਹ ਘਰ ਢਾਹ ਤੇ ਹੈ, ਮੈਨੂੰ ਦੱਸੋ ਫਿਰ ਚੱਲ 47 ਤੋਂ ਉੱਜੜ ਕੇ ਆ ਗਏ ਸਾਰੇ। ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ। ਵਿਆਹ ਲੋੜ ਸੀ ਉਦੋਂ ਦਿੱਤੀ, ਗਏ ਨਹੀਂ। ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ। ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ, ਨਹੀਂ ਹੈਗੇ, ਨਹੀਂ ਹੈਗੇ। ਅਸੀਂ ਪਹਿਲਾਂ ਕਹਿੰਦੇ ਬਾਜੋ ਬਾਜੋ, ਨਹੀਂ ਬਚੇ, ਸਾਨੂੰ ਗਾਲਾਂ ਕੱਢਦੇ ਰਹੇ ਬਾਜੋ ਬਾਜੋ ਬਾਜੋ। ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀਏ। ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ। ਜਿਹੜਾ ਕੋਟਕਪੂਰਾ ਸੀ, ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ, ਮੇਰੇ ਤੇ ਲੱਕੜਾਂ ਚੋਰੀ ਦਾ ਪਾਇਆ, ਮੋਹਕਮ ਸਿੰਘ ਦੇ ਪਾਇਆ, ਗੁਰਦੀਪ ਸਿੰਘ ਬਠਿੰਡੇ ਤੇ ਪਾਇਆ। ਉਹ ਸਾਰਿਆਂ ਦੇ ਪਰਚਾ ਪਾਤਾ। ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ। ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ
ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ। ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ। ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ, ਇਹਨੂੰ ਹਵਾਲਾ ਦੇ ਦਿਓ, ਠੀਕ ਹੈ। ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ, ਮੈਨੂੰ ਰੋਪੜ ਭੇਜਤਾ, ਖਿਲਾਰਤਾ। ਮੇਰੇ ਘਰ ਦੇ ਨੂੰ ਮੇਰੀ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ, ਨਾ ਮੇਰੀ ਮਾਤਾ, ਨਾ ਬਾਪ, ਕੋਈ ਪਾਰਟੀ ਦਾ ਮੁਲਾਕਾਤ ਬੰਦ, ਸਾਡੀ ਬੰਦ ਹੀ ਨਹੀਂ ਹੋਈ। ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ, ਫਿਰ ਇਹ ਮੁਲਾਕਾਤਾਂ ਬੰਦ। ਫਿਰ ਦਬਾਅ ਪਾਇਆ, ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ, ਉਦੋਂ ਤਾਂ ਬਰਗਾੜੀ ਮੋਰਚਾ ਲੱਗਿਆ ਹੀ ਨਹੀਂ ਸੀਗਾ। ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣਾਂ ਆ ਗਿਆ ਮਾਨਸਾ ਦੀ, ਮੈਂ ਮਾਨਸਾ ਤੋਂ ਖੜ ਗਿਆ 17 'ਚ, ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ। ਤੇ ਜਿਤਾਇਆ ਕਿਹਨੂੰ? ਜਿਤਾਇਆ ਉਹ ਜਿਹੜਾ ਕਾਂਗਰਸ ਚੋਂ ਬਦਲ ਕੇ ਆਇਆ, ਫਿਰ ਕਾਂਗਰਸ ਚਲਾ ਗਿਆ, ਮਾਨਸ਼ੀਆ। ਫਿਰ ਦੱਸੋ ਉਹ ਕੀ ਸੀ? ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ, ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ, ਕਚਰੇ ਹੀ ਚੋਰੀ ਖਾ ਗਿਆ ਸੀ। ਫਿਰ ਤੁਸੀਂ ਦੱਸੋ, ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਵੇ, ਜਿਹੜੇ ਪੰਥ ਦੇ ਵਫਾਦਾਰ ਸੀ, ਉਹ ਸ਼ਾਮ ਨੂੰ ਮੇਰੇ ਕੋਲੇ ਆਉਂਦੇ, ਤੜਕੇ ਵੇਖੀ ਐਡੇ ਐਡੇ ਗਾਤਰੇ ਪਾਏ ਹੁੰਦੇ, ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ। ਤੁਸੀਂ ਨਾਜਰ ਸਿੰਘ ਮਾਨਸਾਹੀਆ ਦੀ ਗੱਲ ਕਰੀ ਆ, ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਸੀ? ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ, ਜਦੋਂ ਕਹੋ ਮੈਂ ਵਿਖਾ ਦੂੰ। ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ। ਹੁਣ ਮਨਤਾਰ ਤੁਹਾਨੂੰ ਨਹੀਂ ਪਤਾ, ਕਲਤਾਰ ਸੰਧਵਾ ਸੀ, ਹੁਣ ਚੋਣ 'ਚ ਆਇਆ। ਹਾਂ, ਚੋਣਾਂ ਹੋਈਆਂ, ਹਾਂ, ਕੋਟਕਪੂਰੇ 'ਚ ਸਾਰਾ ਕੁਝ ਹੋਇਆ। ਹਾਂ, ਤੇ ਫਿਰ ਸੰਧਵਾ ਖੜ ਗਿਆ। ਗਿਆਨੀ ਜੈਲ ਸਿੰਘ ਦਾ ਕੀ ਹੈ, ਦੋਤਾ। ਤੇ ਫਿਰ ਦੱਸੋ, ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕਿੱਧਰ ਆ ਗਿਆ? ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ? ਬਾਅਦ ਤੋਂ ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਆ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਤਾਂ ਕਹੀ ਜਾਂਦੇ, ਪੁੱਛ ਲਓ ਫਿਰ ਉਹਨੂੰ, ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਨੇ, ਹੁਣ ਚੱਪੀ ਕਰ ਗਿਆ, ਦਿੱਤਾ ਇਨਸਾਫ। ਫਿਰ ਮੋਰਚਾ ਕਿਉਂ ਚੱਕ ਲਿਆ? ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ, ਮੈਂ ਚੱਕਿਆ। ਅਸੀਂ ਤਾਂ ਸਾਥ ਦਿੱਤਾ, ਅੱਜ ਵੀ ਸਾਥ ਦਿੱਤਾ, ਕੱਲ ਨੂੰ ਦਿੱਤਾ ਹੈ, ਕੱਲ ਨੂੰ ਵੀ ਤਿਆਰ ਹੋ। ਚੱਕਿਆ ਤਾਂ ਯਾਰ, ਜਿੱਥੇ ਸਿੱਖ ਕਹਿਣਗੇ, ਜਿੱਥੇ ਕੌਮ ਦੀ ਗੱਲ ਹੋਊਗੀ, ਜਬਰ ਮੁਲਜ਼ਮ ਮਜ਼ਦੂਰ ਤੇ ਹੋਵੇ, ਕਿਸਾਨ ਤੇ ਹੋਵੇ, ਕਿਸੇ ਤੇ ਹੋਵੇ, ਜਬਰ ਸਿੱਖ ਕੌਮ ਤੇ ਹੋਵੇ, ਉਹਦੀ ਤੇ ਲੜਾਈ ਲੜ ਰਹੇ ਆ ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ। ਤੁਸੀਂ ਦੱਸੋ, ਫਿਰ ਆ ਚੋਣਾਂ ਆਈਆਂ, ਲੋਕਾਂ ਨੇ ਮਨਤਾਰ ਬਰਾੜ ਖੜਾ, ਉੱਥੇ ਮੈਂ ਵੀ ਖੜਾ, ਮੇਰੀ ਤੇ ਜ਼ਮਾਨਤ ਜ਼ਬਤ। ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000, ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਨਾਲ ਖੜਿਆ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ, ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ। ਮੇਰੇ ਹੱਕ 'ਚ ਨਾ ਢਾਡੀ ਬੋਲਿਆ, ਨਾ ਰਾਗੀ ਬੋਲਿਆ, ਨਾ ਕਥਾਵਾਚਕ ਬੋਲਿਆ, ਨਾ ਇੰਟਰਨੈਸ਼ਨਲ ਬਾਬਾ ਬੋਲਿਆ, ਨਾ ਇਲਾਕੇ ਦਾ ਬਾਬਾ ਬੋਲਿਆ, ਨਾ ਕੋਈ ਵਜ਼ੀਰ ਬੋਲਿਆ, ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਇਹਦਾ ਮਤਲਬ ਮੰਨ ਕੇ ਚੱਲੋ, ਬਾਕੀ ਤਾਂ ਬੰਦੇ ਨਾੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਸੀ ਗੁਰੂ ਦੇ ਰਾਖੇ ਹੈ, ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ? ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ। ਤਾਂ ਫਿਰ ਤੁਸੀਂ ਖੜੇ ਕਿਉਂ? ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ, ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ ਨਾ, ਤੇ ਆਪਾਂ ਕੀ ਲੈਣਾ, ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਆਂ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ, ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ ਇੱਕ ਹੋਈਏ, ਦੋ ਹੋਈਏ, ਤਿੰਨ ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਿ ਦਿਓ ਕਿਉਂ ਖੜੇ ਸੀ, ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਿ ਦਿਓ ਸਤਵੰਤ ਸਿੰਘ ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ, ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ, ਤੁਸੀਂ ਜ਼ਮਾਨਤਾਂ ਜ਼ਬਤ ਕਰਾ ਲੈਂਦੇ ਹੋ। ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ 28-29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ, ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ, ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ, ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ, ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ। ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ, ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ। ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ, ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ, ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ, ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ।
ਜੀ। ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ, ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਝ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ। ਆਸ ਆ, ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ ਅਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ, ਪੰਥ ਦੀਆਂ, ਕੌਮ ਦੀਆਂ ਅਤੇ ਲੋਕਾਂ ਦੀਆਂ। ਜੀ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਹਿਬ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਉਹਨੂੰ ਜੇਲ੍ਹ 'ਚ ਭੇਜਦਾ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ ਹੈ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਝੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਹਨੂੰ ਜਲਾਲਤ ਆ। ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਕਿਹੜਾ ਰਿਹਾ। ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਗਿਆ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ, ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਤੱਕਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ, ਤੇ ਮੈਨੂੰ ਕੱਪੜੇ ਜਦੋਂ ਜਦੋਂ ਕੱਪੜੇ ਨਾਲ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਨਾਲ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਬਾਹਰ ਜਾਣੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ, ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ। ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ
ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ ਐਮਪੀ ਦੀ ਚੋਣ ਲੜੂੰਗਾ, ਐਮਐਲਏ ਦੀ ਚੋਣ ਲੜੂੰਗਾ, ਮੈਂ ਐਮਐਲਏ ਵਜ਼ੀਰ ਬਣ ਜੂਗਾ। ਤਾਂ ਬੰਦੇ ਦੀ ਸਾਰਿਆਂ ਦੀ ਹੁੰਦੀ ਹੈ ਕਿ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ। ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਅਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ ਬੀਜੇਪੀ ਅਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਦੋਂ ਆਏ ਅਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਗਏ। ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ 'ਤੇ ਵੱਜੀਆਂ ਅਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਅਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਹਿੰਦੇ ਮੂਰਖਾਂ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਜ਼ਿਲਕਾ ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ, ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਅਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਅਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਅਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ। ਜਦੋਂ ਗਿਆ ਅਤੇ ਅਗਲੇ ਦਿਨ ਆਉਣਾ ਸੀ, ਦਰਬਾਰ ਸਾਹਿਬ 'ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ, ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਅਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰੀਆਂ ਮੂਰੀਆਂ ਅਤੇ ਭਜਾ ਦਿੱਤਾ। ਅਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਅਤੇ ਚਲੋ ਜੀ, ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਅਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਅਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਅਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ, ਅਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ ਅਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ। ਬੜੇ ਵਾਰੀ ਕੁੱਟ ਖਾਧੀ, ਮੇਰੇ ਬਾਪ ਨੂੰ ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ, ਅਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਸੀ, ਜੇਲ੍ਹ 'ਚ ਭੇਜ ਦਿੰਦੇ ਸੀ। ਅਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਅਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਅਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਅਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਾਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ, ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਅਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ, ਅਣਖਾਂ ਸੰਤਾਂ ਦੀ ਸੋਚ 'ਤੇ ਅੱਜ ਵੀ ਉਸੇ 'ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ, ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਤਾਂ ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ
ਫਿਰ ਬੰਦਾ ਭੈੜਾ ਲੱਗਦਾ ਸਾਰੀ ਵਾਰੀ ਕਹੀ ਜਾਵੇ ਤਾਨੇ ਮੇਨੇ ਵਾਲੀ ਥੋੜੀ ਆ ਮੈਂ ਹਾਂ ਉਹ ਉਹਨਾਂ ਨੂੰ ਚੰਗਾ ਲੱਗਿਆ ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ ਮੈਨੂੰ ਨਹੀਂ ਸਹੀ ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ ਹਾਂ ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ ਅਕਾਲੀ ਦਲ ਹੈ ਜੀ ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ ਅਕਾਲੀ ਦਲ ਤਾਂ ਕੋਈ ਹੈ ਨਹੀਂ ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ ਇਹ ਤਾਂ ਦਲ ਤਾਂ ਅਕਾਲੀ ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ ਨਹੀਂ ਮੈਂ ਕਿਹਾ ਮੇਰੇ ਕਾਹਨ ਸਾਹਿਬ ਮੈਂ ਤਾਂ ਫਤਿਹ ਬਣਾਇਆ ਜੀ ਸ਼੍ਰੋਮਣੀ ਅਕਾਲੀ ਦਲ ਮਰੋ ਫਤਿਹ ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ ਮੈਂ ਕਿਹੜਾ ਰੋਕਦਾ ਜੀ ਮੈਨੂੰ ਜਲਲ ਤਾਂ ਨਹੀਂ ਚੱਲੀ ਜਾਂਦੀ ਨਹੀਂ ਚੱਲੀ ਜਾਂਦੀ ਮੈਂ ਨਹੀਂ ਚੱਲਦਾ ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ ਰੌਲਾ ਪਿਆ ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ ਕਿਵੇਂ ਉਹ ਗੱਲਾਂ ਬਾਹਰ ਆਈਆਂ ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ ਜਿਹੜੇ ਪੰਥ ਦੇ ਵਾਰਸ ਸੀਗੇ ਉਹਨਾਂ ਨੂੰ ਬੋਲਣਾ ਚਾਹੀਦਾ ਸੀ ਜਦੋਂ ਬਾਈਕਾਟ ਹੋ ਗਿਆ ਤੁਸੀਂ ਕਦੇ ਸੁਣਿਆ ਨਹੀਂ ਕਦੇ ਜਾਂ ਤਾਂ ਪੜ੍ਹਿਆ ਨਹੀਂਗਾ ਜਾਂ ਕਦੇ ਧਿਆਨ ਨਹੀਂ ਦਿੱਤਾ ਮੈਂ ਤਾਂ ਉਦੋਂ ਦਾ ਹੀ ਬੋਲਿਆ ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ ਐਸਪੀ ਰਿਟਾਇਰ ਹੋਇਆ ਤੇ ਮੇਰਾ ਕਲਾਸ ਫੈਲੋ ਸੀ ਥਾਣੇਦਾਰ ਸੀ ਥਰਮਲ ਪਲਾਂਟ ਦਾ ਉੱਥੇ ਫਿਰ ਮੈਨੂੰ ਵੀ ਫੜ ਲਿਆ ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ ਬਾਬਾ ਜੋਗਿੰਦਰ ਸਿੰਘ ਨੂੰ ਵੀ ਫੜ ਲਿਆ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ ਫਿਰ ਇਹ ਸਾਰੇ ਦੇ ਉੱਥੇ ਫੜ ਲਏ ਬਾਈਕਾਟ 'ਚ ਤੇ ਜੇ ਵੋਟਾਂ ਪੈਣੀਆਂ ਸੀਗੀਆਂ ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ ਉਹਦੇ ਵਿੱਚ ਰਹੇ ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ ਕਿਰਪਾਨ ਦਾ ਇਸ਼ੂ ਕਰਕੇ ਉੱਥੇ ਅਸੀਂ ਰਹੇ ਜੇਲ੍ਹ ਚਲੇ ਗਏ ਸਾਰੇ ਇਹ ਵੀ ਜੇਲ੍ਹ 'ਚ ਗਏ ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ ਜਦੋਂ ਅਸੀਂ ਰਿਹਾ ਹੋਏ ਬਿਆਨ ਚੀਫ ਮਿਨਿਸਟਰ ਬਣ ਗਿਆ ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ ਪਾਸੇ ਹੋ ਗਏ ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ ਸੰਤਾਂ ਦੀ ਸੋਚ ਕਰਦੇ ਸੀ ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ ਜਰਨਲ ਸਦੇਕ ਸਿੰਘ ਭਾਈ ਅਮਰੀਕ ਸਿੰਘ ਜਰਨਲ ਸਦੇਕ ਸਿੰਘ ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ ਆਪਣਾ ਆਈਕਨ ਮੰਨਦੇ ਸੀਗੇ ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਤੇ ਫਿਰ ਭਾਈ ਉਹਨਾਂ ਤੇ ਜ਼ਬਰ ਕਰਨਾ ਮੈਂ ਫਿਰ ਉੱਥੋਂ ਭਗੌੜ ਸਿੰਘ ਹੋ ਗਿਆ ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ ਕਦੇ ਕਿਤੇ ਰਹਿਣਾ ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ ਜਗਰਾਉਂ ਨੂੰ ਆਇਆ ਸੀ ਕਿਸੇ ਕੰਮ ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ ਤੇ ਜਦੋਂ ਅਸੀਂ ਭਲਵਾਨ ਦਾ ਢਾਬਾ ਉੱਥੇ ਸੜਕ ਨਹੀਂ ਹੁੰਦੀ ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ ਉੱਥੇ ਜੇ ਮੈਂ ਆ ਕੇ ਬੈਠਾ ਸੀ ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ ਫਟਾਫਟ ਮੈਨੂੰ ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ ਬਾਹਾਂ ਮੇਰੇ ਗਲੇ 'ਚ ਐਂ ਤੇ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨੈਟ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ ਤਾਂ ਮੂੰਹ 'ਚ ਉਂਗਲਾਂ ਪਾਈਆਂ ਫਿਰ ਜਦੋਂ ਪਾ ਕੇ ਸਾਨੂੰ ਲੈ ਗਏ ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ ਭੁੰਜੇ ਬੈਠੋ ਮੈਂ ਬੈਠਣ ਲੱਗਾ ਕੁਰਸੀ 'ਤੇ ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ ਭੁੰਜੇ ਬਿਠਾਤਾ ਜਦੋਂ ਤੇ ਮੈਨੂੰ ਕਹਿੰਦੇ ਕੱਪੜੇ ਲਾ ਦਿਓ ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ ਫਿਰ ਮੈਨੂੰ ਕਹਿੰਦੇ ਤੈਨੂੰ ਦੱਸ ਦਿਆਂ ਕਿਹੜੀ ਪਾਰਟੀ ਦਾ ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੋਈ ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ ਥੱਲੇ ਸਿੱਟਣ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ ਸਾਰਾ ਕੁਝ ਪਾੜਤਾ ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ ਜਿਹੜਾ ਥੱਲੇ ਵਾਲਾ ਨਿੱਕਾ ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ ਇਹਨਾਂ ਦੇ ਵਿੱਚ ਦੀ
ਬਾਹਾਂ ਦੇ ਤੇ ਕੇਸ ਮੇਰੇ ਫੜ ਕੇ ਤੇ ਐ ਹਵਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ ਤੇ ਘੋਟਾ ਮੇਰਾ, ਮੈਂ ਅੱਗੇ ਵੀ ਮੇਰੇ ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ ਫੇਰੀ, ਡਾਂਗ ਹੁੰਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ, ਤੇ ਜਦੋਂ ਮੇਰੇ ਫੇਰੀ ਤੇ ਕੀਮਾ ਬਣ ਗਿਆ। ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ, ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ? ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡਿੰਗ ਹੋਈ, ਕੀ ਗੱਲ? ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਹੈਰਾ ਗੇਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ ਇਹ, ਕੋਈ ਹੈ ਥੋੜ੍ਹਾ। ਚਲੋ ਜੀ, ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ, ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ, ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਹਾ ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ, ਉਹਨੇ ਫਿਰ ਮੇਰੇ ਕਟਾਪਾ ਚਾੜਤਾ ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟਿਆ, ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ, ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ, ਤੇ ਉਹ ਮੈਨੂੰ ਜਦੋਂ ਕੁੱਟਿਆ ਤੇ ਬੁਰਾ ਹਾਲ, ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ, ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਤੇ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ, ਉਹਨੇ ਉਹਦਾ ਬੀਬੀ ਦਾ ਕਸ਼ਹਿਰਾ ਤਾਂ ਹੈਗਾ ਸੀਗਾ, ਉਹ ਵੀ ਲੁਹਾਤੀ, ਉਹਦੇ ਘੋਟਾ ਲਾਈ ਜਾਂਦੇ, ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ, ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਵੇਖਿਆ ਤੇ ਫਟਾਫਟ ਨਟ ਖੋਲ੍ਹੇ, ਤੇ ਨਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ, ਤੇ ਮੇਰੇ ਤੇ ਚਪੇੜਾ ਮਾਰ ਕੇ ਧੂ ਕਹਿ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ। CI ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਵੀ ਪੁਲਿਸ DSP ਸਾਬਕਾ ਨੇ ਪੇਸ਼ ਕੀਤਾ, ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀ ਮਾਲਸ਼ ਮੂਲਸ਼ ਕਰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ, ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐ ਹਵਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ, ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਣ ਕਹਿੰਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ। ਤੇ ਉਸ ਤੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ, ਉਸ ਤੋਂ ਬਾਅਦ ਫਿਰ ਮੈਨੂੰ ਕੱਢਿਆ। ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ, ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ, ਤੇ ਉਹਦੀ ਨਾ ਬਾਂਹ ਕੰਮ ਕਰਦੀ, ਬਸ ਉਹ ਕੀ ਕਰਦੇ ਸੀ। ਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ। ਉਸ ਤੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ, ਤੇ ਉਸ ਤੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ, ਤੇ ਮੈਨੂੰ ਨਾ ਪਿਸ਼ਾਬ ਦੀ ਹਾਜਤ ਸੀਗੀ। ਜਦੋਂ ਚੱਕ ਕੇ ਲਗਾਏ, ਲੈਟਰਾਂ ਨਾਲ ਬਣੀਆਂ ਸੀਗੀਆਂ, ਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ, ਕੁਝ ਹਮਦਰਦ ਵੀ ਹੁੰਦੇ ਵਿੱਚ, ਵੀ ਕੌਣ ਹੈ? ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕੌਂਕੇ ਨੂੰ ਨਿੱਜੀ ਤੌਰ 'ਤੇ ਜਾਣਦੇ ਸੀ, ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ, ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ, ਤੇ ਉਦੋਂ ਤੋਂ ਮੈਂ ਹਾਜ਼ਰ ਸੀ ਉਸ ਸਰਬੱਤ ਖਾਲਸੇ ਦੇ ਵਿੱਚ ਵੀ, ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ, ਤਾਂ ਫਿਰ ਜਦੋਂ ਜਥੇਦਾਰ ਕਰਦਾ ਸੀ, ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ, ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ, ਤੇ ਜਦ ਬਹੁਤ ਗੁੱਡੇ, ਬਸ ਜਥੇਦਾਰ ਹੋ ਲਮਕਦੇ ਹੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ, ਜਿਹੜਾ ਜਿੱਥੇ ਉਹ ਕਮਰੇ 'ਚ ਉਸ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ, ਸਾਰੀ ਰਾਤ ਕਊ ਕਰਲਾਟ ਪਈ ਜਾਂਦਾ ਹੁੰਦਾ ਸੀ। ਤੇ ਫਿਰ ਇੱਕ ਦੂਜੇ ਦਿਨ ਸਵਰਨਕੋਟ ਆਇਆ, ਸਵਰਨਕੋਟ ਨੇ ਸਾਰੇ ਬਾਹਰ ਕੱਢ ਲਏ, ਟ੍ਰੇਨ ਲੰਮੇ ਸਵਰਨਕੋਟ ਨੇ ਜਦੋਂ ਬਾਹਰ ਕੱਢ ਲਏ, ਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ, ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜ੍ਹੇ ਸੀਗੇ। ਸਵਰਨਕੋਟ ਨਾਲ ਕਮਲਜੀਤ ਸੀ, ਸੋਢੀ ਸੀਗੇ, ਇਹ ਸਾਰਾ ਹਮਲਾ ਸੀਗਾ। ਤੇ ਇਹ ਤਾਂ ਜਿਹੜੇ ਗਨ ਮੈਨ ਸੀ ਤਾਂ ਕਿੱਲੜੀਆਂ ਪਾਉਂਦੇ, ਸ਼ਰਾਬ ਪੀ ਕੇ ਨੱਚਦੇ ਹੁੰਦੇ ਸੀ, ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨਕੋਟ ਠੋਕ ਦਿਓ, ਜਿਹਨੂੰ ਕਹਿੰਦਾ ਠੋਕ ਦਿਓ ਪਾਰ ਕੱਢੀ ਜਾਂਦਾ, ਠੋਕ ਦਿਓ, ਇਨਕੁਆਇਰੀ ਕਰ ਲਓ, ਠੋਕ ਦਿਓ, ਮੇਰੇ 'ਤੇ ਗੱਲ ਆਈ, ਇਨਕੁਆਇਰੀ ਕਰ ਲਓ, ਹੈਂ ਠੋਕ ਦਿਓ। ਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ, ਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ, ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ, ਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ, ਤੇ ਫਿਰ ਭਾਈ ਅਗਲੇ ਦਿਨ ਹੁਣ ਫਿੱਤੀ ਲਾ ਦਿੰਦੇ ਸੀ ਥਾਣੇਦਾਰ ਤੋਂ
ਬਣ ਜਾਂਦਾ ਸੀ, ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਤੇ ਫਿਰ ਇਹਨਾਂ ਨੇ ਲੈਣ ਕੇ ਫੀਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਝ ਕੀਤਾ। ਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ, ਮੈਂ ਇੱਕ ਬੰਦੇ ਨੂੰ ਗੱਲ ਦੱਸ ਦਿੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ ਤੇ ਆਏ ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ, ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73, ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ, ਆਪਣੇ ਸੱਦਿਆ ਘਰੇ। ਉਹ ਸਕੂਟਰ ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰਾ ਆਲੇ ਦੁਆਲੇ ਕੁਝ ਮੁਖਬਰਾ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਜੋ ਸਕੂਟਰ ਲੈ ਕੇ ਗਿਆ, ਜਦੋਂ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ। ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ। ਉਹ ਫਿਰ ਕਿਉਂਕਿ ਸਾਡੇ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ। ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਝੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ। ਇਹ ਤਾਂ ਨਾ ਹੀ ਸੋਚੀਏ, ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ, ਤਾਂ ਜਦੋਂ ਗਏ ਤੇ ਉਹਦੇ ਕੋਲੇ, ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ, ਵੀ ਸਾਡਾ ਮੁੰਡਾ। ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ, ਤੇ ਜਦੋਂ CI ਸਟਾਫ 'ਚ ਮਿਲੇ, ਤੇ CI ਸਟਾਫ 'ਚ ਮਿਲੇ ਤੇ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ। ਤੇ ਉਹਨੂੰ ਕਹਿੰਦਾ ਲਿਆ ਵਿਖਾ ਥਵਾ, ਮੈਂ ਵੇਖਿਆ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ, ਛੱਡ, ਕੁੱਟਿਆ ਬਹੁਤ ਜ਼ਿਆਦਾ ਆ, ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ। ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ, ਤਾਂ ਫਿਰ 3 ਦਿਨ CI ਸਟਾਫ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ, ਤੇ ਮੈਨੂੰ ਅਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ, ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ JFC ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤਾਂ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CI ਸਟਾਫ ਜੀ ਵੇਖ ਕੇ ਆਏ, ਤੇ ਮੇਰੇ ਭਰਾ, ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ 'ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ। ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ, ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ। ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ, ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕਮਰੇ ਕਰਾਓ। ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ, ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ, ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਜਾਲੀ ਤੋਂ, ਸਾਡੇ ਰਿਸ਼ਤੇਦਾਰ ਆ, ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ। ਉਹ ਸਾਰੇ ਮੈਨੂੰ ਜਦੋਂ ਲੈ ਗਏ, ਤੇ ਫਿਰ ਜਦੋਂ ਮੈਂ ਨਹਾਤਾ ਤੁਰਿਆ ਤਾਂ ਜਾਂਦੇ ਨਹਾਤਾ, ਤੇ ਮੇਰੇ ਸਾਰੇ ਕੇਸ ਵਾਏ, ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ, ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਉੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ। ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੀ ਚਲੋ ਜਰਾ 20 ਕੁ ਦਿਨ ਬੀਤੇ, ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ ਮੇਰੇ। ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ, ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ, ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ। ਮੇਰੇ ਕੋਲ ਕਾਲਾ ਕੋਟ ਪਾ ਜੀ, ਮੈਂ ਜਦੋਂ ਸਾਈਡ ਦੀ ਭੱਜ ਕੇ ਨਿਕਲਿਆ ਹੈ, ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕੰਪ 'ਚ ਡਿੱਗ ਪਿਆ,
ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ 'ਚ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜਬਰ ਹੋਇਆ, ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ, ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ। ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ, ਰਾਗੀ ਬਣ ਗਏ। ਠੀਕ ਹੈ, ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ, ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੀ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ, ਉਹਦੇ 'ਚ ਕੈਪਟਨ ਵੀ ਰਲਿਆ, ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ, ਉਹਦੇ ਕਰਨ ਜਸਪੇਰ ਵਾਲਾ ਵੀ ਰਲਿਆ, ਭਾਈ ਅਮਰੀਕ ਸਿੰਘ ਵੀ ਰਲਿਆ, ਮਾਨ ਸਾਹਿਬ ਵੀ ਰਲੇ, ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ, ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਦੋਂ ਜਾਰੀ ਕਰਿਆ, ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ, ਨਹੀਂ ਭਾਈ ਰਣਜੀਤ ਸਿੰਘ ਆਏ, ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ, ਸਾਡੇ ਜਥੇਦਾਰਾਂ ਨੇ ਨਹੀਂ ਗੱਲ ਕੀਤੀ। ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਇੱਕ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹ ਤੇ ਪੰਥ ਦਾ ਜਿਹੜਾ ਰਤਨਜੀਤ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ, ਉਹ ਵੀ ਨਹੀਂ ਬੋਲਿਆ, ਉਹ ਵੀ ਮੂਕ ਦਰਖਤ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤ ਦੀਆਂ ਉਦੋਂ ਇਕੱਠ ਕਰਕੇ, ਇਹ ਬੋਲੇ ਨਹੀਂ। ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ, ਮੇਰੀ ਮੈਂ ਰੌਲਾ ਪਾ ਕੇ ਮਰ ਗਿਆ। ਫਿਰ ਕਿਸੇ ਤਰੀਕੇ ਦੀ ਰਿਪੋਰਟ ਕਢਾਈ, ਅੱਜ ਤਾਂ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ, ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ। ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ, ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ, ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ। ਤੇ ਫਿਰ ਉਹਨੇ ਭਾਈ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ। ਤੇ ਫਿਰ ਉਲਟਾ ਕੀ ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ, ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ? ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ ਬਾਦਲ ਦੇ ਹਲਕੇ ਜਲੰਬੀ 'ਚ। ਤੇ ਫਿਰ ਇਹਦਾ ਡੈਡੀ ਸੀ, ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕਹੋਗੇ ਇਹਦਾ, ਜਦੋਂ ਮੈਨੂੰ ਛੱਡਿਆ ਤੇ ਤੜਕੀ ਕਹਿ ਦਿੱਤਾ ਤੇ ਜਥੇਦਾਰ ਕਹੋਗੇ ਭਾਈ ਭਗੌੜਾ ਹੋ ਗਿਆ। ਕਹਿੰਦੇ ਕੰਨੀਆਂ ਜਾ ਕੇ ਜਦੋਂ ਭਗੌੜਾ ਸਵਾਹ ਹੋਣਾ ਸੀ ਉਹ ਤਾਂ ਉੱਥੇ ਤਾਂ ਸ਼ਹੀਦ ਕਰਤਾ ਸੀ, ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਦੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ, ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ, ਮੇਰੀ ਬੀਪੀ ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ, ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ, ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ, ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ, ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਕੇਸ ਲੈ ਕੇ ਚੱਕ ਕੇ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਇਹ ਪੁਰਾਣਾ ਹੋ ਗਿਆ। ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ, ਇਹ ਰੰਜਨ ਲਖਣਪਾਲ ਨੇ ਦੱਸਿਆ। ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ, ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ,
ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ। ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ, ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੈਕਟਰੀ, ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਉਹਨੂੰ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ, ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ? ਜਿਹੜੇ ਬੈਂਸ ਚੀਫ ਮਿਨਿਸਟਰ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ ਐਮਐਲਏ ਜਿੱਤਿਆ ਸੀ। ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ, ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ, ਜਿਹੜਾ ਬਾਈਕਾਟ 'ਚ ਬਣਿਆ, ਕੋਈ ਬੋਲਿਆ? ਇੱਕ ਵੀ ਐਮਐਲਏ ਦੱਸੋ, ਕੋਈ ਐਮਐਲਏ ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, ਬੀਜੇਪੀ, ਆਰਸੀ ਇਕੱਠੇ ਆ, ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਦੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ, ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ ਐਸਜੀਪੀਸੀ ਮੈਂਬਰਾਂ ਦਾ ਥੋੜੀ ਕੀਤਾ, ਇਹਨਾਂ ਨੇ ਨੁਕਸਾਨ ਐਸਜੀਪੀਸੀ ਪ੍ਰਧਾਨ ਦਾ ਥੋੜੀ ਕੀਤਾ, ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ। ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਨੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਕਾਲ ਤੱਕ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਣ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਹੈ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ ਕਰ ਦਿਓ। ਉਹ ਮਾਫੀ ਦਾ ਪਤਾ ਕੁਰਸੀ ਬਚਾਓ ਮਾਫੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ। ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਕਾਲ ਤੱਕ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ। ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ? ਨਹੀਂ ਤੋੜਿਆ। ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ ਆਏ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਅਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਅਖੰਡ ਪਾਠ ਰੱਖਣਾ ਸ਼ਹੀਦਾਂ ਦਾ, ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ, ਤੋਂ ਹੈ ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ, ਅਸੀਂ ਜਾਣ ਲੱਗੇ ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ, ਪੰਥ ਨੂੰ ਵੇਖੋ, ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਇਕੱਲੇ ਦਾ ਹਿਸਾਬ ਕਰਾਂਗੇ। ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ ਹੈ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਇਨਸਾਫ ਮਿਲ ਜੂ? ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ। ਪ੍ਰਕਾਸ਼ ਸਿੰਘ ਬਾਦਲ ਨੂੰ ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਏ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕੀ ਨਹੀਂ? ਸਰਸੇ ਵਾਲਿਆਂ ਨੇ ਚੁਕਾਏ ਕੀ ਨਹੀਂ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ। ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ, ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਦੱਸੋ ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਦੇ ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕਿੱਦੀ ਹੈ? ਪ੍ਰਤੱਖ ਨੂੰ ਮਾਰਨ ਦੀ ਮੋੜਾ ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ। ਭੀੜ ਦੇ ਵਿੱਚੋਂ ਇੱਕ ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47, ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ, ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ
ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਇਹ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ, ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ। ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕੁਛ ਖਾਏ। ਉਹ ਤਾਂ ਕਹਿੰਦਾ ਆਦ ਸੱਚ ਜਗਾਤ ਸੱਚ ਹੈਪੀ ਸੱਚ ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਹੈ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋ ਰਿਆ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ, ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ, ਸਵਾਮੀਨਾਥਨ ਨੂੰ ਮਿਲਿਆ ਨਹੀਂ, ਉਹ ਤਾਂ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆਇਆ, ਜਦੋਂ ਖਾਇਰ ਦੇ ਵਿੱਚ ਮੋਰਚਾ ਸੀਗਾ ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ, ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ ਉਹਦੀ ਸਿੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਕਹਿੰਦੇ। ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਆ। ਜਿਹੜਾ ਕੰਵਰ ਵਿਜੇ ਪ੍ਰਤਾਪ ਉੱਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ, ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ, ਉਹਨੂੰ ਸਜ਼ਾ ਹੁੰਦੀ ਸੀ ਜੇ ਉਹਦੇ ਕੋਲ ਜ਼ਮੀਨ ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਮਨਤਾਰ ਸਿੰਘ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ, ਉਹਦੇ ਬਾਰੇ ਉਸ ਮੋਰਚੇ ਨੇ ਕਿਹਾ। ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤੱਕ ਕਹਿੰਦੇ ਦੋਸ਼ੀ ਫੜੇ ਨਹੀਂ। ਤੁਸੀਂ ਦੱਸੋ, ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ। ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ 'ਚ ਪਵਾਇਆ ਤੇ ਭਾਵੇਂ ਉਹ ਸਰਕਾਰ ਨੇ ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ। ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ। ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ A ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ AC ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ A ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ? ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ। ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਸ ਤੋਂ ਬਾਅਦ ਉਹਨੇ ਸਾਡਾ, ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ। ਗੁਰੂ ਕੱਢ ਕੇ ਫਿਰ ਉਹਦੇ ਅੰਗ ਪਾੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ, ਫੜਨ ਤੋਂ ਬਾਅਦ ਇਹਨਾਂ ਨੇ ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ। ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ? ਗਲੀਆਂ ਦੇ ਉੱਤੇ ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ। ਫਿਰ ਸਾਡੇ ਗੁਰੂ ਨੂੰ ਲਾਈ ਅੱਗ। ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ। ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਆ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ। ਅਜਿਹਾ ਕੁਛ ਅਨੇਕਾਂ ਵਾਰ ਹੋਇਆ। ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ, ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ। ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ। ਅਸੀਂ ਲੜਾਈ ਬਾਦਲ ਕਹਿਣੇ ਵੀ ਬੋਲਦਾ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, 2 ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ
ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ, ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ ਮਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ ਜਦੋਂ ਗੁਰੂ ਗ੍ਰੰਥ ਦੇ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ, ਜਥੇਦਾਰ ਉੱਥੋਂ ਦਾ ਐਸਜੀਪੀਸੀ ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ ਦੱਸੋ? ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ, ਇਹਦਾ ਮਤਲਬ ਵੇਖੀ ਜੋ ਮਰਜ਼ੀ ਕਰੀ ਚਲੋ ਤੇ ਬਾਅਦ ਚ ਕਹਿ ਦੋ ਅਸੀਂ ਕੀਤਾ। ਐ ਨਹੀਂ ਹੁੰਦਾ ਜੇ ਉਹਦੀ ਪ੍ਰੈਸ ਸਾਥ ਦਿੰਦੀ ਆਈਬੀ ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਆ, ਜਿੰਨਾ ਕਾਂਗਰਸ ਦੋਸ਼ੀ ਉਹਨਾਂ ਬਾਦਲ ਵੀ ਦੋਸ਼ੀ ਆ, ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਆ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ, 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕਿਹਨੇ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉਸ ਮੋਰਚੇ ਦਾ ਕੀ ਬਣਿਆ? ਹਾਂ, ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ? ਤੁਸੀਂ ਕਿਹੜਾ ਖੜਾ ਛੱਡਤਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸੇ ਹੋਏ? ਇਹੀ ਸਵਾਲ ਖੜੇ ਹੁੰਦੇ ਨੇ ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਅਸੀਂ ਗੁਲਾਮ ਆ। ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ ਕਿ ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ। ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ। ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ। ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ ਤੁਹਾਡਾ ਵਾਹਗਾ ਬਾਰਡਰ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ। ਨੇਪਾਲ ਦਾ ਬਾਰਡਰ ਕਿਉਂ ਖੁੱਲ੍ਹਾ? ਬੰਗਲਾਦੇਸ਼ ਕਿਉਂ ਖੁੱਲ੍ਹਾ? ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲ੍ਹੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ? ਇਹੀ ਭੱਜੇ ਸਾਰੇ। ਕੌਣ ਭੱਜੇ ਆ? ਹਾਂ, ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਦੀ ਤੁਸੀਂ ਗੱਲ ਕਰਦੇ ਸੀ, ਉਹਨੇ ਆਹ ਕੀਤਾ, ਆਹ ਕੀਤਾ, ਆਹ ਕੀਤਾ, ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ, ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਤਾਂ ਇਕੱਠ ਜੀ ਚੱਲਦਿਆ ਸੀ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ ਅੱਜ ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦੇਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ ਹੈ। ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ, ਨਾ ਸਾਨੂੰ ਦਿੱਤਾ। ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ। ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ। ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ। ਅਫਸੋਸ ਜੀ, ਚੱਲ ਦੱਬੀ ਚੱਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਸੀ, ਮਹਾਰਾਜ ਦੀ ਸੀ, ਮਾਰ ਕੇ ਲੈ ਗਿਆ। ਮੇਰੀ ਕੀ ਹੈ? ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ। ਇਹਨਾਂ ਕੋਲ ਕੱਖ ਨਹੀਂ ਸੀਗਾ। ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ, ਐਂ ਤਾਂ ਨਹੀਂ ਮਰਦੇ। ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲ ਰਹੀ ਜਿਨ੍ਹਾਂ ਦੇ ਘਰ ਇੱਕ ਵੀ ਜ਼ਮੀਨ ਕੁੱਲੀ ਜੁੱਲੀ ਰੱਬ ਜੀ ਨੇ ਦਿੱਤਾ, ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ। ਇਹਨਾਂ ਐਂ ਤਾਂ ਨਹੀਂ ਮਰੇ। ਐਂ ਤਾਂ ਹੈਗੀ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨਾਂ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਬਾਈ ਗੋਡ ਮੈਨੂੰ ਕਦੇ ਨਹੀਂ ਆਇਆ। ਮੈਨੂੰ ਘਰ ਵੀ ਨਹੀਂ ਯਾਦ ਆਉਂਦਾ ਹੁਣ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ, ਚੱਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ। ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ। 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ ਮੇਬੀ। ਚੰਡੀਗੜ੍ਹ ਦੇ ਵਿੱਚ ਸੀ। ਉਦੋਂ ਇੱਕਦਮ ਧੱਕਾ ਵੱਜਿਆ? ਵੱਜਦਾ ਜੀ। ਦੇਖੋ ਜਿਹੜੇ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ, ਉਹ ਵੱਜਦਾ ਜ਼ਰੂਰ ਹੈ। ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ, ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ।
ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ, ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦਿਖੇ? ਵੇਲਾ ਲੰਘ ਗਿਆ ਜੀ। ਮੈਂ ਨਾ ਜਿਹੜੀ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ ਤੇ ਮੈਂ ਮਨ ਲੋਭੀ ਮਨ ਲਾਲਚੀ ਮਨ ਚੰਚਲ ਮਨ ਚੋਰ ਮਨ ਕੇ ਮਗਰ ਨਹੀਂ ਲੱਗੀ ਹੈ ਪਲਕ ਮਨ ਹੋ। ਮੈਂ ਮਨ ਦੇ ਨਾਲ ਨਹੀਂ ਸੀ ਗਿਆ। ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ, ਹੋ ਸਕਦਾ ਮੈਨੂੰ MP ਮਿਲ ਜੇ, ਸ਼ਾਇਦ ਗ੍ਰਾਂਟ ਮਿਲ ਜੇ, ਸ਼ਾਇਦ ਮੈਨੂੰ ਕੁਛ ਮਿਲ ਜੇ, ਇਹ ਮਨ ਕਹਿ ਦਿੰਦਾ ਹੈ। ਆ ਜਿਹੜੇ ਲੀਡਰ ਆ ਨਾ ਜਿਹੜੇ ਭੜਕਦੇ ਫਿਰਦੇ ਕਦੇ ਉਧਰ ਜਾਂਦੇ ਮਨ ਕਰਕੇ ਜਾਂਦੇ ਆ, ਦੇਖੀ ਇਹ ਐਂ ਵੇਲੇ ਅੱਜ ਇਕੱਠ ਹੋ ਗਿਆ ਭਾਨੇ ਦੇ ਇੱਥੇ ਚਲੀ ਸ਼ਾਇਦ ਮਿਲ ਜੇ, ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ ਸ਼ਾਇਦ ਇੱਥੇ ਲੱਭ ਜੇ, ਇਹ ਅੱਜ ਲਤੀਫਪੁਰੇ ਇਕੱਠ ਹੋ ਗਿਆ ਸ਼ਾਇਦ ਉੱਥੇ ਚਲੀਏ, ਕੰਮ ਨਹੀਂ ਕਰਦੇ ਫੀਲਡ ਦਾ। ਇਹ ਪਤਾ ਕੀ ਹੈ, ਹੁਣ ਲਤੀਫਪੁਰੇ ਇਕੱਠ ਘੱਟ ਹੈ, ਹੁਣ ਕੋਈ ਲੀਡਰ ਨਹੀਂ ਜਾਂਦਾ। ਅਸੀਂ ਬੈਠੇ ਇਕੱਲੇ ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ। ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ 1947 ਸਿਆਲਕੋਟ ਤੋਂ ਲਤੀਫਪੁਰੇ ਦੇ ਵਸੇ ਆ ਲੋਕ ਆ ਕੇ। ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਹੈ ਉਹ ਜਗ੍ਹਾ ਸਿੱਖ ਰਾਜ ਦੀ, ਫਿਰ ਰਹੀ ਅੰਗਰੇਜ਼ ਰਾਜ ਦੀ। ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ। ਉਦੋਂ ਤਾਂ ਜਲੰਧਰ ਦਾ DC ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਹੈ। ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ। ਉਹਨਾਂ ਦੇ ਘਰ ਢਾਹ ਤੇ ਰਾਸ਼ਨ ਕਾਰਡ ਉਹਨਾਂ ਦੇ, ਆਧਾਰ ਕਾਰਡ ਉਹਨਾਂ ਦੇ, ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ। ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ ਉਹਦਾ ਮਾਲਕ ਬਣ ਜਾਂਦਾ ਤੇ ਫਿਰ ਮੈਨੂੰ ਇਹ ਦੱਸੋ ਉਹ ਘਰ ਢਾਹ ਤੇ ਹੈ, ਮੈਨੂੰ ਦੱਸੋ ਫਿਰ ਚੱਲੋ 47 ਤੋਂ ਉੱਜੜ ਕੇ ਆ ਗਏ ਸਾਰੇ, ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ। ਵਿਆਹ ਲੋੜ ਸੀ ਉਦੋਂ ਦਿੱਤੀ, ਗਏ ਨਹੀਂ। ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ। ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ, ਨਹੀਂ ਹੈਗੇ, ਨਹੀਂ ਹੈਗੇ। ਅਸੀਂ ਪਹਿਲਾਂ ਕਹਿੰਦੇ ਬਾਜੋ ਨਹੀਂ ਬਚੇ, ਸਾਨੂੰ ਗਾਲਾਂ ਕੱਢਦੇ ਰਹੇ ਬਾਜੋ ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀਏ। ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ। ਜਿਹੜਾ ਕੋਟਕਪੂਰਾ ਸੀ, ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ, ਮੇਰੇ ਤੇ ਲੱਕੜਾਂ ਚੋਰੀ ਦਾ ਪਾਇਆ, ਮੋਹਕਮ ਸਿੰਘ ਦੇ ਪਾਇਆ, ਗੁਰਦੀਪ ਸਿੰਘ ਬਠਿੰਡੇ ਤੇ ਪਾਇਆ, ਉਹ ਸਾਰਿਆਂ ਦੇ ਪਰਚਾ ਪਾਤਾ। ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ। ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ। ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ। ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ, ਇਹਨੂੰ ਹਵਾਲਾ ਦਿਓ, ਠੀਕ ਹੈ। ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ ਮੈਨੂੰ ਰੋਪੜ ਭੇਜਤਾ, ਖਿਲਾਰਤਾ। ਮੇਰੇ ਘਰ ਦੇ ਨੂੰ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ, ਨਾ ਮੇਰੀ ਮਾਤਾ ਨਾ ਬਾਪ, ਕੋਈ ਪਾਰਟੀ ਦਾ ਮੁਲਾਕਾਤ ਬੰਦ, ਸਾਡੀ ਬੰਦ ਹੀ ਨਹੀਂ ਹੋਈ। ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ, ਫਿਰ ਇਹ ਮੁਲਾਕਾਤਾਂ ਬੰਦ। ਫਿਰ ਦਬਾਅ ਪਾਇਆ, ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ। ਉਦੋਂ ਤਾਂ ਬਰਗਾੜੀ ਮੋਰਚਾ ਲੱਗਿਆ ਹੀ ਨਹੀਂ ਸੀਗਾ। ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣ ਆ ਗਿਆ ਮਾਨਸਾ ਦੀ, ਮੈਂ ਮਾਨਸਾ ਤੋਂ ਖੜ ਗਿਆ 17 'ਚ ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ। ਤੇ ਜਿਤਾਇਆ ਕਿਹਨੂੰ? ਜਿਤਾਇਆ ਉਹ ਜਿਹੜਾ ਕਾਂਗਰਸ 'ਚੋਂ ਬਦਲ ਕੇ ਆਇਆ, ਫਿਰ ਕਾਂਗਰਸ ਚਲਾ ਗਿਆ ਮਾਨਸ਼ੀਆ। ਫਿਰ ਦੱਸੋ ਉਹ ਕੀ ਸੀ? ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ, ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ, ਕਚਰਾ ਹੀ ਚੋਰੀ ਖਾ ਗਿਆ ਸੀ। ਫਿਰ ਤੁਸੀਂ ਦੱਸੋ, ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਵੇ ਜਿਹੜੇ ਪੰਥ ਦੇ ਵਫਾਦਾਰ ਸੀ, ਉਹ ਸ਼ਾਮ ਨੂੰ ਮੇਰੇ ਕੋਲ ਆਉਂਦੇ, ਤੜਕੇ ਵੇਖੀ ਐਡੇ ਗਾਤਰੇ ਪਾਏ ਹੁੰਦੇ, ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ। ਤੁਸੀਂ ਨਾਜਰ ਸਿੰਘ ਮਾਨਸਾਈਆ ਦੀ ਗੱਲ ਕਰੀ ਆ, ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਸੀ? ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ, ਜਦੋਂ ਕਹੋ ਮੈਂ ਵਿਖਾ ਦੂੰ। ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ। ਹੁਣ ਮਨਤਾਰ ਤੁਹਾਨੂੰ ਨਹੀਂ ਪਤਾ ਕਲਤਾਰ ਸੰਧਵਾ ਸੀ, ਹੁਣ ਚੋਣ 'ਚ ਆਇਆ। ਚੋਣਾਂ ਹੋਈਆਂ, ਕੋਟਕਪੂਰੇ 'ਚ ਸਾਰਾ ਕੁਝ ਹੋਇਆ। ਤੇ ਫਿਰ ਸੰਧਵਾ ਖੜ ਗਿਆ। ਗਿਆਨੀ ਜੈਲ ਸਿੰਘ ਦਾ ਕੀ ਹੈ ਦੋਤਾ। ਤੇ ਫਿਰ ਦੱਸੋ ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕਿੱਧਰ ਆ ਗਿਆ? ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ? ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਆ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ। ਉਹ ਤਾਂ ਕਹੀ ਜਾਂਦੇ, ਪੁੱਛ ਲਓ ਫਿਰ ਉਹਨੂੰ। ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਨੇ, ਹੁਣ ਚੱਪੀ ਕਰ ਗਿਆ, ਦਿੱਤਾ ਇਨਸਾਫ। ਫਿਰ ਮੋਰਚਾ ਕਿਉਂ ਚੱਕ ਲਿਆ? ਫਿਰ ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ, ਮੈਂ ਚੱਕਿਆ। ਅਸੀਂ ਤਾਂ ਸਾਥ ਦਿੱਤਾ, ਅੱਜ ਵੀ ਸਾਥ ਦਿੱਤਾ, ਕੱਲ ਨੂੰ ਦਿੱਤਾ ਹੈ, ਕੱਲ ਨੂੰ ਵੀ ਤਿਆਰ ਹੋ। ਚੱਕਿਆ ਤਾਂ ਯਾਰ ਜਿੱਥੇ ਸਿੱਖ ਕਹਿਣਗੇ, ਜਿੱਥੇ ਕੌਮ ਦੀ ਗੱਲ ਹੋਊਗੀ, ਜ਼ਬਰ ਮੁਲਜ਼ਮ ਮਜ਼ਦੂਰ ਤੇ ਹੋਵੇ, ਕਿਸਾਨ ਤੇ ਹੋਵੇ, ਕਿਸੇ ਤੇ ਹੋਵੇ, ਜ਼ਬਰ ਸਿੱਖ ਕੌਮ ਤੇ ਹੋਵੇ, ਉਹਦੀ ਤੇ ਲੜਾਈ ਲੜ ਰਹੇ ਆ। ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ। ਤੁਸੀਂ ਦੱਸੋ, ਫਿਰ ਆ ਚੋਣਾਂ ਆਈਆਂ, ਲੋਕਾਂ ਨੇ ਮਨਤਾਰ ਬਰਾੜ ਖੜਾ, ਉੱਥੇ ਮੈਂ ਵੀ ਖੜਾ, ਮੇਰੀ ਤੇ ਜ਼ਬਾਨ ਤੇ ਜ਼ਬਤ,
ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000 ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈਆਂ ਨਾਲ ਖੜਿਆ ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ। ਮੇਰੇ ਹੱਕ 'ਚ ਨਾ ਢਾਡੀ ਬੋਲਿਆ, ਨਾ ਰਾਗੀ ਬੋਲਿਆ, ਨਾ ਕਥਾਵਾਚਕ ਬੋਲਿਆ, ਨਾ ਇੰਟਰਨੈਸ਼ਨਲ ਬਾਬਾ ਬੋਲਿਆ, ਨਾ ਇਲਾਕੇ ਦਾ ਬਾਬਾ ਬੋਲਿਆ, ਨਾ ਕੋਈ ਵਜ਼ੀਰ ਬੋਲਿਆ, ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਇਹਦਾ ਮਤਲਬ ਮੰਨ ਕੇ ਚੱਲੋ ਬਾਕੀ ਤਾਂ ਬੰਦੇ ਨਾੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਗੁਰੂ ਦੇ ਰਾਖੇ ਹੈ ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਇਹ ਕੀ ਗੱਲ ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ ਤਾਂ ਫਿਰ ਤੁਸੀਂ ਖੜੇ ਕਿਉਂ ਹੋ ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ। ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ ਨਾ ਤੇ ਆਪਾਂ ਕੀ ਲੈਣਾ, ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਆਂ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ, ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ ਇੱਕ ਹੋਈਏ, ਦੋ ਹੋਈਏ, ਤਿੰਨ ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਿ ਦਿਓ ਕਿਉਂ ਖੜੇ ਸੀ, ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਿ ਦਿਓ ਸਤਵੰਤ ਸਿੰਘ ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ, ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ। ਤੁਸੀਂ ਜਵਾਨ ਤਾਂ ਜ਼ਬਤ ਕਰਾ ਲੈਂਦੇ ਹੋ, ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ। ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ ਦੁਬਾਰਾ ਚਲਾ 28-29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ, ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ। ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ, ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ। ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ, ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ, ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ। ਹਾਂ ਜੀ। ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਝ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ। ਆਸ ਆ ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ ਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ, ਪੰਥ ਦੀਆਂ, ਕੌਮ ਦੀਆਂ ਤੇ ਲੋਕਾਂ ਦੀਆਂ। ਜੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਟਾਲਾ ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਇਹਨੂੰ ਜੇਲ੍ਹ 'ਚ ਭੇਜਦਾ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ ਤੇ ਮੈਂ ਤੁਹਾਨੂੰ ਕੀ ਦੱਸਾਂ। ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਰ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਹਨੂੰ ਜਲਾਲਤ ਆ। ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਗਿਆ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ, ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ
ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ ਲੀਆਂ। ਬਾਹਾਂ ਮੇਰੇ ਗਲੇ ਤੇ ਐਂ ਤੱਕ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ ਤੇ ਮੈਨੂੰ ਕੱਪੜੇ ਜਦੋਂ ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ ਲਈਆਂ। ਬਾਹਾਂ ਬੰਨ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਨਾਲ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ, ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ ਹੈ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਦੀ ਸਾਰਿਆਂ ਦੀ ਹੁੰਦੀ ਹੈ ਤੇ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ। ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ, ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ BJP ਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਆਏ ਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਕੇ ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ ਤੇ ਵੱਜੀਆਂ ਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਮੂਰਖਾਂ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਈਲ ਪਾਏ, ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ ਕਿਉਂਕਿ ਇਹ ਸੋਚ ਮੇਰੇ ਬਾਪ ਨੇ, ਅਜਾਇਬ ਸਿੰਘ ਸੀ ਤੇ ਸਾਰੀ ਟੀਮ ਨੇ, ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ, ਜਦੋਂ ਗਿਆ ਤੇ ਅਗਲੇ ਦਿਨ ਆਉਣਾ ਸੀ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ, ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰ ਮੂਰੀਆਂ ਤੇ ਭਜਾ ਦਿੱਤਾ। ਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਤੇ ਚਲੋ ਜੀ, ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ
ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਅਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਅਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਅਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ ਅਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ ਅਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ, ਬੜੇ ਵਾਰੀ ਕੁੱਟ ਖਾਧੀ, ਮੇਰੇ ਬਾਪ ਨੂੰ ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੂੰ। ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ, ਅਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਸੀ ਜੇਲ੍ਹ 'ਚ ਭੇਜ ਦਿੰਦੇ ਸੀ। ਅਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਅਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਅਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਅਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਾਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ, ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਅਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ, ਅਣਖਾ ਸੰਤਾਂ ਦੀ ਸੋਚ 'ਤੇ ਅੱਜ ਵੀ ਉਸੇ 'ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪਰ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ, ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਤਾਂ ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ। ਸਾਰੀ ਵਾਰੀ ਕਹੀ ਜਾਵੇ, ਤਾਨੇ ਮੇਣੇ ਵਾਲੀ ਥੋੜ੍ਹੀ ਆ ਮੈਂ। ਹਾਂ, ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ, ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ, ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ, ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਕਾਲੀ ਦਲ ਤਾਂ ਕੋਈ ਹੈ ਨਹੀਂ, ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ। ਇਹ ਤਾਂ ਦਲ ਤਾਂ ਅਕਾਲੀ। ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ, ਮੈਂ ਕਿਹਾ ਮੇਰੇ ਕਾਹਨ ਸਾਹਿਬ ਨੇ ਮੈਂ ਤਾਂ ਫਤਿਹ ਬਣਾਇਆ ਜੀ, ਸ਼੍ਰੋਮਣੀ ਅਕਾਲੀ ਦਲ ਮਰੋ ਫਤਿਹ। ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ, ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ? ਮੈਨੂੰ ਜਲਾਲਤ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ। ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ, ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂ ਤਾਂ ਪੜ੍ਹਿਆ ਨਹੀਂਗਾ ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ, ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ। ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ SP ਰਿਟਾਇਰ ਹੋਇਆ ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ, ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਵੀ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਜਿਹੜੇ ਉੱਥੇ ਫੜ ਲਏ ਬਾਈਕਾਟ 'ਚ, ਤੇ ਜੇ ਵੋਟਾਂ ਪੈਣੀਆਂ ਸੀਗੀਆਂ ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ, ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ,
ਕਿਰਪਾਨ ਦਾ ਇਸ਼ੂ ਕਰਕੇ ਹੂੰ ਉੱਥੇ ਅਸੀਂ ਰਹੇ, ਜੇਲ੍ਹ ਚਲੇ ਗਏ ਸਾਰੇ, ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬੈਂਸ ਚੀਫ ਮਿਨਿਸਟਰ ਬਣ ਗਿਆ। ਚੀਫ ਮਿਨਿਸਟਰ ਬਣ ਗਿਆ ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ। ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ 'ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ ਭਗੌੜ ਸਿੰਘ ਹੋ ਗਿਆ। ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ। ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ। ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਤੇ ਤਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨੈਟ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ। ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ। ਭੁੰਜੇ ਬੈਠੋ, ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ? ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦੇ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ। ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੋਈ, ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ 'ਤੇ ਘੋਟਾ ਵੀ ਰਿਹਾ, ਮੈਂ ਅੱਗੇ ਵੀ ਮੇਰੇ 'ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ, ਫੇਰੀ ਡਾਂਗ ਹੁੰਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ, ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ। ਤੇ ਜਦੋਂ ਮੇਰੇ ਫੇਰੀ 'ਤੇ ਕੀਮਾ ਬਣ ਗਿਆ, ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ, ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ? ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡਿੰਗ ਹੋਈ, ਕੀ ਗੱਲ? ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਹੈਰਾ ਗੇਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ ਇਹ, ਕੋਈ ਥੋੜ੍ਹਾ। ਚਲੋ ਜੀ, ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ, ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ, ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਹਾ ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ, ਉਹਨੇ ਫਿਰ ਮੇਰੇ ਕਟਾਪਾ ਚਾੜ੍ਹਤਾ। ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟਿਆ, ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ, ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ, ਤੇ ਉਹ ਮੈਨੂੰ ਜਦੋਂ ਕੁੱਟਿਆ ਤਾਂ ਬੁਰਾ ਹਾਲ, ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ, ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਤੇ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ, ਉਹਨੇ ਉਹਦਾ ਬੀਬੀ ਦਾ ਕਸ਼ਹਿਰਾ ਤਾਂ ਹੈਗਾ ਸੀਗਾ, ਉਹ ਵੀ ਲੁਹਾਤੀ, ਉਹਦੇ ਘੋਟਾ ਲਾਈ ਜਾਂਦੀ, ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ, ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਐਂ ਵੇਖਿਆ ਤੇ ਫਟਾਫਟ ਨੱਟ ਖੋਲ੍ਹੇ, ਤੇ ਨੱਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ ਤੇ ਮੇਰੇ 'ਤੇ ਚਪੇੜਾ ਮਾਰ ਕੇ ਧੂ ਕੇ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ। CI ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਕਿ ਪੁਲਿਸ DSP ਸਾਬਕਾ ਨੇ ਪੇਸ਼ ਕੀਤਾ, ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀ ਮਾਲਸ਼ ਮੂਲਸ਼ ਕਰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ, ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐਂ ਹਬਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ ਨੂੰ, ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਣ, ਕਹਿੰਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ।
ਤੇ ਉਦੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ ਉਦੋਂ ਬਾਅਦ ਫਿਰ ਮੈਨੂੰ ਕੱਢਿਆ। ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ, ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ ਤੇ ਉਹਦੀ ਨਾ ਬਾਂਹ ਕੰਮ ਕਰਦੀ, ਬਸ ਉਹ ਕੀ ਉਹ ਕਰਦੇ ਸੀ। ਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ। ਉਦੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ, ਤੇ ਉਦੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ ਤੇ ਮੈਨੂੰ ਨਾ ਪਿਸ਼ਾਬ ਦੀ ਹਾਲਤ ਸੀਗੀ। ਜਦੋਂ ਚੱਕ ਕੇ ਲਗਾਏ ਲੈਟਰਾਂ ਨਾਲ ਬਣੀਆਂ ਸੀਗੀਆਂ ਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ, ਕੁਝ ਹਮਦਰਦ ਵੀ ਹੁੰਦੇ ਵਿੱਚ, ਵੀ ਕੌਣ ਹੈ? ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕੌਂਕੇ ਨੂੰ ਨਿੱਜੀ ਤੌਰ 'ਤੇ ਜਾਣਦੇ ਸੀ। ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ, ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ, ਤੇ ਉਦੋਂ ਤੋਂ ਮੈਂ ਹਾਜ਼ਰ ਸੀ ਉਸ ਸਰਬੱਤ ਖਾਲਸੇ ਦੇ ਵਿੱਚ ਵੀ ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ ਤਾਂ ਫਿਰ ਜਦੋਂ ਜਥੇਦਾਰ ਆ ਕਰਦਾ ਸੀ, ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ, ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ ਤੇ ਜਦ ਬਹੁਤ ਗੁੱਡੇ ਬਸ ਜਥੇਦਾਰ ਹੋ ਲਮਕਦੇ ਹੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ, ਜਿਹੜਾ ਜਿੱਥੇ ਉਹ ਕਮਰੇ 'ਚ ਉਸ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ, ਸਾਰੀ ਰਾਤ ਕਊ ਕਰਲਾਟ ਪਈ ਜਾਂਦਾ ਹੁੰਦਾ ਸੀ। ਤੇ ਫਿਰ ਇੱਕ ਦੂਜੇ ਦਿਨ ਸਵਰਨ ਘੋਟਣਾ ਆਇਆ। ਸਵਰਨ ਘੋਟ ਨੇ ਸਾਰੇ ਬਾਹਰ ਕੱਢ ਲਏ, ਟ੍ਰੇਨ ਲੰਮੇ ਸਵਰਨ ਘੋਟ ਨੇ ਜਦੋਂ ਬਾਹਰ ਕੱਢ ਲਏ ਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ, ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜ੍ਹੇ ਸੀਗੇ। ਸਵਰਨ ਘੋਟ ਨਾਲ ਕਮਲਜੀਤ ਸੀ, ਸੋਢੀ ਸੀਗੇ। ਇਹ ਸਾਰਾ ਹਮਲਾ ਸੀਗਾ। ਤੇ ਇਹ ਤਾਂ ਜਿਹੜੇ ਗਨ ਮੈਨ ਸੀ ਤਾਂ ਕਿੱਲੜੀਆਂ ਪਾਉਂਦੇ, ਸ਼ਰਾਬ ਪੀ ਕੇ ਨੱਚਦੇ ਹੁੰਦੇ ਸੀ। ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨ ਘੋਟ ਠੋਕ ਦਿਓ, ਜਿਹਨੂੰ ਕਹਿੰਦਾ ਠੋਕ ਦਿਓ ਪਾਰ ਕੱਢੀ ਜਾਂਦਾ, ਠੋਕ ਦਿਓ, ਇਨਕੁਆਇਰੀ ਕਰ ਲਓ, ਠੋਕ ਦਿਓ, ਮੇਰੇ 'ਤੇ ਗੱਲ ਆਈ, ਇਨਕੁਆਇਰੀ ਕਰ ਲਓ, ਹੈਂ ਠੋਕ ਦਿਓ। ਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ। ਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ, ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ ਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ, ਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ। ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਝ ਕੀਤਾ। ਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ, ਮੈਂ ਇੱਕ ਬੰਦੇ ਨੂੰ ਗੱਲ ਦੱਸਦਾ ਹੁੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ, ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ 'ਤੇ ਆਏ ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73। ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ, ਆਪਣੇ ਸੱਦਿਆ ਘਰੇ। ਉਹ ਸਕੂਟਰ 'ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰ ਆਲੇ ਦੁਆਲੇ ਕੁਝ ਮੁਖਬਰ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਜੋ ਸਕੂਟਰ ਲੈ ਕੇ ਗਿਆ, ਜਦੋਂ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ 'ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ। ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ ਉਹ ਫਿਰ ਕਿਉਂਕਿ ਸਾਡੇ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ। ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਝੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ। ਇਹ ਤਾਂ ਨਾ ਹੀ ਸੋਚੀਏ, ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ ਤਾਂ ਜਦੋਂ ਗਏ ਤੇ ਉਹਦੇ ਕੋਲੇ ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ, ਵੀ ਸਾਡਾ ਮੁੰਡਾ। ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ। ਤੇ ਜਦੋਂ CI ਸਟਾਫ 'ਚ ਮਿਲੇ ਤੇ CI ਸਟਾਫ 'ਚ ਮਿਲੇ ਤੇ ਉਹ ਮੇਰੇ
ਚਾਚੇ ਦੇ ਲੜਕੇ ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ ਤੇ ਉਹਨੂੰ ਕਹਿੰਦਾ ਲੈ ਵਿਖਾ ਹੱਥ ਵਾ ਮੈਂ ਵੇਖ ਤੂੰ ਕੰਮ ਨਹੀਂ ਕੀਤਾ ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ ਛੱਡ ਕੁੱਟਿਆ ਬਹੁਤ ਜ਼ਿਆਦਾ ਆ ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ ਇਹਨੂੰ ਛੱਡ ਜ਼ਰੂਰ ਦੇਵਾਂਗੇ ਮਾਰਦੇ ਨਹੀਂ ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ ਤਾਂ ਫਿਰ 3 ਦਿਨ ਸੀ ਇਸ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ ਉਹ ਮਤਲਬ ਪੱਟੀ ਕਰ ਦਿੰਦਾ ਸੀਗਾ ਪਰ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ ਤੇ ਮੈਨੂੰ ਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ ਜਿਹੜਾ ਜਸਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ JFC ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ ਉਹ ਜਿਹੜਾ ਇੰਸਪੈਕਟਰ ਹੈ ਸਤਪਾਲ ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ ਅਸੀਂ ਕਿਹੜੇ ਜਾਂਦੇ ਸਤਪਾਲ ਆਏ ਕਿਉਂਕਿ ਸਾਰੇ ਤੇ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ ਤੇ ਜਦੋਂ ਅੰਦਰ CSW ਵੇਖ ਕੇ ਆਏ ਤੇ ਮੇਰੇ ਭਰਾ ਤੇ ਮੈਂ ਤਾਂ ਰੁਲਿਆ ਪਿਆ ਸੀ ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ ਕੱਪੜੇ ਪਾਉਂਦੇ ਰਹੇ ਰੋਟੀ ਘਰੋਂ ਆਉਂਦੀ ਰਹੀ ਜਦੋਂ ਲਿਆਂਦਾ ਉਹਨਾਂ ਨੇ ਸ਼ਰਿਆਮ ਪਿੰਡ ਚੋਂ ਲਿਆਂਦਾ ਹੈ ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ ਰੁਪਈ ਦਾ ਰੌਲਾ ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ। ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕੰਮ ਨੇ ਕਰਾਓ ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ ਮੈਂ ਫਿਰ ਅਗਲੇ ਦਿਨ ਕੀ ਕੀਤਾ ਜਾ ਕੇ ਜਦੋਂ ਮੈਂ ਛੁੱਟਿਆ ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਜਾਲੀ ਤੋਂ ਸਾਡੇ ਰਿਸ਼ਤੇਦਾਰ ਆ ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ ਉਹ ਸਾਰੇ ਮੈਨੂੰ ਜਦੋਂ ਲੈ ਗਏ ਤੇ ਫਿਰ ਜਦੋਂ ਮੈਂ ਨਾਤਾ ਤੁਰਿਆ ਤਾਂ ਜਾਂਦੇ ਨਾਤਾ ਤੇ ਮੇਰਾ ਸਾਰੇ ਕੇਸ ਵਾਏ ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਉੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ ਤੇ ਕਹਿੰਦੀ ਚਲੋ ਜਰਾ 20 ਕੁ ਦਿਨ ਬੀਤੇ ਪਿੰਡ ਹੀ ਜਾਏ। ਜਦੋਂ ਪਿੰਡ ਗਏ ਪਿੰਡ ਮੈਂ ਜੇ ਗਿਆ ਹੀ ਸੀਗਾ ਜੀ ਥੋੜ੍ਹਾ ਤੁਰਦਾ ਸੀ ਮੇਰੇ ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ ਮੇਰੇ ਕੋਲ ਕਾਲਾ ਕੋਟ ਪਾ ਜੀ ਮੈਂ ਜੋ ਸਾਈਡ ਦੀ ਭੱਜ ਕੇ ਨਿਕਲਿਆ ਹੈਂ ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ ਕਣਕ 'ਚ ਪਾਣੀ ਭਰਿਆ ਸੀ ਪਾਣੀ 'ਚ ਭਰੇ 'ਚ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ ਬਹੁਤ ਚਿਰ ਤੇ ਇਹ ਜਿਹੜਾ ਜ਼ਬਰ ਹੋਇਆ ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤਾਂ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ ਨਾ ਪੰਥ ਨੇ ਸੁਣੀ ਨਾ ਕੱਖ ਨਾ ਸੁਣੀ। ਤੁਸੀਂ ਦੱਸੋ ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ ਕਿਉਂਕਿ ਰੂਹ ਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ ਰਾਗੀ ਬਣ ਗਏ। ਠੀਕ ਹੈ ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੀ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ ਉਹਦੇ 'ਚ ਕੈਪਟਨ ਵੀ ਰਲਿਆ ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ ਉਹਦੇ ਕਰਨਲ ਜਸਪੇਰ ਵਾਲਾ ਵੀ ਰਲਿਆ ਭਾਈ ਅਮਰੀਕ ਸਿੰਘ ਵੀ ਰਲਿਆ ਮਾਨ ਸਾਹਿਬ ਵੀ ਰਲੇ ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਹਦੀ ਜਾਰੀ ਕਰਿਆ ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ ਨਹੀਂ ਭਾਈ ਰਣਜੀਤ ਸਿੰਘ ਆਏ ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ ਸਾਡੇ ਜਥੇਦਾਰਾਂ ਵੀ ਨਹੀਂ ਗੱਲ ਕੀਤੀ ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਇੱਕ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹ ਤੇ ਪੰਥ ਦਾ ਜਿਹੜਾ ਰਤਨ ਜੀ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ ਉਹ ਵੀ ਨਹੀਂ ਬੋਲਿਆ ਉਹ ਵੀ ਮੂਕ ਦਰਖਤ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤ ਦੀਆਂ ਉਦੋਂ ਇਕੱਠ ਕਰਕੇ ਇਹ ਬੋਲੇ ਨਹੀਂ ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ। ਮੇਰੀ ਮੈਂ ਰੌਲਾ ਪਾ ਕੇ ਮਰ ਗਿਆ। ਫਿਰ ਕਿਸੇ ਤਰੀਕੇ ਅਸੀਂ ਰਿਪੋਰਟ ਕਢਾਈ ਅੱਜ ਤੱਕ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ ਤੇ ਫਿਰ ਉਹਨੇ ਭਾਈ BP ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ
ਤੇ ਫਿਰ ਉਲਟਾ ਕੀ ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ, ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ ਬਾਦਲ ਦੇ ਹਲਕੇ ਜਲੰਬੀ 'ਚ। ਤੇ ਫਿਰ ਇਹਦਾ ਡੈਡੀ ਸੀ, ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕੌਂਕੇ ਦਾ ਜਦੋਂ ਮੈਨੂੰ ਛੱਡਿਆ ਤੇ ਤੜਕੀ ਕਹਿ ਦਿੱਤਾ ਤੇ ਜਥੇਦਾਰ ਕੌਂਕੇ ਭਾਈ ਭਗੌੜਾ ਹੋ ਗਿਆ, ਕਹਿੰਦੇ ਕੰਨੀਆਂ ਜਾ ਗਿਆ। ਜਦੋਂ ਭਗੌੜਾ ਸਵਾਹ ਹੋਣਾ ਸੀ ਉਹ ਤਾਂ ਉੱਥੇ ਤਾਂ ਸ਼ਹੀਦ ਕਰਤਾ ਸੀ, ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਦੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ, ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ, ਮੇਰੀ BP ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ, ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ, ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ, ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਕੇਸ ਲੈ ਕੇ ਚੱਕ ਕੇ ਜਦੋਂ BP ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਇਹ ਪੁਰਾਣਾ ਹੋ ਗਿਆ, ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ। ਇਹ ਰੰਜਨ ਲਖਣਪਾਲ ਨੇ ਦੱਸਿਆ, ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ, ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ। ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ, ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ, ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੈਕਟਰੀ, ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਹੁਣ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਨੇ, ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ, ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ, ਜਿਹੜੇ ਬੈਂਸ ਚੀਫ ਮਿਨਿਸਟਰ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ MLA ਜਿੱਤਿਆ ਸੀ। ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ, ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ, ਜਿਹੜਾ ਬਾਈਕਾਟ 'ਚ ਬਣਿਆ, ਕੋਈ ਬੋਲਿਆ? ਇੱਕ ਵੀ MLA ਦੱਸੋ, ਕੋਈ MLA ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, BJP, RCC ਇਕੱਠੇ ਆ, ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਦੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ, ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜ੍ਹੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ SGPC ਮੈਂਬਰਾਂ ਦਾ ਥੋੜ੍ਹੀ ਕੀਤਾ, ਇਹਨਾਂ ਨੇ ਨੁਕਸਾਨ SGPC ਪ੍ਰਧਾਨ ਦਾ ਥੋੜ੍ਹੀ ਕੀਤਾ, ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ, ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਨੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ਼ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਅਕਾਲ ਤਖਤ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਨ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਹੈ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ਼ ਕਰ ਦਿਓ। ਉਹ ਮਾਫ਼ੀ ਦਾ ਪਤਾ ਕੁਰਸੀ ਬਚਾਓ ਮਾਫ਼ੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫ਼ੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ। ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਅਕਾਲ ਤਖਤ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ। ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ, ਨਹੀਂ ਤੋੜਿਆ?
ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ ਆਏ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਹੈ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਅਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਅਖੰਡ ਪਾਠ ਰੱਖਣਾ ਸ਼ਹੀਦਾਂ ਦਾ, ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ, ਤੋਂ ਹੈ ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ, ਅਸੀਂ ਜਾਣ ਲੱਗੇ ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ, ਪੰਥ ਨੂੰ ਵੇਖੋ, ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਇਕੱਲੇ ਦਾ ਹਿਸਾਬ ਕਰਾਂਗੇ, ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ ਹੈ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਇਨਸਾਫ ਮਿਲ ਜੂ। ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ। ਪ੍ਰਕਾਸ਼ ਸਿੰਘ ਬਾਦਲ ਨੂੰ ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਏ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕੀ ਨਹੀਂ? ਸਰਸੇ ਵਾਲਿਆਂ ਨੇ ਚੁਕਾਏ ਕੀ ਨਹੀਂ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ, ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ, ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਦੱਸੋ, ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਦੇ, ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕਿੱਦੀ ਹੈ? ਪ੍ਰਤੱਖ ਨੂੰ ਮਾਰਨ ਦੀ ਮੋੜ ਆ। ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ, ਭੀੜ ਦੇ ਵਿੱਚੋਂ ਇੱਕ ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47, ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ। ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ। ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕੁਛ ਖਾਏ। ਉਹ ਤਾਂ ਕਹਿੰਦੇ ਆਦ ਸੱਚ ਜਗਾਤ ਸੱਚ ਹੈਪੀ ਸੱਚ ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਹੈ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋ ਰਿਆ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ, ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ, ਸਵਾਮੀਨਾਥਨ ਨੂੰ ਮਿਲਿਆ ਨਹੀਂ, ਉਹ ਤਾਂ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆ, ਜਦੋਂ ਖੈਰ ਦੇ ਵਿੱਚ ਮੋਰਚਾ ਸੀਗਾ, ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ, ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ, ਉਹਦੀ ਸੈੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਕਹਿੰਦੇ। ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਆ। ਜਿਹੜਾ ਕੰਵਰ ਵਿਜੇ ਪ੍ਰਤਾਪ ਉੱਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ, ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ, ਉਹਨੂੰ ਸਜ਼ਾ ਹੁੰਦੀ ਸੀ ਜੇ ਉਹਦੇ ਕੋਲ ਜ਼ਮੀਨ ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਮਨਤਾਰ ਸਿੰਘ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ,
ਉਹਦੇ ਬਾਰੇ ਉਸ ਮੋਰਚੇ ਨੇ ਕਿਹਾ, ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤਾਂ ਕਹਿੰਦੇ ਦੋਸ਼ੀ ਫੜੇ ਨਹੀਂ। ਹਾਂ ਤੁਸੀਂ ਦੱਸੋ, ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ, ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ 'ਚ ਪਾਇਆ ਤੇ ਭਾਵੇਂ ਉਹ ਸਰਕਾਰ ਨੇ ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ, ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ, ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ ਏ ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ ਏਸੀ ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ ਏ ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ? ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ, ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਸ ਤੋਂ ਬਾਅਦ ਉਹਨੇ ਸਾਡਾ, ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ, ਗੁਰੂ ਕੱਢ ਕੇ ਫਿਰ ਉਹਦੇ ਅੰਗ ਪਾੜੇ, ਅੰਗ ਪਾੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ, ਫੜਨ ਤੋਂ ਬਾਅਦ ਇਹਨਾਂ ਨੇ ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ, ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ? ਗਲੀਆਂ ਦੇ ਉੱਤੇ ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ, ਫਿਰ ਸਾਡੇ ਗੁਰੂ ਨੂੰ ਲਾਈ ਅੱਗ। ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ, ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਹੈ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ। ਅਜਿਹਾ ਕੁਛ ਅਨੇਕਾਂ ਵਾਰ ਹੋਇਆ, ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ। ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ। ਅਸੀਂ ਲੜਾਈ ਬਾਦਲ ਕਹਿਣੇ ਵੀ ਬੋਲਦਾ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, ਦੋ ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ, ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ, ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ, ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ ਬਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ, ਜਦੋਂ ਗੁਰੂ ਗ੍ਰੰਥ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ, ਜਥੇਦਾਰ ਉੱਥੋਂ ਦਾ ਐਸਜੀਪੀਸੀ ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ? ਦੱਸੋ। ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ, ਇਹਦਾ ਮਤਲਬ ਵੇਖੀ ਜੋ ਮਰਜ਼ੀ ਕਰੀ ਚਲੋ ਤੇ ਬਾਅਦ ਚ ਕਹਿ ਦੋ ਅਸੀਂ ਕੀਤਾ। ਐ ਨਹੀਂ ਹੁੰਦਾ। ਜੇ ਉਹਦੀ ਪ੍ਰੈਸ ਸਾਥ ਦਿੰਦੀ, ਆਈਬੀ ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਆ, ਜਿੰਨਾ ਕਾਂਗਰਸ ਦੋਸ਼ੀ ਉਹਨਾਂ ਬਾਦਲ ਵੀ ਦੋਸ਼ੀ ਆ, ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਆ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ, 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕਿਹਨੇ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉਸ ਮੋਰਚੇ ਦਾ ਕੀ ਬਣਿਆ? ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ? ਤੁਸੀਂ ਕਿਹੜਾ ਖੜਾ ਛੱਡਦਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸੇ ਹੋਏ? ਇਹੀ ਸਵਾਲ ਖੜੇ ਹੁੰਦੇ ਨੇ, ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ ਕਿ ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ, ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ, ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ, ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ, ਤੁਹਾਡਾ ਵਾਹਗਾ ਬਾਰਡਰ ਬੰਦ ਹੋ ਜਾਂਦਾ, ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ, ਤੁਹਾਡਾ ਰਾਜ ਹੁੰਦਾ ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ। ਨੇਪਾਲ ਦਾ ਬਾਰਡਰ ਕਿਉਂ ਖੁੱਲ੍ਹਾ? ਬੰਗਲਾਦੇਸ਼ ਕਿਉਂ ਖੁੱਲ੍ਹਾ? ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲ੍ਹੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ।
ਵੀ ਇਕੱਠੇ ਹੋ ਜਾਓ ਇਕੱਠੇ ਹੋ ਜਾਓ ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ, ਇਹ ਦੀ ਗੱਲ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ, ਇਹੀ ਭੱਜੇ ਸਾਰੇ। ਕੌਣ ਭੱਜੇ ਆ? ਹਾਂ, ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਦੀ ਤੁਸੀਂ ਗੱਲ ਕਰਦੇ ਸੀ ਉਹਨੇ ਆਹ ਕੀਤਾ ਆਹ ਕੀਤਾ ਆਹ ਕੀਤਾ, ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ, ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਅਸੀਂ ਤਾਂ ਇਕੱਠ 'ਚ ਹੀ ਚੱਲਦੇ ਸੀ, ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ, ਅੱਜ ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦਿਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ ਹੈ, ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ, ਨਾ ਸਾਨੂੰ ਦਿੱਤਾ। ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ। ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ। ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ। ਅਫਸੋਸ ਆ ਜੀ, ਚੱਲ ਦੱਬੀ ਚੱਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਹੁਣ ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਸੀ, ਮਹਾਰਾਜ ਦੀ ਸੀ, ਮਹਾਰਾਜ ਲੈ ਗਿਆ। ਮੇਰੀ ਕੀ ਹੈ? ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ, ਇਹਨਾਂ ਕੋਲ ਕੱਖ ਨਹੀਂ ਸੀਗਾ। ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ, ਐਂ ਤਾਂ ਨਹੀਂ ਮਰਦੇ, ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲ ਰਹੀ ਜਿਨ੍ਹਾਂ ਦੇ ਘਰੇ ਇੱਕ ਵੀ ਜ਼ਮੀਨ ਕੁੱਲੀ ਜੁੱਲੀ ਰੱਬ ਜੀ ਨੇ ਦਿੱਤਾ ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ। ਇਹਨਾਂ ਐਂ ਤਾਂ ਨਹੀਂ ਮਰੇ, ਐਂ ਤਾਂ ਹੈਗੇ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨਾਂ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਬਾਈ ਗੋਡ ਮੈਨੂੰ ਕਦੇ ਨਹੀਂ ਆਇਆ, ਮੈਨੂੰ ਘਰ ਵੀ ਨਹੀਂ ਯਾਦ ਆਉਂਦਾ ਹੁਣ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ, ਚਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ, ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ, 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ, ਮੇਬੀ ਚੰਡੀਗੜ੍ਹ ਦੇ ਵਿੱਚ ਸੀ। ਉਦੋਂ ਇੱਕਦਮ ਧੱਕਾ ਵੱਜਿਆ? ਵੱਜਦਾ ਜੀ। ਦੇਖੋ ਜਿਹੜੇ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ, ਉਹ ਵੱਜਦਾ ਜ਼ਰੂਰ ਹੈ। ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ, ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ। ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ, ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦਿਖੇ? ਵੇਲਾ ਲੰਘ ਗਿਆ ਜੀ। ਮੈਂ ਨਾ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ ਤੇ ਮੈਂ ਮਨ ਲੋਭੀ ਮਨ ਲਾਲਚੀ ਮਨ ਚੰਚਲ ਮਨ ਚੋਰ ਮਨ ਕੇ ਮਗਰ ਨਹੀਂ ਲੱਗੀ ਹੈ ਪਲਕ ਮਨ ਹੋ। ਮੈਂ ਮਨ ਦੇ ਨਾਲ ਨਹੀਂ ਸੀ ਗਿਆ। ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ, ਹੋ ਸਕਦਾ ਮੈਨੂੰ MP ਮਿਲ ਜੇ, ਸ਼ਾਇਦ ਗ੍ਰਾਂਟ ਮਿਲ ਜੇ, ਸ਼ਾਇਦ ਮੈਨੂੰ ਕੁਛ ਮਿਲ ਜੇ, ਇਹ ਮਨ ਕਹਿ ਦਿੰਦਾ। ਆ ਜਿਹੜੇ ਲੀਡਰ ਆ ਨਾ ਜਿਹੜੇ ਭੜਕਦੇ ਫਿਰਦੇ, ਕਦੇ ਉੱਧਰ ਜਾਂਦੇ ਮਨ ਕਰਕੇ ਜਾਂਦੇ ਆ। ਦੇਖੀ ਇਹ ਐਂ ਵੇਂਦੇ ਅੱਜ ਇਕੱਠ ਹੋ ਗਿਆ ਭਾਨੇ ਦੇ, ਇੱਥੇ ਚਲੀ ਸ਼ਾਇਦ ਮਿਲ ਜੇ, ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ, ਸ਼ਾਇਦ ਇੱਥੇ ਲੱਭ ਜੇ, ਇਹ ਅੱਜ ਲਤੀਫਪੁਰੇ ਇਕੱਠ ਹੋ ਗਿਆ, ਸ਼ਾਇਦ ਉੱਥੇ ਚਲੀਏ, ਕੰਮ ਨਹੀਂ ਕਰਦੇ ਫੀਲਡ ਦਾ। ਇਹ ਪਤਾ ਕੀ ਹੈ, ਹੁਣ ਲਤੀਫਪੁਰੇ ਇਕੱਠ ਘੱਟ ਹੈ, ਹੁਣ ਕੋਈ ਲੀਡਰ ਨਹੀਂ ਜਾਂਦਾ। ਅਸੀਂ ਬੈਠੇ ਇਕੱਲੇ, ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ। ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ 1947 ਸਿਆਲਕੋਟ ਤੋਂ ਲਤੀਫਪੁਰੇ ਦੇ ਵਸੇ ਆ ਲੋਕ ਆ ਕੇ। ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਹੈ ਉਹ ਜਗ੍ਹਾ ਸਿੱਖ ਰਾਜ ਦੀ, ਫਿਰ ਰਹੀ ਅੰਗਰੇਜ਼ ਰਾਜ ਦੀ। ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ। ਉਦੋਂ ਤਾਂ ਜਲੰਧਰ ਦਾ DC ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਹੈ। ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ। ਉਹਨਾਂ ਦੇ ਘਰ ਢਾਹ ਤੇ, ਰਾਸ਼ਨ ਕਾਰਡ ਉਹਨਾਂ ਦੇ, ਆਧਾਰ ਕਾਰਡ ਉਹਨਾਂ ਦੇ, ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ। ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ ਉਹਦਾ ਮਾਲਕ ਬਣ ਜਾਂਦਾ ਤੇ ਫਿਰ ਮੈਨੂੰ ਇਹ ਦੱਸੋ ਉਹ ਘਰ ਢਾਹ ਤੇ ਹੈ, ਮੈਨੂੰ ਦੱਸੋ ਫਿਰ ਚੱਲੋ 47 ਤੋਂ ਉੱਜੜ ਕੇ ਆ ਗਏ ਸਾਰੇ, ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ। ਵਿਆਹ ਲੋੜ ਸੀ ਉਦੋਂ ਦਿੱਤੀ, ਗਏ ਨਹੀਂ। ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ। ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ, ਨਹੀਂ ਹੈਗੇ, ਨਹੀਂ ਹੈਗੇ। ਅਸੀਂ ਪਹਿਲਾਂ ਕਹਿੰਦੇ ਬਾਜੋ ਬਾਜੋ, ਨਹੀਂ ਬਚੇ, ਸਾਨੂੰ ਗਾਲਾਂ ਕੱਢਦੇ ਰਹੇ ਬਾਜੋ ਬਾਜੋ ਬਾਜੋ। ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀਏ। ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ। ਜਿਹੜਾ ਕੋਟਕਪੂਰਾ ਸੀ, ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ, ਮੇਰੇ ਤੇ ਲੱਕੜਾਂ ਚੋਰੀ ਦਾ ਪਾਇਆ।
ਮੋਹਕਮ ਸਿੰਘ ਦੇ ਪਾਇਆ, ਗੁਰਦੀਪ ਸਿੰਘ ਬਠਿੰਡੇ ਤੇ ਪਾਇਆ, ਉਹ ਸਾਰਿਆਂ ਦੇ ਪਰਚਾ ਪਾਤਾ। ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ। ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ। ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ। ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ, ਇਹਨੂੰ ਹਵਾਲਾ ਦਿਓ, ਠੀਕ ਹੈ। ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ, ਮੈਨੂੰ ਰੋਪੜ ਭੇਜਤਾ, ਖਿਲਾਰਤਾ। ਮੇਰੇ ਘਰ ਦੇ ਨੂੰ ਮੇਰੀ ਨਾ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ ਨਹੀਂ, ਨਾ ਮੇਰੀ ਮਾਤਾ, ਨਾ ਬਾਪ, ਕੋਈ ਪਾਰਟੀ ਦਾ ਮੁਲਾਕਾਤ ਬੰਦ, ਸਾਡੀ ਬੰਦ ਹੀ ਨਹੀਂ ਹੋਈ। ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ, ਫਿਰ ਇਹ ਮੁਲਾਕਾਤਾਂ ਬੰਦ। ਫਿਰ ਦਬਾਅ ਪਾਇਆ, ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ, ਉਦੋਂ ਤਾਂ ਬਰਗਾੜੀ ਮੋਰਚਾ ਲੱਗਿਆ ਹੀ ਨਹੀਂ ਸੀਗਾ। ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣਾਂ ਆ ਗਿਆ ਮਾਨਸਾ ਦੀ, ਮੈਂ ਮਾਨਸਾ ਤੋਂ ਖੜ ਗਿਆ 17 'ਚ, ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ। ਤੇ ਜਿਤਾਇਆ ਕਿਹਨੂੰ? ਜਿਤਾਇਆ ਉਹ ਜਿਹੜਾ ਕਾਂਗਰਸ ਚੋਂ ਬਦਲ ਕੇ ਆਇਆ, ਫਿਰ ਕਾਂਗਰਸ ਚਲਾ ਗਿਆ ਮਾਨਸ਼ੀਆ। ਫਿਰ ਦੱਸੋ ਉਹ ਕੀ ਸੀ? ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ, ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ, ਕਚਰਾ ਹੀ ਚੋਰੀ ਖਾ ਗਿਆ ਸੀ। ਫਿਰ ਤੁਸੀਂ ਦੱਸੋ, ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਵੇ, ਜਿਹੜੇ ਪੰਥ ਦੇ ਵਫਾਦਾਰ ਸੀ, ਉਹ ਸ਼ਾਮ ਨੂੰ ਮੇਰੇ ਕੋਲ ਆਉਂਦੇ, ਤੜਕੇ ਵੇਖੀ ਐਡੇ ਐਡੇ ਗਾਤਰੇ ਪਾਏ ਹੁੰਦੇ, ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ। ਤੁਸੀਂ ਨਾਜਰ ਸਿੰਘ ਮਾਨਸਾਈਆ ਦੀ ਗੱਲ ਕਰੀ ਆ, ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਸੀ? ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ, ਜਦੋਂ ਕਹੋ ਮੈਂ ਵਿਖਾ ਦੂੰ। ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ। ਹੁਣ ਮਨਤਾਰ ਤੁਹਾਨੂੰ ਨਹੀਂ ਪਤਾ, ਤਲਤਾਰ ਸੰਧਵਾ ਸੀ, ਹੁਣ ਚੋਣ 'ਚ ਆਇਆ। ਹਾਂ, ਚੋਣਾਂ ਹੋਈਆਂ, ਹਾਂ, ਕੋਟਕਪੂਰੇ 'ਚ ਸਾਰਾ ਕੁਝ ਹੋਇਆ। ਹਾਂ, ਤੇ ਫਿਰ ਸੰਧਵਾ ਖੜ ਗਿਆ। ਗਿਆਨੀ ਜੈਲ ਸਿੰਘ ਦਾ ਕੀ ਹੈ? ਦੋਤਾ। ਤੇ ਫਿਰ ਦੱਸੋ, ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕੇ ਇੱਧਰ ਆ ਗਿਆ। ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ? ਬਾਅਦ ਤੋਂ ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਹਾਂ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਤਾਂ ਕਹੀ ਜਾਂਦੇ, ਪੁੱਛ ਲਓ ਫਿਰ ਉਹਨੂੰ। ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਨੇ, ਹੁਣ ਚੱਪੀ ਕਰ ਗਿਆ, ਦਿੱਤਾ ਇਨਸਾਫ। ਫਿਰ ਮੋਰਚਾ ਕਿਉਂ ਚੱਕ ਲਿਆ? ਫਿਰ ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ, ਮੈਂ ਚੱਕਿਆ। ਅਸੀਂ ਤਾਂ ਸਾਥ ਦਿੱਤਾ, ਅੱਜ ਵੀ ਸਾਥ ਦਿੱਤਾ, ਕੱਲ ਨੂੰ ਦਿੱਤਾ ਹੈ, ਕੱਲ ਨੂੰ ਵੀ ਤਿਆਰ ਹੋ। ਚੱਕਿਆ ਤਾਂ ਯਾਰ ਜਿੱਥੇ ਸਿੱਖ ਕਹਿਣਗੇ, ਜਿੱਥੇ ਕੌਮ ਦੀ ਗੱਲ ਹੋਊਗੀ, ਜ਼ਬਰ ਮੁਲਜ਼ਮ ਮਜ਼ਦੂਰ ਤੇ ਹੋਵੇ, ਕਿਸਾਨ ਤੇ ਹੋਵੇ, ਕਿਸੇ ਤੇ ਹੋਵੇ, ਜ਼ਬਰ ਸਿੱਖ ਕੌਮ ਤੇ ਹੋਵੇ, ਉਹਦੀ ਤੇ ਲੜਾਈ ਲੜ ਰਹੇ ਆ ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ। ਤੁਸੀਂ ਦੱਸੋ, ਫਿਰ ਆ ਚੋਣਾਂ ਆਈਆਂ, ਲੋਕਾਂ ਨੇ ਮਨਤਾਰ ਬਰਾੜ ਖੜਾ, ਉੱਥੇ ਮੈਂ ਵੀ ਖੜਾ, ਮੇਰੀ ਤੇ ਜ਼ਬਾਨ ਤੇ ਜ਼ਬਤ। ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000, ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਆ ਖੜਿਆ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ, ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ। ਮੇਰੇ ਹੱਕ 'ਚ ਨਾ ਢਾਡੀ ਬੋਲਿਆ, ਨਾ ਰਾਗੀ ਬੋਲਿਆ, ਨਾ ਕਥਾਵਾਚਕ ਬੋਲਿਆ, ਨਾ ਇੰਟਰਨੈਸ਼ਨਲ ਬਾਬਾ ਬੋਲਿਆ, ਨਾ ਇਲਾਕੇ ਦਾ ਬਾਬਾ ਬੋਲਿਆ, ਨਾ ਕੋਈ ਵਜ਼ੀਰ ਬੋਲਿਆ, ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਇਹਦਾ ਮਤਲਬ ਮੰਨ ਕੇ ਚੱਲੋ, ਬਾਕੀ ਤਾਂ ਬੰਦੇ ਨਾੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਗੁਰੂ ਦੇ ਰਾਖੇ ਹੈ, ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਇਹ ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ। ਤਾਂ ਫਿਰ ਤੁਸੀਂ ਖੜੇ ਕਿਉਂ? ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ, ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ ਨਾ, ਤੇ ਆਪਾਂ ਕੀ ਲੈਣਾ, ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਆਂ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ, ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ ਇੱਕ ਹੋਈਏ, ਦੋ ਹੋਈਏ, ਤਿੰਨ ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਿ ਦਿਓ ਕਿਉਂ ਖੜੇ ਸੀ, ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਿ ਦਿਓ ਸਤਵੰਤ ਸਿੰਘ, ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ, ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ, ਤੁਸੀਂ ਜ਼ਮਾਨਤਾਂ ਜ਼ਬਤ ਕਰਾ ਲੈਂਦੇ ਹੋ। ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ ਦੁਬਾਰਾ ਚਲਾ 28-29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ, ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ, ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ, ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ, ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ। ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ, ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ।
ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ, ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ, ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ। ਹਾਂ ਜੀ, ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ, ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਛ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ। ਆਸ ਆ, ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ ਅਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ, ਪੰਥ ਦੀਆਂ, ਕੌਮ ਦੀਆਂ ਅਤੇ ਲੋਕਾਂ ਦੀਆਂ। ਜੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ। ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਇਹਨੂੰ ਜੇਲ੍ਹ 'ਚ ਭੇਜਦੇ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਝੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਆ। ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਕਿਹੜਾ ਰਿਹਾ। ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਗਿਆ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ, ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ, ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ, ਬਾਹਾਂ ਮੇਰੇ ਗਲੇ 'ਚ ਐਂ ਤੱਕ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ, ਤੇ ਮੈਨੂੰ ਕੱਪੜੇ ਜਦੋਂ ਜਦੋਂ ਕੱਪੜੇ ਨਾਲ ਲਾਏ, ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ, ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਛ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ, ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ, ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਨਾਲ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਬਾਹਰ ਜਾਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ, ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ, ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ, ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ
ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ, ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, MLA ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਦੀ ਸਾਰਿਆਂ ਦੀ ਹੁੰਦੀ ਆ ਤੇ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ। ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ BJP ਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਆਏ ਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਕੇ ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ ਤੇ ਵੱਜੀਆਂ ਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਮੂਰਖਾਂ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਜ਼ਿਲਕਾ ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ, ਜਦੋਂ ਗਿਆ ਤੇ ਅਗਲੇ ਦਿਨ ਆਉਣਾ ਸੀ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰੀਆਂ ਮੂਰੀਆਂ ਤੇ ਭਜਾ ਦਿੱਤਾ। ਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਤੇ ਚਲੋ ਜੀ ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ ਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ ਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ, ਬੜੇ ਵਾਰੀ ਕੁੱਟ ਖਾਧੀ, ਮੇਰੇ ਬਾਪ ਨੂੰ ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਸੀ ਜੇਲ੍ਹ 'ਚ ਭੇਜ ਦਿੰਦੇ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਾਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ, ਅਣਖ ਸੰਤਾਂ ਦੀ ਸੋਚ ਤੇ ਅੱਜ ਵੀ ਉਸੇ ਤੇ ਚੱਲ ਰਹੇ ਹਾਂ।
ਨਹੀਂ ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਪਰ ਦੀ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਤਾਂ ਮੈਂ ਜਿਆਦਾ ਇਕੱਠੇ ਰਹੇ ਜਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ ਸਾਰੀ ਵਾਰੀ ਕਹੀ ਜਾਵੇ ਤਾਨੇ ਮੇਨੇ ਵਾਲੀ ਥੋੜੀ ਆ ਮੈਂ। ਹਾਂ ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ, ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ, ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਕਾਲੀ ਦਲ ਤਾਂ ਕੋਈ ਹੈ ਨਹੀਂ, ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ ਹੈ। ਇਹ ਤਾਂ ਦਲ ਤਾਂ ਅਕਾਲੀ ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ ਮੈਂ ਕਿਹਾ ਮੇਰੇ ਕਾਹਨ ਸਾਹਿਬ ਮੈਂ ਤਾਂ ਫਤਿਹ ਬਣਾਇਆ ਜੀ, ਸ਼੍ਰੋਮਣੀ ਅਕਾਲੀ ਦਲ ਮਰੋ ਫਤਿਹ, ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ, ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ? ਮੈਨੂੰ ਜਲਾਲਤ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ, ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂ ਤਾਂ ਪੜ੍ਹਿਆ ਨਹੀਂਗਾ ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ ਜਦੋਂ ਬਾਈਕਾਟ ਹੋ ਗਿਆ, ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ, ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ ਐਸਪੀ ਰਿਟਾਇਰ ਹੋਇਆ, ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ, ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਵੀ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਜਿਹੜੇ ਉੱਥੇ ਫੜ ਲਏ ਬਾਈਕਾਟ 'ਚ, ਤੇ ਜੇ ਵੋਟਾਂ ਪੈਣੀਆਂ ਸੀਗੀਆਂ, ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ, ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ ਕਿਰਪਾਨ ਦਾ ਇਸ਼ੂ ਕਰਕੇ, ਉੱਥੇ ਅਸੀਂ ਰਹੇ, ਜੇਲ੍ਹ ਚਲੇ ਗਏ ਸਾਰੇ, ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬਿਆਨ ਤੋਂ ਚੀਫ ਮਿਨਿਸਟਰ ਬਣ ਗਿਆ, ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ। ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ, ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ 'ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ ਭਗੌੜ ਸਿੰਘ ਹੋ ਗਿਆ, ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ, ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ, ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ, ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ, ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ, ਬਾਹਾਂ ਮੇਰੇ ਗਲੇ 'ਚ ਐਂ ਤੇ ਤਾਂ, ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨੈਟ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ, ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ, ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ, ਤੇ ਸਾਨੂੰ ਭੁੰਜੇ ਬਿਠਾਤਾ, ਭੁੰਜੇ ਬੈਠੋ। ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ, ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦੇ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ, ਤੇ ਇਸ ਕਰਕੇ ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਹਾਂ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੋਈ ਕੱਪੜੇ ਨਾ ਲਾਏ, ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ, ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਦੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਛ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ।
ਤੇ ਬਾਕੀ ਖਿੱਚਤਾ ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ ਤੇ ਘੋਟਾ ਮੇਰਾ, ਮੈਂ ਅੱਗੇ ਵੀ ਮੇਰੇ ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ ਫੇਰੀ, ਡਾਂਗ ਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ, ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ, ਤੇ ਜਦੋਂ ਮੇਰੇ ਫੇਰੀ ਤੇ ਕੀਮਾ ਬਣ ਗਿਆ। ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ, ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ? ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡ ਹੋਣੀ, ਕੀ ਗੱਲ? ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਹੈਰਾ ਗੇਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ, ਇਹ ਕੋਈ ਹੈ ਥੋੜ੍ਹਾ। ਚਲੋ ਜੀ, ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ, ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ, ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਹਾ ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ, ਉਹਨੇ ਫਿਰ ਮੇਰੇ ਕਟਾਪਾ ਚਾੜਤਾ ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ, ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ, ਤੇ ਉਹ ਮੈਨੂੰ ਜਦੋਂ ਕੁੱਟਿਆ ਤੇ ਬੁਰਾ ਹਾਲ, ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ, ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਤੇ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ, ਉਹਨੇ ਉਹਦਾ ਬੀਬੀ ਦਾ ਕਸ਼ਹਿਰਾ ਤਾਂ ਹੈਗਾ ਸੀਗਾ, ਉਹ ਵੀ ਲੁਹਾਤੀ ਉਹਦੇ ਘੋਟਾ ਲਾਈ ਜਾਂਦੇ, ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ, ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਐਂ ਵੇਖਿਆ ਤੇ ਫਟਾਫਟ ਨਟ ਖੋਲ੍ਹੇ, ਤੇ ਨਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ, ਤੇ ਮੇਰੇ ਤੇ ਚਪੇੜਾ ਮਾਰ ਕੇ ਧੂ ਕੇ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ। CI ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਵੀ ਪੁਲਿਸ DSP ਸਾਬਕਾ ਨੇ ਪੇਸ਼ ਕੀਤਾ, ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀ ਮਾਲਸ਼ ਮੂਲਸ਼ ਕਰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ, ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐਂ ਹਬਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ ਨੂੰ, ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਣ ਕਹਿੰਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ। ਤੇ ਉਸ ਤੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ, ਉਸ ਤੋਂ ਬਾਅਦ ਫਿਰ ਮੈਨੂੰ ਕੱਢਿਆ। ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ, ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ, ਤੇ ਉਹਦੀ ਨਾ ਬਾਂਹ ਕੰਮ ਕਰਦੀ, ਬਸ ਉਹ ਕੀ ਉਹ ਕਰਦੇ ਸੀ। ਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ। ਉਸ ਤੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ, ਤੇ ਉਸ ਤੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ, ਤੇ ਮੈਨੂੰ ਨਾ ਪਿਸ਼ਾਬ ਦੀ ਹਾਲਤ ਸੀਗੀ। ਜਦੋਂ ਚੱਕ ਕੇ ਲਗਾਏ, ਲੈਟਰਾਂ ਨਾਲ ਬਣੀਆਂ ਸੀਗੀਆਂ, ਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ, ਕੁਝ ਹਮਦਰਦ ਵੀ ਹੁੰਦੇ ਵਿੱਚ, ਵੀ ਕੌਣ ਹੈ? ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕੌਂਕੇ ਨੂੰ ਨਿੱਜੀ ਤੌਰ 'ਤੇ ਜਾਣਦੇ ਸੀ। ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ, ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ, ਤੇ ਉਦੋਂ ਤੋਂ ਮੈਂ ਹਾਜ਼ਰ ਸੀ। ਉਸ ਸਰਬੱਤ ਖਾਲਸੇ ਦੇ ਵਿੱਚ ਵੀ ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ, ਤਾਂ ਫਿਰ ਜਦੋਂ ਜਥੇਦਾਰ ਆ ਕਰਦਾ ਸੀ, ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ, ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ, ਤੇ ਜਦ ਬਹੁਤ ਗੁੱਡੇ ਬਸ ਜਥੇਦਾਰ ਹੋ ਲਮਕਦੇ ਹੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ, ਜਿਹੜਾ ਜਿੱਥੇ ਉਹ ਕਮਰੇ 'ਚ ਉਹ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ, ਸਾਰੀ ਰਾਤ ਕਊ ਕਰਲਾਟ ਪਈ ਜਾਂਦਾ ਹੁੰਦਾ ਸੀ। ਤੇ ਫਿਰ ਇੱਕ ਦੂਜੇ ਦਿਨ ਸਵਰਨਕੋਟ ਆਇਆ, ਸਵਰਨਕੋਟ ਨੇ ਸਾਰੇ ਬਾਹਰ ਕੱਢ ਲਏ, ਟ੍ਰੇਨ ਲੰਮੇ ਸਵਰਨਕੋਟ ਨੇ ਜਦੋਂ ਬਾਹਰ ਕੱਢ ਲਏ, ਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ, ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜ੍ਹੇ ਸੀਗੇ। ਸਵਰਨਕੋਟ ਨਾਲ ਕਮਲਜੀਤ ਸੀ, ਸੋਢੀ ਸੀਗੇ, ਇਹ ਸਾਰਾ ਹਮਲਾ ਸੀਗਾ। ਤੇ ਇਹ ਤਾਂ ਜਿਹੜੇ ਗਨ ਮੈਨ ਸੀ ਤਾਂ ਕਿੱਲੜੀਆਂ ਪਾਉਂਦੇ, ਸ਼ਰਾਬ ਪੀ ਕੇ ਨੱਚਦੇ ਹੁੰਦੇ ਸੀ। ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨਕੋਟ ਠੋਕ ਦਿਓ, ਜਿਹਨੂੰ ਕਹਿੰਦਾ ਠੋਕ ਦਿਓ, ਪਾਰ ਕੱਢੀ ਜਾਂਦਾ, ਠੋਕ ਦਿਓ, ਇਨਕੁਆਇਰੀ ਕਰ ਲਓ, ਠੋਕ ਦਿਓ, ਮੇਰੇ 'ਤੇ ਗੱਲ ਆਈ, ਇਨਕੁਆਇਰੀ ਕਰ ਲਓ, ਹੈਂ ਠੋਕ ਦਿਓ। ਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ। ਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ,
ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ ਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ, ਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ। ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਝ ਕੀਤਾ। ਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ, ਮੈਂ ਇੱਕ ਬੰਦੇ ਨੂੰ ਗੱਲ ਦੱਸ ਦਿੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ, ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ ਤੇ ਆਏ ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ, ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73। ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ, ਆਪਣੇ ਸੱਦਿਆ ਘਰੇ। ਉਹ ਸਕੂਟਰ ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰਾ ਆਲੇ ਦੁਆਲੇ ਕੁਝ ਮੁਖਬਰਾ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਜੋ ਸਕੂਟਰ ਲੈ ਕੇ ਗਿਆ, ਜਦੋਂ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ। ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ। ਉਹ ਫਿਰ ਕਿਉਂਕਿ ਸਾਡੇ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ। ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਚੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ। ਇਹ ਤਾਂ ਨਾ ਹੀ ਸੋਚੀਏ, ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ, ਤਾਂ ਜਦੋਂ ਗਏ ਤੇ ਉਹਦੇ ਕੋਲੇ ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ, ਵੀ ਸਾਡਾ ਮੁੰਡਾ। ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ, ਤੇ ਜਦੋਂ CI ਸਟਾਫ 'ਚ ਮਿਲੇ, ਤੇ CI ਸਟਾਫ 'ਚ ਮਿਲੇ ਤੇ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ। ਤੇ ਉਹਨੂੰ ਕਹਿੰਦਾ ਲੈ ਵਿਖਾ ਥਵਾ, ਮੈਂ ਵੇਖਿਆ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ, ਛੱਡ, ਕੁੱਟਿਆ ਬਹੁਤ ਜ਼ਿਆਦਾ ਆ, ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ। ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ, ਤਾਂ ਫਿਰ 3 ਦਿਨ CI ਸਟਾਫ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ, ਤੇ ਮੈਨੂੰ ਅਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ, ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ JFC ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤਾਂ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CI ਸਟਾਫ ਜੀ ਵੇਖ ਕੇ ਆਏ, ਤੇ ਮੇਰੇ ਭਰਾ, ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ 'ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ। ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ। ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ, ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ। ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕਮਰੇ ਕਰਾਓ। ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ, ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ, ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਜਾਲੀ ਤੋਂ, ਸਾਡੇ ਰਿਸ਼ਤੇਦਾਰ ਆ। ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ। ਉਹ ਸਾਰੇ ਮੈਨੂੰ ਜਦੋਂ ਲੈ ਗਏ, ਤੇ ਫਿਰ ਜਦੋਂ ਮੈਂ ਨਹਾਤਾ ਤੁਰਿਆ ਤਾਂ ਜਾਂਦੇ ਨਹਾਤਾ, ਤੇ ਮੇਰਾ ਸਾਰੇ ਕੇਸ ਵਾਏ, ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ, ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਉੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ। ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੇ ਚਲੋ ਜਰਾ 20 ਦਿਨ ਬੀਤੇ, ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ, ਫਿਰ
ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ। ਮੇਰੇ ਕੋਲ ਕਾਲਾ ਕੋਟ ਪਾ ਜੀ, ਮੈਂ ਜੋ ਸਾਈਡ ਦੀ ਭੱਜ ਕੇ ਨਿਕਲਿਆ ਹੈ ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ। ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ ਤੇ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜ਼ਬਰ ਹੋਇਆ ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ। ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਾਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਹ ਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ, ਰਾਗੀ ਬਣ ਗਏ। ਠੀਕ ਹੈ, ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ, ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੀ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ, ਉਹਦੇ 'ਚ ਕੈਪਟਨ ਵੀ ਰਲਿਆ, ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ, ਉਹਦੇ ਕਰਨ ਜਸਪੇਰ ਵਾਲਾ ਵੀ ਰਲਿਆ, ਭਾਈ ਅਮਰੀਕ ਸਿੰਘ ਵੀ ਰਲਿਆ, ਮਾਨ ਸਾਹਿਬ ਵੀ ਰਲੇ, ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ, ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਦੋਂ ਜਾਰੀ ਕਰਿਆ, ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ, ਨਹੀਂ ਭਾਈ ਰਣਜੀਤ ਸਿੰਘ ਆਏ, ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ, ਸਾਡੇ ਜਥੇਦਾਰਾਂ ਨੇ ਨਹੀਂ ਗੱਲ ਕੀਤੀ। ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਇੱਕ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹ ਤੇ ਪੰਥ ਦਾ ਜਿਹੜਾ ਰਤਨ ਜੀ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ, ਉਹ ਵੀ ਨਹੀਂ ਬੋਲਿਆ, ਉਹ ਵੀ ਮੂਕ ਦਰਖਤ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤ ਦੀਆਂ ਤੋਂ ਇਕੱਠ ਕਰਕੇ, ਇਹ ਬੋਲੇ ਨਹੀਂ। ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ, ਮੇਰੀ ਮੈਂ ਰੌਲਾ ਪਾ ਕੇ ਮਰ ਗਿਆ। ਫਿਰ ਕਿਸੇ ਤਰੀਕੇ ਸੀ ਰਿਪੋਰਟ ਕਢਾਈ, ਅੱਜ ਤਾਂ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ, ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ। ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ, ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ, ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ। ਤੇ ਫਿਰ ਉਹਨੇ ਭਾਈ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ। ਤੇ ਫਿਰ ਉਲਟਾ ਕੀ ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ, ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ? ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ ਬਾਦਲ ਦੇ ਹਲਕੇ ਜਲੰਬੀ 'ਚ। ਤੇ ਫਿਰ ਇਹਦਾ ਡੈਡੀ ਸੀ, ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕਹੋਗੇ ਇਹਦਾ, ਜਦੋਂ ਮੈਨੂੰ ਛੱਡਿਆ ਤੇ ਤੜਕੀ ਕਹਿ ਦਿੱਤਾ ਤੇ ਜਥੇਦਾਰ ਕਹੋਗੇ ਭਾਈ ਭਗੌੜਾ ਹੋ ਗਿਆ। ਕਹਿੰਦੇ ਕੰਨੀਆਂ ਜਾ ਗਿਆ, ਜਦੋਂ ਭਗੌੜਾ ਸਵਾਹ ਹੋਣਾ ਸੀ ਉਹ ਤਾਂ ਉੱਥੇ ਤਾਂ ਸ਼ਹੀਦ ਕਰਤਾ ਸੀ। ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਸਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਦੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ, ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ, ਮੇਰੀ ਬੀਪੀ ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ, ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ, ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ, ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ, ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਕੇਸ ਲੈ ਕੇ ਚੱਕ ਕੇ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਪੁਰਾਣਾ ਹੋ ਗਿਆ। ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ, ਇਹ ਰੰਜਨ ਲਖਣਪਾਲ ਨੇ ਦੱਸਿਆ
ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ। ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ। ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ। ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ, ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੈਕਟਰੀ, ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਹੁਣ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਨੇ, ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ, ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ? ਜਿਹੜੇ ਬੈਂਸ ਚੀਫ ਮਿਨਿਸਟਰ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ ਐਮਐਲਏ ਜਿੱਤਿਆ ਸੀ। ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ, ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ, ਜਿਹੜਾ ਬਾਈਕਾਟ 'ਚ ਬਣਿਆ, ਕੋਈ ਬੋਲਿਆ? ਇੱਕ ਵੀ ਐਮਐਲਏ ਦੱਸੋ, ਕੋਈ ਐਮਐਲਏ ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, ਬੀਜੇਪੀ, ਆਰਸੀ ਇਕੱਠੇ ਆ। ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਦੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ, ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ ਐਸਜੀਪੀਸੀ ਮੈਂਬਰਾਂ ਦਾ ਥੋੜੀ ਕੀਤਾ, ਇਹਨਾਂ ਨੇ ਨੁਕਸਾਨ ਐਸਜੀਪੀਸੀ ਪ੍ਰਧਾਨ ਦਾ ਥੋੜੀ ਕੀਤਾ। ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ। ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਣੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਅਕਾਲ ਤਖਤ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਨ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਹੈ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ ਕਰ ਦਿਓ। ਉਹ ਮਾਫੀ ਦਾ ਪਤਾ ਕੁਰਸੀ ਬਚਾਓ ਮਾਫੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ। ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਅਕਾਲ ਤਖਤ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ। ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ? ਨਹੀਂ ਤੋੜਿਆ। ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ ਆ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਅਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਅਖੰਡ ਪਾਠ ਰੱਖਣਾ ਸ਼ਹੀਦਾਂ ਦਾ, ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ, ਤੋਂ ਹੈ ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ, ਅਸੀਂ ਜਾਣ ਲੱਗੇ ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ, ਪੰਥ ਨੂੰ ਵੇਖੋ, ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਇਕੱਲੇ ਦਾ ਹਿਸਾਬ ਕਰਾਂਗੇ। ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ ਹੈ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਸਾਹਿਬ ਮਿਲ ਜੂ। ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ। ਪ੍ਰਕਾਸ਼ ਸਿੰਘ ਬਾਦਲ ਨੂੰ ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਏ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕੀ ਨਹੀਂ? ਸਰਸੇ ਵਾਲਿਆਂ ਨੇ ਚੁਕਾਏ ਕੀ ਨਹੀਂ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ। ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ, ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਦੱਸੋ ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਦੇ, ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕਿੱਦੀ ਹੈ? ਪ੍ਰਤੱਖ ਨੂੰ ਮਾਰਨ ਦੀ ਮੋੜ ਹੈ। ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ, ਭੀੜ ਦੇ ਵਿੱਚੋਂ ਇੱਕ
ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47, ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ, ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ। ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕੁਛ ਖਾਏ। ਉਹ ਤਾਂ ਕਹਿੰਦੇ ਆਦ ਸੱਚ ਜਗਾਤ ਸੱਚ ਹੈਪੀ ਸੱਚ ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਆ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋ ਰਿਆ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ, ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ, ਸਵਾਮੀਨਾਥਨ ਨੂੰ ਮਿਲਿਆ ਨਹੀਂ, ਉਹ ਤਾਂ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆਇਆ, ਜਦੋਂ ਖਾਇਰ ਦੇ ਵਿੱਚ ਮੋਰਚਾ ਸੀਗਾ, ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ, ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ, ਉਹਦੀ ਸੈੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਕਹਿੰਦੇ। ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਹੈ। ਜਿਹੜਾ ਕੰਵਰ ਵਿਜੇ ਪ੍ਰਤਾਪ ਉੱਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ, ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ, ਉਹਨੂੰ ਸਜ਼ਾ ਹੁੰਦੀ ਸੀ ਜੇ ਉਹਦੇ ਕੋਲ ਜ਼ਮੀਨ ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਮਨਤਾਰ ਸਿੰਘ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ, ਉਹਦੇ ਬਾਰੇ ਉਸ ਮੋਰਚੇ ਨੇ ਕਿਹਾ। ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤੱਕ ਕਹਿੰਦੇ ਦੋਸ਼ੀ ਫੜੇ ਨਹੀਂ। ਤੁਸੀਂ ਦੱਸੋ, ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ। ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ 'ਚ ਪਵਾਇਆ ਤੇ ਭਾਵੇਂ ਉਹ ਸਰਕਾਰ ਨੇ, ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ। ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ। ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ A ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ AC ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ A ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ? ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ। ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਸ ਤੋਂ ਬਾਅਦ ਉਹਨੇ ਸਾਡਾ, ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ। ਗੁਰੂ ਕੱਢ ਕੇ ਫਿਰ ਉਹਦੇ ਅੰਗ ਪੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ। ਫੜਨ ਤੋਂ ਬਾਅਦ ਇਹਨਾਂ ਨੇ, ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ। ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ? ਗਲੀਆਂ ਦੇ ਉੱਤੇ, ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ। ਫਿਰ ਸਾਡੇ ਗੁਰੂ ਨੂੰ ਲਾਈ ਅੱਗ। ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ। ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਆ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ। ਅਜਿਹਾ ਕੁਛ ਅਨੇਕਾਂ ਵਾਰ ਹੋਇਆ। ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ, ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ।
ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ, ਅਸੀਂ ਲੜਾਈ ਬਾਦਲ ਕਹਿਣੇ ਵੀ ਬੋਲਦਾ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, 2 ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ, ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ, ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ, ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ, ਬਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ, ਜਦੋਂ ਗੁਰੂ ਗ੍ਰੰਥ ਦੇ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ, ਜਥੇਦਾਰ ਉੱਥੋਂ ਦਾ ਐਸਜੀਪੀਸੀ ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ ਦੱਸੋ? ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ, ਇਹਦਾ ਮਤਲਬ ਵੇਖੀ ਜੋ ਮਰਜ਼ੀ ਕਰੀ ਚਲੋ ਤੇ ਬਾਅਦ ਚ ਕਹਿ ਦੋ ਅਸੀਂ ਕੀਤਾ। ਐ ਨਹੀਂ ਹੁੰਦਾ। ਜੇ ਉਹਦੀ ਪ੍ਰੈਸ ਸਾਥ ਦਿੰਦੀ, IB ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਆ, ਜਿੰਨਾ ਕਾਂਗਰਸ ਦੋਸ਼ੀ ਉਹਨਾਂ ਬਾਦਲ ਵੀ ਦੋਸ਼ੀ ਆ, ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਆ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ, 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕੀ ਨਹੀਂ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉਸ ਮੋਰਚੇ ਦਾ ਕੀ ਬਣਿਆ? ਹਾਂ, ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ, ਤੁਸੀਂ ਕਿਹੜਾ ਖੜਾ ਛੱਡਦਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸੇ ਹੋਏ? ਇਹੀ ਸਵਾਲ ਖੜੇ ਹੁੰਦੇ ਨੇ, ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ ਕਿ ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ। ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ। ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ। ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ, ਤੁਹਾਡਾ ਵਾਹਗਾ ਬਾਰਡਰ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ। ਨੇਪਾਲ ਦਾ ਬਾਰਡਰ ਕਿਉਂ ਖੁੱਲ੍ਹਾ? ਬੰਗਲਾਦੇਸ਼ ਕਿਉਂ ਖੁੱਲ੍ਹਾ? ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲ੍ਹੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ ਵੀ ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ? ਇਹੀ ਭੱਜੇ ਸਾਰੇ। ਕੌਣ ਭੱਜੇ ਆ? ਹਾਂ, ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਦੀ ਤੁਸੀਂ ਗੱਲ ਕਰਦੇ ਸੀ, ਉਹਨੇ ਆਹ ਕੀਤਾ ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ, ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਤਾਂ ਇਕੱਠ ਜੀ ਚੱਲਦਿਆ ਸੀ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ, ਅੱਜ ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦੇਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ ਹੈ। ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ, ਨਾ ਸਾਨੂੰ ਦਿੱਤਾ। ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ। ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ। ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ। ਅਫਸੋਸ ਆ ਜੀ, ਚੱਲ ਦੱਬੀ ਚੱਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਸੀ, ਮਹਾਰਾਜ ਦੀ ਸੀ, ਮਾਰ ਕੇ ਲੈ ਗਿਆ। ਮੇਰੀ ਕੀ ਹੈ? ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ। ਇਹਨਾਂ ਕੋਲ ਕੱਖ ਨਹੀਂ ਸੀਗਾ। ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ, ਐਂ ਤਾਂ ਨਹੀਂ ਮਰਦੇ। ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲ ਰਹੀ ਜਿਨ੍ਹਾਂ ਦੇ ਘਰੇ ਇੱਕ ਵੀ ਜ਼ਮੀਨ ਕੁੱਲੀ ਜੁੱਲੀ ਰੱਬ ਜੀ ਨੇ ਦਿੱਤਾ, ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ। ਇਹਨਾਂ ਕੋਲ ਐਂ ਤਾਂ ਨਹੀਂ ਮਰੇ। ਐਂ ਤਾਂ ਹੈਗੇ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨਾਂ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਬਾਈ ਗੋਡ ਮੈਨੂੰ ਕਦੇ ਨਹੀਂ ਆਇਆ। ਮੈਨੂੰ ਘਰ ਵੀ ਨਹੀਂ ਯਾਦ ਆਉਂਦਾ ਹੁਣ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ, ਚੱਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ। ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ। ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ। 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ,
ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ ਮੇਬੀ ਹਾਂਜੀ ਹਾਂਜੀ ਚੰਡੀਗੜ੍ਹ ਦੇ ਵਿੱਚ ਸੀ ਉਦੋਂ ਇੱਕਦਮ ਧੱਕਾ ਵੱਜਿਆ ਵੱਜਦਾ ਜੀ ਦੇਖੋ ਜਿਹੜੀ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ ਉਹ ਵੱਜਦਾ ਜ਼ਰੂਰ ਹੈ ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦਿਖੇ ਵੇਲਾ ਲੰਘ ਗਿਆ ਜੀ ਮੈਂ ਨਾ ਜਿਹੜੀ ਸਿਮਰਜੀਤ ਸਿੰਘ ਮਾਨ ਤੇ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ ਤੇ ਮੈਂ ਮਨ ਲੋਭੀ ਮਨ ਲਾਲਚੀ ਮਨ ਚੰਚਲ ਮਨ ਚੋਰ ਮਨ ਕੇ ਮਗਰ ਨਹੀਂ ਲੱਗੀ ਹੈ ਪਲਕ ਮਨ ਹੋ ਮੈਂ ਮਨ ਦੇ ਨਾਲ ਨਹੀਂ ਸੀ ਗਿਆ ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ ਹੋ ਸਕਦਾ ਮੈਨੂੰ MP ਮਿਲ ਜੇ ਸ਼ਾਇਦ ਗ੍ਰਾਂਟ ਮਿਲ ਜੇ ਸ਼ਾਇਦ ਮੈਨੂੰ ਕੁਝ ਮਿਲ ਜੇ ਇਹ ਮਨ ਕਹਿ ਦਿੰਦਾ ਆ ਜਿਹੜੇ ਲੀਡਰ ਆ ਨਾ ਜਿਹੜੇ ਭੜਕਦੇ ਫਿਰਦੇ ਕਦੇ ਉਧਰ ਜਾਂਦੇ ਮਨ ਕਰਕੇ ਜਾਂਦੇ ਆ ਦੇਖੀ ਇਹ ਐਂ ਵੇਲੇ ਅੱਜ ਇਕੱਠ ਹੋ ਗਿਆ ਭਾਨੇ ਦੇ ਇੱਥੇ ਚਲੀ ਸ਼ਾਇਦ ਮਿਲ ਜੇ ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ ਸ਼ਾਇਦ ਇੱਥੇ ਲੱਗ ਜੇ ਤੇ ਅੱਜ ਲਤੀਫਪੁਰੇ ਇਕੱਠ ਹੋ ਗਿਆ ਸ਼ਾਇਦ ਉੱਥੇ ਚਲੀ ਜੇ ਕੰਮ ਨਹੀਂ ਕਰਦੇ ਫੀਲਡ ਦਾ ਇਹ ਪਤਾ ਕੀ ਹੈ ਹੁਣ ਲਤੀਫਪੁਰੇ ਇਕੱਠ ਘੱਟ ਹੈ ਹੁਣ ਕੋਈ ਲੀਡਰ ਨਹੀਂ ਜਾਂਦਾ ਅਸੀਂ ਬੈਠੇ ਇਕੱਲੇ ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ 1947 ਸਿਆਲਕੋਟ ਤੋਂ ਲਤੀਫਪੁਰ ਦੇ ਵਸੇ ਆ ਲੋਕ ਆ ਕੇ ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਆ ਉਹ ਜਗ੍ਹਾ ਸਿੱਖ ਰਾਜ ਦੀ ਫੇਰ ਰਹੀ ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ ਉਦੋਂ ਤਾਂ ਜਲੰਧਰ ਦਾ DC ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਆ ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ ਉਹਨਾਂ ਦੇ ਘਰ ਢਾਹ ਤੇ ਰਾਸ਼ਨ ਕਾਰਡ ਉਹਨਾਂ ਦੇ ਆਧਾਰ ਕਾਰਡ ਉਹਨਾਂ ਦੇ ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ ਉਹਦਾ ਮਾਲਕ ਬਣ ਜਾਂਦਾ ਤੇ ਫਿਰ ਮੈਨੂੰ ਇਹ ਦੱਸੋ ਉਹ ਘਰ ਢਾਹ ਤੇ ਹੈ ਮੈਨੂੰ ਦੱਸੋ ਫਿਰ ਚੱਲੋ 47 ਤੋਂ ਉੱਜੜ ਕੇ ਆ ਗਏ ਸਾਰੇ ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ ਵਿਆਹ ਲੋੜ ਸੀ ਉਦੋਂ ਦਿੱਤੀ ਗਏ ਨਹੀਂ ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ ਅਸੀਂ ਪਹਿਲਾਂ ਕਹਿੰਦੇ ਬਾਜੋ ਨਹੀਂ ਬਚੇ ਸਾਨੂੰ ਗਾਲਾਂ ਕੱਢਦੇ ਰਹੇ ਬਾਜੋ ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀਏ ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ ਜਿਹੜਾ ਕੋਟਕਪੂਰਾ ਸੀ ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ ਮੇਰੇ ਤੇ ਲੱਕੜਾਂ ਚੋਰੀ ਦਾ ਪਾਇਆ ਮੋਹਕਮ ਸਿੰਘ ਦੇ ਪਾਇਆ ਗੁਰਦੀਪ ਸਿੰਘ ਬਠਿੰਡੇ ਤੇ ਪਾਇਆ ਉਹ ਸਾਰਿਆਂ ਦੇ ਪਰਚਾ ਪਾਤਾ ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ ਇਹਨੂੰ ਹਵਾਲਾ ਦਿਓ ਠੀਕ ਹੈ ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ ਮੈਨੂੰ ਰੋਪੜ ਭੇਜਤਾ ਖਿਲਾਰਤਾ ਮੇਰੇ ਘਰ ਦੇ ਨੂੰ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ ਨਾ ਮੇਰੀ ਮਾਤਾ ਨਾ ਬਾਪ ਕੋਈ ਪਾਰਟੀ ਦਾ ਮੁਲਾਕਾਤ ਬੰਦ ਸਾਡੀ ਬੰਦ ਹੀ ਨਹੀਂ ਹੋਈ ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ ਫਿਰ ਇਹ ਮੁਲਾਕਾਤਾਂ ਬੰਦ ਫਿਰ ਦਬਾਅ ਪਾਇਆ ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ ਉਦੋਂ ਤਾਂ ਬਰਗਾੜੀ ਮੋਰਚਾ ਲੱਗਿਆ ਹੀ ਨਹੀਂ ਸੀਗਾ ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣ ਆ ਗਿਆ ਮਾਨਸਾ ਦੀ ਮੈਂ ਮਾਨਸਾ ਤੋਂ ਖੜ ਗਿਆ 17 'ਚ ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ ਤੇ ਜਿਤਾਇਆ ਕਿਹਨੂੰ ਜਿਤਾਇਆ ਉਹ ਜਿਹੜਾ ਕਾਂਗਰਸ ਚੋਂ ਬਦਲ ਕੇ ਆਇਆ ਫਿਰ ਕਾਂਗਰਸ ਚਲਾ ਗਿਆ ਮਾਨਸ਼ੀਆ ਫਿਰ ਦੱਸੋ ਉਹ ਕੀ ਸੀ ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ ਕਚਰਾ ਹੀ ਚੋਰੀ ਖਾ ਗਿਆ ਸੀ ਫਿਰ ਤੁਸੀਂ ਦੱਸੋ ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਵੇ ਜਿਹੜੇ ਪੰਥ ਦੇ ਵਫਾਦਾਰ ਸੀ ਉਹ ਸ਼ਾਮ ਨੂੰ ਮੇਰੇ ਕੋਲੇ ਆਉਂਦੇ ਤੜਕੇ ਵੇਖੀ ਐਡੇ ਗਾਤਰੇ ਪਾਏ ਹੁੰਦੇ ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ ਤੁਸੀਂ ਨਾਜਰ ਸਿੰਘ ਮਾਨਸਾਈਆ ਦੀ ਗੱਲ ਕਰੀ ਆ ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ ਜਦੋਂ ਕਹੋ ਮੈਂ ਵਿਖਾ ਦੂੰ ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ ਹੁਣ ਮਨਤਾਰ ਤੁਹਾਨੂੰ ਨਹੀਂ ਪਤਾ ਕਲਤਾਰ ਸੰਧਵਾ ਸੀ ਹੁਣ ਚੋਣ ਚ ਆਇਆ ਚੋਣਾਂ ਹੋਈਆਂ ਕੋਟਕਪੂਰੇ 'ਚ ਸਾਰਾ ਕੁਝ ਹੋਇਆ ਤੇ ਫਿਰ ਸੰਧਵਾ ਖੜ ਗਿਆ ਗਿਆਨੀ ਜੈਲ ਸਿੰਘ ਦਾ ਕੀ ਹੈ ਦੋਤਾ ਤੇ ਫਿਰ ਦੱਸੋ ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕਿੱਧਰ ਆ ਗਿਆ ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਆ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਨਾ ਉਹ ਤਾਂ ਕਹੀ ਜਾਂਦੇ ਪੁੱਛ ਲਓ ਫਿਰ ਉਹਨੂੰ ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਦੇ ਹੁਣ ਚੱਪੀ ਕਰ ਗਿਆ ਦਿੱਤਾ ਇਨਸਾਫ ਫਿਰ ਮੋਰਚਾ ਕਿਉਂ ਚੱਕ ਲਿਆ ਫਿਰ ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ ਮੈਂ ਚੱਕਿਆ ਅਸੀਂ ਤਾਂ ਸਾਥ ਦਿੱਤਾ ਅੱਜ ਵੀ ਸਾਥ ਦਿੱਤਾ ਕੱਲ ਨੂੰ ਦਿੱਤਾ ਹੈ ਕੱਲ ਨੂੰ ਵੀ ਤਿਆਰ ਹੋ ਚੱਕਿਆ ਤਾਂ ਯਾਰ ਜਿੱਥੇ ਸਿੱਖ ਕਹਿਣਗੇ
ਜਿੱਥੇ ਕੌਮ ਦੀ ਗੱਲ ਹੋਊਗੀ ਜਬਰ ਮੁਲਜ਼ਮ ਮਜ਼ਦੂਰ ਤੇ ਹੋਵੇ, ਕਿਸਾਨ ਤੇ ਹੋਵੇ, ਕਿਸੇ ਤੇ ਹੋਵੇ, ਜਬਰ ਸਿੱਖ ਕੌਮ ਤੇ ਹੋਵੇ, ਉਹਦੀ ਤੇ ਲੜਾਈ ਲੜ ਰਹੇ ਆ। ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ। ਤੁਸੀਂ ਦੱਸੋ ਫਿਰ ਆ ਚੋਣਾਂ ਆਈਆਂ, ਲੋਕਾਂ ਨੇ ਮਨਤਾਰ ਬਰਾੜ ਖੜਾ, ਉੱਥੇ ਮੈਂ ਵੀ ਖੜਾ, ਮੇਰੀ ਤੇ ਜ਼ਬਾਨ ਤੇ ਜ਼ਬਤ। ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000, ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਨਾਲ ਖੜਿਆ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ, ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ। ਮੇਰੇ ਹੱਕ 'ਚ ਨਾ ਢਾਡੀ ਬੋਲਿਆ, ਨਾ ਰਾਗੀ ਬੋਲਿਆ, ਨਾ ਕਥਾਵਾਚਕ ਬੋਲਿਆ, ਨਾ ਇੰਟਰਨੈਸ਼ਨਲ ਬਾਬਾ ਬੋਲਿਆ, ਨਾ ਇਲਾਕੇ ਦਾ ਬਾਬਾ ਬੋਲਿਆ, ਨਾ ਕੋਈ ਵਜ਼ੀਰ ਬੋਲਿਆ, ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਇਹਦਾ ਮਤਲਬ ਮੰਨ ਕੇ ਚੱਲੋ ਬਾਕੀ ਤਾਂ ਬੰਦੇ ਨਾੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਗੁਰੂ ਦੇ ਰਾਖੇ ਹੈ, ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਇਹ ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ ਤਾਂ ਫਿਰ ਤੁਸੀਂ ਖੜੇ ਕਿਉਂ? ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ, ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ ਨਾ, ਤੇ ਆਪਾਂ ਕੀ ਲੈਣਾ, ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਆਂ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ, ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ ਇੱਕ ਹੋਈਏ, ਦੋ ਹੋਈਏ, ਤਿੰਨ ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਿ ਦਿਓ ਕਿਉਂ ਖੜੇ ਸੀ, ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਿ ਦਿਓ ਸਤਵੰਤ ਸਿੰਘ, ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ, ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ, ਤੁਸੀਂ ਜਵਾਨ ਤਾਂ ਜ਼ਬਤ ਕਰਾ ਲੈਂਦੇ ਹੋ। ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ ਦੁਬਾਰਾ ਚਲਾ 28-29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ, ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ, ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ, ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ, ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ। ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ, ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ। ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ, ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ, ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ। ਹਾਂ ਜੀ। ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਝ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ। ਆਸ ਆ ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ, ਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ, ਪੰਥ ਦੀਆਂ, ਕੌਮ ਦੀਆਂ ਤੇ ਲੋਕਾਂ ਦੀਆਂ। ਜੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ। ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਇਹਨੂੰ ਜੇਲ੍ਹ 'ਚ ਭੇਜਦੇ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਰ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਝੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਆ। ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ, ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਗਿਆ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ?
ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ ਤੇ ਜਦੋਂ ਅਸੀਂ ਭਲਵਾਨ ਦਾ ਢਾਬਾ ਉੱਥੇ ਸੜਕ ਨਹੀਂ ਹੁੰਦੀ ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ ਉੱਥੇ ਜੇ ਮੈਂ ਆ ਕੇ ਬੈਠਾ ਸੀ ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ ਫਟਾਫਟ ਮੈਨੂੰ ਘੇਰ ਲਿਆ ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ ਬਾਹਾਂ ਮੇਰੇ ਗਲੇ ਤੇ ਐਂ ਤੱਕ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ ਕਿਤੇ ਮਾਰੀ ਨਾ ਜਾਵੇ ਹੈ ਤਾਂ ਮੂੰਹ 'ਚ ਉਂਗਲਾਂ ਪਾਈਆਂ ਫਿਰ ਜਦੋਂ ਪਾ ਕੇ ਸਾਨੂੰ ਲੈ ਗਏ ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ ਉਹ ਤੋਂ ਬਾਅਦ ਜਿਪਸੀ ਬਿਠਾ ਕੇ ਸੀਏ ਸਟਾਫ ਲੈ ਗਏ ਸੀਏ ਸਟਾਫ 'ਚ ਬੈਠ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ ਤੇ ਮੈਨੂੰ ਕੱਪੜੇ ਜਦੋਂ ਜਦੋਂ ਕੱਪੜੇ ਨਾਲ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ ਥੱਲੇ ਸਿੱਟਣ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ ਸਾਰਾ ਕੁਝ ਪਾੜਤਾ ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ ਜਿਹੜਾ ਥੱਲੇ ਵਾਲਾ ਨਿੱਕਾ ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ ਇਹਨਾਂ ਦੇ ਵਿੱਚ ਦੀ ਬਾਹਾਂ ਦੇ ਤੇ ਕੇਸ ਮੇਰੇ ਨਾਲ ਫੜ ਕੇ ਤੇ ਹਲਕਾ ਮਾਰਿਆ ਢੂਈ 'ਚ ਮਾਰਿਆ ਗੋਡਾ ਉਸ ਤੋਂ ਬਾਅਦ ਫਿਰ ਮੇਰੇ ਬਾਹਰ ਜਾਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਈ ਰੱਸੀ ਸੀ ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ। ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਂਦ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ ਹੈ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, MLA ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਦੀ ਸਾਰਿਆਂ ਦੀ ਹੁੰਦੀ ਹੈ ਤੇ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ। ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ BJP ਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਆਏ ਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਗਏ। ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ ਤੇ ਵੱਜੀਆਂ ਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਮੂਰਖਾਂ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਈਲ ਪਾਏ, ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ, ਜਦੋਂ ਗਿਆ ਤੇ ਅਗਲੇ ਦਿਨ ਆਉਣਾ ਸੀ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ
ਵੀ ਹਮਲਾ ਹੋ ਗਿਆ ਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰਵੀਆਂ ਮੂਰੀਆਂ ਤੇ ਭਜਾ ਦਿੱਤਾ। ਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਤੇ ਚਲੋ ਜੀ ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ ਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ ਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ, ਬੜੇ ਵਾਰੀ ਕੁੱਟ ਖਾਧੀ, ਮੇਰੇ ਬਾਪ ਨੂੰ ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਸੀ ਜੇਲ੍ਹ 'ਚ ਭੇਜ ਦਿੰਦੇ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਾਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ, ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ, ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ, ਅਣਖਾ ਸੰਤਾਂ ਦੀ ਸੋਚ ਤੇ ਅੱਜ ਵੀ ਉਸੇ ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪਰ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ, ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਤਾਂ ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ। ਸਾਰੀ ਵਾਰੀ ਕਹੀ ਜਾਵੇ ਤਾਨੇ ਮੇਣੇ ਵਾਲੀ ਥੋੜ੍ਹੀ ਆ ਮੈਂ। ਹਾਂ, ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ, ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ, ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ, ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਕਾਲੀ ਦਲ ਤਾਂ ਕੋਈ ਹੈ ਨਹੀਂ, ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ ਹੈ। ਇਹ ਤਾਂ ਦਲ ਤਾਂ ਅਕਾਲੀ। ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ, ਮੈਂ ਕਿਹਾ ਮੇਰੇ ਕਾਹਨ ਸਾਹਿਬ ਮੈਂ ਤਾਂ ਫਤਿਹ ਬਣਾਇਆ ਜੀ, ਸ਼੍ਰੋਮਣੀ ਅਕਾਲੀ ਦਲ ਮਰੋ ਫਤਿਹ। ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ, ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ? ਮੈਨੂੰ ਜਲਾਲਤ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ। ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ, ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂ ਤਾਂ ਪੜ੍ਹਿਆ ਨਹੀਂਗਾ ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ, ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ। ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ SP ਰਿਟਾਇਰ ਹੋਇਆ ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ, ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਵੀ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਦੇ ਉੱਥੇ ਫੜ ਲਏ ਬਾਈਕਾਟ 'ਚ
ਤੇ ਜੇ ਵੋਟਾਂ ਪੈਣੀਆਂ ਸੀਗੀਆਂ ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ ਕਿਰਪਾਨ ਦਾ ਇਸ਼ੂ ਕਰਕੇ। ਉੱਥੇ ਅਸੀਂ ਰਹੇ, ਜੇਲ੍ਹ ਚਲੇ ਗਏ ਸਾਰੇ, ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬਿਆਨ ਚੀਫ ਮਿਨਿਸਟਰ ਬਣ ਗਿਆ ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ। ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ 'ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ ਭਗੌੜ ਸਿੰਘ ਹੋ ਗਿਆ। ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ। ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ। ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ। ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ। ਬਾਹਾਂ ਮੇਰੇ ਗਲੇ 'ਚ ਐਂ ਤੇ ਤਾ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨਰ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ। ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ। ਭੁੰਜੇ ਬੈਠੋ, ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ? ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦੇ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ। ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਹਾਂ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੋਈ, ਕੱਪੜੇ ਨਾ ਲਾਏ ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ। ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਦੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ 'ਤੇ ਘੋਟਾ ਮੇਰਾ, ਮੈਂ ਅੱਗੇ ਵੀ ਮੇਰੇ 'ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ, ਫੇਰੀ ਡਾਂਗ ਹੁੰਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ, ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ। ਤੇ ਜਦੋਂ ਮੇਰੇ ਫੇਰੀ 'ਤੇ ਕੀਮਾ ਬਣ ਗਿਆ, ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ, ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ? ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡ ਆਉਣਾ, ਕੀ ਗੱਲ? ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਹੈਰਾ ਗੇਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ ਇਹ, ਕੋਈ ਥੋੜ੍ਹਾ। ਚਲੋ ਜੀ, ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ, ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ, ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਹਾ ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ, ਉਹਨੇ ਫਿਰ ਮੇਰੇ ਕਟਾਪਾ ਚਾੜਤਾ ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ, ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ, ਤੇ ਉਹ ਮੈਨੂੰ ਜਦੋਂ ਕੁੱਟਿਆ ਤੇ ਬੁਰਾ ਹਾਲ, ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ, ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਤੇ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ, ਉਹਨੇ ਉਹਦਾ ਬੀਬੀ ਦਾ ਕਸ਼ਹਿਰਾ ਤਾਂ ਹੈਗਾ ਸੀਗਾ, ਉਹ ਵੀ ਲੁਹਾਤੀ, ਉਹਦੇ ਘੋਟਾ ਲਾਈ ਜਾਂਦੀ, ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ, ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਐਂ ਵੇਖਿਆ ਤੇ ਫਟਾਫਟ ਨੱਟ ਖੋਲ੍ਹੇ, ਤੇ ਨੱਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ ਤੇ ਮੇਰੇ 'ਤੇ ਚਪੇੜਾ ਮਾਰ ਕੇ ਧੂ ਕੇ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ। ਸੀ ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਕਿ ਪੁਲਿਸ DSP ਸਾਬਕਾ ਨੇ ਪੇਸ਼ ਕੀਤਾ, ਉਹਨੂੰ ਕੁੱਟਿਆ, ਉਹਦੀਆਂ ਲੱਤਾਂ
ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀ ਮਾਲਸ਼ ਮੁਲਸ਼ ਕਰਦੇ ਹੁੰਦੇ ਸੀਗੇ। ਉਦੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐ ਹਬਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ ਨੂੰ, ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਣ ਕਹਿੰਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ। ਤੇ ਉਦੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ, ਉਦੋਂ ਬਾਅਦ ਫਿਰ ਮੈਨੂੰ ਕੱਢਿਆ। ਜਸਦਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ, ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ। ਅਤੇ ਉਹਦੀ ਨਾ ਬਾਂਹ ਕੰਮ ਕਰਦੀ, ਬਸ ਉਹ ਕੀ ਉਹ ਕਰਦੇ ਸੀ। ਅਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ। ਉਦੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ, ਅਤੇ ਉਦੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ ਅਤੇ ਮੈਨੂੰ ਨਾ ਪਿਸ਼ਾਬ ਦੀ ਹਾਜਤ ਸੀਗੀ। ਜਦੋਂ ਚੱਕ ਕੇ ਲਗਾਏ ਲੈਟਰਾਂ ਨਾਲ ਬਣੀਆਂ ਸੀਗੀਆਂ ਅਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਅਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ, ਕੁਝ ਹਮਦਰਦ ਵੀ ਹੁੰਦੇ ਵਿੱਚ, ਵੀ ਕੌਣ ਹੈ? ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕੌਂਕੇ ਨੂੰ ਨਿੱਜੀ ਤੌਰ 'ਤੇ ਜਾਣਦੇ ਸੀ। ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ, ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ, ਅਤੇ ਉਦੋਂ ਤੋਂ ਮੈਂ ਹਾਜ਼ਰ ਸੀ ਉਸ ਸਰਬੱਤ ਖਾਲਸੇ ਦੇ ਵਿੱਚ ਵੀ ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ ਤਾਂ ਫਿਰ ਜਦੋਂ ਜਥੇਦਾਰ ਆ ਕਰਦਾ ਸੀ, ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ, ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ। ਅਤੇ ਜਦ ਬਹੁਤ ਗੁੱਡੇ ਬਸ ਜਥੇਦਾਰ ਹੋ ਲਮਕਦੇ ਸੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ, ਜਿਹੜਾ ਜਿੱਥੇ ਉਹ ਕਮਰੇ 'ਚ ਉਹ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ, ਸਾਰੀ ਰਾਤ ਕਊ ਕਰਲਾਟ ਪਈ ਜਾਂਦਾ ਹੁੰਦਾ ਸੀ। ਅਤੇ ਫਿਰ ਇੱਕ ਦੂਜੇ ਦਿਨ ਸਵਰਨ ਘੋਟਣਾ ਆਇਆ। ਸਵਰਨ ਘੋਟ ਨੇ ਸਾਰੇ ਬਾਹਰ ਕੱਢ ਲਏ, ਟ੍ਰੇਨ ਲੰਮੇ ਸਵਰਨ ਘੋਟ ਨੇ ਜਦੋਂ ਬਾਹਰ ਕੱਢ ਲਏ, ਅਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ, ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜ੍ਹੇ ਸੀਗੇ। ਸਵਰਨ ਘੋਟ ਨਾਲ ਕਮਲਜੀਤ ਸੀ, ਸੋਢੀ ਸੀਗੇ। ਇਹ ਸਾਰਾ ਹਮਲਾ ਸੀਗਾ। ਅਤੇ ਇਹ ਤਾਂ ਜਿਹੜੇ ਗਨ ਮੈਨ ਸੀ ਤਾਂ ਕਿੱਲੀਆਂ ਪਾਉਂਦੇ, ਸ਼ਰਾਬ ਪੀ ਕੇ ਨੱਚਦੇ ਹੁੰਦੇ ਸੀ। ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨ ਘੋਟ ਠੋਕ ਦਿਓ, ਜਿਹਨੂੰ ਕਹਿੰਦਾ ਠੋਕ ਦਿਓ ਪਾਰ ਕੱਢੀ ਜਾਂਦਾ, ਠੋਕ ਦਿਓ, ਇਨਕੁਆਇਰੀ ਕਰ ਲਓ, ਠੋਕ ਦਿਓ, ਮੇਰੇ 'ਤੇ ਗੱਲ ਆਈ, ਇਨਕੁਆਇਰੀ ਕਰ ਲਓ, ਹੈਂ ਠੋਕ ਦਿਓ। ਅਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ। ਅਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ, ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ ਅਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ, ਅਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ। ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਅਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਛ ਕੀਤਾ। ਅਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ, ਮੈਂ ਇੱਕ ਬੰਦੇ ਨੂੰ ਗੱਲ ਦੱਸਦਾ ਹੁੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਅਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਅਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ, ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਅਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਅਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਅਤੇ ਉਹ ਮੇਰੀ ਉਸ ਜਗ੍ਹਾ 'ਤੇ ਆਏ ਅਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਅਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ, ਅਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73। ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਅਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਅਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ ਆਪਣੇ ਸੱਦਿਆ ਘਰੇ। ਉਹ ਸਕੂਟਰ 'ਤੇ ਆਇਆ। ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਅਤੇ ਜੇ ਪਤਾ ਲੱਗ ਗਿਆ ਅਤੇ ਇਹ ਪਿੰਡ 'ਚ ਵੀ ਕੁਝ ਮੁਖਬਰ ਆਲੇ ਦੁਆਲੇ ਕੁਝ ਮੁਖਬਰ ਹੈਗੇ ਆ, ਅਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਅਤੇ ਚੁੱਪ ਜਦੋਂ ਜੋ ਸਕੂਟਰ ਲੈ ਕੇ ਗਿਆ, ਜਦੋਂ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ 'ਤੇ ਹਰਭਗਵਾਨ DSP ਦੀ ਵਧਵਾਉਂਦਾ, ਅਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ। ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਅਤੇ ਜਦੋਂ ਨਾਲ ਲਿਆ ਅਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ ਉਹ ਫਿਰ ਕਿਉਂਕਿ ਸਾਡੀ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ, ਅਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਝੱਲਿਆ ਅਤੇ ਪੱਲੇ ਕੁਛ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਛ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ।
ਇਹ ਤਾਂ ਨਾ ਹੀ ਸੋਚੀਏ ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ ਤਾਂ ਜਦੋਂ ਗਏ ਤੇ ਉਹਦੇ ਕੋਲੇ ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ ਵੀ ਸਾਡਾ ਮੁੰਡਾ, ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ ਤੇ ਜਦੋਂ CI ਸਟਾਫ 'ਚ ਮਿਲੇ ਤੇ CI ਸਟਾਫ 'ਚ ਮਿਲੇ ਤੇ ਉਹ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ ਤੇ ਉਹਨੂੰ ਕਹਿੰਦਾ ਲੈ ਵਿਖਾ ਹੱਥ ਵਾ, ਮੈਂ ਵੇਖਿਆ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ ਛੱਡ, ਕੁੱਟਿਆ ਬਹੁਤ ਜ਼ਿਆਦਾ ਆ ਤੇ ਹੁਣ ਅਸੀਂ ਤੁਹਾਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ, ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ ਤਾਂ ਫਿਰ 3 ਦਿਨ CI ਸਟਾਫ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ ਤੇ ਮੈਨੂੰ ਅਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ JFC ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤਾਂ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CI ਸਟਾਫ ਜੀ ਵੇਖ ਕੇ ਆਏ ਤੇ ਮੇਰੇ ਭਰਾ, ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ 'ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ, ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ, ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ। ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ, ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕੰਮ ਨੇ ਕਰਾਓ, ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਵਾਲੀ ਤੋਂ, ਸਾਡੇ ਰਿਸ਼ਤੇਦਾਰ ਆ, ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ। ਉਹ ਸਾਰੇ ਮੈਨੂੰ ਜਦੋਂ ਲੈ ਗਏ ਤੇ ਫਿਰ ਜਦੋਂ ਮੈਂ ਨਹਾਤਾ ਤੁਰਿਆ ਤਾਂ ਜਾਂਦੇ ਨਹਾਤਾ ਤੇ ਮੇਰਾ ਸਾਰੇ ਕੇਸ ਵਾਏ, ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ ਤੇ ਥੋੜ੍ਹੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਇੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ, ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੀ ਚਲੋ ਜਰਾ 20 ਕੁ ਦਿਨ ਬੀਤੇ ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ ਮੇਰੇ, ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ, ਮੇਰੇ ਕੋਲ ਕਾਲਾ ਕੋਟ ਪਾ ਜੀ, ਮੈਂ ਜੋ ਸਾਈਡ ਦੀ ਭੱਜ ਕੇ ਨਿਕਲਿਆ ਹੈਂ, ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ, ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ ਤੇ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜ਼ਬਰ ਹੋਇਆ, ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ, ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ, ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਹ ਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ ਰਾਗੀ ਬਣ ਗਏ। ਠੀਕ ਹੈ, ਦਰਸ਼ਨ ਸਿੰਘ ਰਾਗੀ ਤੋਂ ਬਾਅਦ ਫਿਰ ਸਾਡੇ ਜਥੇਦਾਰ ਬਣ ਗਏ ਆਪਣੇ ਕੀ ਕਹਿੰਦੇ ਆ ਪ੍ਰੋਫੈਸਰ ਮਨਜੀਤ ਸਿੰਘ, ਜਿਹਨੇ ਸਾਰੀ ਪੰਥ ਦਾ ਏਕਤਾ ਕੀਤੀ ਤੇ ਸਾਰੀ ਛੱਡ ਕੇ ਭੱਜ ਗਏ ਹੈ। ਉਹਦੇ ਵਿੱਚ ਟੌੜਾ ਵੀ ਰਲਿਆ, ਉਹਦੇ 'ਚ ਕੈਪਟਨ ਵੀ ਰਲਿਆ, ਉਹਦੇ 'ਚ ਕੈਪਟਨ ਅਮਰਿੰਦਰ ਵੀ ਰਲਿਆ, ਉਹਦੇ ਕਰਨ ਜਸਪੇਰ ਵਾਲਾ ਵੀ ਰਲਿਆ, ਭਾਈ ਅਮਰੀਕ ਸਿੰਘ ਵੀ ਰਲਿਆ, ਮਾਨ ਸਾਹਿਬ ਵੀ ਰਲੇ, ਸਾਰੇ ਹੈ। ਇਹਨਾਂ ਨੇ ਸਾਰੇ ਦਬਕਾ ਮਾਰੇ, ਸਾਰੇ ਛੱਡ ਕੇ ਭੱਜ ਗਏ। ਅੰਮ੍ਰਿਤਸਰ ਐਲਾਨਨਾਮਾ ਵੀ ਉਦੋਂ ਜਾਰੀ ਕਰਿਆ, ਅੰਮ੍ਰਿਤਸਰ ਐਲਾਨਨਾਮਾ ਵੀ ਹੋਇਆ। ਉਸ ਤੋਂ ਫਿਰ ਸਾਡਾ ਪੂਰਨ ਸਿੰਘ ਨੂੰ ਬਣਾਤਾ, ਨਹੀਂ ਭਾਈ ਰਣਜੀਤ ਸਿੰਘ ਆਏ, ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਤਾ। ਉਦੋਂ ਬਾਅਦ ਲਗਾਤਾਰ ਇਹ ਕੰਮ ਚੱਲਦਾ ਰਿਹਾ। ਮੈਂ ਤਾਂ ਬੜਾ ਹੈਰਾਨ ਹਾਂ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋ ਗਿਆ, ਸਾਡੇ ਜਥੇਦਾਰਾਂ ਨੇ ਨਹੀਂ ਗੱਲ ਕੀਤੀ, ਕਿਉਂਕਿ ਇਹ ਜਿਹੜੀ ਤੁਹਾਡਾ ਜਥੇਦਾਰ ਸ਼ਹੀਦ ਹੋ ਜੇ ਤੇ ਇਹਨਾਂ ਨੂੰ ਕੰਮ ਨੂੰ ਗੌਰ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਕਹਿੰਦੇ ਸੀ ਤੇ ਫਿਰ ਉਹ ਤੇ ਪੰਥ ਦਾ ਜਿਹੜਾ ਰਤਨ ਜੀ ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀਗਾ, ਉਹ ਵੀ ਨਹੀਂ ਬੋਲਿਆ, ਉਹ ਵੀ ਮੂਕ ਦਰਖਤ ਬਣ ਕੇ ਰਿਹਾ। ਉਸ ਵੇਲੇ ਬੇਅੰਤ ਤੋਂ ਚੀਫ ਮਿਨਿਸਟਰ ਬਣਿਆ ਸੀ ਤੇ ਕੌਮ ਇਕੱਠੀ ਭਾਵੇਂ ਲੱਤਾਂ ਤਾਂ ਕਰਦੇ ਬੇਅੰਤ ਦੀਆਂ ਤੋਂ ਇਕੱਠ ਕਰਕੇ, ਇਹ ਬੋਲੇ ਨਹੀਂ, ਕਿਉਂਕਿ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ। ਮੇਰੀ ਮੈਂ ਰੌਲਾ ਪਾ ਕੇ ਮਰ ਗਿਆ
ਫਿਰ ਕਿਸੇ ਤਰੀਕੇ ਸੀ ਰਿਪੋਰਟ ਕਢਾਈ, ਅੱਜ ਤਾਂ ਕਹੀ ਜਾਂਦੇ ਝੂਠ ਬੋਲੀ ਜਾਂਦੇ ਆ ਸਾਰੇ। ਆਹ ਰਿਪੋਰਟ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗਿਆ ਵਫਦ, ਉਹਦੇ ਚਰਨ ਸਿੰਘ ਲੋਹਾਰਾ ਵੀ ਗਿਆ ਸੀ। ਉਹ ਵਫਦ ਦੇ ਵਿੱਚ ਗਿਆ ਕਿ ਤੂੰ ਭਾਈ ਇਹ ਕਰ, ਤੂੰ ਕਹਿੰਦਾ ਸੀਗਾ ਵੀ ਜਥੇਦਾਰ ਤਾਂ ਮੈਂ ਕਰੂੰਗਾ, ਵੀ ਉਹਦੇ ਸਾਹਮਣੇ ਉਦੋਂ ਸ਼ਹੀਦ ਹੋਇਆ। ਤੇ ਫਿਰ ਉਹਨੇ ਭਾਈ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹ ਹੀ ਨਹੀਂ ਬਾਹਰ ਕੱਢੀ। ਤੇ ਫਿਰ ਉਲਟਾ ਕੀ ਜਿਹੜਾ ਕਮਲਜੀਤ ਸੀ, ਕਮਲਜੀਤ ਨੂੰ ਕੀ ਲਾਤਾ, CID ਦਾ ਸਾਰਾ ਇੰਚਾਰਜ ਲਾਤਾ, ਜ਼ਿਲ੍ਹੇ ਦਾ ਮਾਲਕ ਤਰੱਕੀ ਦੇਤੀ। ਤੇ ਕਮਲਜੀਤ ਕੌਣ ਸੀ? ਇਹ ਰੋੜਾਂ ਵਾਲੀ ਦੇ ਪਿੰਡ ਦਾ। ਰੋੜਾਂ ਵਾਲੀ ਦਾ ਪਿੰਡ ਜਿਹੜਾ ਹੈ ਉਹ ਹੈਗਾ ਆਪਣੇ ਬਾਦਲ ਦੇ ਹਲਕੇ ਜਲੰਬੀ 'ਚ। ਤੇ ਫਿਰ ਇਹਦਾ ਡੈਡੀ ਸੀ, ਉਹ ਸੀ ਅਕਾਲੀ ਦਲ ਦਾ ਬੰਦਾ ਹੈ। ਇਸ ਕਰਕੇ ਇਹ ਲਗਾਤਾਰ ਕਰਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣਿਆ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਨਹੀਂ, ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਚੀਫ ਮਿਨਿਸਟਰ ਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਿਆ ਤੇ ਸੁਖਬੀਰ ਸਿੰਘ ਮੰਤਰੀ ਦਾ ਸਾਰੇ ਰਹੇ ਆ। ਤੇ ਫਿਰ ਉਦੋਂ ਤੁਸੀਂ ਜਥੇਦਾਰ ਕੌਂਕੇ ਦਾ ਜਦੋਂ ਮੈਨੂੰ ਛੱਡਿਆ ਤੇ ਤੜਕੀ ਕਹਿ ਦਿੱਤਾ ਤੇ ਜਥੇਦਾਰ ਕੌਂਕੇ ਭਾਈ ਭਗੌੜਾ ਹੋ ਗਿਆ, ਕਹਿੰਦੇ ਕੰਨੀਆਂ ਜਾ ਗਿਆ। ਜਦੋਂ ਭਗੌੜਾ ਸਵਾਹ ਹੋਣਾ ਸੀ ਉਹ ਤਾਂ ਉੱਥੇ ਤਾਂ ਸ਼ਹੀਦ ਕਰਤਾ ਸੀ, ਉੱਥੇ ਉਹਨਾਂ ਨੇ ਉੱਥੇ ਬਾਹਾਂ ਤੋੜਤੀਆਂ, ਲੱਤਾਂ ਤੋੜਤੀਆਂ, ਜ਼ਬਰ ਕਰਤਾ, ਪਿਸ਼ਾਬ ਲਈ ਖੂਨ ਆਈ ਜਾਂਦਾ, ਲੈਟਰਨ ਲਈ ਖੂਨ ਆਈ ਜਾਂਦਾ, ਉਹ ਕਰੀ ਜਾਂਦਾ, ਰੋਟੀ ਖਾ ਨਹੀਂ ਸਕਦਾ। ਤੇ ਫਿਰ ਉਹ ਕਿਵੇਂ ਭੱਜ ਗਿਆ? ਤੇ ਫਿਰ ਦੂਜੀ ਸਰਕਾਰ ਦੀ ਡਿਊਟੀ ਨਹੀਂ ਸੀ ਪੰਥ ਦੇ ਨਾਂ ਦੇ ਬਣੀ ਸੀ ਕਿ ਭਾਈ ਦੱਸੋ ਵੀ ਕਿਵੇਂ ਭੱਜਿਆ, ਕਿਉਂ ਭੱਜਿਆ, ਕੀ ਕਾਰਨ ਹੈ? ਹੁਣ ਅੱਜ ਪਤਾ ਕੀ ਕਹਿੰਦੇ ਸਾਰੇ ਕਹਿੰਦੇ ਆ ਜੀ ਜਥੇਦਾਰ ਦੀ ਬਾਂਹ ਤੋੜਤੀ, ਕੋਈ ਕਹਿੰਦਾ ਲੱਤ ਤੋੜਤੀ, ਕੋਈ ਕਹਿੰਦਾ ਇਹ ਕਿਸੇ ਨੇ ਤਾਂ ਵੇਖਿਆ ਹੀ ਨਹੀਂ। ਜਿਹੜਾ ਬੰਦਾ ਬੋਲਦਾ ਹੈ ਮੇਰੀ ਬੀਪੀ ਤਿਵਾੜੀ ਨੇ ਰਿਪੋਰਟ ਬਿਆਨ ਹੀ ਨਹੀਂ ਲਏ, ਜਿਵੇਂ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਲਏ ਤੁਹਾਡੇ ਬਿਆਨ? ਤੁਹਾਡੇ ਬਿਆਨ ਕਿਉਂ ਨਹੀਂ ਲਏ? ਇਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਦਿਆਂ ਦੇ ਬਿਆਨ ਲੈ ਜਾਣਗੇ ਨਾ ਇਹ ਬੰਦੇ ਤਾਂ ਮੁੱਕਰਨੇ ਨਹੀਂ ਗਏ ਹੈ, ਜਾਂ ਇਹਨਾਂ ਨੂੰ ਮਾਰਾਂਗੇ ਜਾਂ ਖਤਮ ਕਰਾਂਗੇ ਤੇ ਜਾਂ ਇਹਨਾਂ ਨੇ ਮੁੱਕਰਨਾ ਨਹੀਂਗਾ। ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕੀਤਾ? ਫਿਰ ਅਸੀਂ ਜਗਰਾਉਂ ਬੈਠੇ, ਗੁਰਿੰਦਰਪਾਲ ਧਨੌਲਾ ਸੀ, ਉਹਦੇ ਬੈਠ ਕੇ ਜੀ ਮੈਂ ਸਾਰੀ ਫਿਰ ਕਹਾਣੀ ਸੁਣੀ। ਫਿਰ ਸਪੋਕਸਮੈਨ ਅਖਬਾਰ ਨੇ ਪਹਿਲਾਂ ਕਹਾਣੀ ਮੈਂ ਫਿਰ ਕਹੀ ਪਹਿਲਾਂ ਗੱਲ ਕੀਤੀ ਸਪੋਕਸਮੈਨ ਨਾਲ, ਉਹ ਕਹਿੰਦਾ ਮੈਂ ਛਾਪੂ। ਫਿਰ 2 ਦਸੰਬਰ 2009 ਨੂੰ ਸਪੋਕਸਮੈਨ ਨੇ ਇੱਕ ਗਵਾਹੀ ਹੋਰ ਮੇਰੀ ਫੋਟੋ ਲੈ ਕੇ ਇੱਕ ਵੱਡਾ ਪੇਜ ਇੱਕ ਛੋਟਾ ਪੇਜ ਲਾਈ। ਤੇ ਉਸ ਤੋਂ ਬਾਅਦ ਕੀ ਕੀਤਾ, ਇਹ ਕੇਸ ਲੈ ਕੇ ਚੱਕ ਕੇ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਕਢਾ ਲਈ ਕਿਸੇ ਤਰੀਕੇ, ਜਦੋਂ ਕਢਾ ਲਈ ਰਿਪੋਰਟ ਮੇਰੇ ਕੋਲੇ ਆ ਗਈ, ਫਿਰ ਮੈਂ ਰਿਪੋਰਟ ਲੈ ਕੇ ਗਿਆ ਰੰਜਨ ਲਖਣਪਾਲ ਕੋਲੇ। ਰੰਜਨ ਲਖਣਪਾਲ ਨੇ ਮੇਰੇ ਬਿਆਨ ਲਏ, ਬਿਆਨ ਲੈ ਕੇ ਕਰਤਾਰਨਾਮਾ ਵਕਾਲਤਨਾਮਾ ਲਿਆ, ਕੇਸ ਹਾਈ ਕੋਰਟ 'ਚ ਪਾਇਆ। ਹਾਈ ਕੋਰਟ ਦੇ ਵਿੱਚ ਜਦੋਂ ਕੇਸ ਪਾਇਆ ਤੇ ਜਦੋਂ ਹਾਈ ਕੋਰਟ ਨੇ ਕਿਹਾ ਤੇ ਕੇਸ ਇਹ ਪੁਰਾਣਾ ਹੋ ਗਿਆ। ਹਾਈ ਕੋਰਟ ਨੇ ਕੇਸ ਉਹਦੀ ਸੁਣਵਾਈ ਨਹੀਂ ਕੀਤੀ, ਇਹ ਰੰਜਨ ਲਖਣਪਾਲ ਨੇ ਦੱਸਿਆ। ਮੈਨੂੰ ਹਾਈ ਕੋਰਟ ਦੇ ਵਿੱਚ ਨਹੀਂ ਬੁਲਾਇਆ, ਸਾਈਨ ਕਰਾ ਲਏ ਵਕਾਲਤਨਾਮੇ ਤੇ ਵੀ ਤੇ ਬਿਆਨਾਂ ਤੇ ਵੀ, ਤੇ ਕਹਿੰਦਾ ਵੀ ਇਹ ਪੁਰਾਣਾ ਹੋ ਗਿਆ। ਇਹ ਅੱਜ ਕਹੀ ਜਾਂਦੇ ਜੀ ਅੱਜ ਰਿਪੋਰਟ ਜਨਤਕ ਹੋਈ ਹੈ ਜੀ, ਕੋਈ ਕਹਿੰਦਾ ਜੀ ਅੱਜ ਰਿਪੋਰਟ ਜਾਏ ਤਾਂ ਕਿਹੜੇ ਵੇਲੇ ਦੀ ਹੋਈ ਹੈ, ਉਹਦੀ ਕਾਪੀ ਮੈਥੋਂ ਜਦੋਂ ਮਰਜ਼ੀ ਲੈ ਲਓ ਜੀ ਨਾਲ। ਇਹ ਸਾਰੀਆਂ ਗੱਲਾਂ ਅੱਜ ਕਹਿੰਦੇ ਆ, ਅੱਜ ਤੁਸੀਂ ਦੱਸੋ, ਅੱਜ ਤਾਂ ਸਾਰੇ ਰੌਲਾ ਪਾ ਰਹੇ ਆ। ਹੁਣ ਮੈਨੂੰ ਦੱਸੋ ਵੀ ਇਹ ਕਹਿੰਦੇ ਅਸੀਂ ਵਕੀਲ ਦਿੰਦੇ ਆ, ਇਹ ਵਕੀਲ ਕਿੱਥੋਂ ਦੇ ਦੇਣਗੇ? ਜਿਨ੍ਹਾਂ ਨੇ ਆਪ ਦਾ ਰਾਜ ਭੋਗਿਆ, ਰਾਜ ਦੇ ਵਿੱਚ ਤੁਸੀਂ ਮੈਨੂੰ ਦੱਸੋ ਪ੍ਰਕਾਸ਼ ਸਿੰਘ ਬਾਦਲ ਸਾਡਾ ਨੌਜਵਾਨ ਸੀ, ਯੂਥ ਦਾ ਜੁਆਇੰਟ ਸੈਕਟਰੀ, ਕਸ਼ਮੀਰਾ ਸਿੰਘ ਪੰਡੋਰੀ ਰੁਕਮਾਨ, ਹੁਣ ਤਾਂ ਗੋਲੀਆਂ ਨਾਲ ਸਿੱਧਾ ਤਰਨ ਮਾਰਤਾ ਨੇ, ਇਹਨਾਂ ਨੇ ਨਹੀਂ ਮਾਰਿਆ। ਫਿਰ ਤੁਸੀਂ ਦੱਸੋ ਜਿਹੜੇ ਕਹਿੰਦੇ ਕਾਂਗਰਸ ਨਹੀਂ ਦੋਸ਼ੀ, ਕਾਂਗਰਸ ਦੋਸ਼ੀ ਨਹੀਂ? ਜਿਹੜੇ ਬੈਂਸ ਚੀਫ ਮਿਨਿਸਟਰ ਹੈ ਉਸ ਵੇਲੇ ਮੰਤਰੀ ਕੌਣ ਸੀ ਬਈ? ਜਗਰਾਉਂ ਤੋਂ ਮੰਤਰੀ ਦਰਸ਼ਨ ਸਿੰਘ ਬਰਾੜ ਸੀ, ਉੱਥੋਂ MLA ਜਿੱਤਿਆ ਸੀ। ਤੇ ਫਿਰ ਬਈ ਉਹ ਵੀ ਨਹੀਂ ਬੋਲਿਆ, ਸਾਡਾ ਪਤਾ ਹੀ ਨਹੀਂ ਲੈਣਾ ਹੈ। ਫਿਰ ਮੈਨੂੰ ਦੱਸੋ ਬੇਅੰਤ ਸਿੰਘ ਦੇ ਨਾਲ ਜਿਹੜਾ ਵੱਗ ਸੀਗਾ, ਜਿਹੜਾ ਬਾਈਕਾਟ 'ਚ ਬਣਿਆ, ਕੋਈ ਬੋਲਿਆ? ਇੱਕ ਵੀ MLA ਦੱਸੋ, ਕੋਈ MLA ਬੋਲਿਆ ਹੋਵੇ, ਉਹਦਾ ਮੁੰਡਾ ਬੋਲਿਆ ਹੋਵੇ, ਉਹਦਾ ਪਿਓ ਬੋਲਿਆ ਹੋਵੇ, ਉਹਦਾ ਪੁੱਤ ਬੋਲਿਆ ਹੋਵੇ? ਇਹ ਸਾਰੇ ਰਲ ਕੇ ਗੇਮਾਂ ਖੇਡਦੇ ਸੀ। ਇਹ ਤਾਂ ਨਹੀਂ ਬੋਲੇ ਕਿਉਂਕਿ ਦਰਬਾਰ ਸਾਹਿਬ ਢਾਉਣ ਵਾਲੀ ਪ੍ਰਕਾਸ਼ ਸਿੰਘ ਬਾਦਲ, ਕਾਂਗਰਸ, BJP, RCC ਇਕੱਠੇ ਆ ਤੇ ਵੀ ਕਿਤੇ ਜੇ ਇਹਨਾਂ ਨੂੰ ਬੋਲਦੇ ਕਦੇ ਯਾਰੀ ਨਾ ਸਾਡੀ ਟੁੱਟ ਜੇ। ਸੁਖਬੀਰ ਬਾਦਲ ਦੇ ਵੱਲੋਂ ਗਲਤੀਆਂ ਮੰਨੀਆਂ ਗਈਆਂ, ਕਹਿੰਦੇ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ ਹੋਈਆਂ ਸਾਡੇ ਤੋਂ ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਗਲਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਇੱਕ ਇਕੱਠ ਕੀਤਾ ਗਿਆ, ਉਸ ਦੇ ਵਿੱਚ ਗਲਤੀ ਮੰਨੀ ਗਈ ਹੈ। ਇਕੱਠ ਕੋਈ ਪੰਥ ਨੇ ਥੋੜ੍ਹੀ ਕੀਤਾ ਸੀ, ਨੁਕਸਾਨ ਤਾਂ ਇਹਨਾਂ ਨੇ ਪੰਥ ਦੇ ਕੀਤਾ। ਇਹਨਾਂ ਨੇ ਨੁਕਸਾਨ ਕੋਈ ਆਪਣੀ SGPC ਮੈਂਬਰਾਂ ਦਾ ਥੋੜ੍ਹੀ ਕੀਤਾ, ਇਹਨਾਂ ਨੇ ਨੁਕਸਾਨ SGPC ਪ੍ਰਧਾਨ ਦਾ ਥੋੜ੍ਹੀ ਕੀਤਾ, ਇਹਨਾਂ ਨੇ ਉੱਥੇ ਹੈੱਡ ਗ੍ਰੰਥੀ ਦਾ ਨੁਕਸਾਨ ਉਹਨੇ ਕੀਤਾ, ਕੌਮ ਦਾ ਨੁਕਸਾਨ। ਪੰਜਾਬ ਦੇ ਮੁੱਖ ਮੰਤਰੀ ਕੌਮ ਦਾ ਨੁਕਸਾਨ ਕੀਤਾ। ਉੱਥੇ ਜਾ ਕੇ ਕਹਿੰਦਾ ਆਪੂ ਬਣਿਆ ਪ੍ਰਧਾਨ, ਜਿਵੇਂ ਕਹਿ ਦਈਏ, ਕਹਿੰਦਾ ਵੀ ਆਪੇ ਮੱਥਾ ਟੋਕਣਾ, ਆਪੇ ਬੁੱਢ ਸੁਹਾਗਣ, ਆਪੇ ਹੀ ਮਿਹਨੇ ਦੇਣੇ ਤੇ ਆਪੇ ਹੀ ਜਵਾਬ ਦੇਣੇ। ਤੇ ਫਿਰ ਉਹ ਬੰਦਾ ਕਹੇ ਮੈਨੂੰ ਮਾਫ਼ ਕਰ ਦਿਓ, ਵੀ ਦੱਸੋ ਤੈਨੂੰ ਕਿਹਨੇ ਅਕਾਲ ਤਖਤ ਤੇ ਬੁਲਾਇਆ, ਕਿਦੋਂ ਤੈਨੂੰ ਨੋਟਿਸ ਆਇਆ, ਕਿਦੋਂ ਤੈਨੂੰ ਸੰਮਨ ਆਇਆ, ਕੌਮ ਨੂੰ ਪ੍ਰਵਾਨਗੀ ਦਿੰਦੀ ਹੈ ਕਿ ਨਹੀਂ, ਆਪੇ ਗਿਆ ਤੇ ਮੈਨੂੰ ਮਾਫ਼ ਕਰ ਦਿਓ। ਉਹ ਮਾਫ਼ੀ ਦਾ ਪਤਾ ਕੁਰਸੀ ਬਚਾਓ ਮਾਫ਼ੀਨਾਮਾ ਸੀ, ਵੀ ਕੁਰਸੀ ਬਚ ਜਾਏ ਤੇ ਇਹ ਕੁਰਸੀ ਬਚਾਓ ਮਾਫ਼ੀਨਾਮਾ। ਹੁਣ ਕੀ ਕਹਿੰਦੇ ਆ? ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਫੋਟੋ ਲਾ ਦਿਓ, ਵੀ 31 ਸਾਲ ਦਾ ਯਾਦ ਨਹੀਂ ਆਈ।
ਫਿਰ ਕਹਿੰਦੇ ਜੀ ਉਹਦਾ ਪਾਠ ਕਰਾਈਏ ਅਕਾਲ ਤਖਤ ਤੇ, ਪਹਿਲਾਂ ਕਿਉਂ ਨਹੀਂ ਕੀਤਾ? ਆਹ ਜਿਹੜਾ ਤੁਸੀਂ ਬੈਠੇ ਹੋ ਨਾ, ਜਿਹੜਾ ਆਪਾਂ ਸ਼ਹੀਦੀ ਦਿਨ ਵੀ ਮਨਾਉਣੇ ਆ ਨਾ, ਬਿਲਕੁਲ ਉੱਥੇ 6 ਜੂਨ ਸ਼ਹੀਦੀ ਜੂਨ ਨਹੀਂ ਮਨਾਉਂਦੇ ਸੀ ਕਿ ਅਸੀਂ ਕੁੱਟ ਖਾ ਕੇ ਨਾ ਖੰਡਨ ਕਰਾ ਕੇ ਅੱਜ ਬੀਬੀ ਹੈ ਜਿਹੜੀ, ਹਾਂ ਬੀਬੀ ਜਗੀਰ ਕੌਰ, ਇਹਨੇ ਸਾਡਾ ਦਫ਼ਤਰ ਤੋੜਿਆ? ਨਹੀਂ ਤੋੜਿਆ। ਅਸੀਂ ਮਨਾਉਣ ਗਏ ਸੀ, ਅਸੀਂ 11 ਬੰਦੇ ਪਹਿਲਾਂ ਸਹੁੰ ਉੱਥੇ ਜਾ ਕੇ ਕਰਕੇ ਆ, ਬਾਕੀ ਸਾਰੇ ਬੰਦੇ ਫੜ ਲਏ ਸੀ। 11 ਬੰਦੇ ਜਿਹਦੇ ਵਿੱਚ ਮੈਂ ਸੀ, ਮੈਂ ਜਾ ਕੇ ਅਰਦਾਸ ਕੀਤੀ ਹੈ ਪਹਿਲੀ ਉੱਥੇ, ਜਿਹੜੀ 6 ਜੂਨ ਦਾ ਜਿਹੜਾ ਸ਼ਹੀਦੀ ਮਨਾਉਣ ਕੀਤਾ। ਇਹ ਤਾਂ ਸਾਨੂੰ ਜਦੋਂ ਅਖੰਡ ਪਾਠ ਰਖਾਉਣ ਦਿੰਦੇ ਸੀ, ਕਹਿੰਦੇ ਨਹੀਂ ਰਖਾਉਂਦੇ, ਜਵਾਬ ਦਿੰਦੇ ਸੀ ਅਸੀਂ ਇਹਨਾਂ ਕੋਲੇ ਅਖੰਡ ਪਾਠ ਰੱਖਣਾ ਸ਼ਹੀਦਾਂ ਦਾ, ਇਜਾਜ਼ਤ ਨਹੀਂ ਦਿੱਤੀ। ਫਿਰ ਅਸੀਂ ਉੱਥੇ ਦਫ਼ਤਰ ਹੁੰਦਾ ਸੀ ਅਕਾਲੀ ਦਲ ਮਾਨ ਦਾ ਉਦੋਂ ਹੈ, ਉਹਦੇ ਵਿੱਚ ਅਸੀਂ ਆਪ ਅਖੰਡ ਪਾਠ ਕਰਾਇਆ। ਮੈਂ ਉੱਥੇ ਹਾਜ਼ਰੀ ਦਿੱਤੀ, ਹਰਵੀਰ ਸਿੰਘ ਸੰਧੂ ਸੀ, ਸਾਰੇ ਭੱਜ ਗਏ ਸੀ ਉਦੋਂ ਜਦੋਂ ਉੱਥੇ ਕੀਤਾ। ਤੇ ਜਦੋਂ ਅਖੰਡ ਪਾਠ ਦਾ ਭੋਗ ਪਿਆ ਸੀ ਜਾਣ ਲੱਗੇ ਤੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ। ਉਦੋਂ ਸਾਰੇ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਵਾੜੀ ਹੋਈ ਸੀ ਇਹਨਾਂ ਨੇ। ਪੰਥ ਕੌਮ ਕਦੋਂ ਇਕੱਠਾ ਹੋਊ? ਹਾਂ ਪੰਥ ਨੂੰ ਵੇਖੋ, ਕੌਮ ਤਾਂ ਇਕੱਠੀ ਹੈ। ਅੱਜ ਵੇਖੋ ਕਿਸੇ ਬੰਦੇ ਨੇ ਇਕੱਠ ਕੀਤਾ, ਕੌਮ ਤਾਂ ਇਕੱਠੀ ਹੁੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਕੱਲੇ ਦਾ ਹਿਸਾਬ ਕਰਾਂਗੇ। ਕਹਿੰਦੇ ਜਿਹੜੇ ਝੂਠੇ ਮੁਕਾਬਲੇ ਹੋਏ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਰਿਪੋਰਟ ਦੇ ਉੱਪਰ ਵੀ ਅਸੀਂ ਧਿਆਨ ਦੇ ਰਹੇ ਹਾਂ। ਮੈਂ ਤਾਂ ਅੱਜ ਵੀ ਕਹਿਣਾ ਹੈ, ਭਗਵੰਤ ਮਾਨ ਹਾਥੀ ਦੇ ਦੰਦ ਖਾਣ ਨੂੰ ਵਿਖਾਉਣਾ, ਪਰ ਫਿਰ ਵੀ ਭਗਵੰਤ ਮਾਨ ਮੈਨੂੰ ਇਹ ਜ਼ਰੂਰ ਦੱਸੇ, ਕਿਉਂਕਿ ਗੱਲ ਕਰਨੀ ਉਹਨੂੰ ਦੇਣੀ ਆਉਣੀ ਹੈ। ਭਾਵੇਂ ਮੈਂ ਕਰਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਕੇਜਰੀਵਾਲ ਨਾਲ 24 ਘੰਟੇ ਕਰੂੰਗਾ। ਤੁਸੀਂ ਮੈਨੂੰ ਦੱਸੋ ਵੀ ਸਰਸੇ ਵਾਲੇ ਸਾਹਿਬ ਦਾ ਜਿਹੜਾ ਚੇਲਾ ਹੈ, ਜਿਹੜਾ ਵਕੀਲ ਸੀ ਕਈ, ਉਹ ਤਾਂ ਐਡਵੋਕੇਟ ਜਨਰਲ ਵਾਲਾ ਸਾਹਿਬ ਮਿਲ ਜੂ। ਫਿਰ ਤੁਸੀਂ ਦੱਸੋ, ਉਹ ਕਹਿੰਦਾ ਮੈਂ ਫੜੂੰਗਾ। ਪ੍ਰਕਾਸ਼ ਸਿੰਘ ਬਾਦਲ ਨੂੰ ਕਿਉਂ ਨਹੀਂ ਫੜਿਆ? ਸਿੱਧਾ ਫੜਦਾ। ਹੁਣ ਗੁਰੂ ਦੀ ਬੇਅਦਬੀ ਕਿਹਨੇ ਕੀਤੀ ਦੱਸੋ? ਗੁਰੂ ਦੀ ਬੇਅਦਬੀ ਸਰੂਪ ਚੱਕ ਲਏ ਬੁਰਜ ਜਵਾਹਰ ਸਿੰਘ ਵਾਲੇ, ਚੱਕੇ ਕੀ ਨਹੀਂ? ਸਰਸੇ ਵਾਲਿਆਂ ਨੇ ਚੁਕਾਏ ਕੀ ਨਹੀਂ? ਪ੍ਰਕਾਸ਼ ਸਿੰਘ ਬਾਦਲ ਨੇ ਹਮਾਇਤ ਕੀਤੀ। ਹੁਣ ਗੁਰੂ ਸਾਹਿਬ ਤਾਂ ਚੱਕਿਆ ਨਾ, ਉਹ ਪਾੜਿਆ ਨਾ, ਰੋਲਿਆ ਨਾ। ਮੈਨੂੰ ਦੱਸੋ ਫਿਰ ਰੋਲਣ ਵਾਲਾ ਕੌਣ ਹੈ, ਰਲਾਉਣ ਵਾਲਾ ਕੌਣ ਹੈ? ਗੱਲ ਤਾਂ ਸਿੱਧੀ ਜੀ ਹੈ। ਐਵੇਂ ਕਹਿੰਦੇ ਜੀ ਅੱਜ ਮੈਂ ਕਮਿਸ਼ਨ ਬਣਾਤਾ, ਅੱਜ ਕਹਿੰਦੇ ਦੂਜਾ ਕਮਿਸ਼ਨ ਬਣਾਤਾ, ਅੱਜ ਕਹਿੰਦੇ ਤੀਜਾ ਬਣਾਤਾ, ਅੱਜ ਕਹਿੰਦੇ ਰਿਪੋਰਟ ਬਣਾਤੀ। ਤੁਸੀਂ ਮੈਨੂੰ ਦੱਸੋ ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਵੱਜੀਆਂ? ਬਿਲਕੁਲ। ਗੁਰਜੀਤ ਸਿੰਘ ਨੂੰ ਵੱਜੀਆਂ? ਬਿਲਕੁਲ। ਇਹ ਦੱਸੋ ਪਾਕਿਸਤਾਨ ਦੀ ਫੌਜ ਨੇ ਮਾਰੀਆਂ, ਪੁਲਿਸ ਨੇ ਮਾਰੀਆਂ, ਜਰਮਨ ਫਰਾਂਸ ਨੇ ਮਾਰੀਆਂ? ਉਹਦਾ ਵੀਡੀਓ ਵਾਇਰਲ ਕਰਤੇ, ਕਹਿੰਦੇ ਇੱਕ ਭੀੜ ਦੇ ਵਿੱਚੋਂ ਇਨਵੈਸਟੀਗੇਸ਼ਨ ਕਿੱਦੀ ਹੈ? ਪ੍ਰਤੱਖ ਨੂੰ ਮਾਰਨ ਦੀ ਮੋੜਾ ਇਨਵੈਸਟੀਗੇਸ਼ਨ ਦੇ ਵਿੱਚ ਹੀ ਆਇਆ ਨਾ, ਭੀੜ ਦੇ ਵਿੱਚੋਂ ਇੱਕ ਜਿਹੜੀ ਅਨਸਾਲਟ ਆ ਉਹ ਖੋਹਦੇ ਨੇ ਪੁਲਿਸ ਵਾਲਿਆਂ ਦੀ, ਤਾਂ ਇੱਕ ਨਿਹੰਗ ਸਿੰਘ ਦੇ ਹੱਥ ਦੇ ਵਿੱਚ ਦਿਖਦੀ ਆ AK-47, ਕਹਿੰਦੇ ਕਿ ਉਹਦੇ ਵੱਲੋਂ ਚੱਲੀ ਗਈ ਹੈ ਜਿਹੜੀ ਇਨਵੈਸਟੀਗੇਸ਼ਨ ਉਹ ਕਹਿ ਰਹੀ ਆ। ਉਹ ਤਾਂ ਹੁਣ ਭਗਵੰਤ ਮਾਨ ਦਿੱਲੀ ਨੂੰ ਖੁਸ਼ ਕਰਨ ਲਈ, ਇੰਡੀਅਨ ਸਟੇਟ ਨੂੰ ਖੁਸ਼ ਕਰਨ ਲਈ ਹੁਣ ਨੌਜਵਾਨ ਦੇ ਹੱਥੀ ਫੜਾਊਗਾ। ਜਦੋਂ ਇਹ ਜਿਹੜੀ ਇਸ ਸੋਚ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੋਚ, ਨਾਗਪੁਰ ਦੀ ਸੋਚ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਤਾਂ ਰਲੇ ਹੋਏ ਆ। ਇਹ ਤਾਂ ਫਿਰ ਇਸ ਤਰ੍ਹਾਂ ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਇੱਕ ਧਿਰ ਦੀ ਗੱਲ ਕਰ ਰਹੇ ਹੋ, ਤੁਸੀਂ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕਰ ਰਹੇ। ਧਿਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ, ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਦਾ। ਉਹ ਤਾਂ ਕਹਿੰਦੇ ਅਵਲ ਅੱਲਾ ਨੂਰ ਪਾਏ ਕੁਦਰਤ ਦੇ ਸਭ ਬੰਦੇ, ਤੇ ਉਹ ਤਾਂ ਕਹਿੰਦਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜਿੱਤਾ ਕੁਛ ਖਾਏ। ਉਹ ਤਾਂ ਕਹਿੰਦੇ ਆਦ ਸੱਚ ਜਗਾਤ ਸੱਚ ਹੈਪੀ ਸੱਚ ਨਾਨਕ ਹੋਸੇ ਵੀ ਸੱਚ। ਫਿਰ ਗੱਲ ਤਾਂ ਅਸੀਂ ਗੁਰੂ ਦੀ ਕਰ ਰਹੇ ਹਾਂ। ਸਿਕੰਦਰ ਸਿੰਘ ਮਲੂਕਾ ਨਾਲ ਗੱਲ ਹੁੰਦੀ ਹੈ। ਸਿਕੰਦਰ ਸਿੰਘ ਮਲੂਕਾ ਕਹਿੰਦੇ ਜਦੋਂ ਕਹਿੰਦੇ ਅਕਾਲੀ ਦਲ ਨੂੰ ਭੰਡਣਾ ਹੁੰਦਾ ਉਦੋਂ ਬਹਿਮਲ ਕਲਾਂ ਮੋਰਚਾ ਲਾ ਲੈਂਦੇ ਨੇ। ਅਕਾਲੀ ਦਲ ਤਾਂ ਹੈ ਹੀ ਨਹੀਂ, ਬਾਦਲ ਦਾ। ਧਿਆਨ ਸਿੰਘ ਮੰਡ ਹੋ ਰਿਆ ਨੇ ਜਦੋਂ ਉੱਥੇ ਮੋਰਚਾ ਲਾਇਆ ਸੀਗਾ ਤਾਂ ਉਦੋਂ ਕਿਉਂ ਚੱਕਿਆ ਗਿਆ ਫਿਰ? ਨਹੀਂ ਮੇਰੀ ਗੱਲ ਸੁਣੋ, ਮੋਰਚਾ ਜਿਹੜਾ ਲੱਗਦੇ ਆਏ ਆ, ਹੁਣ ਕਿਸਾਨੀ ਸੰਘਰਸ਼ ਲੱਗਿਆ, ਸਵਾਮੀਨਾਥਨ ਨੂੰ ਮਿਲਿਆ ਨਹੀਂ, ਉਹ ਤਾਂ ਚੱਕਿਆ ਹੀ ਆ ਨਾ। ਹੁਣ ਤੁਸੀਂ ਧਿਆਨ ਸਿੰਘ ਮੰਡ ਨੂੰ ਕਹਿਣੇ ਹੋ ਵੀ ਉਹਨੇ ਮੋਰਚਾ ਚੱਕ ਲਿਆ। ਜਦੋਂ ਟੇਬਲ ਤੇ ਬੈਠ ਕੇ ਗੱਲ ਹੋਈ, ਚਲੋ ਧਿਆਨ ਸਿੰਘ ਮੰਡ ਦੇ ਵਿੱਚ ਕਸੂਰ ਆਇਆ, ਜਦੋਂ ਖੈਰ ਦੇ ਵਿੱਚ ਮੋਰਚਾ ਸੀਗਾ, ਰਹਿਣਾ ਚੱਕਣਾ ਸੀ। ਤੁਸੀਂ ਮੈਨੂੰ ਦੱਸੋ ਧਿਆਨ ਸਿੰਘ ਦੇ ਮੰਡ ਦੇ ਵੇਲੇ ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਆਹ ਜਿਹੜਾ ਕੰਵਰ ਵਿਜੇ ਪ੍ਰਤਾਪ ਹੈ ਉਹਦੀ ਸੈੱਟ ਆਪੇ ਬਣ ਗਈ ਹੈ। ਉਹ ਤਾਂ ਅੱਜ ਵੀ ਰੋਂਦੇ ਨੇ, ਉਹ ਤਾਂ ਅੱਜ ਵੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਕਹਿੰਦੇ। ਮੇਰੀ ਗੱਲ ਸੁਣੋ, ਮੋਰਚੇ ਨੇ ਬਣਾਈ ਆ। ਜਿਹੜਾ ਕੰਵਰ ਵਿਜੇ ਪ੍ਰਤਾਪ ਉੱਤੋਂ ਨਹੀਂ ਡਿੱਗਿਆ, ਜਿਹੜਾ ਦਿਲਬਾਗ ਸਿੰਘ ਬਾਗਾ ਹੈ, ਉਹ 25 ਸਾਲ ਬਾਅਦ ਆਇਆ, ਉਹ ਬਗਰਾੜੀ ਮੋਰਚੇ ਕਰਕੇ ਆਇਆ। ਜਿਹੜੇ ਮੁੰਡੇ ਸਾਡੇ ਪਰੋਲਾਂ ਤੇ ਆ ਰਹੇ ਆ, ਪਹਿਲਾਂ ਪਰੋਲ ਪਤਾ ਕਿੰਨੀ ਹੁੰਦੀ ਸੀ? ਪਹਿਲਾਂ ਜਿਹੜਾ ਇੱਕ ਬੰਦਾ ਕਤਲ ਚਲਾ ਜਾਂਦਾ ਸੀ, ਉਹਨੂੰ ਸਜ਼ਾ ਹੁੰਦੀ ਸੀ ਜੇ ਉਹਦੇ ਕੋਲ ਜ਼ਮੀਨ ਉਹ 42 ਦਿਨ ਦੀ ਪਰੋਲ ਤੇ ਆਉਂਦਾ ਸੀ, ਜੇ ਬੇਜ਼ਮੀਨ 21 ਦਿਨ। ਪਰੋਲ ਸਿਸਟਮ 'ਚ ਬੈਠ ਕੇ ਟੇਬਲ ਤੇ ਹੁਣ 3 ਮਹੀਨੇ ਪਰੋਲ ਤੇ ਆਉਂਦਾ ਬੰਦਾ ਤੇ 6 ਮਹੀਨੇ ਆਉਂਦਾ। ਪਰੋਲ ਸਿਸਟਮ ਦੇ ਵਿੱਚ ਸੁਧਾਰ ਕੀਤਾ। ਦਿਲਬਾਗ ਸਿੰਘ ਬਾਗਾ ਟਾਡਾ ਦੇ ਕੇਸ 'ਚ ਲੈਂਦਾ। ਫਿਰ ਕੀ ਉਸ ਮੋਰਚੇ ਨੇ DI ਉਮਰਾਂ ਲੰਗਰ ਅੰਦਰ ਕਰਾਇਆ, ਉਸ ਮੋਰਚੇ ਨੇ SSP ਚਰਨਜੀਤ ਅੰਦਰ ਕਰਾਇਆ। ਕੁਮਰ ਵਿਜੇ ਪ੍ਰਤਾਪ ਕਹਿੰਦੇ ਹਲੇ ਤੱਕ ਕਹਿੰਦੇ ਇਨਸਾਫ ਨਹੀਂ ਮਿਲਿਆ ਉਸ ਮੋਰਚੇ ਦਾ। ਉਸ ਮੋਰਚੇ ਨੇ ਉਸ ਤੋਂ ਬਾਅਦ SP ਨੂੰ ਅੰਦਰ ਕਰਾਇਆ। ਉਸ ਮੋਰਚੇ ਨੇ ਸੁਖਬੀਰ ਸਿੰਘ ਬਾਦਲ ਦਾ ਉਹਦੇ ਰੋਜ਼ਨਾਮੇ ਸਾਹਮਣਾ
ਪਵਾਇਆ। ਉਸ ਮੋਰਚੇ ਨੇ ਮਨਤਾਰ ਸਿੰਘ ਬਾਦਲ ਨੂੰ, ਜਿਹੜਾ ਮਨਤਾਰ ਸਿੰਘ ਜਿਹੜਾ ਬਰਾੜ ਹੈ, ਉਹਦੀ ਪੇਸ਼ੀ ਪਵਾ ਕੇ ਉਹਨੂੰ ਭਾਵੇਂ ਛੱਡ ਦਿੱਤਾ ਜ਼ਬਾਨ ਤੇ। ਉਸ ਮੋਰਚੇ ਨੇ ਜਿਹੜਾ ਬਗਰਾੜੀ ਦਾ ਨਾਂ ਬਗਰਾੜੀ ਸਾਹਿਬ ਰੱਖਣਾ ਸੀ, ਉਹਦੇ ਬਾਰੇ ਉਸ ਮੋਰਚੇ ਨੇ ਕਿਹਾ। ਉਸ ਮੋਰਚੇ ਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਫੜਾਇਆ। ਇਸ ਕਰਕੇ ਅੱਜ ਤੱਕ ਕਹਿੰਦੇ ਦੋਸ਼ੀ ਫੜੇ ਨਹੀਂ। ਹਾਂ, ਤੁਸੀਂ ਦੱਸੋ, ਉਸ ਮੋਰਚੇ ਨੇ ਸੈਣੀ ਦੇ ਉੱਤੇ ਪਰਚਾ ਦਰਜ ਕਰਵਾਇਆ। ਉਸ ਮੋਰਚੇ ਨੇ ਸਰਸੇ ਵਾਲੇ ਸਾਧ ਦੀ ਪੇਸ਼ੀ ਕਰਾਈ ਹੈ, ਭਾਵੇਂ ਉਹ ਰੋਜ਼ਨਾਮੇ 'ਚ ਪਾਇਆ ਤੇ ਭਾਵੇਂ ਉਹ ਸਰਕਾਰ ਨੇ ਖੱਟੜ ਨੇ ਉਹਨੂੰ ਉੱਥੇ ਇਨਵੈਸਟੀਗੇਸ਼ਨ ਕਰਨ ਨਹੀਂ ਦਿੱਤੀ। ਉਸ ਮੋਰਚੇ ਨੇ ਸਮੇਤ ਸਿੰਘ ਸੈਣੀ ਨੂੰ ਵਿੱਚ ਰਖਾਇਆ। ਉਸ ਮੋਰਚੇ ਨੇ ਜਿਹੜਾ ਕੰਮ ਕੀਤਾ, ਕੀ ਕੀਤਾ? ਉਸ ਮੋਰਚੇ ਨੇ ਕੰਮ ਇਹ ਵੀ ਕੀਤਾ ਕਿ ਸਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਕਿਆ ਗਿਆ, ਕਿੱਥੋਂ? ਬਗਰਾੜੀ ਤੋਂ। ਉਹ ਮੋਟਰਸਾਈਕਲ ਤੇ ਚੱਕਿਆ, ਮੋਟਰਸਾਈਕਲ ਤੋਂ ਚੱਕ ਕੇ ਫਿਰ ਜਿੱਥੇ ਬਗਰਾੜੀ ਦੇ ਕੋਲੇ ਏ ਸਟਾਰ ਜਿਹੜੀ ਮਰੂਤੀ ਦੇ ਵਿੱਚ ਜਿੱਥੇ ਏਸੀ ਸਕੂਲ ਆ ਦਸ਼ਮੇਸ਼ ਪਬਲਿਕ, ਉੱਥੋਂ ਏ ਸਟਾਰ ਮਰੂਤੀ 'ਚ ਰੱਖਿਆ। ਉਸ ਮਰੂਤੀ 'ਚ ਰੱਖ ਕੇ ਫਿਰ ਸਾਡਾ ਗੁਰੂ ਗ੍ਰੰਥ ਸਾਹਿਬ ਜਸਵੰਦਰ ਸਿੰਘ ਸਿੱਖਾਂ ਵਾਲੇ ਦੇ ਘਰੇ ਲੈ ਗਏ। ਉਹਨੇ ਲੈਟਰਨ ਦੇ ਕੋਲ ਟੋਆ ਪੱਟਿਆ, ਉਹਨੂੰ ਕਰਵਾਇਆ। ਫਿਰ ਉਹੀ ਗੁਰੂ ਸਾਹਿਬ ਚੱਕਿਆ, ਗੁਰੂ ਚੱਕ ਕੇ ਮਰੂਤੀ 'ਚ ਫਿਰ ਰੱਖਿਆ। ਫਿਰ ਲੈ ਗਏ ਕਿਹਦੇ? ਸ਼ਕਤੀ ਸਿੰਘ ਡੱਗੋ ਰਮਾਣਾ ਦੇ ਘਰੇ। ਉਹਨੇ ਸਾਡਾ ਗੁਰੂ ਸਾਹਿਬ ਨੱਪਿਆ, ਟੋਏ 'ਚ ਨੱਪਿਆ, ਟੋਏ 'ਚ ਨੱਪ ਕੇ ਉੱਤੇ ਬਹਿੰਦੇ ਰਹੇ ਲੈਟਰਨ ਦੇ ਕੋਲੇ। ਉਸ ਤੋਂ ਬਾਅਦ ਉਹਨੇ ਸਾਡਾ, ਇਹਨਾਂ ਨੇ ਸਰਸੇ ਨੇ ਗੁਰੂ ਕੱਢਿਆ, ਗੁਰੂ ਕੱਢ ਕੇ ਫਿਰ ਉਹਦੇ ਅੰਗ ਪਾੜੇ, ਅੰਗ ਪਾੜ ਕੇ ਗੁਰੂ ਨੂੰ ਉੱਥੇ ਨੱਪਿਆ, ਗਲੀਆਂ 'ਚ ਖਰਾਲੇ। ਫਿਰ ਮਨਤਾਰ ਬਰਾੜ ਤੇ ਉਹਨੂੰ ਸ਼ਕਤੀ ਸਿੰਘ ਨੂੰ ਜਦੋਂ ਫੜ ਲਿਆ ਸੀ, ਫੜਨ ਤੋਂ ਬਾਅਦ ਇਹਨਾਂ ਨੇ ਸੁਖਬੀਰ ਬਾਦਲ ਨੇ ਮਨਤਾਰ ਬਰਾੜ ਨੂੰ ਛਡਾਇਆ। ਉਸ ਤੋਂ ਬਾਅਦ ਇਹ ਦਿਮਾਗ 'ਚ ਨੁਕਸ ਪੈ ਗਿਆ। ਫਿਰ ਇਹਨਾਂ ਦੀ ਟੀਮ ਨੇ ਫਿਰ ਉੱਥੋਂ ਗੁਰੂ ਸਾਹਿਬ ਚੱਕਿਆ, ਮਰੂਤੀ ਕਰਤੇ, ਫਿਰ ਲੱਗੇ ਮਹਿੰਦਰ ਬਿੱਟੂ ਦੇ ਘਰੇ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਰੱਖਿਆ ਕਿੱਥੇ? ਗਲੀਆਂ ਦੇ ਉੱਤੇ ਆਪਦੇ ਘਰੇ ਜੋੜਿਆਂ ਦੇ ਵਿੱਚ ਛੱਡ ਦਿੱਤਾ। ਗੁਟਕਾ ਸਾਹਿਬ ਲੱਭਿਆ, ਫਿਰ ਸਾਡੇ ਗੁਰੂ ਨੂੰ ਲਾਈ ਅੱਗ। ਇਹਨਾਂ ਨੇ ਅੱਗ ਲਾ ਕੇ ਰਹਿੰਦਾ ਗੰਦੇ ਨਾਲ ਹੀ ਸੱਟਿਆ। ਫਿਰ ਇਹ ਫੜਾਇਆ ਕਿਹਨੇ ਹੈ? ਇਹ ਬਗਰਾੜੀ ਮੋਰਚੇ ਨੇ ਫੜਾਇਆ। ਕੱਲੀ ਬਹਿਮਲ ਕਲਾਂ ਦੀ ਤੁਸੀਂ ਗੱਲ ਕਰ ਰਹੇ ਹੋ, ਅਨੇਕਾਂ ਵਾਰ ਬੇਅਦਬੀਆਂ ਹੋਈਆਂ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੋਰੀ ਹੋਏ ਨੇ, ਅਨੇਕਾਂ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਕਾਲਖ ਸਿੱਟੀ ਜਾਂਦੀ ਹੈ, ਕਦੇ ਮਹਾਰਾਜ ਦੇ ਅੰਗ ਨੇ ਜਿਹੜੇ ਉਹਨਾਂ ਨੂੰ ਪਾੜ ਦਿੱਤਾ ਜਾਂਦਾ। ਅਜਿਹਾ ਕੁਛ ਅਨੇਕਾਂ ਵਾਰ ਹੋਇਆ, ਉਸ ਤੋਂ ਬਾਅਦ ਕਿਉਂ ਨਹੀਂ ਬੋਲੇ? ਇੱਕ ਪਾਲਿਸੀ ਤੇ ਪਹਿਲਾਂ ਬੋਲੇ ਆ। ਵੇਖੋ, ਗੁਰੂ ਸਾਹਿਬ ਦੀ ਜਿਹੜੀ ਬੀੜ ਸੀ, ਜਿਹੜੀ ਨਿੱਕੀ ਇਤਿਹਾਸਕ ਕਲਿਆਣ ਤੋਂ, ਉੱਥੋਂ ਬੋਲੇ। ਗੁਰੂ ਸਾਹਿਬ ਦਾ ਮਲੇਰਕੋਟਲੇ ਦੇ ਕੋਲੇ ਹੋਇਆ, ਉੱਥੋਂ ਬੋਲੇ। ਜਿੱਥੇ ਗੁਰੂ ਸਾਹਿਬ ਦਾ ਅਸੀਂ ਬੋਲਦੇ ਹਾਂ, ਹੋਰ ਬਾਦਲ ਕੇ ਥੋੜੀ ਬੋਲਦੇ ਆ, ਹੋਰ ਕਾਂਗਰਸੀ ਬੋਲਦੇ ਆ, ਹੋਰ ਆਪ ਵਾਲੇ ਬੋਲਦੇ ਆ, ਅਸੀਂ ਬੋਲਦੇ ਆ। ਅਸੀਂ ਲੜਾਈ ਬਾਦਲ ਕਹਿਣੇ ਵੀ ਬੋਲਦਾ, ਕਹਿੰਦੇ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਘਟਨਾ ਹੋਈ ਆ, ਜੋ ਗੋਲੀਆਂ ਚੱਲੀਆਂ ਨੇ, ਦੋ ਜਿਹੜੇ ਨਿਹੰਗ ਸਿੰਘ ਨੇ ਉਹ ਜ਼ਖਮੀ ਹੋ ਗਏ ਨੇ। ਬਾਕੀ ਤੁਸੀਂ ਵੇਖੋ, ਤੁਹਾਡੀ ਪੱਗ ਲਾ ਕੇ, ਤੁਹਾਡੀ ਇੱਜ਼ਤ ਰੋਲ ਕੇ, ਗੁਰੂ ਦੀ ਬੇਅਦਬੀ ਕਰਕੇ, ਸਾਡੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਠੁੱਕ ਕੇ, ਨੌਜਵਾਨਾਂ ਨੂੰ ਮਾਰ ਕੇ, ਜਥੇਦਾਰ ਕੌਂਕੇ ਦੀ ਜਿਹੜੀ ਰਿਪੋਰਟ ਨੂੰ ਰੋਲ ਕੇ, ਤੇ ਜਦੋਂ ਰਾਜ ਚਲਾ ਗਿਆ ਕੁਰਸੀ ਨੂੰ ਬਚਾਉਣ ਲਈ, ਜੇ ਕਹਿ ਦੇਣ ਸੁਲਤਾਨਪੁਰ ਹੋਇਆ ਹੈ, ਤੇ ਫਿਰ ਇਹ ਦੱਸੋ ਇਹਦਾ ਮਤਲਬ ਉਹ ਭਗਤ ਬਣ ਗਏ? ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉੱਥੇ ਪਹੁੰਚਦੇ ਰਹੇ ਨੇ ਬਹਿਮਲ ਕਲਾਂ। ਗੁਰਚਰਨ ਸਿੰਘ ਗਰੇਵਾਲ ਮੈਨੂੰ ਦੱਸੇ, ਜਦੋਂ ਗੁਰੂ ਗ੍ਰੰਥ ਦੇ ਜਦੋਂ ਕੌਂਕੇ ਨੂੰ ਜਥੇਦਾਰ ਨੂੰ ਸ਼ਹੀਦ ਕੀਤਾ ਤੇ ਮੈਨੂੰ ਛੱਡਿਆ, ਜਥੇਦਾਰ ਉੱਥੋਂ ਦਾ ਐਸਜੀਪੀਸੀ ਮੈਂਬਰ ਤਾਂ ਬੋਲਿਆ ਨਹੀਂ ਅੱਜ ਤੱਕ। ਬੋਲਿਆ? ਦੱਸੋ। ਹੁਣ ਵੀ ਤਾਂ ਉਹੀ ਗਏ ਨੇ ਉਹਨਾਂ ਦੇ ਘਰੇ, ਹੁਣ ਵੀ ਤਾਂ ਉਹੀ ਗਏ ਨੇ। 31 ਸਾਲਾਂ ਬਾਅਦ ਅਸੀਂ ਬੋਲੇਂਗੇ, ਇਹਦਾ ਮਤਲਬ ਵੇਖੀ ਜੋ ਮਰਜ਼ੀ ਕਰੀ ਚਲੋ ਤੇ ਬਾਅਦ ਚ ਕਹਿ ਦੋ ਅਸੀਂ ਕੀਤਾ। ਐ ਨਹੀਂ ਹੁੰਦਾ। ਜੇ ਉਹਦੀ ਪ੍ਰੈਸ ਸਾਥ ਦਿੰਦੀ, ਆਈਬੀ ਰੋਡ ਤੇ ਸਟੇਟ ਇੰਟੈਲੀਜੈਂਸੀ ਸੈਂਟਰ ਦੀਆਂ ਸਰਕਾਰਾਂ ਉਹਨੂੰ ਤਾਂ ਚੱਕ ਕੇ ਸਾਨੂੰ ਥੱਲੇ ਨੀਵਾਂ ਪਾਉਣਾ ਚਾਹੁੰਦੀਆਂ, ਇਹ ਗੱਲ ਨਹੀਂ ਚੱਲਣੀਗੀ। ਇਸ ਕਰਕੇ ਜਾਂ ਟਾਂਡਿਆਂ ਵਾਲੀ ਰੂ ਜਾਂ ਭਾਂਡਿਆਂ ਵਾਲੀ ਰਹੂਗੀ। ਇਸ ਕਰਕੇ ਪੂਰੇ ਦੋਸ਼ੀ ਆ, ਜਿੰਨਾ ਕਾਂਗਰਸ ਦੋਸ਼ੀ ਉਹਨਾਂ ਬਾਦਲ ਵੀ ਦੋਸ਼ੀ ਆ, ਤੇ ਉਸ ਟਾਈਮ ਭਗਵੰਤ ਮਾਨ ਵੀ ਹੁਣ ਦੋਸ਼ੀ ਆ। ਪਰ ਭਗਵੰਤ ਮਾਨ ਕਹਿੰਦਾ ਸੀ ਮੈਂ ਤੇ ਛੱਡ ਦੂੰਗਾ ਬੰਦੀ ਸਿੰਘਾਂ ਨੂੰ। ਕੇਜਰੀਵਾਲ ਭੁੱਲਰ ਦੀ ਰਿਪੋਰਟ ਤੇ ਕਿਉਂ ਨਹੀਂ ਛੱਡਦੇ? ਇਹ ਜਿਹੜੇ ਸਾਰੇ ਸਿੰਘ ਆ ਨਾ, 88 ਸਿੰਘ ਬੰਦ ਸੀਗੇ, 88 ਦੇ ਵਿੱਚੋਂ 9 ਰਹਿ ਗਏ ਆ। ਇਹ ਸੰਘਰਸ਼ ਕੀ ਨਹੀਂ ਕੀਤਾ? ਅਸੀਂ ਕੀਤਾ, ਸਾਡੀ ਟੀਮ ਨੇ ਕੀਤਾ। ਇਹ ਨਾ ਬਾਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ। ਇਹ ਅਸੀਂ ਸੰਘਰਸ਼ ਕੀਤਾ। ਤੁਸੀਂ ਸੰਘਰਸ਼ ਕੀਤਾ, ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉਸ ਮੋਰਚੇ ਦਾ ਕੀ ਬਣਿਆ? ਮੋਰਚੇ ਦਾ ਬਣੂਗਾ, ਕਿਉਂ ਨਾ ਬਣੂਗਾ। ਹੁਣ ਇਹ ਤੇ ਕੌਮ ਗੁਲਾਮ ਹੁੰਦੀ ਹੈ। ਹੁਣ ਕਈ ਵਾਰੀ ਤੁਹਾਡਾ ਟੀਵੀ ਬੰਦ ਕਰ ਦਿੰਦੇ ਆ, ਤੁਹਾਡੇ ਚੈਨਲ ਕਿਵੇਂ ਬੰਦ ਕਰਦੇ? ਤੁਸੀਂ ਕਿਹੜਾ ਖੜਾ ਛੱਡਦਾ, ਤੁਸੀਂ ਹੋਰ ਬਣਾ ਲਿਆ। ਇਸ ਕਰਕੇ ਇਹ ਤਾਂ ਹੁੰਦਾ ਰਹਿੰਦਾ, ਕੌਮ ਜਿਹੜੀ ਗੁਲਾਮ ਹੋਵੇ ਉਹ ਜ਼ਬਰ ਹੁੰਦਾ ਰਹਿੰਦਾ। ਗੁਲਾਮ ਕਿੱਧਰਲੇ ਪਾਸੇ ਹੋਏ? ਇਹੀ ਸਵਾਲ ਖੜੇ ਹੁੰਦੇ ਨੇ, ਜਿਹਨੂੰ ਪੁੱਛਦੇ ਆ ਅਸੀਂ ਗੁਲਾਮ ਆ, ਗੁਲਾਮ ਕਿੱਧਰਲੇ ਪਾਸੇ? ਗੁਲਾਮ ਨਹੀਂ ਹੋਏ। ਹੁਣ ਆ ਗੁਲਾਮੀ ਹੈ ਕਿ ਇਕੱਠ ਕੀਤਾ। ਜੇ ਤੁਹਾਡਾ ਰਾਜ ਹੁੰਦਾ ਭਾਨੇ ਸਿੱਧੂ ਨੂੰ ਫੜ ਲੈਂਦੇ। ਜੇ ਤੁਹਾਡਾ ਰਾਜ ਹੁੰਦਾ ਸਾਡੇ ਗਲਾਂ 'ਚ ਟਾਇਰ ਪਾ ਦਿੰਦੇ। ਰਾਜ ਹੁੰਦਾ ਚੰਡੀਗੜ੍ਹ ਖੋਲ ਲੈਂਦੇ। ਰਾਜ ਹੁੰਦਾ ਹਾਈ ਕੋਰਟ ਖੋਲ ਲੈਂਦੇ। ਰਾਜ ਹੁੰਦਾ ਪੰਜਾਬੀ ਬੋਲਦੇ ਇਲਾਕੇ ਖੋਲ ਲੈਂਦੇ। ਰਾਜ ਹੁੰਦਾ 700 ਕਿਸਾਨਾਂ ਨੂੰ ਮਾਰ ਕੇ ਮੋਦੀ ਮੁੱਛ ਨੂੰ ਤਾ ਦੇ ਕੇ ਕਹਿੰਦਾ ਤੁਹਾਡਾ ਰਾਜ ਹੁੰਦਾ, ਤੁਹਾਡਾ ਵਾਹਗਾ ਬਾਰਡਰ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ ਸੁਲੇਮਾਨ ਕੀ ਬੰਦ ਹੋ ਜਾਂਦਾ। ਤੁਹਾਡਾ ਰਾਜ ਹੁੰਦਾ
ਆਪਣਾ ਹਸੈਨੀ ਵਾਲਾ ਬੰਦ ਹੋ ਜਾਂਦਾ, ਨੇਪਾਲ ਦਾ ਬਾਰਡਰ ਕਿਉਂ ਖੁੱਲਾ, ਬੰਗਲਾਦੇਸ਼ ਕਿਉਂ ਖੁੱਲਾ? ਇੱਥੇ ਸਾਡਾ ਵਪਾਰੀ ਵੀ ਮਾਰਤਾ, ਸਾਡਾ ਦੁਕਾਨਦਾਰ ਵੀ ਮਾਰਤਾ, ਸਾਡਾ ਮਜ਼ਦੂਰ ਵੀ ਮਾਰਤਾ, ਸਾਡਾ ਕਿਸਾਨ ਵੀ ਮਾਰਤਾ ਬਾਰਡਰ ਬੰਦ ਕਰਕੇ। ਉਹ ਬਾਰਡਰ ਕਿਉਂ ਖੁੱਲੇ ਆ? ਇਸ ਕਰਕੇ ਅਸੀਂ ਗੁਲਾਮ ਬੰਦੇ ਆ। ਅੱਜ ਅਸੀਂ ਇਕੱਠੇ ਹੋਏ ਆ, ਇਕੱਠੇ ਕਹਿੰਦੇ ਇਸ ਕਰਕੇ ਹੋਏ ਨਾ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅੱਜ ਮੇਰੇ ਤੇ ਪਈ ਹੈ, ਕੱਲ ਨੂੰ ਪਈ ਹੈ। ਇਸ ਕਰਕੇ ਇਹ ਸਹੀ ਦੀ ਗੱਲ ਨਹੀਂ, ਇਹ ਦੀ ਗੱਲ। ਜਦੋਂ ਦੀਪ ਸਿੱਧੂ ਕਹਿੰਦਾ ਰਿਹਾ ਇਕੱਠੇ ਹੋ ਜਾਓ, ਉਦੋਂ ਕਿਉਂ ਨਹੀਂ ਹੋਏ? ਤੇ ਅਸੀਂ ਤਾਂ ਕਿਹੜੇ ਵੇਲੇ ਇਕੱਠੇ ਆ ਜੀ? ਇਹੀ ਭੱਜੇ ਸਾਰੇ। ਕੌਣ ਭੱਜੇ ਆ? ਹਾਂ, ਸਾਰੇ ਜਿਹੜੇ ਜਿਨ੍ਹਾਂ ਨੂੰ ਪੰਥ ਦੇ ਵਾਰਸ ਬਣਾਈ ਬੈਠੇ ਹੋ, ਜਿਹੜੇ ਬਾਦਲ ਦੀ ਤੁਸੀਂ ਗੱਲ ਕਰਦੇ ਸੀ, ਉਹਨੇ ਆਹ ਕੀਤਾ, ਆਹ ਕੀਤਾ, ਆਹ ਕੀਤਾ, ਉਹੀ ਹੈ। ਦੀਪ ਸਿੱਧੂ ਨੇ ਵੀ ਤਾਂ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਹਾਂ, ਫਿਰ ਚੰਗੀ ਗੱਲ ਕਹੀ ਸੀ, ਮਾੜੀ ਥੋੜੀ ਕਹੀ ਸੀ। ਉਦੋਂ ਕਿਉਂ ਨਹੀਂ ਹੋਏ? ਉਦੋਂ ਵੀ ਅਸੀਂ ਤਾਂ ਇਕੱਠ 'ਚ ਹੀ ਚੱਲਦੇ ਸੀ, ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਜਿੱਥੇ ਇਕੱਠ ਹੈ ਸੀ ਉੱਥੇ ਗਏ ਆ। ਅਸੀਂ ਪੁੱਛਿਆ, ਅੱਜ ਕਹਿੰਦੇ ਤਾਂ ਵੋਟਾਂ ਲੈਣ ਆ ਗਏ ਆ ਇੱਥੇ। ਕਿਹੜੇ ਜੀ? ਸਾਰੇ ਜਿਹੜੇ ਪਾਰਟੀਆਂ ਵਾਲੇ ਆ ਕਹਿੰਦੇ ਵੋਟਾਂ ਲੈਣ ਆ ਗਏ ਆ, ਕਹਿੰਦੇ ਇਹਨਾਂ ਨੂੰ ਇਕੱਠ ਦੇਖਦਾ ਉੱਥੇ ਆ ਜਾਂਦੇ ਨੇ। ਨਹੀਂ ਫਿਰ ਵੇਖੋ ਅੱਜ ਤੱਕ ਵੋਟਾਂ ਵਾਲੇ ਤਾਂ ਕਹਿਣ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਜਿਤਾਇਆ ਨਹੀਂ ਹੈ। ਨਾ ਤੁਹਾਨੂੰ ਦਰਜਾ ਦਿੱਤਾ ਨੈਸ਼ਨਲ ਟੀਵੀ ਦਾ, ਨਾ ਸਾਨੂੰ ਦਿੱਤਾ। ਇਸ ਕਰਕੇ ਤੁਸੀਂ ਵੀ ਰੌਲਾ ਪਾਈ ਜਾਂਦੇ ਹੋ, ਅਸੀਂ ਵੀ ਰੌਲਾ ਪਾਈ ਜਾਂਦੇ ਹਾਂ। ਤੁਹਾਡਾ ਵੀ ਡਾਂਗ ਤੇ ਡੇਰਾ, ਸਾਡਾ ਵੀ ਡਾਂਗ ਤੇ ਡੇਰਾ ਹੈ। ਇਸ ਕਰਕੇ ਐਵੇਂ ਕਰੀ ਜਾਂਦੇ ਹੋ। ਅਫਸੋਸ ਹੁੰਦਾ ਵੀ ਇੰਨੇ ਟਾਈਮ ਤੋਂ ਖੜੇ ਹੁੰਦੇ ਆ ਰਹੇ ਆ। ਅਫਸੋਸ ਆ ਜੀ, ਚੱਲ ਦੱਬੀ ਚੱਲੋ। ਹੁਣ ਫਰਜ਼ ਕਰੋ ਜੇ ਮੈਂ ਉਹਦੇ ਮੈਨੂੰ ਠੋਕ ਦਿੰਦੇ ਤੇ ਮੈਂ ਕੀ ਰੱਬ ਦਾ ਸੜਕਾ ਟਾਂਕਾ ਸੜਕ ਤੋਂ ਲਾ ਦਿੰਦਾ। ਜਿੰਨੇ ਸਵਾਸ ਉਹਨੇ ਦਿੱਤੇ ਆ, ਜਿੰਨੇ ਲੈਣੇ ਲੈ ਲੂਗਾ ਯਾਰ। ਹੈ ਕਹਿੰਦੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਜ਼ਮੀਨ ਵੀ ਕਾਫੀ ਵੇਚਤੀ ਆ। ਉਹ ਚਲੋ ਮੇਰੀ ਥੋੜੀ ਸੀ, ਮਹਾਰਾਜ ਦੀ ਸਮਾਰ ਕੇ ਲੈ ਗਿਆ। ਮੇਰੀ ਕੀ ਹੈ? ਟਰੱਕ ਵੀ ਚੱਲਦੇ ਰਹੇ ਤੁਹਾਡੇ? ਟਰੱਕ ਮੇਰੇ ਕੋਲ 125 ਟਰੱਕ ਰਿਹਾ। ਪੈਟਰੋਲ ਪੰਪ ਮੇਰਾ ਚਲੋ ਮੈਂ ਲਿਖਿਆ ਬੰਦ ਹੈ ਮੇਰੇ ਕੋਲੇ। ਇਹਨਾਂ ਕੋਲ ਕੱਖ ਨਹੀਂ ਸੀਗਾ। ਮੇਰੇ ਨੂੰ 3 ਪੈਟਰੋਲ ਪੰਪ ਲਾਟ ਹੋਏ ਸੀਗੇ। ਅੱਜ ਕਿੰਨੇ ਨੇ? 0। ਗੁਜ਼ਾਰਾ ਕਾਹਦੇ ਤੇ ਹੁੰਦਾ? ਗੁਜ਼ਾਰਾ ਫਿਰ ਇੰਨਾ ਤਾਂ ਨਹੀਂ ਮਰੇ ਯਾਰ, ਸਾਡੇ ਖਾਨਦਾਨ ਮਾੜਾ ਮੋਟਾ ਹੈ। ਹਾਂ, ਐਂ ਤਾਂ ਨਹੀਂ ਮਰਦੇ। ਰੋਟੀ ਤਾਂ ਮਿਲ ਹੀ ਜਾਂਦੀ ਹੈ। ਰੋਟੀ ਤਾਂ ਵਿਚਾਰੇ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੇ ਘਰ ਇੱਕ ਵੀ ਜ਼ਮੀਨ ਕੁੱਲੀ ਜੁੱਲੀ ਰੱਬ ਜੀ ਨੇ ਦਿੱਤਾ ਉਹਨੂੰ ਦੇ ਦਿੰਦਾ, ਸਾਨੂੰ ਵੀ ਦਿੰਦਾ। ਇਹਨਾਂ ਐਂ ਤਾਂ ਨਹੀਂ ਮਰੇ। ਐਂ ਤਾਂ ਹੈਗੀ ਜ਼ਮੀਨ 8-10 ਕਿੱਲੇ ਹੈਗੀ ਹੈ ਜੀ। ਉਹਨਾਂ ਸਰ ਜੂਗਾ। ਕਦੇ ਐ ਨਹੀਂ ਆਇਆ ਦਿਲ ਦੇ ਵਿੱਚ ਵੀ ਆਹ ਚੀਜ਼ਾਂ? ਬਾਈ ਗੌਡ ਮੈਨੂੰ ਕਦੇ ਨਹੀਂ ਆਇਆ। ਮੈਨੂੰ ਘਰ ਵੀ ਨਹੀਂ ਯਾਦ ਆਉਂਦਾ ਹੁਣ। ਅੱਗੇ ਤਾਂ ਮੈਨੂੰ ਕਦੇ ਪੁੱਤ ਦਾ ਤੇ ਉਹਨਾਂ ਦਾ ਮੋਹ ਆ ਜਾਂਦਾ, ਚੱਲ ਸ਼ਾਮ ਨੂੰ ਮੈਨੂੰ ਤਾਂ ਹੁਣ ਉਹਨਾਂ ਦਾ ਵੀ ਨਹੀਂ ਆਉਂਦਾ। ਮੈਂ ਤਾਂ ਘੱਟੋ ਘੱਟ ਤੁਸੀਂ ਕਈ ਵਾਰੀ ਸੋਚਣਾ ਨਹੀਂ, ਮੈਂ ਸਾਲ ਘਰੇ ਨਹੀਂ ਹੈਗਾ। ਇੱਕ ਸਾਲ। ਅੱਜ ਵੀ ਮੈਂ ਬਹੁਤ ਬਿਮਾਰ ਹਾਂ। ਤੇ ਮੈਂ ਜਦੋਂ ਦੀ ਪਾਰਟੀ ਸਾਡੀ 4 ਮਹੀਨੇ ਦੀ ਹੈ, 4 ਮਹੀਨੇ 5ਵਾਂ ਮਹੀਨਾ ਲੱਗ ਗਿਆ। 5 ਮਹੀਨਿਆਂ 'ਚ ਮੈਂ ਸਿਰਫ 2 ਵਾਰੀ ਘਰੇ ਗਿਆ। ਜਦੋਂ ਤੁਹਾਨੂੰ ਪਾਰਟੀ 'ਚੋਂ ਕੱਢਿਆ ਗਿਆ ਸੀਗਾ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤਾਂ ਤੁਸੀਂ ਉਸ ਵਕਤ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ ਸੀ ਸ਼ਾਇਦ, ਮੇਬੀ ਚੰਡੀਗੜ੍ਹ ਦੇ ਵਿੱਚ ਸੀ। ਉਦੋਂ ਇੱਕਦਮ ਧੱਕਾ ਵੱਜਿਆ? ਵੱਜਦਾ ਜੀ। ਦੇਖੋ ਜਿਹੜੇ ਥਾਂ ਤੇ ਇੰਨਾ ਚਿਰ ਬੰਦਾ ਰਿਹਾ ਹੋਵੇ ਨਾ, ਉਹ ਵੱਜਦਾ ਜ਼ਰੂਰ ਹੈ। ਵੇਖੀ ਵੀ ਮੈਂ ਨਾ ਤਾਂ ਯਾਰ ਕਦੇ ਕੁਛ ਸੀਟ ਮੰਗੀ ਹੈ, ਮੈਂ ਕੁਛ ਮੰਗਿਆ ਹੀ ਕੱਖ ਨਹੀਂ ਸੀ ਯਾਰ। ਅੱਜ ਚਾਹੁੰਦੇ ਹੋ ਜੇ ਅੱਜ ਮਾਨ ਸਾਹਿਬ ਤੁਹਾਡੇ ਵੱਲ ਕੋਈ ਹੱਥ ਵਧਾਉਣ ਦੀ ਕੋਸ਼ਿਸ਼ ਕਰਨਗੇ, ਜਾਂ ਤੁਸੀਂ ਉਧਰ ਨੂੰ ਜਾਣ ਦੀ ਕੋਸ਼ਿਸ਼ ਕਰੋਗੇ? ਚਾਹੁੰਦੇ ਹੋ ਵੀ ਇੱਕ ਥਾਂ ਤੇ ਫਿਰ ਉਹੀ ਜੋੜੀ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸਟੇਜਾਂ ਦੇ ਉੱਪਰ ਦਿਖੇ? ਵੇਲਾ ਲੰਘ ਗਿਆ ਜੀ। ਮੈਂ ਨਾ ਜਿਹੜੀ ਸਿਮਰਨਜੀਤ ਸਿੰਘ ਮਾਨ ਤੇ ਪਾਰਟੀ ਨਾਲ ਆਤਮਾ ਤੋਂ ਜੁੜਿਆ ਸੀ। ਤੇ ਮੈਂ ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ, ਮਨ ਕੇ ਮਗਰ ਨਹੀਂ ਲੱਗੀ ਹੈ, ਪਲਕ ਮਨ ਹੋ। ਮੈਂ ਮਨ ਦੇ ਨਾਲ ਨਹੀਂ ਸੀ ਗਿਆ। ਮਨ ਤਾਂ ਕਹਿੰਦਾ ਜੀ ਅੱਜ ਚੱਲ ਪਈਏ, ਹੋ ਸਕਦਾ ਮੈਨੂੰ MP ਮਿਲ ਜੇ, ਸ਼ਾਇਦ ਗ੍ਰਾਂਟ ਮਿਲ ਜੇ, ਸ਼ਾਇਦ ਮੈਨੂੰ ਕੁਛ ਮਿਲ ਜੇ। ਇਹ ਮਨ ਕਹਿ ਦਿੰਦਾ। ਆਹ ਜਿਹੜੇ ਲੀਡਰ ਆ ਨਾ, ਜਿਹੜੇ ਭੜਕਦੇ ਫਿਰਦੇ, ਕਦੇ ਉੱਧਰ ਜਾਂਦੇ, ਮਨ ਕਰਕੇ ਜਾਂਦੇ ਆ। ਦੇਖੀ ਇਹ ਐਂ ਵੇਂਦੇ। ਅੱਜ ਇਕੱਠ ਹੋ ਗਿਆ ਭਾਨੇ ਦੇ, ਇੱਥੇ ਚਲੀ ਸ਼ਾਇਦ ਮਿਲ ਜੇ। ਫਿਰ ਇਕੱਠ ਹੋ ਗਿਆ ਕੌਮੀ ਇਨਸਾਫ ਮੋਰਚੇ, ਸ਼ਾਇਦ ਇੱਥੇ ਲੱਭ ਜੇ। ਤੇ ਅੱਜ ਲਤੀਫਪੁਰੇ ਇਕੱਠ ਹੋ ਗਿਆ, ਸ਼ਾਇਦ ਉੱਥੇ ਚਲੀਏ। ਕੰਮ ਨਹੀਂ ਕਰਦੇ ਫੀਲਡ ਦਾ। ਇਹ ਪਤਾ ਕੀ ਹੈ, ਹੁਣ ਲਤੀਫਪੁਰੇ ਇਕੱਠ ਘੱਟ ਹੈ, ਹੁਣ ਕੋਈ ਲੀਡਰ ਨਹੀਂ ਜਾਂਦਾ। ਅਸੀਂ ਬੈਠੇ ਇਕੱਲੇ। ਇੱਕ 14 ਮਹੀਨੇ ਤੋਂ ਅਸੀਂ ਬੈਠੇ ਹਾਂ। ਘਰ ਭਗਵੰਤ ਮਾਨ ਨੇ ਢਾਏ ਆ ਉਹਨਾਂ ਦੇ। 1947 ਸਿਆਲਕੋਟ ਤੋਂ ਲਤੀਫਪੁਰ ਦੇ ਵਸੇ ਆ ਲੋਕ ਆ ਕੇ। ਉਹ ਜਗ੍ਹਾ ਕਹਿੰਦੇ ਸਾਡੀ ਉਦੋਂ ਜਗ੍ਹਾ ਤਾਂ ਉਹ ਪਹਿਲਾਂ ਤਾਂ ਰਹੀ ਆ, ਉਹ ਜਗ੍ਹਾ ਸਿੱਖ ਰਾਜ ਦੀ, ਫਿਰ ਰਹੀ ਅੰਗਰੇਜ਼ ਰਾਜ ਦੀ। ਅੰਗਰੇਜ਼ ਰਾਜ ਤੋਂ ਸਿੱਧੀ ਜਿਹੜੀ ਉਹ 47 ਦੇ ਲੋਕ ਆ ਕੇ ਵਸੇ। ਉਦੋਂ ਤਾਂ ਜਲੰਧਰ ਦਾ DC ਵੀ ਨਹੀਂ ਸੀ ਹੈਗਾ ਜਦੋਂ ਦੇ ਆ ਕੇ ਵਸੇ ਹੈ। ਉਦੋਂ ਤਾਂ ਵਜੂਦ ਹੀ ਕੋਈ ਨਹੀਂ ਸੀ ਹੈ। ਉਹਨਾਂ ਦੇ ਘਰ ਢਾਹ ਤੇ, ਰਾਸ਼ਨ ਕਾਰਡ ਉਹਨਾਂ ਦੇ, ਆਧਾਰ ਕਾਰਡ ਉਹਨਾਂ ਦੇ, ਬੱਚੇ ਉੱਥੇ ਜਿਵੇਂ ਜੰਮਣ ਮਰਨ ਉੱਥੇ। ਜਦੋਂ 12 ਸਾਲ ਬੰਦਾ ਇੱਕ ਜਗ੍ਹਾ ਤੇ ਬੈਠ ਜਾਵੇ, ਉਹਦਾ ਮਾਲਕ ਬਣ ਜਾਂਦਾ। ਤੇ ਫਿਰ ਮੈਨੂੰ ਇਹ ਦੱਸੋ, ਉਹ ਘਰ ਢਾਤੇ ਆ, ਮੈਨੂੰ ਦੱਸੋ ਫਿਰ। ਚੱਲੋ 47 ਤੋਂ ਉੱਜੜ ਕੇ ਆ ਗਏ ਸਾਰੇ। ਫਿਰ ਉਹਨੂੰ ਜਗ੍ਹਾ ਦਿੱਤੀ ਕਿਹੜੀ ਹੈ ਉਹ ਵੀ ਦੱਸ ਦੇਣਾ। ਵਿਆਹ ਲੋੜ ਸੀ ਉਦੋਂ ਦਿੱਤੀ, ਗਏ ਨਹੀਂ। ਇਸ ਕਰਕੇ ਇਹ ਸਾਰਾ ਕੁਛ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਇਹ ਪੰਜਾਬ ਨੂੰ ਬਰਬਾਦ ਕਰਕੇ ਵੇਖਣਾ ਚਾਹੁੰਦੇ ਆ। ਇਹ ਪੰਜਾਬ ਦੇ ਵਫਾਦਾਰ ਨਹੀਂ ਹੈਗੇ, ਨਹੀਂ ਹੈਗੇ, ਨਹੀਂ ਹੈਗੇ। ਅਸੀਂ ਪਹਿਲਾਂ ਕਹਿੰਦੇ ਬਾਜੋ ਬਾਜੋ, ਨਹੀਂ ਬਚੇ। ਸਾਨੂੰ ਗਾਲਾਂ ਕੱਢਦੇ ਰਹੇ, ਬਾਜੋ ਬਾਜੋ ਬਾਜੋ।
ਤੇ ਹੁਣ ਵੀ ਮੱਛੀ ਪੱਥਰ ਚੱਟ ਕੇ ਮੁੜੀ। ਚਲੋ ਤੁਸੀਂ ਚੱਲ ਆਪਾਂ ਆਪਸ ਵਿੱਚ ਬੈਠੇ ਹਾਂ। ਜਿਹੜਾ ਕੋਟਕਪੂਰਾ ਸੀ, ਕੋਟਕਪੂਰੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਫੜਿਆ, ਮੇਰੇ ਤੇ ਲੱਕੜਾਂ ਚੋਰੀ ਦਾ ਪਾਇਆ, ਮੋਹਕਮ ਸਿੰਘ ਦੇ ਪਾਇਆ, ਗੁਰਦੀਪ ਸਿੰਘ ਬਠਿੰਡੇ ਤੇ ਪਾਇਆ, ਉਹ ਸਾਰਿਆਂ ਦੇ ਪਰਚਾ ਪਾਤਾ। ਜਦੋਂ ਪਰਚਾ ਪਾਤਾ ਤੇ ਸਾਨੂੰ ਮਜੀਠੀਆ ਥਾਣੇ 'ਚ ਲੈ ਗਏ। ਮਜੀਠੀਆ ਥਾਣੇ ਦੇ ਵਿੱਚ ਸਾਡੇ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਇਆ ਨਹੀਂ। ਪੁਲਿਸ ਵਾਲੇ ਕੁਝ ਚੰਗੇ ਨਹੀਂ ਕੀਤਾ। ਮਜੀਠੀਆ ਨੇ ਸਪੈਸ਼ਲ ਮੈਨੂੰ ਕਹਿ ਕੇ ਮਜੀਠੀਆ ਥਾਣੇ 'ਚ ਰੱਖਿਆ, ਇਹਨੂੰ ਹਵਾਲਾ ਦਿਓ, ਠੀਕ ਹੈ। ਉਸ ਤੋਂ ਬਾਅਦ ਫਿਰ ਉੱਥੋਂ ਚੱਕਿਆ, ਮੈਨੂੰ ਰੋਪੜ ਭੇਜਤਾ, ਖਿਲਾਰਤਾ। ਮੇਰੇ ਘਰ ਦੇ ਨੂੰ ਮੇਰੀ ਨਾ ਮੇਰੀ ਧਰਮ ਪਤਨੀ ਮੁਲਾਕਾਤ ਕਰਦੀ ਨਹੀਂ, ਨਾ ਮੇਰੀ ਮਾਤਾ, ਨਾ ਬਾਪ, ਕੋਈ ਪਾਰਟੀ ਦਾ ਮੁਲਾਕਾਤ ਬੰਦ, ਸਾਡੀ ਬੰਦ ਹੀ ਨਹੀਂ ਹੋਈ। ਫਿਰ ਉੱਥੋਂ ਚੱਕੇ ਤੇ ਮੈਨੂੰ ਚੱਕ ਕੇ ਮਾਰਿਆ ਇੱਥੇ ਆਪਣੇ ਫਰੀਦਕੋਟ, ਫਿਰ ਇਹ ਮੁਲਾਕਾਤਾਂ ਬੰਦ। ਫਿਰ ਦਬਾਅ ਪਾਇਆ, ਫਿਰ ਸਾਡੇ ਘਰ ਦੇ ਕੋਈ 5-7 ਜਣੇ ਕਰਨ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਲੱਕੜਾਂ ਚੋਰੀ ਅੰਦਰ ਮੈਂ ਗਿਆ, ਉਦੋਂ ਤਾਂ ਬਰਗਾੜੀ ਮੋਰਚਾ ਲੱਗਿਆ ਹੀ ਨਹੀਂ ਸੀਗਾ। ਜਦੋਂ ਮੈਂ ਨਿਕਲ ਕੇ ਆਇਆ ਤੇ ਚੋਣਾਂ ਆ ਗਿਆ ਮਾਨਸਾ ਦੀ, ਮੈਂ ਮਾਨਸਾ ਤੋਂ ਖੜ ਗਿਆ 17 'ਚ, ਤੇ ਮੇਰੀ ਤਾਂ ਜ਼ਮਾਨਤ ਜ਼ਬਤ ਕਰਾਤੀ। ਤੇ ਜਿਤਾਇਆ ਕਿਹਨੂੰ? ਜਿਤਾਇਆ ਉਹ ਜਿਹੜਾ ਕਾਂਗਰਸ 'ਚੋਂ ਬਦਲ ਕੇ ਆਇਆ, ਫਿਰ ਕਾਂਗਰਸ ਚਲਾ ਗਿਆ, ਮਾਨਸ਼ੀਆ। ਫਿਰ ਦੱਸੋ ਉਹ ਕੀ ਸੀ? ਉਹਦੇ ਤੇ ਪਰਚਾ ਦਰਜ ਸੀ ਕਰਪਸ਼ਨ ਦਾ, ਕਿਉਂਕਿ ਫੈਕਟਰੀ ਦੇ ਵਿੱਚ ਲੱਗਿਆ ਸੀ ਤੇ ਉਹਦਾ ਸਮਾਨ ਹੀ ਚੋਰੀ, ਕਚਰੇ ਹੀ ਚੋਰੀ ਖਾ ਗਿਆ ਸੀ। ਫਿਰ ਤੁਸੀਂ ਦੱਸੋ, ਸਾਰੇ ਵੱਡੇ ਜਥੇਦਾਰ ਬੰਦੇ ਮੁੱਛਾਂ ਨੂੰ ਤਾਵੇ, ਜਿਹੜੇ ਪੰਥ ਦੇ ਵਫਾਦਾਰ ਸੀ, ਉਹ ਸ਼ਾਮ ਨੂੰ ਮੇਰੇ ਕੋਲ ਆਉਂਦੇ, ਤੜਕੇ ਵੇਖੀ ਐਡੇ ਐਡੇ ਗਾਤਰੇ ਪਾਏ ਹੁੰਦੇ, ਤੜਕੇ ਨੂੰ ਕੇਜਰੀਵਾਲ ਦੇ ਸਾਲੇ ਬਣੇ ਹੁੰਦੇ ਸੀ। ਤੁਸੀਂ ਨਾਜਰ ਸਿੰਘ ਮਾਨਸਾਈਆ ਦੀ ਗੱਲ ਕਰੀ ਆ, ਕੀ ਸਬੂਤ ਆ ਤੁਹਾਡੇ ਕੋਲ ਕਿ ਉਹਨਾਂ ਦੇ ਪਰਚਾ ਦਰਜ ਸੀ? ਤੇ ਫਿਰ ਮੇਰੇ ਸਬੂਤ ਆ ਮੇਰੇ ਕੋਲੇ, ਜਦੋਂ ਕਹੋ ਮੈਂ ਵਿਖਾ ਦੂੰ। ਜੇ ਕੱਲ ਨੂੰ ਉਹਨਾਂ ਨੇ ਤੁਹਾਡੇ ਉੱਪਰ ਕੋਈ ਪਾਦਨ ਮੈਂ ਚੱਲੂਗਾ ਪਾਦਨ। ਹੁਣ ਮਨਤਾਰ ਤੁਹਾਨੂੰ ਨਹੀਂ ਪਤਾ, ਕਲਤਾਰ ਸੰਧਵਾ ਸੀ, ਹੁਣ ਚੋਣ 'ਚ ਆਇਆ। ਹਾਂ, ਚੋਣਾਂ ਹੋਈਆਂ, ਹਾਂ, ਕੋਟਕਪੂਰੇ 'ਚ ਸਾਰਾ ਕੁਝ ਹੋਇਆ। ਹਾਂ, ਤੇ ਫਿਰ ਸੰਧਵਾ ਖੜ ਗਿਆ। ਗਿਆਨੀ ਜੈਲ ਸਿੰਘ ਦਾ ਕੀ ਹੈ? ਦੋਤਾ। ਤੇ ਫਿਰ ਦੱਸੋ, ਦਰਬਾਰ ਸਾਹਿਬ ਟਾਉਣ ਵਾਲੀ ਪਾਰਟੀ ਹੁਣ ਬਦਲ ਕੇ ਇੱਧਰ ਆ ਗਿਆ। ਬਦਲ ਕੇ ਆਉਣ ਤੋਂ ਬਾਅਦ ਕੀ ਹੋਇਆ? ਬਾਅਦ ਤੋਂ ਬਾਅਦ ਹੋਇਆ ਕਰਤਾਰ ਸਿੰਘ ਸੰਧਵਾ ਤਾਂ ਇਹ ਕਹਿੰਦੇ ਰਹੇ ਨੇ ਕਿ ਅਸੀਂ ਸ਼ੁਕਰਾਨਾ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਅਸੀਂ ਉਸ ਲੀਹਾਂ ਤੇ ਚੱਲੇ ਹੋਏ ਹਾਂ ਕਿ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਤਾਂ ਕਹੀ ਜਾਂਦੇ, ਪੁੱਛ ਲਓ ਫਿਰ ਉਹਨੂੰ। ਸੁਖਰਾਜ ਸਿੰਘ ਤੋਂ ਦੇਤਾ ਇਨਸਾਫ ਕਿੰਨੀਆਂ ਦੇ, ਹੁਣ ਚੱਪੀ ਕਰ ਗਿਆ, ਦਿੱਤਾ ਇਨਸਾਫ। ਫਿਰ ਮੋਰਚਾ ਕਿਉਂ ਚੱਕ ਲਿਆ? ਮੈਂ ਮੋਰਚਾ ਮੈਂ ਤਾਂ ਨਹੀਂ ਚੱਕਿਆ, ਮੈਂ ਚੱਕਿਆ। ਅਸੀਂ ਤਾਂ ਸਾਥ ਦਿੱਤਾ, ਅੱਜ ਵੀ ਸਾਥ ਦਿੱਤਾ, ਕੱਲ੍ਹ ਨੂੰ ਦਿੱਤਾ ਹੈ, ਕੱਲ੍ਹ ਨੂੰ ਵੀ ਤਿਆਰ ਚੱਕਿਆ ਤਾਂ ਯਾਰ। ਜਿੱਥੇ ਸਿੱਖ ਕਹਿਣਗੇ, ਜਿੱਥੇ ਕੌਮ ਦੀ ਗੱਲ ਹੋਊਗੀ, ਜ਼ਬਰ ਮੁਲਜ਼ਮ ਮਜ਼ਦੂਰ ਤੇ ਹੋਵੇ, ਕਿਸਾਨ ਤੇ ਹੋਵੇ, ਕਿਸੇ ਤੇ ਹੋਵੇ, ਜ਼ਬਰ ਸਿੱਖ ਕੌਮ ਤੇ ਹੋਵੇ, ਉਹਦੀ ਤੇ ਲੜਾਈ ਲੜ ਰਹੇ ਹਾਂ ਅਸੀਂ ਤਾਂ ਪਹਿਲਾਂ ਤੋਂ ਡਟੇ ਹਾਂ ਤੇ ਡਟੇ। ਤੁਸੀਂ ਦੱਸੋ, ਫਿਰ ਆ ਚੋਣਾਂ ਆਈਆਂ, ਲੋਕਾਂ ਨੇ ਮਨਤਾਰ ਬਰਾੜ ਖੜਾ, ਉੱਥੇ ਮੈਂ ਵੀ ਖੜਾ, ਮੇਰੀ ਤੇ ਜ਼ਬਾਨ ਤੇ ਜ਼ਬਤ। ਮਨਤਾਰ ਬਰਾੜ ਨੂੰ ਵੋਟਾਂ ਪਾਤੀਆਂ ਉਹਨਾਂ ਨੇ 30,000, ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਆ ਖੜਿਆ, ਜਿਨ੍ਹਾਂ ਨੇ ਦਰਬਾਰ ਸਾਹਿਬ ਢਾਉਣ ਦਾ ਸਾਥ ਦਿੱਤਾ ਤੇ ਦਲ ਬਦਲੂ ਹੋ ਗਏ, ਤੇ ਫਿਰ ਉਹਨਾਂ ਨੂੰ ਜਿਤਾ ਕੇ ਲੋਕਾਂ ਨੇ ਭੇਜਤਾ। ਮੇਰੇ ਹੱਕ 'ਚ ਨਾ ਢਾਡੀ ਬੋਲਿਆ, ਨਾ ਰਾਗੀ ਬੋਲਿਆ, ਨਾ ਕਥਾਵਾਚਕ ਬੋਲਿਆ, ਨਾ ਇੰਟਰਨੈਸ਼ਨਲ ਬਾਬਾ ਬੋਲਿਆ, ਨਾ ਇਲਾਕੇ ਦਾ ਬਾਬਾ ਬੋਲਿਆ, ਨਾ ਕੋਈ ਵਜ਼ੀਰ ਬੋਲਿਆ, ਕੋਈ ਮੇਰੇ ਹੱਕ 'ਚ ਬੋਲਿਆ ਨਹੀਂ। ਇਹਦਾ ਮਤਲਬ ਮੰਨ ਕੇ ਚੱਲੋ, ਬਾਕੀ ਤਾਂ ਬੰਦੇ ਨਾੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤੇ ਫਿਰ ਇਹਦਾ ਮਤਲਬ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਗੁਰੂ ਦੇ ਰਾਖੇ ਹੈ, ਫਿਰ ਜਿੰਨੇ ਬਾਬੇ ਢਾਡੀ ਰਾਗੀ ਕਥਾਵਾਚਕ ਤੇ ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਵੀ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਦਾ ਖੱਟਿਆ ਖਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਜਾ ਕੇ ਰੋਜੀ ਰੋਟੀ ਚੱਲਦਾ ਹੈ। ਉਹਨੇ ਕਿੰਨਾ ਰੋਜ਼ਗਾਰ ਦਿੱਤਾ ਹੈ। ਫਿਰ ਕਿਉਂ ਨਹੀਂ ਖੜੇ? ਪੁੱਛੋ ਨਾ। ਤਾਂ ਫਿਰ ਤੁਸੀਂ ਖੜੇ ਕਿਉਂ? ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਜਿਤਾਉਂਦੇ ਹੀ ਨਹੀਂ ਹੈਗੇ, ਤੁਸੀਂ ਕਿਹਾ ਕਿ ਸਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਭਾਨਾ ਸਿੱਧ ਅੰਦਰ ਹੋ ਗਿਆ ਨਾ, ਤੇ ਆਪਾਂ ਕੀ ਲੈਣਾ, ਚੁੱਪ ਕਰਕੇ ਘਰੇ ਬਹਿ ਜਾਂਦੇ। ਹੁਣ ਤੁਹਾਡਾ ਚੈਨਲ ਬੰਦ ਕੀਤਾ ਸੀ, ਤੁਸੀਂ ਹੁਣ ਚੈਨਲ ਕਿਉਂ ਚਲਾ ਰਹੇ ਨਵਾਂ? ਤੁਸੀਂ ਸਾਡਾ ਤਾਂ ਕਿੱਤਾ, ਅਸੀਂ ਤਾਂ ਰੁਜ਼ਗਾਰ ਕਰਦੇ ਹਾਂ। ਤੇ ਫਿਰ ਭਾਈ ਸਾਡਾ ਵੀ ਕਿੱਤਾ ਹੀ ਹੈ, ਸਾਡਾ ਕਿੱਤਾ ਕੌਮ ਦੀ ਰਾਖੀ ਕਰਨਾ। ਅਸੀਂ ਕੌਮ ਦੀ ਲਈ ਭਾਵੇਂ ਇੱਕ ਹੋਈਏ, ਦੋ ਹੋਈਏ, ਤਿੰਨ ਹੋਈਏ। ਫਿਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਕਹਿ ਦਿਓ ਕਿਉਂ ਖੜੇ ਸੀ, ਚੁੱਪ ਕਰਕੇ ਘਰੇ ਚਲੇ ਜਾਂਦੇ। ਉਹ ਖੜੇ ਆ ਹੈ। ਫਿਰ ਤੁਸੀਂ ਇਹ ਵੀ ਕਹਿ ਦਿਓ ਸਤਵੰਤ ਸਿੰਘ, ਬੇਅੰਤ ਸਿੰਘ ਤੂੰ ਨੌਕਰੀ ਕਿਉਂ ਛੱਡੀ ਆ, ਇੰਦਰਾ ਗਾਂਧੀ ਨੇ ਛਾਲਾਂ ਕਿਉਂ ਚੁਕਾਤੀਆਂ? ਨਹੀਂ, ਮਸਲਾ ਤਾਂ ਇਹ ਹੈ ਨਾ ਵੀ ਤੁਹਾਨੂੰ ਲੋਕ ਨਹੀਂ ਚਾਹੁੰਦੇ ਹੈਗੇ, ਤੁਸੀਂ ਜ਼ਮਾਨਤਾਂ ਜ਼ਬਤ ਕਰਾ ਲੈਂਦੇ ਹੋ। ਕਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਸਾਡੀ ਉਮਰ ਵੀ ਤੁਸੀਂ ਦੁਬਾਰਾ ਚੈਨਲ ਚਲਾ ਕੇ ਦੁਬਾਰਾ ਚਲਾ 28-29 ਸਾਲ ਦੀ ਹੋ ਗਈ ਆ ਸਾਡੀ ਉਮਰ ਵੀ। ਅਸੀਂ ਇਹੀ ਦੇਖਦੇ ਆ ਨਾ ਵੀ ਲੋਕਾਂ ਨੇ ਤੁਹਾਨੂੰ ਕੀ ਕਹਿਣਾ ਵੀ ਹੁਣ ਮੇਰੀ ਸੁਰਤ ਦੇ ਵਿੱਚ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਤਾ ਲੋਕਾਂ ਨੇ, ਤੇ ਤੁਹਾਨੂੰ ਤਾਂ ਕਿਤੋਂ ਵੋਟ ਹੀ ਨਹੀਂ ਪਾਉਂਦੇ ਹੈਗੇ, ਜ਼ਮਾਨਤ ਜ਼ਬਤ ਕਰਾ ਦਿੰਦੇ ਆ ਤੁਹਾਡੀ ਤਾਂ ਲੋਕ। ਫਿਰ ਇਹਦਾ ਮਤਲਬ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨਾਲ, ਕਰਾਉਣ ਵਾਲਿਆਂ ਨਾਲ, ਉਹਨਾਂ ਨਾਲ ਖੜ ਗਏ। ਫਿਰ ਲੋਕ ਜਿਹੜੇ ਸਾਡੇ ਬੱਚਿਆਂ ਨੂੰ ਕੁੱਟਣ ਵਾਲਿਆਂ ਨਾਲ, ਨਸ਼ਾ ਵੰਡਣ ਵਾਲਿਆਂ ਨਾਲ, ਕਿਸਾਨਾਂ ਨੂੰ ਮਾਰਨ ਵਾਲਿਆਂ ਤੇ ਮਰਾਉਣ ਵਾਲਿਆਂ ਨਾਲ,
ਤੇ ਜਿਹੜੀ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਉਹਨਾਂ ਨਾਲ ਖੜ ਗਏ, ਅਸੀਂ ਤਾਂ ਫਿਰ ਉਹਨਾਂ ਨਾਲ ਖੜੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਦੂਜੇ ਪਾਸੇ ਸਾਰੇ ਦੇਖੋ, ਜਿਹੜਾ ਮੋਦੀ ਹੈ, ਮੋਦੀ ਤਾਂ ਕਦੇ ਜਿੱਤੇ ਹੀ ਨਹੀਂ ਸੀਗਾ ਹੈ। ਮੋਦੀ ਫਿਰ ਲੜੀ ਗਿਆ। ਕੇਜਰੀਵਾਲ ਪਹਿਲੀ ਵਾਰ ਚੋਣ 'ਚ ਆਇਆ, ਫਿਰ ਉਹ ਨਹੀਂ ਬਣਿਆ, ਦੂਜੀ ਵਾਰ ਫਿਰ ਲੜਿਆ ਤੇ ਫਿਰ ਲੜੀ ਗਿਆ। ਤਾਂ ਫਿਰ ਭਾਈ ਐਂ ਲੜੀ ਚੱਲੋਗੇ, ਐਂ ਥੋੜ੍ਹੀ ਵੀ ਲੜਨਾ ਹੀ ਹਟ ਜਾਓ, ਐਂ ਲੜੀ ਦਾ ਹੁੰਦਾ, ਕੌਮ ਲੜਦੀ ਹੁੰਦੀ ਹੈ। ਹਾਂ ਜੀ, ਤਾਂ ਅਸੀਂ ਅੱਜ ਜਿਹੜੀ ਕਿ ਖਾਸ ਮੁਲਾਕਾਤ ਸੀ, ਇਸ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ ਨੇ। ਆਸ ਆ, ਉਮੀਦ ਆ ਕਿ ਗੱਲਾਂ ਬਾਤਾਂ ਜਿਹੜੀਆਂ ਕਿ ਤੁਸੀਂ ਵੀ ਧਿਆਨ ਦੇ ਨਾਲ ਸੁਣੋਗੇ, ਕਿਉਂਕਿ ਮੁੱਦਾ ਕੁਛ ਹੋਰ ਸੀਗਾ। ਪਿੰਡ ਕੋਟਦੁਨਾ ਦੇ ਵਿੱਚ ਬੈਠੇ ਸੀ, ਮੁੱਦਾ ਭਾਨੇ ਸਿੱਧੂ ਦਾ ਸੀ, ਪਰ ਸਾਨੂੰ ਸਬੱਬੀ ਜਿਹੜੇ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਪ੍ਰਧਾਨ ਨੇ, ਉਹ ਮਿਲ ਗਏ ਨੇ। ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ। ਆਸ ਆ, ਉਮੀਦ ਆ ਕਿ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਨਾਲ ਸੁਣੋਗੇ ਅਤੇ ਕੋਸ਼ਿਸ਼ ਰਹੇਗੀ ਕਿ ਫਿਰ ਕਿਸੇ ਸਮਾਂ ਨਿਕਲੇਗਾ ਤਾਂ ਅਸੀਂ ਲੰਮੀਆਂ ਵਿਚਾਰ ਚਰਚਾਵਾਂ ਜਿਹੜੀਆਂ ਕਿ ਉਹ ਕਰਾਂਗੇ, ਪੰਥ ਦੀਆਂ, ਕੌਮ ਦੀਆਂ ਅਤੇ ਲੋਕਾਂ ਦੀਆਂ। ਜੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ। ਪਿਤਾ ਜੀ ਨੇ ਫਿਰ ਚਲਾ ਗਿਆ, ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣਾ ਗੁਰਨਾਮ ਸਿੰਘ ਬਟਾਲਾ, ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਨੇ, ਜੇਲ੍ਹ 'ਚ ਭੇਜਦੇ ਸੀ, ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ ਹੈ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਇੰਨਾ ਸਮਾਂ ਤੁਸੀਂ ਨਾਰ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਝੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ ਜਿਵੇਂ ਜਲਾਲਤ ਆ। ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ, ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਗਿਆ? ਮੈਨੂੰ ਅਕਾਲੀ ਦਲ ਸਮਝਾਓ ਤਾਂ ਜੀ ਕਿਹੜਾ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ, ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਦੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, ਦੋ ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ, ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ, ਬਾਹਾਂ ਮੇਰੇ ਗਲੇ 'ਚ ਐਂ ਤੱਕ ਤੇ ਮੇਰੇ ਮੂੰਹ 'ਚ ਉਂਗਲਾਂ ਮਾਰ, ਜਿਵੇਂ ਉਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈ ਨਾ ਦਿਖਾ ਦੇ, ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ ਬਿਠਾ ਕੇ ਸੀਏ ਸਟਾਫ ਲੈ ਗਏ। ਸੀਏ ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ, ਤੇ ਮੈਨੂੰ ਕੱਪੜੇ ਜਦੋਂ ਜਦੋਂ ਕੱਪੜੇ ਨਾਲ ਲਾਏ, ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ, ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਛ ਪਾੜਤਾ, ਇਕੱਲਾ ਮੇਰੇ ਕਸ਼ਹਿਰਾ ਹੀ ਰਹਿਣ ਦਿੱਤਾ, ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੇ ਬਾਹਾਂ ਬੰਨ੍ਹ ਲਈਆਂ, ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਸ ਤੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਨਾਲ ਫੜ ਕੇ ਤੇ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਸ ਤੋਂ ਬਾਅਦ ਫਿਰ ਮੇਰੇ ਹੱਥ ਨੇ ਦੋਨੇ ਇਹਨਾਂ ਨੂੰ ਲਿਆ ਕੇ ਕੋਨਾ ਕੋਈ ਰੱਸੀ ਸੀ ਮੇਰੀ ਉਂਗਲਾਂ ਬੰਨ੍ਹਤੀਆਂ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪਿੰਡ ਕੋਟਦੁਨਾ ਦੇ ਵਿੱਚ ਬੈਠੇ ਹਾਂ, ਤਾਂ ਇੱਕ ਖਾਸ ਮੁਲਾਕਾਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਨ ਤੋਂ ਬਾਅਦ ਇੱਕ ਪਾਰਟੀ ਨਵੀਂ ਹੋਂਦ ਦੇ ਵਿੱਚ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ। ਤਾਂ ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਮੌਜੂਦ ਨੇ, ਪਾਰਟੀ ਦੇ ਜਿਹੜੇ ਸੂਬਾ ਕਮਿਸ਼ਨਰ ਨੇ ਉਹ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਆ। ਅੱਜ ਉਹਨਾਂ ਦੇ ਸਮਰਥਕ ਵੀ ਬੈਠੇ ਹੋਏ ਨੇ, ਤਾਂ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਹਰਜਿੰਦਰ ਸਿੰਘ ਜੀ ਢਿੱਲੋਂ ਤੇ ਇੰਡੋਰਸ ਟੀਵੀ ਸਾਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਸਕਰਨ ਸਿੰਘ ਜੀ, ਅੱਜ
ਸਬੱਬ ਬਣਿਆ ਤੁਹਾਡੇ ਨਾਲ ਮੁਲਾਕਾਤ ਕਰਨ ਦਾ, ਸ਼ੁਰੂਆਤ ਹੀ ਉੱਥੋਂ ਕਰ ਲਈਏ ਕਿ ਮਾਨ ਸਾਹਿਬ ਦੇ ਨਾਲ ਕੀ ਰੌਲਾ ਪੈ ਗਿਆ ਸੀ ਜਿਹੜਾ ਕਿ ਇੱਕ ਪਾਰਟੀ ਹੋਰ ਹੋਣ ਦੇ ਵਿੱਚ ਲਿਆਉਣੀ ਪਈ? ਰੌਲੇ ਕਰਕੇ ਪਾਰਟੀ ਨਾ ਹੋਂਦ ਵਿੱਚ ਆਉਂਦੀ ਹੈ ਤੇ ਨਾ ਰੌਲੇ ਕਰਕੇ ਬੰਦਾ ਕੋਈ ਆਸੇ ਪਾਸੇ ਹੁੰਦਾ। ਗੱਲ ਤਾਂ ਲੜਾਈ ਹੁੰਦੀ ਆ ਅਣਖ ਤੇ ਗੈਰਤ ਦੀ। ਜਲਾਲਤ ਨਹੀਂ ਚੱਲੀ ਜਾਂਦੀ ਹੈ। ਜਲਾਲਤ ਬਹੁਤ ਭੈੜੀ ਚੀਜ਼ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਕਰਕੇ ਨਹੀਂ ਆਇਆ ਸੀ ਕਿ ਮੈਂ MP ਦੀ ਚੋਣ ਲੜੂੰਗਾ, MLA ਦੀ ਚੋਣ ਲੜੂੰਗਾ, ਮੈਂ MLA ਵਜ਼ੀਰ ਬਣ ਜੂਗਾ। ਤਾਂ ਬੰਦੇ ਦੀ ਸਾਰਿਆਂ ਦੀ ਹੁੰਦੀ ਹੈ ਕਿ ਮੈਨੂੰ ਇੱਜ਼ਤ ਮਿਲੇ। ਮੈਂ 1978 ਤੋਂ ਚੱਲਿਆ। ਮੈਂ 1978 ਤੋਂ ਲੈ ਕੇ ਫਿਰ 1980 ਦੇ ਵਿੱਚ ਮੈਂ ਗੌਰਮੈਂਟ ਕਾਲਜ ਮੁਕਤਸਰ ਆ ਗਿਆ ਸੀ ਤੇ ਉਦੋਂ ਫਿਰ ਅਸੀਂ ਸਾਰੇ ਕਾਲਜ ਦੇ ਵਿੱਚ ਸੰਤਾਂ ਦੀ ਸੋਚ ਦੇ ਨਾਲ ਜੁੜੇ ਰਹਿੰਦੇ ਸੀਗੇ। ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 84 ਤੋਂ ਪਹਿਲਾਂ ਸੰਤਾਂ ਨੂੰ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਕਿਹਾ ਕਿ ਲੈ ਕੇ ਆਉਣਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਕਤਸਰ ਆਉਣ ਦਾ ਪ੍ਰੋਗਰਾਮ ਬਣ ਗਿਆ। ਉਸ ਵੇਲੇ BJP ਤੇ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਆਉਣ ਨਹੀਂ ਦੇਣਾ। ਕਾਫੀ ਵੱਡਾ ਰੌਲਾ ਪੈ ਗਿਆ। ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਆਏ ਤੇ ਡੀ ਗੱਡੀ ਸੀਗੀ, ਤੀਰ ਲੈ ਕੇ ਉੱਪਰ ਬੈਠੇ ਸੀ ਕਿਤੇ, ਅਸੀਂ ਨੌਜਵਾਨ ਅੱਗੇ ਅੱਗੇ ਲੱਗ ਗਏ। ਜਦੋਂ ਅਸੀਂ ਗਏ ਥਾਣਾ ਸਿਟੀ ਮੁਕਤਸਰ ਕੋਲੇ, ਉੱਥੇ ਉਹਨਾਂ ਨੇ ਕੁਝ ਬੰਦਿਆਂ ਨੇ ਸੋਡੇ ਦੀਆਂ ਬੋਤਲਾਂ ਮਾਰੀਆਂ, ਉਹ ਟੂਲ ਤੇ ਵੱਜੀਆਂ ਤੇ ਅਸੀਂ ਫੜ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਦੋ ਲਾਤੀਆਂ ਤੇ ਉਹ ਚੱਲ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਮੂਰਖਾਂ ਨੂੰ ਕੁਛ ਨਾ ਕਹੋ। ਉਸ ਤੋਂ ਬਾਅਦ ਬਹੁਤ ਵੱਡਾ ਇਕੱਠ ਦਾਣਾ ਮੰਡੀ 'ਚ ਹੋਇਆ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਫਾਜ਼ਿਲਕਾ ਉੱਥੇ ਗਏ। ਕਹਿਣ ਤੋਂ ਬਾਅਦ ਲਗਾਤਾਰ ਸੰਤਾਂ ਦੀ ਸੋਚ ਦੇ ਨਾਲ ਅਸੀਂ ਚੱਲਦੇ ਰਹੇ ਕਿਉਂਕਿ ਇਹ ਸੋਚ ਮੇਰੇ ਬਾਪ ਨੇ ਅਜਾਇਬ ਸਿੰਘ ਸੀ ਤੇ ਸਾਰੀ ਟੀਮ ਨੇ ਉਹਨਾਂ ਨੇ ਸਾਨੂੰ ਲਿਆ ਕੇ ਦਿੱਤੀ। ਸਾਡਾ ਉਸਤਾਦ ਬਲਜਿੰਦਰ ਸਿੰਘ ਹੁੰਦਾ ਸੀਗਾ ਤੇ ਫਿਰ ਬਰਿਆਮ ਸਿੰਘ ਜੀ ਖੱਪਿਆਂ ਵਾਲੀ ਸਿਰ ਇਕੱਠੇ ਰਹੇ ਤੇ ਉਸ ਤੋਂ ਬਾਅਦ 1984 ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੈਂ ਮੁਕਤਸਰ ਗੁਰਦੁਆਰੇ ਸੀ ਸਾਰੇ ਇਕੱਠੇ। ਮੈਂ 2 ਦਿਨ ਪਹਿਲਾਂ ਗਿਆ ਸੀ। ਜਦੋਂ ਗਿਆ ਤੇ ਅਗਲੇ ਦਿਨ ਆਉਣਾ ਸੀ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਅਸੀਂ ਫਿਰ ਸਾਰੇ ਪਿੰਡ ਦੇ ਇਕੱਠੇ ਨੌਜਵਾਨ ਹੋ ਕੇ ਕੋਈ ਝੰਡੂ ਵਾਲੇ ਤੋਂ ਇਕੱਠੇ ਹੋ ਕੇ ਨਹਿਰਾਂ ਕੋਲੇ ਖੱਪਿਆਂ ਕੋਲੇ ਆ ਗਏ। ਅਸੀਂ ਜਾਣ ਲੱਗੇ ਵੀ ਦਰਬਾਰ ਸਾਹਿਬ ਜਾਣਾ, ਵੀ ਹਮਲਾ ਹੋ ਗਿਆ ਤੇ ਫੌਜ ਨੇ ਸਾਨੂੰ ਭਜਾਤਾ, ਕਈਆਂ ਦੇ ਮਾਰੀਆਂ ਮੂਰੀਆਂ ਤੇ ਭਜਾ ਦਿੱਤਾ। ਤੇ ਉਦੋਂ ਸਾਰਿਆਂ ਨੂੰ ਇਲਮ ਨਹੀਂ ਸੀ ਹੁੰਦਾ ਵੀ ਐਂ ਵੀ ਕਰਦੇ ਹੁੰਦੇ ਆ। ਤੇ ਚਲੋ ਜੀ ਉਦੋਂ ਬਾਅਦ ਚਲੋ ਲਗਾਤਾਰ ਚੱਲਦੇ ਰਹੇ। ਫਿਰ ਖੜੋਤ ਨੂੰ ਤੋੜਨ ਲਈ ਬਾਬਾ ਜੋਗਿੰਦਰ ਸਿੰਘ ਆਏ। ਫਿਰ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਮਾਰਚ ਕੀਤਾ, ਸਾਡੇ ਨਗਰ ਵੀ ਆਏ। ਲਗਾਤਾਰ ਇਹ ਸੋਚ ਦੇ ਨਾਲ ਤੁਰੇ ਰਹੇ ਹਾਂ ਤੇ ਉਸੇ ਸੋਚ 'ਤੇ ਅਸੀਂ ਲੱਗੇ ਹਾਂ। ਤੇ ਫਿਰ ਨਾਲ ਦੀ ਨਾਲ ਮੈਂ ਪੜ੍ਹਦਾ ਵੀ ਰਿਹਾ ਤੇ ਇਹ ਸੋਚ ਦੇ ਨਾਲ ਚੱਲਦਾ ਵੀ ਰਿਹਾ। ਮੈਂ ਪਹਿਲਾਂ ਤਾਂ ਗੌਰਮੈਂਟ ਕਾਲਜ ਤੋਂ BA ਕਰ ਲਈ। BA ਕਰਨ ਤੋਂ ਬਾਅਦ ਫਿਰ ਮੈਂ MA ਪੰਜਾਬੀ ਦੀ ਕੀਤੀ। ਉਸ ਤੋਂ ਬਾਅਦ ਫਿਰ ਮੈਂ CC ਰਾਹੀਂ ਪੰਜਾਬੀ ਇਕਨੋਮਿਕਸ ਦੀ MA ਕੀਤੀ। ਇਕਨੋਮਿਕਸ ਦੀ MA ਕਰਨ ਤੋਂ ਬਾਅਦ ਫਿਰ ਮੈਂ B.Ed ਕੀਤੀ। ਫਿਰ ਲਾ ਦੇ 2 ਸਾਲ ਕੀਤੇ। ਫਿਰ ਮੈਂ ਗਿਆਨੀ ਕੀਤੀ। ਫਿਰ ਮੈਂ ਇੰਸਪੈਕਟਰ ਲੱਗ ਗਿਆ ਐਗਰੋ 'ਚ। ਫਿਰ ਉਸ ਤੋਂ ਬਾਅਦ ਫਿਰ ਜਦੋਂ 9 MP ਜਿੱਤੇ ਸੀ ਆਪਣੇ ਪੰਜਾਬ ਦੇ ਵਿੱਚ ਤੇ ਉਦੋਂ ਫਿਰ ਮੈਂ ਨੌਕਰੀ ਛੱਡ ਕੇ ਸਿੱਧੇ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ, ਉਦੋਂ ਯੂਨਾਈਟਿਡ ਹੁੰਦਾ ਸੀ ਤੇ ਉਹਦੇ ਨਾਲ ਅਸੀਂ ਚੱਲਦੇ ਰਹੇ। ਇਸ ਕਰਕੇ ਇਹ ਉਦੋਂ ਇਹ ਨਹੀਂ ਸੀ ਪਤਾ। ਬੜੇ ਵਾਰੀ ਕੁੱਟ ਖਾਧੀ, ਮੇਰੇ ਬਾਪ ਨੂੰ ਚੱਕ ਲਿਆ, ਚੱਕ ਕੇ ਲੱਭੇ ਹੀ ਨਹੀਂ ਕਿੰਨੇ ਦਿਨ। ਫਿਰ ਮੈਂ ਗਿਆ ਤਾਂ ਮੈਨੂੰ ਫਿਰੋਜ਼ਪੁਰੋਂ ਇੱਕ ਪੁਲਿਸ ਵਾਲੇ ਨੇ ਨੌਲੇਜ ਦਿੱਤੀ, ਸਿਟੀ ਥਾਣੇ 'ਚ ਲੱਭਿਆ ਕਿੰਨੇ ਮਹੀਨਿਆਂ ਤੋਂ। ਫਿਰ ਪਰਚਾ ਪਾਤਾ ਮੇਰੇ ਡੈਡੀ ਨੂੰ, ਪਿਤਾ ਜੀ ਨੇ ਫਿਰ ਚਲਾ ਗਿਆ। ਪਨਾਹ ਪਾਤੀ ਭਾਈ ਗੁਰਜੀਤ ਸਿੰਘ ਦੀ, ਪਨਾਹ ਪਾਤੀ ਭਾਈ ਆਪਣੇ ਆਪਣਾ ਗੁਰਨਾਮ ਸਿੰਘ ਬਡਾਲਾ ਤੇ ਇਹ ਸਾਰੀ ਪਨਾਹ ਪਾ ਕੇ ਅੰਦਰ ਭੇਜਤਾ। ਜਦੋਂ ਉਦੋਂ ਕਦੇ ਰੋਟੀ ਖਾ ਜਾਂਦੇ ਸੀ ਜੇਲ੍ਹ 'ਚ ਭੇਜ ਦਿੰਦੇ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਅਸੀਂ ਜ਼ਬਰ ਸਹਿਆ। ਤੇ ਮੈਂ ਤੁਹਾਨੂੰ ਕੀ ਦੱਸਾਂ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ, ਜ਼ਮਾਨਤ ਕਰਾਉਣੀ ਫਿਰ ਅੰਦਰ। ਉਸ ਤੋਂ ਬਾਅਦ 5 ਵਾਰੀ ਅਸੀਂ ਜ਼ਮਾਨਤ ਕਰਾਈ। 6ਵੀਂ ਵਾਰੀ ਸਾਡਾ ਕੋਈ ਰਿਸ਼ਤੇਦਾਰ ਜੱਜ ਸੀਗਾ, ਸੈਸ਼ਨ ਜੱਜ, ਤੇ ਫਿਰ ਉਹਦੇ ਨੂੰ ਅਸੀਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਫਿਰ ਮੇਰੇ ਬਜ਼ੁਰਗ ਆਏ। ਉਦੋਂ ਬਾਅਦ ਸਾਡੇ ਘਰ 'ਤੇ ਬੜਾ ਜ਼ਬਰ ਹੋਇਆ, ਬਹੁਤ ਜ਼ਿਆਦਾ ਜ਼ਬਰ ਹੋਇਆ। ਮੈਨੂੰ ਤਾਂ ਫਿਰ ਐਡਾ ਹੀ ਜ਼ਬਰ ਹੋਇਆ, ਮੈਨੂੰ ਦੱਸਣ ਮੈਂ 2 ਸਾਲ ਮੈਨੂੰ ਭਗੌੜਾ ਰਹਿਣਾ ਪਿਆ। ਤੇ ਉਦੋਂ ਬਾਅਦ ਜਥੇਦਾਰ ਕਿਉਂਕਿ ਮੇਰੇ ਸਾਹਮਣੇ ਸ਼ਹੀਦ ਕੀਤਾ। ਇਹ ਤਾਂ ਹੁਣ ਕਹਿੰਦੇ ਸਾਰੇ ਰੌਲਾ ਪਾਈ ਜਾਂਦੇ ਆ। ਜਥੇਦਾਰ ਸਾਹਿਬ ਵਾਲੀ ਕਿਉਂਕਿ ਮੇਰੇ ਕੋਲ ਕੀਤਾ ਸ਼ਹੀਦ। ਜਥੇਦਾਰ ਸਾਹਿਬ ਵਾਲੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਉਹ ਅਸੀਂ ਸੁਣਿਆ ਸੀ ਕਿ ਜਸਕਰਨ ਸਿੰਘ ਜੀ ਨਾਲ ਸੀਗੇ
ਉਸੇ ਬੈਰਕ ਦੇ ਵਿੱਚ ਉਹ ਬੰਦ ਸੀ ਤੇ ਉਸੇ ਬੈਰਕ ਦੇ ਵਿੱਚ ਜਥੇਦਾਰ ਸਾਹਿਬ ਬੰਦ ਸੀਗੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਬਰ ਦੇ ਵਿੱਚੋਂ ਨਿਕਲੇ ਹੋਏ ਹਾਂ, ਅਣਖਾ ਸੰਤਾਂ ਦੀ ਸੋਚ ਤੇ ਅੱਜ ਵੀ ਉਸੇ ਤੇ ਚੱਲ ਰਹੇ ਹਾਂ। ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਤਾਂ ਕਹਿੰਦੇ ਅਸੀਂ ਵੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪਰ ਦੀ ਜਲਾਲਤ ਨਹੀਂ ਚੱਲੀ ਜਾਂਦੀ। ਜਲਾਲਤ ਕੀ ਇੰਨਾ ਸਮਾਂ ਤੁਸੀਂ ਨਾਲ ਰਹੇ ਹੋ, ਅਜਿਹੀ ਕੀ ਜਲਾਲਤ ਆ ਗਈ ਜਿਹੜੀ ਕਿ ਹੁਣ ਚੱਲਣੀ ਔਖੀ ਹੋ ਗਈ ਆ ਮਗਰਲੀ ਉਮਰ ਲਿਆ ਕੇ? ਨਹੀਂ ਚੱਲੀ ਜਾਂਦੀ। ਜਿਵੇਂ ਜਲਾਲਤ ਤਾਂ ਮੈਂ ਜ਼ਿਆਦਾ ਇਕੱਠੇ ਰਹੇ, ਜ਼ਿਆਦਾ ਕਹਿਣਾ ਫਿਰ ਬੰਦਾ ਭੈੜਾ ਲੱਗਦਾ। ਸਾਰੀ ਵਾਰੀ ਕਹੀ ਜਾਵੇ ਤਾਨੇ ਮੇਣੇ ਵਾਲੀ ਥੋੜੀ ਆ ਮੈਂ। ਹਾਂ, ਉਹ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਦੀ ਪਾਰਟੀ ਨੂੰ ਠੀਕ ਕਰ ਲਿਆ, ਮੈਨੂੰ ਨਹੀਂ ਸਹੀ, ਮੇਰੇ ਸਾਥੀਆਂ ਨੂੰ ਨਹੀਂ ਇਹਨਾਂ ਨੇ ਕੀਤਾ। ਹਾਂ, ਇੱਕ ਪਾਸੇ ਅਕਾਲੀ ਦਲ ਇਕੱਠਾ ਹੋਣ ਦੀ ਗੱਲ ਕਰ ਰਿਹਾ, ਅਕਾਲੀ ਦਲ ਕਹਿ ਰਿਹਾ ਕਿ ਅਸੀਂ ਸਮੁੱਚਾ ਅਕਾਲੀ ਦਲ ਇੱਕ ਜਗ੍ਹਾ ਤੇ ਇਕੱਠਾ ਹੋਈਏ, ਤੇ ਦੂਸਰੇ ਪਾਸੇ ਜਿਹੜਾ ਅਕਾਲੀ ਦਲ ਇਕੱਠਾ ਉਹੀ ਵੱਖੋ ਵੱਖਰਾ ਹੋ ਰਿਹਾ। ਅਕਾਲੀ ਦਲ ਹੈ ਜੀ? ਮੈਨੂੰ ਦੱਸੋ ਅਕਾਲੀ ਦਲ ਕਿਹੜਾ ਇਕੱਠਾ ਹੋ ਰਿਹਾ? ਮੈਨੂੰ ਅਕਾਲੀ ਦਲ ਸਮਝਾਓ ਤੁਸੀਂ ਕਿਹੜਾ? ਅਕਾਲੀ ਦਲ ਤਾਂ ਕੋਈ ਹੈ ਨਹੀਂ, ਬਾਦਲ ਦਲ ਹੈ ਜਾਂ ਢੀਂਡਸੇ ਦਾ ਦਲ ਹੈ। ਇਹ ਤਾਂ ਦਲ ਤਾਂ ਅਕਾਲੀ। ਫਿਰ ਇਸ ਹਿਸਾਬ ਨਾਲ ਤਾਂ ਕਾਹਨ ਸਿੰਘ ਦਾ ਦਲ ਬਣ ਗਿਆ ਇਹ। ਨਹੀਂ, ਮੈਂ ਕਿਹਾ ਮੇਰੇ ਕਾਹਨ ਸਾਹਿਬ ਮੈਂ ਤਾਂ ਫਤਿਹ ਬਣਾਇਆ ਜੀ, ਸ਼੍ਰੋਮਣੀ ਅਕਾਲੀ ਦਲ ਅਮਰ ਫਤਿਹ। ਮੈਂ ਆਪਦੇ ਨਾਂ ਤੇ ਬਣਾਇਆ ਹੀ ਨਹੀਂਗਾ, ਮੈਂ ਤਾਂ ਪੰਥ ਦੀ ਤਰਜਮਾਨੀ ਕਰਦਾ। ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਅਸੀਂ ਵੀ ਪੰਥ ਦੀ ਤਰਜਮਾਨੀ ਕਰਦੇ ਹਾਂ, ਅਸੀਂ ਵੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ। ਤੇ ਜੇ ਉਹਨਾਂ ਨੇ ਬਣਾਇਆ ਤਾਂ ਕਰੀ ਜਾਣ, ਮੈਂ ਕਿਹੜਾ ਰੋਕਦਾ ਜੀ? ਮੈਨੂੰ ਜਲਾਲਤ ਨਹੀਂ ਚੱਲੀ ਜਾਂਦੀ, ਨਹੀਂ ਚੱਲੀ ਜਾਂਦੀ, ਮੈਂ ਨਹੀਂ ਚੱਲਦਾ। ਜਥੇਦਾਰ ਸਾਹਿਬ ਵਾਲੀ ਗੱਲ ਨੂੰ ਲੈ ਕੇ ਕਾਫੀ ਚਰਚਾ ਚੱਲੀ, ਰੌਲਾ ਪਿਆ। ਜਥੇਦਾਰ ਸਾਹਿਬ ਦੀ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਅੱਜ ਇੰਨੇ ਲੰਮੇ ਸਮੇਂ ਬਾਅਦ, ਕਿਵੇਂ ਉਹ ਗੱਲਾਂ ਬਾਹਰ ਆਈਆਂ? ਇਹ ਤਾਂ ਫਿਰ ਉਹ ਦੱਸਣ ਜਿਹੜੇ ਬੋਲੇ ਨਹੀਂ ਇੰਨਾ ਚਿਰ, ਜਿਹੜੇ ਪੰਥ ਦੇ ਵਾਰਸ ਸੀਗੇ, ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਜਦੋਂ ਬਾਈਕਾਟ ਹੋ ਗਿਆ, ਤੁਸੀਂ ਕਦੇ ਸੁਣਿਆ ਨਹੀਂ, ਕਦੇ ਜਾਂ ਤਾਂ ਪੜ੍ਹਿਆ ਨਹੀਂਗਾ ਜਾਂ ਕਦੇ ਧਿਆਨ ਨਹੀਂ ਦਿੱਤਾ। ਮੈਂ ਤਾਂ ਉਦੋਂ ਦਾ ਹੀ ਬੋਲਿਆ, ਜਦੋਂ ਬਾਈਕਾਟ ਹੋ ਗਿਆ ਤੇ ਬਾਈਕਾਟ ਸਾਡੀ ਕਿਸਮਤ ਮਾੜੀ ਲਿਖੇ ਗਏ ਕਿ ਅਸੀਂ ਬਾਈਕਾਟ ਕਰ ਬੈਠੇ। ਬਾਈਕਾਟ ਕਰਨ ਤੋਂ ਬਾਅਦ ਜਦੋਂ ਅਸੀਂ ਸਾਰੇ ਪਹਿਲਾਂ ਗਏ ਤਾਂ ਜਦੋਂ ਬਾਈਕਾਟ ਕੀਤਾ ਤਾਂ ਫਿਰ ਇੱਕ ਧਰਨਾ ਲੱਗਿਆ ਸੀਗਾ ਆਪਣੇ ਬਠਿੰਡੇ। ਤੇ ਬਠਿੰਡੇ ਜਦੋਂ ਥਰਮਲ ਪਲਾਂਟ ਕੋਲੇ ਭੁਪਿੰਦਰ ਸਿੰਘ ਜਿਹੜਾ ਹੁਣ SP ਰਿਟਾਇਰ ਹੋਇਆ ਤੇ ਮੇਰਾ ਕਲਾਸ ਫੈਲੋ ਸੀ, ਥਾਣੇਦਾਰ ਸੀ ਥਰਮਲ ਪਲਾਂਟ ਦਾ, ਉੱਥੇ ਫਿਰ ਮੈਨੂੰ ਵੀ ਫੜ ਲਿਆ, ਧਿਆਨ ਸਿੰਘ ਮੰਡ ਨੂੰ ਵੀ ਫੜ ਲਿਆ, ਬਾਬਾ ਜੋਗਿੰਦਰ ਸਿੰਘ ਨੂੰ ਵੀ ਫੜ ਲਿਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸਾਡੇ ਨਾਲ ਫੜ ਲਿਆ। ਫਿਰ ਇਹ ਸਾਰੇ ਜਿਹੜੇ ਉੱਥੇ ਫੜ ਲਏ ਬਾਈਕਾਟ 'ਚ, ਤੇ ਜੇ ਵੋਟਾਂ ਪੈਣੀਆਂ ਸੀਗੀਆਂ ਤੇ ਉਦੋਂ ਬਾਅਦ ਇੱਕ ਰਾਤ ਪ੍ਰਕਾਸ਼ ਸਿੰਘ ਬਾਦਲ ਤੇ ਅਸੀਂ ਜਿਹੜਾ ਬਠਿੰਡੇ ਦਾ ਥਰਮਲ ਪਲਾਂਟ ਹੈ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਬਣਿਆ ਬਿਜਲੀ ਬੋਰਡ ਦਾ, ਉਹਦੇ ਵਿੱਚ ਰਹੇ। ਉਦੋਂ ਬਾਅਦ ਧਿਆਨ ਸਿੰਘ ਮੰਡ ਨੂੰ ਭੇਜ ਦਿੱਤਾ ਆਪਣੇ ਗੋਨਿਆਂ ਥਾਣੇ ਕਿਰਪਾਨ ਦਾ ਇਸ਼ੂ ਕਰਕੇ, ਉੱਥੇ ਅਸੀਂ ਰਹੇ, ਜੇਲ੍ਹ ਚਲੇ ਗਏ ਸਾਰੇ, ਇਹ ਵੀ ਜੇਲ੍ਹ 'ਚ ਗਏ। ਸਾਨੂੰ ਕੁਝ ਦਿਨਾਂ ਬਾਅਦ ਰਿਹਾ ਹੋਤਾ, ਜਦੋਂ ਅਸੀਂ ਰਿਹਾ ਹੋਏ ਬਿਆਨ ਚੀਫ ਮਿਨਿਸਟਰ ਬਣ ਗਿਆ। ਚੀਫ ਮਿਨਿਸਟਰ ਬਣ ਗਿਆ ਤੇ ਜਦੋਂ ਮੈਂ ਘਰੇ ਗਿਆ ਤੇ ਸਾਡੇ ਘਰੇ ਰੇਡ ਹੋ ਗਿਆ, ਪਾਸੇ ਹੋ ਗਏ। ਫਿਰ ਅਗਲੇ ਦਿਨ ਫਿਰ ਰੇਡ ਹੋ ਗਿਆ ਤੇ ਕਾਫੀ ਮੇਰੇ ਬਾਪ ਨੂੰ ਫਿਰ ਫੜ ਕੇ ਲੈ ਗਏ। ਤੇ ਜਿਹੜੇ ਨੌਜਵਾਨ ਸੀ ਆਜ਼ਾਦੀ ਦੀ ਗੱਲ ਕਰਦੇ ਸੀ, ਸੰਤਾਂ ਦੀ ਸੋਚ ਕਰਦੇ ਸੀ, ਭਿੰਡਰਾਂ ਵਾਲੇ ਸੰਤਾਂ ਦੇ ਨਾਲ ਚੱਲਦੇ ਸੀ, ਜਰਨਲ ਸਦੇਕ ਸਿੰਘ, ਭਾਈ ਅਮਰੀਕ ਸਿੰਘ, ਜਰਨਲ ਸਦੇਕ ਸਿੰਘ, ਬਾਬਾ ਠਾਰਾ ਸਿੰਘ ਨੂੰ ਆਪਣਾ ਮੰਨਦੇ ਸੀਗੇ, ਆਪਣਾ ਆਈਕਨ ਮੰਨਦੇ ਸੀਗੇ, ਉਹਨਾਂ ਨੂੰ ਆਪਣਾ ਆਗੂ ਮੰਨਦੇ ਸੀ, ਉਹਨਾਂ ਦੀ ਸੋਚ ਨਾਲ ਚੱਲਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤੇ ਫਿਰ ਭਾਈ ਉਹਨਾਂ 'ਤੇ ਜ਼ਬਰ ਕਰਨਾ, ਮੈਂ ਫਿਰ ਉੱਥੋਂ ਭਗੌੜ ਸਿੰਘ ਹੋ ਗਿਆ। ਭਗੌੜ ਸਿੰਘ ਹੋ ਕੇ ਮੈਂ ਕਦੇ ਲੁਧਿਆਣੇ ਰਹਿਣਾ, ਕਦੇ ਕਿਤੇ ਰਹਿਣਾ। ਤੇ ਜਦੋਂ ਇੱਕ ਦਿਨ ਕੀ ਹੋਇਆ ਕਿ ਮੈਂ ਲੁਧਿਆਣੇ ਤੋਂ ਆ ਗਿਆ, ਜਗਰਾਉਂ ਨੂੰ ਆਇਆ ਸੀ ਕਿਸੇ ਕੰਮ। ਤੇ ਜਦੋਂ ਮੈਂ ਲੁਧਿਆਣੇ ਤੋਂ ਜਗਰਾਉਂ ਨੂੰ ਆਇਆ, ਇਹ 25 ਦਸੰਬਰ 92 ਦੀ ਗੱਲ ਹੈ ਸ਼ਾਇਦ। ਅਸੀਂ ਜਦੋਂ ਮੈਂ ਆਇਆ ਤੇ ਮੇਰੇ ਨਾਲ ਇੱਕ ਮੇਰਾ ਰਿਸ਼ਤੇਦਾਰ ਵੀ ਸੀਗਾ। ਤੇ ਜਦੋਂ ਅਸੀਂ ਭਲਵਾਨ ਦਾ ਢਾਬਾ, ਉੱਥੇ ਸੜਕ ਨਹੀਂ ਹੁੰਦੀ, ਭਲਵਾਨ ਦੇ ਢਾਬੇ ਤੇ ਸਾਹਮਣੇ ਇੱਕ ਪੰਪ ਹੈ, ਜਨਤਾ ਆਇਲ ਬਾਣੀਆਂ ਦਾ ਪੰਪ ਸੀਗਾ। ਉੱਥੇ ਜੇ ਮੈਂ ਆ ਕੇ ਬੈਠਾ ਸੀ, 2 ਜਿਪਸੀਆਂ ਆਈਆਂ ਤੇ ਇੱਕ ਕੈਂਟਰ ਆਇਆ, ਫਟਾਫਟ ਮੈਨੂੰ ਘੇਰ ਲਿਆ, ਘੇਰ ਕੇ ਮੇਰੀਆਂ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਤੇ ਬਾਹਾਂ ਮੇਰੀਆਂ ਬੰਨ੍ਹ ਲਈਆਂ, ਬਾਹਾਂ ਮੇਰੇ ਗਲੇ 'ਚ ਐਂ ਤੇ ਤਾਂ ਤੇ ਮੇਰੇ ਮੂੰਹ 'ਚ ਉਂਗਲਾਂ ਮਾਰਨ, ਜਿਵੇਂ ਇਹਨਾਂ ਨੂੰ ਇਨਫੋਰਮੇਸ਼ਨ ਕਿਤੇ ਸਾਈਨੈਟ ਖਾ ਕੇ ਕਿਤੇ ਮਾਰੀ ਨਾ ਜਾਵੇ ਹੈ, ਤਾਂ ਮੂੰਹ 'ਚ ਉਂਗਲਾਂ ਪਾਈਆਂ। ਫਿਰ ਜਦੋਂ ਪਾ ਕੇ ਸਾਨੂੰ ਲੈ ਗਏ, ਫਿਰ ਉੱਥੇ ਮੇਰੇ ਯਾਨੀ ਕਿ ਕੋਟ ਪੈਂਟ ਪਾਇਆ ਹੋਇਆ ਸੀ, ਉਸ ਤੋਂ ਬਾਅਦ ਜਿਪਸੀ 'ਚ ਬਿਠਾ ਕੇ CI ਸਟਾਫ ਲੈ ਗਏ। CI ਸਟਾਫ 'ਚ ਬਹਿ ਕੇ ਬਾਹਾਂ ਉੱਥੇ ਉਵੇਂ ਬੰਨੀ ਰੱਖੀਆਂ ਤੇ ਬੰਨਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ 15 ਮਿੰਟਾਂ ਬਾਅਦ ਮੇਰੀਆਂ ਬਾਹਾਂ ਖੋਲ੍ਹਤੀਆਂ ਤੇ ਸਾਨੂੰ ਭੁੰਜੇ ਬਿਠਾਤਾ। ਭੁੰਜੇ ਬੈਠੋ, ਮੈਂ ਬੈਠਣ ਲੱਗਾ ਕੁਰਸੀ 'ਤੇ, ਕਹਿੰਦਾ ਕੁਰਸੀ 'ਤੇ ਕਿਉਂ ਬਹਿਣਾ ਹੈ? ਭੁੰਜੇ ਬਿਠਾਤਾ ਜਦੋਂ, ਤੇ ਮੈਨੂੰ ਕਹਿੰਦੇ ਕੱਪੜੇ ਲਾ ਦਿਓ। ਮੈਂ ਕਿਹਾ ਮੈਂ ਕੱਪੜੇ ਕਾਹਦੇ ਲਾਵਾਂ ਹੈ, ਮੈਂ ਤਾਂ ਪਾਰਟੀ ਦਾ ਬੰਦਾ ਤੇ ਇਸ ਕਰਕੇ। ਫਿਰ ਮੈਨੂੰ ਕਹਿੰਦੇ ਤੈਨੂੰ ਦੱਸਦੇ ਹਾਂ ਕਿਹੜੀ ਪਾਰਟੀ ਦਾ। ਤੇ ਜਦੋਂ ਸਾਰੀ ਗੱਲਬਾਤ ਹੋਈ ਤੇ ਮੈਨੂੰ ਕੱਪੜੇ ਜਦੋਂ ਹੋਈ ਕੱਪੜੇ ਨਾ ਲਾਏ
ਤਾਂ ਫਿਰ ਉਹਨਾਂ ਨੇ ਇੱਕ ਢੰਗਾ ਜਿਹਾ ਮਾਰਿਆ, ਢੰਗਾ ਮਾਰ ਕੇ ਮੈਨੂੰ ਥੱਲੇ ਸਿੱਟਤਾ। ਥੱਲੇ ਸਿੱਟਣ ਤੋਂ ਬਾਅਦ ਉਹਨਾਂ ਨੇ ਮੇਰੇ ਕੋਟ ਵੀ ਖਿੱਚਤਾ, ਸਾਰਾ ਕੁਝ ਪਾੜਤਾ, ਇਕੱਲਾ ਮੇਰੇ ਕਛਹਿਰਾ ਹੀ ਰਹਿਣ ਦਿੱਤਾ ਤੇ ਬਾਕੀ ਖਿੱਚਤਾ। ਤੇ ਮੈਨੂੰ ਫੜ ਕੇ ਉਹਨਾਂ ਨੇ ਮੇਰੀਆਂ ਪਿੱਛੋਂ ਬਾਹਾਂ ਬੰਨ੍ਹ ਲਈਆਂ। ਬਾਹਾਂ ਬੰਨ੍ਹ ਕੇ ਮੇਰਾ ਸ੍ਰੀ ਸਾਹਿਬ ਪਾਇਆ ਸੀ ਅੰਦਰ, ਜਿਹੜਾ ਥੱਲੇ ਵਾਲਾ ਨਿੱਕਾ, ਉਹ ਮੇਰੀਆਂ ਬਾਹਾਂ ਸ੍ਰੀ ਸਾਹਿਬ ਨਾਲ ਬੰਨ੍ਹਤੀਆਂ। ਤੇ ਉਦੋਂ ਬਾਅਦ ਮੇਰਾ ਲੱਤ ਪਾਲੀ ਮੇਰੇ ਦੋਨਾਂ ਦੇ, ਇਹਨਾਂ ਦੇ ਵਿੱਚ ਦੀ ਬਾਹਾਂ ਦੇ, ਤੇ ਕੇਸ ਮੇਰੇ ਫੜ ਕੇ ਤੇ ਐਂ ਹਲਕਾ ਮਾਰਿਆ, ਢੂਈ 'ਚ ਮਾਰਿਆ ਗੋਡਾ। ਉਦੋਂ ਬਾਅਦ ਫਿਰ ਮੇਰੇ ਹਾਥ ਜਨੇ ਦੋਨੇ ਇਹਨਾਂ ਨੂੰ ਲਿਆ ਕੇ ਉਹਨਾਂ ਕੋਲ ਰੱਸੀ ਸੀ, ਮੇਰੀ ਉਂਗਲਾਂ ਬੰਨ੍ਹਤੀਆਂ। ਉਂਗਲਾਂ ਬੰਨ੍ਹ ਕੇ ਤੇ ਫਿਰ ਮੇਰੇ ਤੇ ਘੋਟਾ ਮੇਰਾ, ਮੈਂ ਅੱਗੇ ਵੀ ਮੇਰੇ ਤੇ ਲੱਗਿਆ, 2 ਵਾਰੀ ਮੇਰੇ ਲੱਗ ਚੁੱਕਿਆ ਸੀਗਾ। ਤੇ ਫਿਰ ਮੇਰੇ ਡਾਂਗ ਫੇਰੀ, ਡਾਂਗ ਹੁੰਦੀ ਪਤਲੀ, ਜਿਹੜੀ ਪਤਲੀ ਹੁੰਦੀ ਹੈ ਪੂਰੀ, ਇਹਨਾਂ ਨੇ ਪਲਾਨ ਨਾਲ ਬਣਾਈ ਹੁੰਦੀ ਡਾਂਗ। ਤੇ ਜਦੋਂ ਮੇਰੇ ਫੇਰੀ ਤੇ ਕੀਮਾ ਬਣ ਗਿਆ, ਇਹ ਫਿਰ ਛੋਟੇ ਨਾਲ ਬਣਾਇਆ, ਫਿਰ ਫੇਰਿਆ, ਮੇਰੀ ਜਾਨ ਨਿਕਲੀ। ਬਸ ਮੈਂ ਆ ਕਰਦਾ, ਕਹਿੰਦਾ ਮੈਂ ਕਿਹਾ ਮੇਰੇ ਕੋਲ ਕੀ ਹੈ? ਕਹਿੰਦਾ ਕਿੱਥੋਂ ਆਉਣਾ, ਕਿੱਥੋਂ ਫੰਡ ਹੋਣੀ, ਕੀ ਗੱਲ? ਮੈਂ ਸਾਡੇ ਕੋਲ ਨਹੀਂ, ਪੋਲੀਟੀਕਲ ਬੰਦਾ, 65 ਕਿੱਲਿਆਂ ਦਾ ਮਾਲਕਾਂ ਸੀ, ਕੋਈ ਹੈਰਾ ਗੇਰਾ ਥੋੜ੍ਹੀ ਹੈ, ਬਾਦਸ਼ਾਹੀ ਸਾਡਾ ਘਰ ਹੈ, ਇਹ ਕੋਈ ਹੈ ਥੋੜ੍ਹਾ। ਚਲੋ ਜੀ, ਉੱਥੇ ਫਿਰ ਉਦੋਂ ਕੁੱਟਣ ਵੇਲੇ ਸੀ ਸਵਰਨ ਸਿੰਘ ਆਪਣਾ ਹੈਗਾ ਸੀ DSP ਕਮਲਜੀਤ ਸਿੰਘ ਸੀ, ਤੇ ਉਹਦਾ ਸਾਰਾ ਗਨਮੈਨ ਸੀ ਸਾਰੇ। ਤੇ ਉਸ ਤੋਂ ਬਾਅਦ ਹੈਗਾ ਸੀਗਾ ਆਪਣਾ ਹਰਭਗਵਾਨ ਸੋਢੀ, ਸਾਡੇ ਲਾਲਚੀਆਂ ਦਾ ਸੀ। ਜਦੋਂ ਮੈਨੂੰ ਕੁੱਟ ਕੇ ਮੈਂ ਕਿਹਾ ਤੁਸੀਂ ਸਾਡੇ ਇਲਾਕੇ ਦੇ ਹੀ ਹੋ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਉੱਥੇ ਸੋਢੀਆਂ ਦੇ। ਉਹ ਕਹਿੰਦਾ ਉਦੋਂ ਤਾਂ ਕਦੇ ਮਿਲਿਆ ਨਹੀਂ। ਮੈਂ ਕਿਹਾ ਮੈਂ ਕਿਉਂ ਮਿਲਾਂ ਜੀ, ਮੈਨੂੰ ਜੇ ਕੰਮ ਹੋਵੇ ਤਾਂ ਮੈਂ ਮਿਲਾਂ। ਤੇ ਚਲੋ ਜੀ, ਉਹਨੇ ਫਿਰ ਮੇਰੇ ਕਟਾਪਾ ਚਾੜਤਾ ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ ਥਾਣੇ ਦਾ। ਫਿਰ ਮੈਨੂੰ ਥੋੜ੍ਹੇ ਚਿਰ ਬਾਅਦ ਜਦੋਂ ਕੁੱਟ ਕੇ ਜੀ ਮੈਂ ਕਿਤੇ ਬੇਹੋਸ਼, ਮੈਨੂੰ ਨਹੀਂ ਪਤਾ। ਫਿਰ ਗੁਰਮੀਤ ਸਿੰਘ ਉਹੀ ਜਿਹੜਾ ਜਥੇਦਾਰ ਸਾਹਿਬ ਨੂੰ ਲੈ ਕੇ ਗਿਆ? ਹਾਂ ਜੀ, ਉਹੀ ਜੀ। ਉਹ ਜਦੋਂ ਫਿਰ ਕੀ ਕੀਤਾ, ਤੇ ਉਹ ਮੈਨੂੰ ਜਦੋਂ ਕੁੱਟਿਆ ਤੇ ਬੁਰਾ ਹਾਲ, ਤੇ ਲੱਤਾਂ ਮੇਰੀਆਂ ਵਿੱਚ ਦੇਤੀਆਂ ਉਹਦੇ ਸੁਹਾਗੇ ਦੇ ਨਾਟਕ ਵਾਸਤੇ। ਤੇ ਜਦੋਂ ਮੈਨੂੰ ਸੁਰਤ ਆਈ ਤੇ ਉੱਥੇ ਨਾ ਇੱਕ ਬਹੁਤ ਜ਼ਿਆਦਾ ਰੌਲਾ ਪੈ ਗਿਆ, ਆ ਕਰੀ ਜਾਂਦਾ। ਜਦੋਂ ਮੈਂ ਵੇਖਿਆ ਇੱਕ ਬੀਬੀ ਸੀ ਤੇ ਉਹਨਾਂ ਨੇ ਜੈਂਪਰ ਸਲਵਾਰ ਸੀ ਇਕੱਲਾ, ਉਹਨੇ ਉਹਦਾ ਬੀਬੀ ਦਾ ਕਛਹਿਰਾ ਤਾਂ ਹੈਗਾ ਸੀਗਾ, ਉਹ ਵੀ ਲੁਹਾਤੀ, ਉਹਦੇ ਘੋਟਾ ਲਾਈ ਜਾਂਦੇ, ਉਹ ਬਸ ਐ ਕਰੀ ਜਾਂਦੀ ਸੀ। ਉੱਪਰ ਪੁਲਿਸ ਵਾਲੀਆਂ ਬੀਬੀਆਂ ਉੱਥੇ ਹਾਜ਼ਰ ਸੀ, ਪਰ ਉਹਨਾਂ ਨੇ ਉਹਦੀ ਇੰਟੈਰੋਗੇਸ਼ਨ ਨਹੀਂ ਕੀਤੀ। ਜਦੋਂ ਮੈਂ ਐਂ ਵੇਖਿਆ ਤੇ ਫਟਾਫਟ ਨਟ ਖੋਲ੍ਹੇ, ਤੇ ਨਟ ਖੋਲ੍ਹ ਕੇ ਤੇ ਫਟਾਫਟ ਮੈਨੂੰ ਕੱਢਿਆ, ਤੇ ਮੇਰੇ ਤੇ ਚਪੇੜਾ ਮਾਰ ਕੇ ਧੂ ਕੇ ਜਿਵੇਂ ਜਾਂਦੇ ਮੈਨੂੰ ਅੰਦਰ ਲੈ ਗਏ। CI ਸਟਾਫ ਦੇ ਅੰਦਰ ਕਮਰ ਸੀ, ਉੱਥੇ ਇੱਕ ਨੌਜਵਾਨ ਮੁੰਡਾ ਸੀ ਜਿਹੜਾ ਕਹਿੰਦੇ ਵੀ ਪੁਲਿਸ DSP ਸਾਹਿਬ ਨੇ ਪੇਸ਼ ਕੀਤਾ, ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਕੰਮ ਛੱਡ ਗਈਆਂ ਸੀ, ਇੰਨਾ ਤਸ਼ੱਦਦ ਕੀਤਾ ਸੀ, ਉਹਦੀ ਮਾਲਸ਼ ਮੁਲਸ਼ ਕਰਦੇ ਹੁੰਦੇ ਸੀਗੇ। ਉਦੋਂ ਬਾਅਦ ਜਦੋਂ ਵੇਖਿਆ ਤੇ ਇੱਕ ਬੰਦਾ ਟੰਗਿਆ ਪਿਆ, ਤਾਂ ਟੰਗਿਆ ਪਿਆ ਤੇ ਪੁੱਠਾ ਲਟਕਾਇਆ ਸੀ। ਜਦੋਂ ਐਂ ਹਬਕਾ ਮਾਰਿਆ ਤੇ ਟੱਟੀ ਪਿਸ਼ਾਬ ਵਿੱਚ ਨਿਕਲਿਆ। ਮੈਂ ਕੌਣ ਪੁੱਛਿਆ ਉੱਥੇ ਨੂੰ, ਕਿਉਂਕਿ ਆਪ ਜਦੋਂ ਵੈਸੇ ਸ਼ਰਾਰਤਾਂ ਨਾਲ ਉਹ ਕਹਿੰਦੇ ਕੌਂਕੇ ਦਾ ਸਰਪੰਚ ਆ, ਮੈਨੂੰ ਨਹੀਂ ਪਤਾ ਸੀ। ਤੇ ਉਦੋਂ ਬਾਅਦ ਜਦੋਂ ਕੁੱਟ ਪੈ ਕੇ ਹਟੀ, ਉਦੋਂ ਬਾਅਦ ਫਿਰ ਮੈਨੂੰ ਕੱਢਿਆ। ਜਥੇਦਾਰ ਕੌਂਕੇ ਸਾਹਿਬ ਵੀ ਸੀਗੇ ਜਿਹੜੇ, ਉਹਨਾਂ 'ਤੇ ਵੀ ਤਸ਼ੱਦਦ ਪੂਰਾ ਸੀਗਾ। ਤੇ ਉਹਦੀ ਨਾ ਬਾਂਹ ਕੰਮ ਕਰਦੀ, ਬਸ ਉਹ ਕੀ ਕਰਦੇ ਸੀ। ਤੇ ਜਦੋਂ ਉਹ ਫਿਰ ਸਾਡੇ ਕੋਲ ਹੀ ਨਹੀਂ ਸੀ ਰੱਖਦੇ ਉਹਨਾਂ ਨੂੰ। ਉਦੋਂ ਬਾਅਦ ਜੇ ਮੈਂ ਤੜਕੇ ਜਦੋਂ 3 ਵਾਰੀ ਵੀ ਕੁੱਟ ਪੈਂਦੀ ਸੀ ਮੇਰੀ ਦਿਹਾੜੀ 'ਚ। ਤੇ ਉਦੋਂ ਬਾਅਦ ਜਦੋਂ ਅਸੀਂ ਗਏ ਤਾਂ ਮੈਨੂੰ ਫਿਰ ਬੁਰਾ ਹਾਲ ਸੀ। ਮੈਨੂੰ 4 ਜਣੇ ਬੰਦੇ ਚੱਕ ਕੇ ਲਗਾਏ, ਤੇ ਮੈਨੂੰ ਨਾ ਪਿਸ਼ਾਬ ਦੀ ਹਾਲਤ ਸੀਗੀ। ਜਦੋਂ ਚੱਕ ਕੇ ਲਗਾਏ, ਲੈਟਰਾਂ ਨਾਲ ਬਣੀਆਂ ਸੀਗੀਆਂ, ਤੇ ਉੱਥੇ ਕੁਰਸੀ ਸੀ ਮੋਰੀ ਜੀ ਵਾਲੀ। ਜਦੋਂ ਮੈਨੂੰ ਲੈ ਕੇ ਗਏ ਤੇ ਮਗਰੋਂ 6 ਜਣੇ ਜਥੇਦਾਰ ਨੂੰ ਚੱਕੀ ਆਉਂਦੇ। ਮੈਂ ਪੁੱਛਿਆ ਪੁਲਿਸ ਵਾਲਿਆਂ ਤੋਂ, ਕੁਝ ਹਮਦਰਦ ਵੀ ਹੁੰਦੇ ਵਿੱਚ, ਵੀ ਕੌਣ ਹੈ? ਕਹਿੰਦੇ ਜਥੇਦਾਰ। ਮੈਂ ਕਿਹੜੇ? ਕਿਉਂਕਿ ਜਥੇਦਾਰ ਕੌਂਕੇ ਨੂੰ ਨਿੱਜੀ ਤੌਰ 'ਤੇ ਜਾਣਦੇ ਤੁਸੀਂ, ਉਹ ਪੰਚਾਇਤਾਂ ਲਾਉਂਦੇ ਸੀਗੇ। ਜਦੋਂ ਸਰਬੱਤ ਖਾਲਸਾ ਹੋਇਆ 86 ਦਾ, ਉਹਨਾਂ ਨੂੰ ਜਥੇਦਾਰ ਬਣਾਇਆ ਉੱਥੇ ਕੌਮ ਨੇ, ਤੇ ਉਦੋਂ ਤੋਂ ਮੈਂ ਹਾਜ਼ਰ ਸੀ। ਉਸ ਸਰਬੱਤ ਖਾਲਸੇ ਦੇ ਵਿੱਚ ਵੀ ਮੈਂ ਤਾਂ ਹਾਜ਼ਰ ਸੀਗਾ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਜਦੋਂ ਬਾਤਾਂ ਹੋਈਆਂ, ਤਾਂ ਫਿਰ ਜਦੋਂ ਜਥੇਦਾਰ ਆ ਕਰਦਾ ਸੀ, ਜਦੋਂ ਮੈਨੂੰ ਸਾਈਡ 'ਤੇ ਕਰ ਲਿਆ ਵੀ ਪਹਿਲਾਂ ਇਹਨਾਂ ਨੂੰ, ਫਿਰ ਕੁਰਸੀ 'ਤੇ ਬਿਠਾਇਆ। ਜਦੋਂ ਕੁਰਸੀ ਦੇ ਵਿੱਚੋਂ ਜਦੋਂ ਮੋਰੇ ਸੀ ਤੇ ਉਹਦੇ ਖੂਨ ਲੱਗਿਆ ਕਿੰਨਾ ਸਾਰਾ, ਅੱਗੋਂ ਮੇਰਾ ਅਗਲੇ ਪਾਸੇ ਵੀ ਖੂਨ ਡੁੱਲਿਆ। ਤੇ ਜਦ ਬਹੁਤ ਗੁੱਡੇ, ਬਸ ਜਥੇਦਾਰ ਹੋ ਲਮਕਦੇ ਹੀ ਸਾਰਾ ਕੁਛ। ਫਿਰ ਉਹਨੂੰ ਲੈ ਗਏ ਉਹ ਗੁਰਮੀਤ ਸਿੰਘ ਦਾ ਜਿਹੜਾ ਕਮਰਾ ਸੀ ਨਾ, ਜਿਹੜਾ ਜਿੱਥੇ ਉਹ ਕਮਰੇ 'ਚ ਉਹ 'ਚ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਵੀ ਕੁੱਟਦੇ ਸੀ। ਮੈਨੂੰ ਲਗਾਤਾਰ ਜਦੋਂ ਕੁੱਟ ਪੈ ਜਾਂਦੀ ਕੁਛ ਸ਼ਾਂਤੀ ਆਉਂਦੀ ਸੀ, ਸਾਰੀ ਰਾਤ ਕਰਲਾਟ ਪਈ ਜਾਂਦਾ ਹੁੰਦਾ ਸੀ। ਤੇ ਫਿਰ ਇੱਕ ਦੂਜੇ ਦਿਨ ਸਵਰਨ ਘੋਟਣਾ ਆਇਆ, ਸਵਰਨ ਘੋਟ ਨੇ ਸਾਰੇ ਬਾਹਰ ਕੱਢ ਲਏ, ਟ੍ਰੇਨ ਲੰਮੇ ਸਵਰਨ ਘੋਟ ਨੇ ਜਦੋਂ ਬਾਹਰ ਕੱਢ ਲਏ, ਤੇ ਬਾਹਰ ਕੱਢਣ ਤੋਂ ਬਾਅਦ ਕੀ ਗੱਲ ਹੋਈ, ਉਹ ਐਂ ਲਾਈਨ ਚਲਾ ਲਏ। 2 ਬੰਦੇ ਸੀ, ਇੱਕ ਮੈਂ ਸੀ, ਇੱਕ ਹੋਰ ਸੀ ਜਿਹਨੂੰ ਫੜਕ ਸੀ, ਬਾਕੀ ਖੜ੍ਹੇ ਸੀਗੇ। ਸਵਰਨ ਘੋਟ ਨਾਲ ਕਮਲਜੀਤ ਸੀ, ਸੋਢੀ ਸੀਗੇ। ਇਹ ਸਾਰਾ ਹਮਲਾ ਸੀਗਾ। ਤੇ ਇਹ ਤਾਂ ਜਿਹੜੇ ਗਨ ਮੈਨ ਸੀ ਤਾਂ ਕਿੱਲੀਆਂ ਪਾਉਂਦੇ, ਸ਼ਰਾਬ ਪੀ ਕੇ ਨੱਚਦੇ ਹੁੰਦੇ ਸੀ। ਇਹ ਤਾਂ ਕੁੱਟ ਕੇ ਜਾਨ ਕੱਢ ਦਿੰਦੇ ਸੀ। ਤਾਂ ਉਹ ਤਾਂ ਘੱਟ ਕਹਿੰਦੇ ਸੀ, ਜ਼ਿਆਦਾ ਬੁੜਕਦੇ ਸੀਗੇ। ਉਸ ਤੋਂ ਬਾਅਦ ਕਹਿੰਦਾ ਠੋਕ ਦਿਓ, ਐਂ ਕਹਿੰਦਾ ਸਵਰਨ ਘੋਟ ਠੋਕ ਦਿਓ।
ਜਿਹਨੂੰ ਕਹਿੰਦਾ ਠੋਕ ਦੋ ਪਾਰ ਕੱਢੀ ਜਾਂਦਾ, ਠੋਕ ਦੋ ਇਨਕੁਆਰੀ ਕਰ ਲਓ, ਠੋਕ ਦੋ, ਮੇਰੇ ਤੇ ਗੱਲ ਆਈ ਇਨਕੁਆਰੀ ਕਰ ਲਓ ਹੈ, ਠੋਕ ਦੋ ਤੇ ਰਾਤ ਨੂੰ ਉਹਨਾਂ ਨੂੰ ਠੋਕ ਦਿੰਦੇ ਸੀਗੇ ਜਾ ਕੇ ਮੁਕਾਬਲੇ 'ਚ। ਤੇ ਤੜਕੇ ਕਹਿ ਦਿੰਦੇ ਸੀ ਵੀ ਜਿਹੜਾ ਥਾਣੇਦਾਰ ਦੇ ਕੋਲੋਂ ਭੱਜ ਗਿਆ, ਕਹਿੰਦਾ ਵੀ 2 ਸਿੰਘਾਂ ਦਾ ਮੁਕਾਬਲਾ ਹੋਇਆ ਤੇ ਵੀ ਇਹਨਾਂ ਦਾ ਮੁਕਾਬਲਾ ਹੋ ਗਿਆ, ਪੁਲਿਸ ਬਚ ਗਈ। ਜਿਵੇਂ ਰਬੜ ਦੀਆਂ ਗੋਲੀਆਂ ਹੁੰਦੀਆਂ ਨਾ ਸਿੰਘਾਂ ਦੇ ਕੋਲੇ, ਤੇ ਫਿਰ ਭਾਈ ਅਗਲੇ ਦਿਨ ਉਹਨੂੰ ਫਿੱਤੀ ਲਾ ਦਿੰਦੇ ਸੀ। ਥਾਣੇਦਾਰ ਤੋਂ ਬਣ ਜਾਂਦਾ ਸੀ ਸਬ ਇੰਸਪੈਕਟਰ ਬਣ ਜਾਂਦਾ ਸੀ, DSP ਬਣ ਜਾਂਦਾ ਸੀ। ਤੇ ਫਿਰ ਇਹਨਾਂ ਨੇ ਲੈਣ ਕੇ ਫਿੱਤੀਆਂ ਲਾਉਣ ਦੀ ਮਾਰਿਆਂ ਨੇ ਇਹੀ ਸਾਰਾ ਕੁਝ ਕੀਤਾ। ਤੇ ਜਦੋਂ ਇਹਦੀ ਖਬਰ ਮੈਂ ਜਦੋਂ ਚੱਲਦਾ ਹੁੰਦਾ ਸੀ, ਮੈਂ ਇੱਕ ਬੰਦੇ ਨੂੰ ਗੱਲ ਦੱਸਦਾ ਹੁੰਦਾ ਸੀ ਰੋਜ਼, ਕਿਉਂਕਿ ਮੈਂ ਬੜੇ ਗਰੀਲਾ ਤੇ ਟੈਕਨੀਕਲ ਢੰਗ ਨਾਲ ਚੱਲਦਾ ਸੀਗਾ ਕਿ ਵੀ ਕੀ ਪਤਾ ਕੌਣ ਕਿਦੋਂ ਫੜਾ ਦੇਵੇ। ਤੇ ਉਦੋਂ ਮੈਂ ਇੱਕ ਬੰਦਾ ਬਲਵਿੰਦਰ ਸਿੰਘ ਸੀ ਮੇਰਾ ਦੋਸਤ ਸੀ ਝੰਡੂ ਵਾਲੇ ਤੋਂ, ਤੇ ਇੱਕ ਹਰਜੀਤ ਸਿੰਘ ਝੋਕ ਹਰੀਅਰ ਤੋਂ। ਤੇ ਉਹਨਾਂ ਨੂੰ ਮੈਂ ਦੱਸਦਾ, ਇੱਕ ਦਿਨ ਉਹਨੂੰ ਦੱਸਦਾ, ਇੱਕ ਦਿਨ ਉਹਨੂੰ ਦੱਸ ਦਿੰਦਾ ਸੀ। ਜਦੋਂ ਮੈਂ ਉਹਨੂੰ ਦੱਸਿਆ ਤੇ ਉਹ ਮੇਰੀ ਉਸ ਜਗ੍ਹਾ ਤੇ ਆਏ ਤੇ ਉੱਥੇ ਹੈ ਨਹੀਂ। ਜਦੋਂ ਪੁੱਛਿਆ ਉਹਨਾਂ ਦੀਆਂ ਚਿਹਰੇ ਬਦਲੇ ਪਏ। ਤੇ ਫਿਰ ਜਦੋਂ ਪਤਾ ਲੱਗਿਆ ਵੀ ਇਹ ਫੜਿਆ ਗਿਆ, ਉਹਨਾਂ ਨੇ ਮੇਰੀ ਭੈਣ ਨੂੰ ਫੋਨ ਮਾਰਿਆ। ਮੇਰੀ ਭੈਣ ਧਨਦੀਪ ਕੌਰ ਫਰੀਦਕੋਟ ਵਿਆਹੀ ਹੈ, ਮੈਥੋਂ ਛੋਟੀ ਸੀਗੀ ਤੇ ਮੇਰੇ ਭਰਾ ਗੁਰਕਰਨ ਸਿੰਘ ਤੋਂ ਛੋਟੀ ਸੀਗੀ। ਉਹਨੇ ਸਾਡੇ ਘਰੇ ਨੰਬਰ ਲੱਗਿਆ ਹੁੰਦਾ 73, ਸਾਡੇ ਕਿਸੇ ਇਲਾਕੇ 'ਚ ਫੋਨ ਨਹੀਂ ਹੁੰਦਾ, ਇੱਕ ਝੰਡੂ ਵਾਲੇ ਫੋਨ ਹੁੰਦਾ ਸੀ, ਇੱਕ ਸਾਡੇ। ਤੇ ਉਦੋਂ ਆਹ ਡਾਇਲ ਜਿਹਾ ਘੁਮਾ ਕੇ ਕਰਦੇ ਹੁੰਦੇ ਸੀ। ਤੇ ਉਹਨੇ ਫਿਰ ਫੋਨ ਕੀਤਾ ਮੇਰੇ ਭੈਣ ਨੇ ਸੁਖਜਿੰਦਰ ਸਿੰਘ ਨੂੰ, ਆਪਣੇ ਸੱਦਿਆ ਘਰੇ। ਉਹ ਸਕੂਟਰ ਤੇ ਆਇਆ, ਸੁਖਜਿੰਦਰ ਸਿੰਘ ਵੀ ਵੀਰ ਜੇ ਪਤਾ ਲੱਗ ਗਿਆ ਜਸਕਰਨ ਸਿੰਘ ਦਾ ਫੜਿਆ ਗਿਆ, ਤੇ ਜੇ ਪਤਾ ਲੱਗ ਗਿਆ ਤੇ ਇਹ ਪਿੰਡ 'ਚ ਵੀ ਕੁਝ ਮੁਖਬਰਾ ਆਲੇ ਦੁਆਲੇ ਕੁਝ ਮੁਖਬਰਾ ਹੈਗੇ ਆ, ਤੇ ਉਹ ਆਪਣੇ ਮੁੰਡੇ ਨੂੰ ਮਰਵਾ ਨਾ ਦੇਣ। ਤੇ ਚੁੱਪ ਜਦੋਂ ਜੋ ਸਕੂਟਰ ਲੈ ਕੇ ਗਿਆ, ਜਦੋਂ ਸਕੂਟਰ ਲੈ ਕੇ ਗਿਆ, ਉਹ ਕਹਿੰਦੇ ਵੀ ਜਿਹੜਾ ਗੁਰਟੇਕ ਸਿੰਘ ਆ ਨਾ, ਉਹ ਪਿੰਡ ਹੈਗਾ ਵਾੜੇ ਦਰਾਕੇ ਦਾ। ਗੁਰਟੇਕ ਸਿੰਘ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਹਰਭਗਵਾਨ DSP ਦੀ ਲਵਾਉਂਦਾ, ਤੇ ਆਪਾਂ ਸਿਫਾਰਿਸ਼ ਪਾ ਕੇ ਕੰਮ ਕਰਦੇ ਹਾਂ। ਸਕੂਟਰ ਖਰਾਬ ਹੋ ਗਿਆ, ਉਹ ਫਿਰ ਵੀ ਰਾਤ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਅਸੀਂ ਉੱਧਰ ਜਾਂਦੇ ਹਾਂ। ਗੁਰਟੇਕ ਸਿੰਘ ਨੂੰ ਨਾਲ ਲਿਆ, ਤੇ ਜਦੋਂ ਨਾਲ ਲਿਆ ਤੇ ਇਹ ਫਿਰ ਖਬਰ ਊਧਮ ਸਿੰਘ ਨੂੰ ਹੋਈ, ਜਥੇਦਾਰ ਸਾਡਾ। ਫਿਰ ਖਬਰ ਹੋਈ ਆਪਣੀ ਇਸ ਨੂੰ, ਮੇਰਾ ਤਾਏ ਦੇ ਲੜਕੇ ਆ ਦਰਸ਼ਨ ਸਿੰਘ, ਪੱਪੀ, ਰਿਸ਼ਪਾਲ ਸਿੰਘ, ਸਾਰੇ ਉਹ ਫਿਰ ਕਿਉਂਕਿ ਸਾਡੇ ਇੱਕ ਸੋਚ ਨਾਲ ਚੱਲਦੇ ਸੀ, ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਇਹ ਗੱਲ ਫਿਰ ਉਦੋਂ ਅਵਤਾਰ ਸਿੰਘ ਸਿੱਧੂ ਮੁਕਤਸਰ ਵਾਲਾ, ਉਹਨੂੰ ਵੀ ਟੈਲੀਫੋਨ ਕਰਕੇ ਦੱਸਿਆ, ਤੇ ਉਹ ਵੀ ਉਸ ਵੇਲੇ ਸੰਘਰਸ਼ ਦੇ ਵਿੱਚ ਕਾਫੀ ਸੀਗਾ। ਅਫਸੋਸ ਹੁੰਦਾ ਵੀ ਇੰਨਾ ਤਸ਼ੱਦਦ ਚੱਲਿਆ ਤੇ ਪੱਲੇ ਕੁਝ ਵੀ ਨਹੀਂ ਪਿਆ। ਪੱਲੇ ਦੀ ਨਹੀਂ ਗੱਲ ਹੁੰਦੀ, ਕੌਮ ਸੋਚੋ ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਵਾਰ ਲਿਆ, ਪੱਲੇ ਤਾਂ ਸਾਰਾ ਕੁਝ ਪੈ ਜਾਂਦਾ। ਇਹ ਨਹੀਂ ਕੋਈ ਗੱਲ, ਇਹ ਕਦੇ ਸੋਚਿਆ ਵੀ ਨਹੀਂ ਕਦੇ। ਇਹ ਤਾਂ ਨਾ ਹੀ ਸੋਚੀਏ ਨਾ ਸੋਚਣਾ, ਨਾ ਹੀ ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਮੱਤ ਦਿੱਤੀ ਆ। ਤੇ ਇਸ ਕਰਕੇ ਜਦੋਂ ਇੰਨੀ ਗੱਲਬਾਤ ਹੋ ਗਈ ਤਾਂ ਜਦੋਂ ਗਏ ਤੇ ਉਹਦੇ ਕੋਲੇ ਪਹਿਲਾਂ ਉਹਦੀ ਘਰ ਵਾਲੀ ਕੋਲੇ ਗਏ DSP ਦੇ, ਵੀ ਸਾਡਾ ਮੁੰਡਾ। ਉਹ ਪੁੱਛਿਆ ਕਿਵੇਂ ਆ, ਤੇਰਾ ਕੀ ਸੰਬੰਧ ਹੈ। ਅਖੀਰ ਉਹਨਾਂ ਨੇ ਉਹਨੂੰ ਮਿਲਣ ਲੱਗੇ, ਤੇ ਜਦੋਂ CI ਸਟਾਫ 'ਚ ਮਿਲੇ, ਤੇ CI ਸਟਾਫ 'ਚ ਮਿਲੇ ਤੇ ਮੇਰੇ ਚਾਚੇ ਦੇ ਲੜਕੇ, ਤਾਏ ਦੇ ਲੜਕੇ ਦੇ ਕੇਸਰੀ ਪੱਗ ਬੰਨੀ ਸੀ। ਤੇ ਉਹਨੂੰ ਕਹਿੰਦਾ ਲੈ ਵਿਖਾ ਹੱਥ ਵਾਏ, ਮੈਂ ਵੇਖਿਆ ਤੂੰ ਕੰਮ ਨਹੀਂ ਕੀਤਾ, ਕਹਿੰਦਾ ਚੱਲ ਉਹਨੂੰ ਬਾਹਰ ਭਜਾਤਾ। ਫਿਰ ਉਹ ਗੁਰਟੇਕ ਸਿੰਘ ਦੀ ਜ਼ਮੀਨ ਉਹਨੂੰ ਫਿਰ ਕਿਤੇ ਕਹਿੰਦਾ ਵੀ ਕੋਈ ਨਹੀਂ ਛੱਡ, ਕੁੱਟਿਆ ਬਹੁਤ ਜ਼ਿਆਦਾ ਆ, ਤੇ ਹੁਣ ਅਸੀਂ ਤੈਨੂੰ ਦੇ ਨਹੀਂ ਸਕਦੇ, ਇਹਨੂੰ ਛੱਡ ਜ਼ਰੂਰ ਦੇਵਾਂਗੇ, ਮਾਰਦੇ ਨਹੀਂ। ਨਹੀਂ ਤਾਂ ਜੇ ਨਾ ਆਉਂਦੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਉਦੋਂ ਬਾਅਦ ਜਦੋਂ ਇੰਨੀ ਸਾਰੀ ਗੱਲਬਾਤ ਹੋਈ ਤਾਂ ਫਿਰ 3 ਦਿਨ CI ਸਟਾਫ ਘੁੰਮਦੇ ਛੱਡਿਆ ਨਹੀਂ। ਉਦੋਂ ਬਾਅਦ ਇਹ ਜਦੋਂ ਗੱਲਬਾਤ ਹੋਈ, ਹਰਨਾਕ ਸਿੰਘ ਸਰਾਂ ਜਿਹੜਾ ਉੱਥੇ SPD ਸੀ, ਉਹ ਮੱਲਮ ਪੱਟੀ ਕਰ ਦਿੰਦਾ ਸੀਗਾ, ਪਰ ਚਲਦੀ ਉਹਦੀ ਵੀ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਸਾਰਾ ਕੁਝ ਹੋ ਗਿਆ ਤੇ ਮੈਨੂੰ ਅਖੀਰ 31 ਤਰੀਕ ਰਾਤ ਨੂੰ ਸ਼ਾਮ ਦੇ ਨੂੰ, ਤੇ ਮੈਂ ਕਸਟਰਡ ਖਾਧਾ ਥੋੜ੍ਹਾ ਜਿਹਾ, ਜਿਹੜਾ ਜਥੇਦਾਰ ਕੌਂਕੇ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਲੈ ਕੇ ਆਏ ਸੀ ਨਾ JFC ਦੇ ਕੋਲੇ। ਫਿਰ ਉਹ ਇਹਦੇ ਬਾਰੇ ਜੇ ਤੁਸੀਂ ਪੁੱਛਣਾ ਹੋਵੇ ਨਾ, ਉਹ ਜਿਹੜਾ ਇੰਸਪੈਕਟਰ ਹੈ ਸਤਪਾਲ, ਉਹ ਤੋਂ ਪੁੱਛ ਲਿਆ ਜੀ। ਫਿਰ ਉਹਦੇ ਕੋਲੇ ਕਿਤੇ ਗਏ ਕੁਦਰਤੀ, ਅਸੀਂ ਕਿਹੜੇ ਜਾਂਦੇ ਸਤਪਾਲ ਆਏ, ਕਿਉਂਕਿ ਸਾਰੇ ਤਾਂ ਇੱਕੋ ਜਿਹੇ ਸੀਗੇ। ਉਹ ਜਦੋਂ ਕੀਤਾ ਅੰਦਰ, ਤੇ ਜਦੋਂ ਅੰਦਰ CI ਸਟਾਫ ਜੀ ਵੇਖ ਕੇ ਆਏ ਤੇ ਮੇਰੇ ਭਰਾ, ਤੇ ਮੈਂ ਤਾਂ ਰੁਲਿਆ ਪਿਆ ਸੀ, ਉਹਨੂੰ ਸਮਝੋ ਕਿ ਹੈ ਹੀ ਨਹੀਂ। ਜਿਹੜਾ ਜਥੇਦਾਰ ਸਾਹਿਬ ਦੇ ਧਰਮ ਪਤਨੀ ਕਹਿੰਦੇ ਰਹੇ ਕਿ ਇਹਨਾਂ ਨੂੰ ਕੱਪੜੇ ਬਦਲਣ ਦਿੱਤੇ ਜਾਣ, ਕੱਪੜੇ ਪਾਉਂਦੇ ਰਹੇ, ਰੋਟੀ ਘਰੋਂ ਆਉਂਦੀ ਰਹੀ। ਜਦੋਂ ਲਿਆਂਦਾ ਉਹਨਾਂ ਨੇ ਸ਼ਰੇਆਮ ਪਿੰਡ 'ਚੋਂ ਲਿਆਂਦਾ ਹੈ, ਕੋਈ ਗੱਲ ਲੋਕਾਂ ਦੇ ਸਾਹਮਣੇ ਲਿਆਂਦਾ ਹੈ। ਤੇ ਇਹ ਜਥੇਦਾਰ ਕੌਂਕੇ ਬੀਬੀਆਂ ਦੇ ਜਿਹੜੀਆਂ ਦਾਜ ਦੀਆਂ ਲੋਭੀ ਸੀ, ਉਹਨਾਂ ਨੂੰ ਸਮਝੌਤਾ ਕਰਾਉਂਦੇ ਸੀ, ਜ਼ਮੀਨਾਂ ਦੇ ਕਬਜ਼ੇ ਹੁੰਦੇ ਸੀ ਜਿਹੜਾ ਨਜਾਇਜ਼ ਕਰਦੇ ਸੀ, ਰੁਪਈ ਦਾ ਰੌਲਾ। ਉੱਥੇ ਤਾਂ ਕਿਤੇ ਪੰਚਾਇਤ ਲੱਗਦੀ ਸੀ, ਜਿਵੇਂ ਅਸੀਂ ਵੀ ਰਾਜੀਨਾਮੇ ਕਰਾਉਂਦੇ ਰਹੇ ਹਾਂ। ਜਿਵੇਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਕਿ ਪੰਚਾਇਤਾਂ ਦੇ ਉੱਤੇ ਵਿੱਚ ਕੰਮ ਨੇ ਕਰਾਓ, ਜਦੋਂ ਸਿੱਖ ਕੌਮ ਨੇ ਖਾਲਸਾ ਪੰਚਾਇਤਾਂ ਲਾ ਕੇ ਕੰਮ ਸ਼ੁਰੂ ਕੀਤਾ ਤੇ ਫਿਰ ਕੀਤਾ। ਉਸ ਤੋਂ ਬਾਅਦ ਜਿਹੜਾ ਜਥੇਦਾਰ ਹੈ, ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਫਿਰ ਅਗਲੇ ਦਿਨ ਕੀ ਕੀਤਾ, ਜਾ ਕੇ ਜਦੋਂ ਮੈਂ ਛੁੱਟਿਆ ਤੇ ਮੈਨੂੰ ਫਿਰ ਲੈ ਗਏ ਚਰਨਜੀਤ ਸਿੰਘ ਜਾਲੀ ਤੋਂ, ਸਾਡੇ ਰਿਸ਼ਤੇਦਾਰ ਆ, ਤੇ ਉਸ ਵੇਲੇ ਬੀਬੀ ਬਲਜੀਤ ਕੌਰ ਵੀ ਹੁੰਦੀ ਸੀ ਵਿਚਾਰੀ। ਉਹ ਸਾਰੇ ਮੈਨੂੰ ਜਦੋਂ ਲੈ ਗਏ ਤੇ ਫਿਰ ਜਦੋਂ ਮੈਂ ਨਾਤਾ ਤੁਰਿਆ ਤਾਂ ਜਾਂਦੇ ਨਾਤਾ, ਤੇ ਮੇਰਾ ਸਾਰੇ ਕੇਸ ਵਾਏ ਤਾਂ ਇੰਨੇ ਕੇਸ ਮੇਰੇ ਅੱਗੇ ਆ ਗਏ।
ਤੇ ਥੋੜੇ ਜਿਹੇ ਕੇਸ ਰਹਿ ਗਏ ਮੇਰੇ। ਫਿਰ ਉੱਥੇ ਇਲਾਜ ਲੁਧਿਆਣੇ ਤੋਂ ਕਰਾਇਆ ਮੈਂ। ਲੁਧਿਆਣੇ ਤੋਂ ਜੇ ਕਰਾ ਕੇ ਹਟਿਆ ਹੀ ਸੀ ਇਲਾਜ ਮੈਂ ਥੋੜ੍ਹਾ ਜਿਹਾ, ਤੇ ਕਹਿੰਦੇ ਚਲੋ ਜਰਾ 20 ਕੁ ਦਿਨ ਬੀਤੇ ਪਿੰਡ ਹੀ ਜਾਏ। ਜਦੋਂ ਪਿੰਡ ਗਏ, ਪਿੰਡ ਮੈਂ ਜੇ ਗਿਆ ਹੀ ਸੀਗਾ ਜੀ, ਥੋੜ੍ਹਾ ਤੁਰਦਾ ਸੀ ਮੇਰੇ। ਤੇ ਜਦੋਂ ਮੈਂ ਪਿੰਡ ਘਰੇ ਪਹੁੰਚੇ ਤੇ ਪੁਲਿਸ ਦਾ ਰੇਡ ਹੋ ਗਿਆ। ਜਦੋਂ ਰੇਡ ਹੋ ਗਿਆ ਤੇ ਸਾਰੀ ਪੁਲਿਸ ਨੇ ਘੇਰਾ ਪਾ ਲਿਆ। ਮੇਰੇ ਕੋਲ ਕਾਲਾ ਕੋਟ ਪਾ ਜੀ, ਮੈਂ ਜੋ ਸਾਈਡ ਦੀ ਭੱਜ ਕੇ ਨਿਕਲਿਆ ਹੈਂ, ਤੇ ਜਿੱਥੋਂ ਮੈਂ ਤੁਰਿਆ ਨਹੀਂ ਜਾਂਦਾ ਸਪੀਡ, ਜਦੋਂ ਮੈਂ ਨਾਲ ਹੀ ਖੇਤ ਦੇ ਕਣਕ 'ਚ ਡਿੱਗ ਪਿਆ। ਕਣਕ 'ਚ ਪਾਣੀ ਭਰਿਆ ਸੀ, ਪਾਣੀ 'ਚ ਭਰੇ ਤੇ ਮੈਂ ਸਾਰਾ ਲੱਥ-ਪੱਥ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰੇ ਵੜਿਆ ਨਹੀਂ ਕਿੰਨਾ ਚਿਰ, ਬਹੁਤ ਚਿਰ। ਤੇ ਇਹ ਜਿਹੜਾ ਜ਼ਬਰ ਹੋਇਆ, ਤੇ ਉਸ ਤੋਂ ਬਾਅਦ ਜਦੋਂ ਸਰਬੱਤ ਖਾਲਸਾ ਹੋਇਆ, ਇਸ ਸੰਬੰਧ ਦੇ ਵਿੱਚ ਮੈਂ ਰਿਪੋਰਟ ਮਾਨ ਸਾਹਿਬ ਨੂੰ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਜਦੋਂ ਦੱਸੀ ਤੇ ਫਿਰ ਐਮਨੈਸਟੀ ਇੰਟਰਨੈਸ਼ਨਲ ਦੇ ਕੁਝ ਏਸ਼ੀਆਵਾਦ ਦੇ ਬੰਦੇ ਆਏ, ਮੇਰੀ ਇੰਟਰਵਿਊ ਵੀ ਲਈਆਂ। ਮੈਂ ਕਿਹਾ ਮੇਰੇ ਬਿਆਨ ਲਓ, ਮੇਰੇ ਬਿਆਨ ਨਹੀਂ ਲਏ। ਮੈਂ ਅਖਬਾਰਾਂ ਨੂੰ ਕਿਹਾ ਕਿ ਮੇਰੀ ਕੋਈ ਖਬਰ ਹੀ ਲਾ ਦਿਓ। ਮੈਂ ਲਗਾਤਾਰ ਰੌਲਾ ਪਾਉਂਦਾ ਰਿਹਾ ਤੇ ਮੇਰੀ ਕੱਖ ਨਹੀਂ ਸੁਣੀ, ਨਾ ਪੰਥ ਨੇ ਸੁਣੀ, ਨਾ ਕੱਖ ਨਾ ਸੁਣੀ। ਤੁਸੀਂ ਦੱਸੋ, ਉਸ ਵੇਲੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਸੀਗੇ, ਉਸ ਤੋਂ ਬਾਅਦ ਜਥੇਦਾਰ ਜਦੋਂ ਭਾਈ ਜਸਵੀਰ ਸਿੰਘ ਰਿਹਾ ਹੋ ਕੇ ਆਏ, ਉਹਦੇ ਵਿੱਚ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਤਾ। ਉਸ ਤੋਂ ਬਾਅਦ ਜਸਵੀਰ ਸਿੰਘ ਤੋਂ ਬਾਅਦ ਜਦੋਂ ਉਹਨਾਂ ਨੂੰ ਲਾਤਾ, ਤੇ ਫਿਰ ਸਾਡਾ ਜਥੇਦਾਰ ਕੌਮ ਦਾ ਬਣ ਗਿਆ। ਸਿਰਫ ਯਾਨੀ ਕਿ ਕੁਝ ਕੁ ਮਹੀਨਿਆਂ ਲਈ ਬਣ ਗਿਆ ਸਾਡਾ ਮਾਨੋਚਲ ਸਾਹਿਬ ਬਣ ਗਏ ਸਾਡੀ ਕੌਮ ਦੇ ਜਥੇਦਾਰ, ਕਿਉਂਕਿ ਰੂਪੋਸ਼ ਸੀ। ਉਸ ਤੋਂ ਬਾਅਦ ਸਾਡੀ ਕੌਮ ਦਾ ਜਿਹੜਾ ਜਥੇਦਾਰ ਸੀ ਉਹ ਬਣ ਗਿਆ ਦਰਸ਼ਨ ਸਿੰਘ ਜੀ, ਰਾਗੀ ਬਣ ਗਏ।